रहन सहन हैगा आ, पर कई बारी इहो जिहियां वारदातां जिहड़ियां कि बाद दे विच सरकारां नूं भी कई बारी उहनां दे उत्ते झुकण लई मजबूर होना पैंदा आ। ते असीं दस दईए कि पिछलियां सरकारां जिहदे विच मनमोहन सिंह दी सरकार होणा वेले इहदे बारे दे विच बड़े सख्त शब्दों के निखेधी भी की गई सी, और यह भी कहा गया सी कि इंडियन डेमोक्रेसी के उत्ते जिहड़ा ये एक काले दिन की तरह काले धब्बे की तरह जिहड़ा ये धब्बा आ वह है। उस तो बाद चाहे जून 84 तो बाद जो कुछ अक्टूबर नवंबर 1984 के सारा कुछ जिहड़ा 1984 का वाकया है ये कोर रिलेटड आपस में ही हैगा आ। सो असी जी अपने वालों एक बार फिर दुनिया के किसी भी खिते दे विच मनोरिटीज़ दे नाल जिथे भी धक्का हुंदा असी उहनूं पूरे करड़े शब्दों के उहदी निंदिया करदे आ, उहनूं कंडैम करदे आ, ते इह वी अरदास करदे आ जां सरकारां तों इह असी आस करदे आ कि किसी भी शख्स दे नाल चाहे वह मनोरिटी का होवे जां मजोरिटी का होवे जिहड़े उहनां दे धार्मिक अकीदियां दे उत्ते जां उहनां दीआं कोई भी धार्मिक भावनावां नूं जां इनोसेंट लाइव्स नूं किसे भी तरह की जिहड़ी इहो जिही मुसीबत का सामना ना करना पवे। कई वारी तुहानूं शब्द नहीं लभदे कि तुसीं किहनां शब्दां दे विच तुसीं अपने शरदा दे फुल भेट कर सको, क्योंकि इह उही वाकया हुंदे आ। शायद मेरी तां उम्र उदों 10 साल दी सी जदों इह वाकया होया, पर फिर भी बहुत कुछ याद आ, बहुत कुछ उस तो बाद असीं 1990-91-92 तक हंडाया, ईवन कॉलेज डेज़ दे तक स्टिल जिहड़ा आ असीं हंडाया, और उहदे विच काफ़ी कुछ पंजाब दी तकरीबन जे गल करिए तां एक जनरेशन जिहड़ी आ उह पिछे चले गई। चाहे उहदे विच सारा असीं दौर जिहड़ा उहदी गल कर लईए, चाहे मुड़ के जो कुछ 1984 नवंबर दे विच होया उह सारे जिहड़े कॉन्सीक्वेंसिस आ, जे जून 84 ना वापरदी हरिमंदर साहब ते अटैक ना हुंदा तां मरहूम प्रधानमंत्री जिहड़े इंदिरा गांधी उन्हां नूं जान ना गवाउणी पैंदी। उस तों बाद जो दिल्ली दे विच सिखां दीआं नजायज़ जिहड़ियां जां दुनिया दे वख-वख शहरां दे विच जो नजायज़ जानां गईआं उह ना जांदीआं। बाद इस वेले बहुत कुछ आ रिहा जिहदे विच महेश इंदर सिंह जिहड़े कि उस वेले बराड़ साहब नूं रिप्लेस कीता जो उस वेले डीसी ने, अज वख-वख मीडिया आउटलैट के उत्ते उन्हां दीआं लाइव इंटरव्यूज़ आ रही जिहदे विच बहुत कुछ उन्होंने अहम खुलासे कर रहे हैं, और आने वाले समय के आस करते हैं कि जिहड़े साडे धार्मिक संस्थावां आ उन्हां दीआं जिहड़ियां स्पीचेस हैगियां उन्हां नूं बकायदा एनालाइज़ करनगे और बकायदा जिहड़ी उहदी छानबीन आ उह होवेगी। सो एक वारी फिर जी अपने वालों जिन्नियां भी विछड़ चुकियां रूहां जो इन्हां दिनां दे विच खास तौर पर अज जो इत्थे दिन आ उत्थे रात आ, कल नूं 6 जून जिहड़ी आ उत्थे चढ़ जाणी आ, ते और जिहड़े अकाल तख्त साहब और हरिमंदर साहब दे उत्ते जिहड़ी गोलाबारी आ उह शुरू हो चुकी होवेगी, और असीं एक वारी फिर इस इंसीडेंट नूं पूरे करड़े शब्दां दे विच कंडैम करदे आ, और यही आस करदे आ कि साडियां सरकारां हर प्राणी दी हर अपने सिटीजन दी जान ते माल दी राखी जिहड़ी आ ਉਹ ਹਰ ਇੱਕ ਨੂੰ ਇਕੁਅਲ ਸਮਝ ਕੇ ਜੋ ਸਾਡਾ ਭਾਰਤ ਦਾ ਸੰਵਿਧਾਨ ਜੋ ਸਾਡਾ ਕਨਸਟੀਟਿਊਸ਼ਨ ਆ ਜੋ ਸਾਡਾ ਭਾਰਤ ਦਾ ਸਾਡਾ ਇੱਕ ਸੰਪਰਦਾਇ ਆ ਜੋ ਸਾਡੀ ਸੰਸਕ੍ਰਿਤੀ ਆ ਜਿਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਮੇਰਾ ਖਿਆਲ ਵਨ ਆਫ ਦਾ ਬੈਸਟ ਜੇ ਅਸੀਂ ਗੱਲ ਕਰੀਏ ਵੀ ਉਹਦੀ ਜਿਹੜੀ ਕਨਸਟੀਟਿਊਸ਼ਨ ਹੈਗੀ ਆ ਪਰ ਉਹਨੂੰ ਅਸੀਂ ਇੰਪਲੀਮੈਂਟ ਕਰੀਏ ਲੋਕਾਂ ਨੂੰ ਉਹਨਾਂ ਦੇ ਜਿਹੜੇ ਨੈਤਿਕ ਅਤੇ ਮੌਲਿਕ ਅਧਿਕਾਰ ਆ ਉਹਨਾਂ ਨੂੰ ਅਸੀਂ ਜਿਹੜਾ ਉੱਥੇ ਯੂਜ਼ ਕਰਨ ਦਾ ਪੂਰਾ ਅਖਤਿਆਰ ਦਈਏ। और वाकया ही थोड़ा जिहा साडियां सरकारां नूं इह भी एनालाइज़ करना पऊगा कि जे दुनिया के किसी भी खिते दे विच जे अतवाद जां कोई भी चीज़ हुंदी आ तां उह क्यों हुंदी आ। बेरोज़गारी अहम दूसरा हैगा, इनजस्टिस अहम हैगा, कई एक दिन इहदे उत्ते पूरा शो जिहड़ा उह जरूर करांगे कि जिहड़ा इनजस्टिस आ जिहड़ा जां कोई भी बागी हुंदा क्यों आ। सो उहदे बारे जिन्ना चिर असीं रूट कॉजेज़ जानण दी कोशिश नहीं करांगे दुनिया दे वख-वख खित्तियां दे विच जिहड़ियां इहो जिहियां अणसुखावियां घटना असीं देखदे आ कि घटदियां रहिंदियां, पर सरकारां दी जिम्मेवारी आ कि बड़ी गंभीरता दे नाल बड़े लोगों दे नाल मिल वरत के और लोगों के सहयोग दे नाल जिहड़ा उह कंट्री नूं अगे वधाया जावे। सो यही असीं उम्मीद करदे आ कि जिहड़ी साडी अज दी सरकार आ ਇਹ ਇਸ ਚੀਜ਼ ਦੇ ਉੱਤੇ ਪਹਿਰਾ ਦੇਵੇਗੀ, ਸਾਡੀਆਂ ਆਉਣ ਵਾਲੀਆਂ ਸਰਕਾਰਾਂ ਇਹਦੇ ਉੱਤੇ ਪਹਿਰਾ ਦੇਣਗੀਆਂ ਤਾਂ ਜੋ ਕਿਤੇ ਵੀ ਮਨੁੱਖਤਾ ਦੇ ਉੱਤੇ ਜਿਹੜਾ ਇਹੋ ਜਿਹਾ ਕਸ਼ਟ ਆ ਉਹ ਨਾ ਵਰਤੇ। ਸੋ ਆਓ ਅੱਜ ਦੇ ਪ੍ਰੋਗਰਾਮ ਦੀ ਰੂਪਰੇਖਾ ਵੱਲ ਨੂੰ ਵੱਧਦੇ ਹਾਂ ਔਰ ਇੱਥੇ ਹੀ ਰੈਪ ਅਪ ਕਰਦੇ ਹਾਂ, ਕਿਉਂਕਿ ਇੱਕ ਦਿਨ ਇਹਦੇ ਉੱਤੇ ਪੂਰਾ ਡੈਡੀਕੇਟਡ ਪ੍ਰੋਗਰਾਮ ਕਰਾਂਗੇ ਔਰ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹਦੀ ਗੱਲਬਾਤ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਜੀ ਸਭ ਤੋਂ ਪਹਿਲਾਂ ਸ਼ੁਰੂ ਦੇ ਵਿੱਚ ਸਾਡੇ ਨਾਲ ਕਿਉਂਕਿ ਸਾਡਾ ਜਿਹੜਾ ਲਾਸਟ ਫਰਾਈਡੇ ਸੀ ਉਹ ਮੰਥ ਦਾ ਆਖਰੀ ਫਰਾਈਡੇ ਸੀ ਔਰ ਉਹ ਫਰਾਈਡੇ ਜਿਹੜਾ ਜੀ ਉਹ ਡਰੱਗ ਅਵੇਅਰਨੈਸ ਸੁਸਾਇਟੀ ਆਫ ਟੋਰਾਂਟੋ ਨੇ
तकरीबन वह बुक करवाया हुआ कि असी चाहे वो स्कूल के बच्चों की गल करा चाहे सोशल जिहड़ा साडा इत्थे फैब्रिक आ उहदी गल करांगे चाहे जो इस वेले पैंडेमिक के दौरान चाहे वो इत्थे साडे अमरजीत जिहड़े भाजी हुणी इत्थे टोरंटो पुलिस तो आए सी चाहे डॉक्टर सुखदेव सिंह हुणी तुहाडे रूबरू हो रहे आ अज फिर प्रोग्राम दे विच अगे चल के डॉक्टर सुखदेव सिंह जी साडे स्रोतियां दे नाल जरूर सांझ पाउणगे और सारा जिहड़ा प्रोग्राम आ तकरीबन हर लास्ट फ्राइडे जिहड़ा वो ड्रग अवेयरनैस सोसायटी वालों जिहड़ा आयोजित किया जाता मैं बतौर उन्हां दा सेवादार जी इत्थे उन्हां नूं तुहाडे रूबरू करदा रहिंदा। उस तो इलावा जे टाइम होया क्योंकि दो अहम मुद्दे आ जी इस वेले जिहदे विच इत्थे जे कैनेडा की गल करिए अज जिहड़ी सब तो वड्डी कैनेडा की जे गल करिए उहदे विच अज जिहड़ी हाउसिंग इंडस्ट्री आ उहदे अज नंबरस आए आ बड़े इनकरेजिंग नंबर किधर नू मैं ईवन फेसबुक के उत्ते शेयर किया सी कि नंबरस जिहड़े आ तकरीबन मोर दैन 50% पिछले महीने नालों जिहड़ियां सेल्स वध गई 4.6 तकरीबन 4.5% तो उत्ते जिहड़ी आ उह प्राइस उत्ते चल गई आ जबकि अजे जिहड़ा आफ्टर मैथ आ अज भी एक दो कंपनियां दी मैं सुन रहा सी न्यूज़ जो मेन CP24 वगैरह ते चल रही सी कि कुछ कंपनियां जिहड़ियां ओह एक कंपनी ने 5-6 स्टोर जिहड़े आ इत्थे कनेडा दे विच बंद करने हैगे अजे आफ्टर मैथ जिहड़ा होना बाकी आ पर किहड़े बेसिस दे उत्ते रियल स्टेट चल रही आ इहदे बारे जे प्रोग्राम दे बाद दे विच रैप अप करन वेले मैं जरूर थोड़ी बहुती गल करनी चाहूँगा। उस तो इलावा जिहड़ा एक अहम मुद्दा जो अज पंजाब दे विच जो सूरत हाल बनी हुई आ मेरा प्रोग्राम करन दा उहदे उत्ते इरादा सी पर क्योंकि साडी कमिटमेंट इज़ ए कमिटमेंट लास्ट फ्राइडे ड्रग अवेयरनैस सोसायटी का मिस हो गया सो आह फ्राइडे अज का जिहड़ा प्रोग्राम आ पहलां जिन्ना चिर चाहुणगे उन्ना चिर तकरीबन 9:15 तक जिहड़ा उह इहनां दे नाल असीं प्रोग्राम करांगे 9:30 तक जिन्ना चिर भी इहनां दे जिहड़े वलंटियर आ उह साडा साथ देणगे। उस तो बाद जे टाइम होया तां तुहाडे स्रोतियां दे नाल जरूर सांझ पावांगे कि पंजाब दे विच अज कैप्टन वर्सिज़ सिद्धू की जिहड़ी इक्वेशन आ उह बणदी नज़र आ रही आ जिथे सिद्धू साहब बारे अज ये चीज़ सामने आ गई आ कि उन्होंने जिहड़ी राजकुमार वेरका होना दे थ्रू अज ये अनाउंस कर दिता कि मैं कांग्रेस पार्टी दे विच ही रहांगा मैं आम आदमी पार्टी दे विच नहीं जा रहा। दूसरे बन्ने कैप्टन अमरिंदर सिंह उन्होंने अज ये ऐलान कर दिता कि मैं 2022 दीआं इलैक्शन मैं ही जिहड़ा कांग्रेस की अगवाई करके लड़ांगा। सो बड़ी जिहड़ी इस वेले अहम एक क्वेश्चन बनती नज़र आ रही आ कि जे कैप्टन अमरिंदर सिंह हुणी कांग्रेस नूं लीड करनगे तो सिद्धू साहब कित्थे स्टैंड करनगे की सिद्धू साहब अंदर खाते आम आदमी पार्टी दे नाल हथ मिला रहे आ ते बाहर अजे लोगों नूं जिहड़ा उह दुचित्ती दे विच रख रहे आ इहदे बारे जरूर गलबात करांगे जे होया तां कोशिश होया तां तुहाडे स्रोतियां दे नाल अखीरला जिहड़ा अद्धा कु घंटा आ 9:30 to 10 तक जे तुहाडा होया टाइम तां असीं जरूर इहदे बारे गलबात करांगे क्योंकि इत्थे बैठे सानू डेफिनेटली जी जिथे साडियां लोकल समस्यावां सब तो पहलां ने जिहदे करके असी सब तो पहलां असी पंजाब दा प्रोग्राम जे असी अपना कह लो भी टीवी शो पखाउणा हुंदा तां पहलां असी इहदे बारे पंजाब बारे गल कर सकदे सी पर सानू इत्थे साडियां लोकल जो साडियां समस्यावां ने उह पहलां ने सब तो पहलां इस वेले जो इस वेले खास तौर दे उत्ते जो रीजन अपील दी जां जो स्प्रैड दी वर्ल्ड वाइड गल करिए नंबरस ठीक है घट रहे आ पर अजे भी अमेरिका की गल करिए तकरीबन 18-19 हज़ार तो लैके 20-22 हज़ार तक नवे पेशेंट्स के नंबर आ रहे रीजन अपील के जे गल करिए जिहड़े साडे अपने पंजाबी संघणी आबादी वाले चाहे वो कैसलमोर तो चाहे वो स्प्रिंगडेल आ इस वेले रीजन अपील के पोस्टल कोड लीड कर रहे कि सब तो वध जिहड़ा इस वेले स्प्रैड आ वह उत्थे हो रहा। एक दिन मैं चैक कर रहा सी कि 200 समथिंग के करीब जिहड़े आ 200 मेरा ख्याल 35-40 के करीब मामले सामने आए सी जिहचों 199 जिहड़े आ कल्ले ब्रैम्पटन दे विच सीगे और उहदे विचों तकरीबन जिहड़ा सब तो वड्डा चक सी उह साडा स्प्रिंगडेल ते कैसलमोर दा सी जदों पोस्टल कोड वाइज देखदे आ उहदे विच जिहड़ा सब तो वड्डा स्प्रैड आ उह साडा आ क्यों आ इहदे विच मैनूं मौका मिलिया सी कि जिस दिन साडे मेयर पैट्रिक ब्राउन हुणी लाइव CP24 दे उत्ते अपनी अपडेट दे रहे सी तां मैनूं क्वेश्चन करन दा बतौर बाई मीडिया दे मीडिया हाउस वालों मैनूं उत्थे लाइव CP24 दे उत्ते मैं उहनां नूं क्वेश्चन कीता सी वी साडी मिसिसागा नालों पॉपूलेशन घट आ पर साडी जिहड़ी नंबर ऑफ साडे कोल पेशेंट्स जिहड़े इस वेले पॉजिटिव जिहड़े साडे कोल कह लो वी कैंडीडेट हैगे आ उह वध आ और जिहड़े साडे मेयर साहब सीगे उन्होंने दस्सिया सी कि जिहड़ियां इत्थे जॉइंट फैमिलीज़ हैगियां नंबर दो साडे एक एक जिहड़े परिवार आ उह उन्हां दे कई एक दो जी बाहर कम करन जांदे आ सो किहड़ियां गल्लां दा ख्याल रखना चाहीदा ईवन वाक करदे समय कई वारी असी नोट नहीं करदे
ਜਦੋਂ ਇਸ ਵੇਲੇ ਵਾਕ ਦਾ ਸੀਜ਼ਨ ਚੱਲਿਆ ਹੋਇਆ ਸਾਨੂੰ ਬਹੁਤ ਸਾਰੇ ਇਤਿਹਾਦ ਸਾਨੂੰ ਬਹੁਤ ਸਾਰੀਆਂ ਸੇਫਟੀ ਮੈਜਰਸ ਜਿਹੜੀਆਂ ਵਾਕ ਕਰਦੇ ਸਮੇਂ ਲੈਣੀਆਂ ਚਾਹੀਦੀਆਂ ਸੋ ਅੱਜ ਇਹਨਾਂ ਸਾਰਿਆਂ ਦੇ ਬਾਰੇ ਕਿਵੇਂ ਸਪਰੈਡ ਨੂੰ ਰੋਕਣਾ ਆ ਕਿਵੇਂ ਜਿਹੜਾ ਜੋ ਕਿ ਅਮਰਜੀਤ ਸਿੰਘ ਹੁਣੀ ਇੱਥੇ ਦੱਸ ਕੇ ਗਏ ਸੀ ਕਿ ਜਿਹੜੀਆਂ ਡੋਮੈਸਟਿਕ ਜਿਹੜੀਆਂ ਕਾਲਜ ਆ ਪੁਲਿਸ ਨੂੰ ਉਹਨਾਂ ਦੇ ਵਿੱਚ ਕਿੰਨਾ ਵਾਧਾ ਹੋਇਆ ਉਹ ਤੁਹਾਨੂੰ ਦੱਸ ਕੇ ਗਏ ਸੀ ਵੀ ਤਕਰੀਬਨ ਮੋਰ ਦੈਨ 50% ਜਿਹੜਾ ਵਾਧਾ ਆ ਉਹ ਹੋ ਗਿਆ ਔਰ ਘਰਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਭੈਣ ਭਰਾ ਅੱਜ ਤਾਂ ਮੈਂ ਭੈਣਾਂ ਵੀ ਸਾਡੀਆਂ ਪਿੱਛੇ ਨਹੀਂ ਹੋਣਗੀਆਂ ਬਈ ਬੈਠੇ ਘਰਾਂ ਦੇ ਵਿੱਚ ਜਦੋਂ ਸ਼ਾਮ ਨੂੰ ਗਲਾਸੀ ਖੜਕਣ ਲੱਗਦੀ ਆ ਉਹਦਾ ਇਲਾਜ ਧਰਮਪਾਲ ਹੁਣੀ ਲੈ ਕੇ ਆਏ ਆ ਸੋ ਅੱਜ ਪ੍ਰੋਗਰਾਮ ਦੇ ਪਹਿਲੇ ਬ੍ਰੇਕ ਦੇ ਇੰਟਰਵਲ ਦੇ ਵਿੱਚ ਮੇਰਾ ਸਾਥ ਦੇਣਗੇ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਧਰਮਪਾਲ ਸਿੰਘ ਜੀ ਅਤੇ ਡਾਕਟਰ ਗੁਰਜੋਤ ਸਿੰਘ ਸਿੱਖੋਂ ਜੋ ਕਿ ਸਾਡੇ ਆਰਿਓ ਜੋਤ ਐਰੋਵੈਦ ਤੋਂ ਸਾਡੇ ਨਾਲ ਜੁੜਨਗੇ ਸੋ ਆਹ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਧਰਮਪਾਲ ਸਿੰਘ ਉਹਨਾਂ ਦਾ ਸਵਾਗਤ ਕਰਦੇ ਹਾਂ ਧਰਮਪਾਲ ਸਿੰਘ ਜੀ ਵੈਲਕਮ ਟੂ ਦ ਸ਼ੋ ਬਹੁਤ ਬਹੁਤ ਧੰਨਵਾਦ ਸੰਗਤ ਸਾਹਿਬ ਤੇ ਸਾਰੇ ਦੇਖਣ ਵਾਲੇ ਸਰੋਤਿਆਂ ਨੂੰ ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਧਰਮਪਾਲ ਸਿੰਘ ਜੀ ਕੁਛ ਤੁਸੀਂ ਹਾਂਜੀ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਕਿਉਂਕਿ ਜੂਨ ਦਾ ਪਹਿਲਾ ਹਫ਼ਤਾ ਆ ਜੀ ਔਰ ਬਹੁਤ ਸਿੱਖਾਂ ਲਈ ਇਹ ਕਹਿ ਲਓ ਵੀ ਇਟਸ ਅ ਕਾਇੰਡ ਆਫ ਸੈਡ ਮੈਂ ਤਾਂ ਕਹਿੰਦਾ ਹੁੰਦਾ ਜੀ ਮੈਂ ਸ਼ਬਦ ਨਹੀਂ ਹੈਗੇ ਵੀ ਇੰਨਾ ਇਹ ਮੰਦਭਾਗਾ ਇਹ ਹਫ਼ਤਾ ਜਾਂ ਇਹ ਇਸ ਵੇਲੇ ਪੰਦਰਵਾੜਾ ਚੱਲਣਾ ਆ ਕੁਛ ਤੁਸੀਂ ਉਹਦੇ ਬਾਰੇ ਤੁਸੀਂ ਕਹਿਣਾ ਚਾਹੋ ਕੁਛ ਹਾਂਜੀ ਸ਼ੁਰੂ ਦੇ ਵਿੱਚ ਹਾਂਜੀ ਬਿਲਕੁਲ ਕਹਿਣਾ ਚਾਹਾਂਗੇ ਜੀ ਜੇ ਸਿੱਖਾਂ ਵਾਸਤੇ ਜਿੱਦਾਂ ਘੱਲੂਘਰ ਪਹਿਲਾਂ ਆਪਾਂ ਕਹਿੰਦੇ ਸੀ ਫਸਟ ਘੱਲੂਘਰ ਆ ਤੇ ਦੂਸਰਾ ਘੱਲੂਘਰ ਆ ਤੇ ਜਿਹਨੂੰ ਆਪਾਂ ਤੀਸਰਾ ਘੱਲੂਘਰ ਆ ਦੇ ਵਜੋਂ ਕਹਿੰਦੇ ਹੋ ਕਿ ਤੀਸਰਾ ਘੱਲੂਘਰ ਆ ਸੀਗਾ ਤੇ ਪਹਿਲਾਂ ਵੀ ਮੁੰਡੇ ਸਾਹਿਬ ਤੇ ਹਮਲੇ ਹੋਏ ਜਿਹੜੇ ਕਿ ਅਬਦਾਲੀ ਨੇ ਜਾਂ ਹੋਰ ਉਹਨਾਂ ਨੇ ਕਿਤੇ ਸਤਾਇਆ ਗਿਆ ਇਹ ਜਿਹੜਾ ਆਪਣੀ ਚੁਣੀ ਸਰਕਾਰ ਜਿਹਨੂੰ ਆਪਾਂ ਇੰਡੀਪੈਂਡੈਂਟ ਕਹਿੰਦੇ ਹਾਂ ਕਿ ਸਾਡਾ ਆਪਣਾ ਰਾਜ ਸੀਗਾ ਸਾਡੀ ਆਪਣੀ ਫੌਜ ਵੱਲੋਂ ਕੀਤਾ ਗਿਆ ਇਸ ਕਰਕੇ ਥੋੜਾ ਜਿਹਾ ਹੋਰ ਵੀ ਜ਼ਿਆਦਾ ਮੰਦਭਾਗ ਹੈ ਕਿਉਂਕਿ ਉਹਨੂੰ ਤਾਂ ਆਪਾਂ ਦੁਸ਼ਮਣ ਸਮਝਦੇ ਸੀ ਦੁਸ਼ਮਣ ਨੇ ਆਪਣੇ ਢਾ ਦਿੱਤਾ ਪਰ ਇਹ ਤਾਂ ਆਪਣੇ ਹੀ ਸੀਗੇ ਇਹਨਾਂ ਤੋਂ ਆਪਾਂ ਨੂੰ ਇੰਨੀ ਆਸ ਨਹੀਂ ਸੀਗੀ ਕਿ ਸਾਡੇ ਨਾਲ ਇੰਨਾ ਇਹ ਜ਼ੁਲਮ ਹੋਏਗਾ ਤੇ ਉਸ ਤੋਂ ਬਾਅਦ ਵੀ ਜਿਹੜਾ ਕਾਫੀ ਲੰਮਾ ਟਾਈਮ ਜ਼ੁਲਮ ਚੱਲਿਆ ਉਹ ਹਰਿਮੰਦਰ ਸਾਹਿਬ ਦਾ ਤੇ ਜਿਹੜਾ ਹਫ਼ਤਾ ਦੋ ਹਫ਼ਤੇ ਦਾ ਸੀਗਾ ਉਸ ਤੋਂ ਬਾਅਦ ਜਿਹੜੀ ਜਵਾਨੀ ਦਾ ਘਾਣ ਹੋਇਆ ਉਹ ਆਪਾਂ ਨੂੰ ਸਭ ਨੂੰ ਪਤਾ ਕਿ ਕਿਸ ਤਰ੍ਹਾਂ ਇਹ ਮਤਲਬ ਹੋਇਆ ਉਸ ਤੋਂ ਬਾਅਦ ਫਿਰ ਜਿਹੜਾ ਉਸ ਤੋਂ ਬਾਅਦ ਵੀ ਜਦੋਂ ਸਾਰਾ ਠੰਡ ਢੋਲਾ ਹੋ ਕੇ ਸੰਭਾਲਣ ਦਾ ਵੇਲਾ ਸੀਗਾ ਉਹਦੇ ਵਿੱਚ ਵੀ ਅਸੀਂ ਪਛੜ ਗਏ ਅਸੀਂ ਆਪਣੇ ਉਹਨਾਂ ਤੇ ਜਿਹਨਾਂ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਜਾ ਕੇ ਪਾਰਟ ਕੀਤਾ ਉਹਨਾਂ ਦੀਆਂ ਫੈਮਿਲੀਆਂ ਉਹਨਾਂ ਦੇ ਮਾਂ ਪਿਓ ਬੱਚਿਆਂ ਨੂੰ ਆਪਾਂ ਸੰਭਾਲ ਨਹੀਂ ਸਕੇ ਉਹ ਚ ਅਸੀਂ ਫੇਲ ਹੋ ਗਏ ਪੈਸਾ ਬਥੇਰਾ ਇਕੱਠਾ ਹੋ ਗਿਆ ਇੱਧਰੋਂ ਉਧਰੋਂ ਲੀਡਰ ਖਾ ਗਏ ਜਿਹੜੇ ਆਪਣੇ ਆਪ ਨੂੰ ਲੀਡਰ ਕਹਿੰਦੇ ਸੀ ਉਹ ਪੈਸਾ ਉਹਨਾਂ ਦਾ ਖਾ ਗਿਆ ਉਹਨਾਂ ਵਿੱਚ ਉਹ ਵਿਚਾਰੀ ਉਮੀਦ ਉਮਰ ਹੈਗੀ ਇਹ ਵੀ ਇੱਕ ਬਹੁਤ ਦੁੱਖ ਦੀ ਗੱਲ ਬਿਲਕੁਲ ਜੀ ਦੁੱਖ ਚ ਸਭ ਨੂੰ ਹੈ ਹੀ ਹੈ ਸੰਗਤ ਸਾਹਿਬ ਇੱਥੇ ਕੋਈ ਸ਼ੱਕ ਨਹੀਂ ਬਿਲਕੁਲ ਧਰਮਪਾਲ ਜੀ ਔਰ ਇਹੀ ਚੀਜ਼ ਨੇ ਗਾਹਾਂ ਜੋ ਕੁਛ ਅਕਤੂਬਰ ਨਵੰਬਰ 84 ਦੇ ਵਿੱਚ ਹੋਇਆ ਉਹਨੂੰ ਲੀਡ ਕੀਤਾ ਉਹ ਸਾਰਾ ਕੁਛ ਜਿਹੜਾ ਇੱਕ ਚੇਨ ਦੀ ਤਰ੍ਹਾਂ ਅੱਗੇ ਵਧਿਆ ਬਹੁਤ ਸਾਰੀ ਮੈਂ ਤਾਂ ਇਹ ਕਹਿੰਦਾ ਜੀ ਪੰਜਾਬ ਦੀ ਇੱਕ ਜਨਰੇਸ਼ਨ ਜਿਹੜੀ ਆ ਤਕਰੀਬਨ ਕੁਛ ਜ਼ਿਲ੍ਹਿਆਂ ਦੇ ਵਿੱਚ ਤਾਂ ਸਾਡੇ ਵਾਲੀ ਮੇਰਾ ਖਿਆਲ ਜਦੋਂ ਅਸੀਂ ਤਕਰੀਬਨ 70s ਦੇ 74-5-3 ਵਾਲੇ ਜਿਹੜੀ ਜਨਰੇਸ਼ਨ ਬੋਰਨ ਆ ਜਾਂ 70 ਵਾਲੀ ਬੋਰਨ ਆ ਉਹ ਜਨਰੇਸ਼ਨ ਜਿਹੜੀ ਆ ਇੱਕ ਜਿਹੜੀ ਆ ਪਿੱਛੇ ਪੈ ਗਈ ਔਰ ਉਹਨੇ ਪੰਜਾਬ ਨੂੰ ਕਰਜ਼ਾਈ ਕਰ ਦਿੱਤਾ ਇੱਕ ਜਨਰੇਸ਼ਨ ਤਾਂ ਉੱਥੇ ਉੱਦਾਂ ਖਤਮ ਹੋ ਗਈ ਜਿਹੜੀ ਇਸ ਵੇਲੇ ਵਾਲੀ ਜਨਰੇਸ਼ਨ ਆ ਉਹ ਪੰਜਾਬ ਦੇ ਸਿਰ ਕਰਜ਼ਾ ਐਡਾ ਵੱਡਾ ਹੋ ਗਿਆ ਕਿ ਪੰਜਾਬ ਦੀ ਸਾਰੀ ਡਿਵੈਲਪਮੈਂਟ ਰੁਕ ਗਈ ਜਿਹੜਾ ਇਸ ਵੇਲੇ ਕਿੰਨਾ ਪ੍ਰਫੁੱਲਤ ਸੀਗਾ ਪੰਜਾਬ 24 ਆਵਰ ਬੱਸਾਂ ਚੱਲਦੀਆਂ ਸੀ ਉਦੋਂ ਥੋੜਾ ਚਿਰ ਪਹਿਲੇ ਮੈਨੂੰ ਯਾਦ ਆਈ ਸਾਡੇ ਨਾਨਕੇ ਅੰਮ੍ਰਿਤਸਰ ਵੱਲ ਅਸੀਂ ਜਾਣਾ ਰਾਤ ਨੂੰ ਬੱਸ ਬਹਿਣਾ ਸਵੇਰੇ ਚਲੇ ਜਾਣਾ ਉੱਥੇ ਚੱਲ ਸਵਾਲ ਰਾਤ ਨੂੰ ਬਹਿਣਾ ਤੇ ਵਾਪਸ ਆ ਜਾਣਾ ਉਹ ਸਾਰਾ ਕੁਛ ਮਤਲਬ ਮਾਹੌਲ ਵੀ ਕਿੱਧਰ ਦਾ ਕਿੱਧਰ ਚਲੇ ਗਿਆ ਤੇ ਅੱਜ ਤੱਕ ਵਾਪਸ ਨਹੀਂ ਆਇਆ ਬਿਲਕੁਲ ਜੀ ਚਲੋ ਅਸੀਂ ਜਿੱਥੇ ਜੀ ਇੱਕ ਵਾਰੀ ਫਿਰ ਅਸੀਂ ਆਪਣੇ ਵੱਲੋਂ ਪੂਰੇ ਇਕਰੜੇ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਹਾਂ ਨਾਲ ਦੀ ਨਾਲ ਵਿਛੜੀਆਂ ਹੋਈਆਂ ਸਾਰੀਆਂ ਹੀ ਰੂਹਾਂ ਨੂੰ ਅਸੀਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਸ਼ਾਂਤੀ ਦੇਵੇ ਔਰ ਵਾਕਿਆ ਜੀ ਸਰਕਾਰਾਂ ਨੂੰ ਜਿਹੜਾ ਇਹ ਸੁਹਿਰਦਤਾ ਦੇਵੇ ਕਿ ਇਹੋ ਜਿਹੇ ਘਨੌਣੇ ਵਾਕਿਆ ਕਿਤੇ ਵੀ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਨਾ ਵਰਤਣ ਮੁੜ ਕੇ ਗੱਲ ਕਰਦੇ ਹਾਂ ਜੀ ਅੱਜ ਦੇ ਪ੍ਰੋਗਰਾਮ ਦੀ ਥੋੜ੍ਹੀ ਜਿਹੀ ਨਾਲ ਦੀ ਨਾਲ ਪਰ ਪਹਿਲਾਂ ਸਾਡੇ ਵੀਰ ਗੁਰਜੋਤ ਸਿੰਘ ਸਿੱਖੋ ਉਹਨਾਂ ਦਾ ਵੀ ਸਵਾਗਤ ਕਰ ਲਈਏ ਸਿੱਖੋ ਸਾਹਿਬ ਵੈਲਕਮ ਟੂ ਦ ਸ਼ੋ ਥੈਂਕ ਯੂ ਜੀ ਬਹੁਤ ਬਹੁਤ ਔਰ ਸਭ ਤੋਂ ਪਹਿਲਾਂ ਧਰਮਪਾਲ ਜੀ ਹਾਂਜੀ ਅੱਜ ਦੇ ਪ੍ਰੋਗਰਾਮ ਦੀ ਰੂਪਰੇਖਾ ਜੀ ਹਾਂਜੀ ਜਿਹੜਾ ਤੁਸੀਂ ਵਾਕ ਰੂਪਰੇਖਾ ਇਦਾਂ ਜੀ ਜਿਸ ਤਰ੍ਹਾਂ ਆਪਾਂ ਅਪ੍ਰੈਲ ਦਾ ਮਹੀਨਾ ਤਾਂ ਆਪਣਾ ਕੋਵਿਡ-19 ਦੀ ਕੇਸ ਚੜ ਗਿਆ ਸੀਗਾ ਠੀਕ ਹੈ ਜੀ ਤਿਆਰੀਆਂ ਆਪਣੀ ਵਿੱਚ ਰਹਿ ਗਈਆਂ ਹਾਂਜੀ ਤਾਂ ਹੁਣ ਜਿਹੜਾ ਕੋਵਿਡ-19 ਦੇ ਨਾਲ ਫਾਈਟ ਕਰਨ ਲਈ ਕਿਉਂਕਿ ਉਸ ਤੋਂ ਬਾਅਦ ਇਹ ਸਾਰੇ ਭੈਣ ਭਰਾ ਕੰਮਾਂ ਤੋਂ ਛੁੱਟੀਆਂ ਹੋ ਗਈਆਂ ਘਰ ਬੈਠ ਗਏ ਸਾਰਾ ਕੁਛ ਬੰਦ ਹੋ ਗਿਆ ਤੇ ਜਿਹੜੀਆਂ ਰਿਪੋਰਟਾਂ ਆਈਆਂ ਕਿ ਉਹਦੇ ਨਾਲ ਜਿਹੜੇ ਸ਼ਰਾਬ ਦਾ ਸੇਵਨ ਹੋਰ ਵੱਧ ਗਿਆ ਘਰਾਂ ਦੇ ਵਿੱਚ ਲੜਾਈਆਂ ਵੀ ਹੋਰ ਵੱਧ ਗਈਆਂ ਤੇ ਉਸ ਚੀਜ਼ ਨੂੰ ਅਸੀਂ ਥੋੜਾ ਜਿਹਾ ਮੱਦੇਨਜ਼ਰ ਰੱਖਦੇ ਹਾਂ ਇਹ ਪ੍ਰੋਗਰਾਮ ਜਿਹੜਾ ਆਪਣਾ 30 ਦੇ ਦਾ 7 ਜੁਲਾਈ ਤੋਂ 7 ਜੂਨ ਤੋਂ 7 ਜੁਲਾਈ ਤੱਕ ਅਸੀਂ ਸ਼ੁਰੂ ਕੀਤਾ ਕਿ ਇਹਦੇ ਨਾਲ
ਅਸੀਂ ਕੋਵਿਡ ਕੀ ਪ੍ਰੋਗਰਾਮ ਕੀ ਸ਼ੁਰੂ ਕੀਤਾ ਜੀ ਪਹਿਲਾਂ ਪ੍ਰੋਗਰਾਮ ਦਾ ਨਾਂ ਦੱਸ ਦਿਓ ਜੀ ਪ੍ਰੋਗਰਾਮ ਕੀ ਸ਼ੁਰੂ ਕੀਤਾ ਤੇ ਫਾਈਟ ਅਗੇਂਸਟ ਕੋਰੋਨਾ ਵਾਇਰਸ ਹੈ ਜੀ ਪ੍ਰੋਗਰਾਮ ਦਾ ਨਾਮ ਕੀ ਜੀ ਫਾਈਟ ਅਗੇਂਸਟ ਕੋਰੋਨਾ ਵਾਇਰਸ ਫਾਈਟ ਅਗੇਂਸਟ ਕੋਵਿਡ 19 ਜੀ ਫਾਈਟ ਅਗੇਂਸਟ ਕੋਰੋਨਾ ਵਾਇਰਸ ਹਾਂਜੀ ਫਾਈਟ ਅਗੇਂਸਟ ਕੋਵਿਡ 19 ਹਾਂਜੀ ਕਿਵੇਂ ਕਰਨਾ ਜੀ ਕੀ ਤੁਹਾਡਾ ਹੈਗਾ ਉਹਦੇ ਬਾਰੇ ਜ਼ਰੂਰ ਹੁਣ ਦੱਸ ਦਿਓ ਹਾਂਜੀ ਉਹਦੇ ਵਿੱਚ ਇਹ ਹੈ ਜੀ ਅਸੀਂ ਜਿਹੜਾ ਸ਼ੁਰੂ ਕੀਤਾ ਹੈਗਾ ਕਿ ਆਪਾਂ ਵਾਕ ਕਰਨੀ ਹੈ ਸਵੇਰੇ ਤੇ ਸ਼ਾਮ ਜੀ 7 ਤੋਂ 8 ਸਵੇਰ ਨੂੰ ਤੇ 7 ਤੋਂ 8 ਸ਼ਾਮ ਨੂੰ ਆਪਣੇ ਜਿੰਨੇ 10 ਤੋਂ ਵਲੰਟੀਅਰ ਹੈ ਹੋਰ ਵੀ ਕਾਫੀ ਐਡ ਹੋ ਰਹੇ ਨੇ ਸਾਰੇ ਨੇ ਰੈਡ ਟੀ ਸ਼ਰਟਾਂ ਪਾ ਕੇ ਮਾਸਕ ਪਾ ਕੇ ਤੇ ਵਾਕ ਕਰਨੀ ਹੈ ਜਿਹਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸਾਡੇ ਵੀਰ ਭੈਣ ਘਰ ਬੈਠੇ ਆ ਵਿਹਲੇ ਬੈਠੇ ਆ ਮਤਲਬ ਫੂਡ ਵੀ ਐਕਸਟਰਾ ਖਾਈ ਜਾ ਰਹੇ ਹਾਂ ਆਪਾਂ ਕੱਲ ਬੈਠੇ ਕਾਫੀ ਹੋ ਜਾਂਦਾ ਕਿ ਹਰੇਕ ਤੋਂ ਹੋ ਜਾਂਦਾ ਤੇ ਦਾਰੂ ਵੱਧ ਪੀ ਰਹੇ ਹਾਂ ਉਹਦੇ ਤੋਂ ਆਪਾਂ ਆਪਣਾ ਜਿਹੜਾ ਇਮਿਊਨ ਸਿਸਟਮ ਹੋਰ ਖਰਾਬ ਹੋ ਰਿਹਾ ਜਿਹੜਾ ਕਿ ਕੋਵਿਡ 19 ਵਾਸਤੇ ਮਤਲਬ ਬੁਰੀ ਗੱਲ ਹੈ ਜੇ ਸਾਨੂੰ ਕਦੇ ਹੋ ਗਿਆ ਤੇ ਸਾਡਾ ਸਟਮਕ ਪਹਿਲਾਂ ਹੀ ਡੈਮੇਜ ਹੋਇਆ ਤੇ ਸਾਨੂੰ ਉਹਦੇ ਜ਼ਿਆਦਾ ਚਾਂਸਸ ਹੈ ਨਾਲ ਸਾਨੂੰ ਪ੍ਰੋਬਲਮ ਆਉਣ ਦੇ ਤੇ ਕੋਵਿਡ 19 ਨੂੰ ਫਾਈਟ ਕਰਨ ਵਾਸਤੇ ਸਾਡਾ ਇਮਿਊਨ ਸਿਸਟਮ ਕਿੱਦਾਂ ਸਟਰੋਂਗ ਹੋਵੇ ਉਸ ਵਾਸਤੇ ਸਾਡੀ ਬੇਨਤੀ ਹੈ ਕਿ 30 ਦਿਨ ਵਾਸਤੇ ਪਲੀਜ਼ ਸ਼ਰਾਬ ਵੀ ਇੱਥੇ ਰਹਿਣੀ ਹੈ ਦੁਨੀਆਂ ਵੀ ਇੱਥੇ ਰਹਿਣੀ ਹੈ ਸਭ ਕੁਝ ਇੱਥੇ ਰਹਿਣਾ ਹੁਣ ਆਪਣੇ ਕੋਲ ਪਹਿਲਾਂ ਦੇਖਦੇ ਸੀ ਮਹਾਨੀ ਵਾਰ ਪਾਰਟੀ ਆ ਗਈ ਬਰਥਡੇ ਆ ਗਿਆ ਇੱਦਾਂ ਹੋ ਗਿਆ ਗੈਦਰਿੰਗ ਹੋ ਗਈ ਉੱਥੇ ਯਾਰਾਂ ਦੋਸਤਾਂ ਨੇ ਕਹਿਤਾ ਹੁਣ ਉਹ ਸਾਰੇ ਬਹਾਨੇ ਆਪਣੇ ਕੋਲ ਹੈ ਤੇ ਬੇਨਤੀ ਹੈ ਕਿ ਪਲੀਜ਼ ਇਹਨੂੰ ਲੋਕ ਲਾ ਦਿਓ 30 ਦਿਨ ਵਾਸਤੇ ਤੇ 1 ਘੰਟਾ ਸੋਚ ਵਾਕ ਕਰੋ ਜਿਹੜੀ ਬਾਹਰ ਵਾਕ ਕਰਨ ਦੇ ਨਾਲ ਤੁਹਾਨੂੰ ਆਕਸੀਜਨ ਮਿਲਣੀ ਹੈ ਤੁਹਾਡਾ ਮਿਊਨ ਸਿਸਟਮ ਸਹੀ ਹੋਣਾ ਉਹਦਾ ਤੁਸੀਂ ਫਰਕ ਆਪਣੇ ਆਪ ਦੇਖੋ ਤੇ ਸਾਡੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਅਸੀਂ 30 ਦਿਨ ਵਾਸਤੇ ਅਸੀਂ ਸਾਰਿਆਂ ਨੇ ਅਸੀਂ ਵਾਕ ਕਰਨਾ ਤੇ ਆਓ ਆਪਾਂ ਸਾਰੇ ਰਲ ਕੇ ਆਪਣੇ ਬ੍ਰੈਂਟਨ ਨੂੰ ਕੋਵਿਡ 19 ਦਾ ਜਿਹੜਾ ਚੱਲ ਰਿਹਾ ਹੈ ਇਹ ਤੋਂ ਬਚਾਈਏ ਬਿਲਕੁਲ ਜੀ ਡੈਫੀਨੇਟਲੀ ਜ਼ਰੂਰ ਜੀ ਬਹੁਤ ਵਧੀਆ ਤੁਸੀਂ ਆਲਵੇਜ਼ ਪ੍ਰੋਗਰਾਮ ਲੈ ਕੇ ਆਉਂਦੇ ਆ ਬੜੇ ਵਧੀਆ ਤੁਹਾਡੇ ਇਨੀਸ਼ੀਏਟਿਵ ਹੁੰਦੇ ਆ ਜਿੰਨਾ ਵੀ ਕਮਿਊਨਿਟੀ ਵੱਲੋਂ ਸਹਿਯੋਗ ਮਿਲਦਾ ਅਸੀਂ ਉਹਦੇ ਲਈ ਕਮਿਊਨਿਟੀ ਦਾ ਟਾਈਮ ਟੂ ਟਾਈਮ ਥੈਂਕ ਯੂ ਵੀ ਕਰਦੇ ਹਾਂ ਔਰ ਮਜ਼ੇ ਦੀ ਗੱਲ ਇਹ ਆ ਤੁਸੀਂ ਪ੍ਰੋਗਰਾਮ ਕਮਿਊਨਿਟੀ ਦੇ ਲਈ ਉਹਨਾਂ ਦੇ ਕੋਈ ਕੋਸਟ ਤੋਂ ਬਿਨਾਂ ਕਿਸੇ ਚੀਜ਼ ਤੋਂ ਬਿਨਾਂ ਤੁਸੀਂ ਉਹਨਾਂ ਦੀ ਭਲਾਈ ਦੇ ਲਈ ਪ੍ਰੋਗਰਾਮ ਲੈ ਕੇ ਆਉਂਦੇ ਆ ਔਰ ਇਹੀ ਚੀਜ਼ ਐਤਕੀ ਜੋ ਤੁਸੀਂ ਸ਼ੁਰੂ ਕਰਨ ਜਾ ਰਹੇ ਹਾਂ ਜੀ ਬਿਲਕੁਲ ਜੀ ਡੈਫੀਨੇਟਲੀ ਜਿਸ ਦਿਨ ਤੁਸੀਂ ਕਿਹਾ ਸੀ ਅਸੀਂ ਮੈਂ ਤਾਂ ਆਪਣੇ ਵੱਲੋਂ ਜੀ ਉਸ ਦਿਨ ਵੀ ਵੀਡੀਓ ਫੇਸਬੁੱਕ ਦੇ ਉੱਤੇ ਅਪਲੋਡ ਕੀਤੀ ਸੀ ਸਾਰਿਆਂ ਨੂੰ ਅਪੀਲ ਕੀਤੀ ਸੀ ਔਰ ਬੜੀ ਵਧੀਆ ਜੀ ਉਹਦਾ ਸਹਿਯੋਗ ਮਿਲਿਆ ਤਕਰੀਬਨ 1200-1300 ਬੰਦੇ ਨੇ ਉਹ ਫੇਸਬੁੱਕ ਦੇ ਉੱਤੇ ਜਿਹੜੀ ਆ ਵੀਡੀਓ ਨੂੰ ਦੇਖਿਆ ਔਰ ਕਈਆਂ ਨੇ ਗਾਹਾਂ ਜਿਹੜੀ ਆ ਉਹ ਸ਼ੇਅਰ ਕੀਤੀ ਕਿ ਅਸੀਂ ਤੁਰਦੇ ਸਮੇਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਖਾਸ ਤੌਰ ਦੇ ਉੱਤੇ ਜਿਹੜਾ ਤੁਰਨ ਦਾ ਇਹ ਇਕੱਲਾ ਇਹੀ ਨਹੀਂ ਵੀ ਅਸੀਂ ਵਾਕ ਹੀ ਕਰਨੀ ਆ ਵਾਕ ਕਰਨ ਲੱਗਿਆਂ ਅਸੀਂ ਸਪਰੈਡ ਤੋਂ ਵੀ ਬਚਣਾ ਆ ਅਸੀਂ ਆਪ ਜੀ ਇਹ ਮੇਨ ਗੱਲ ਸਾਡੀ ਇਹੀ ਹੈ ਕਿ ਆਪਾਂ ਬਾਹਰ ਨਿਕਲੀਏ ਪਰ ਇਹ ਫੈਲੇ ਵੀ ਨਾ ਇਹਦੀ ਨਾਲ ਗੱਲ ਜੀ ਜੀ ਤੇ ਬਿਲਕੁਲ ਜੀ ਅਸੀਂ ਜਿਹੜੀ ਸਪਰੈਡ ਆ ਉਹਨੂੰ ਵੀ ਰੋਕਣਾ ਆ ਮੇਨ ਚੀਜ਼ ਇਹ ਆ ਵੀ ਅਸੀਂ ਤੁਰਦੇ ਸਮੇਂ ਅਸੀਂ ਕਈ ਗੱਲਾਂ ਦਾ ਖਿਆਲ ਰੱਖਣਾ ਆ ਨਾਲ ਦੀ ਨਾਲ ਡਾਕਟਰ ਗੁਰਜੋਤ ਹੋਣਾ ਨੂੰ ਵੀ ਜ਼ਰੂਰ ਸ਼ਾਮਲ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ ਔਰ ਪ੍ਰੋਗਰਾਮ ਦੇ ਵਿੱਚ ਇਹਨਾਂ ਕੋਲੋਂ ਪੁੱਛਦੇ ਹਾਂ ਕਿ ਆਪਣੀ ਇਮਿਊਨਿਟੀ ਜਿਹੜੀ ਆ ਖਾਸ ਤੌਰ ਦੇ ਉੱਤੇ ਘਰ ਦੇ ਵਿੱਚ ਘਰੇ ਰਸੋਈ ਦੇ ਵਿੱਚ ਸਾਡੇ ਬਹੁਤ ਸਾਰਾ ਸਮਾਨ ਹੁੰਦਾ ਔਰ ਉਹਦੇ ਵਿੱਚ ਖਾਸ ਤੌਰ 'ਤੇ ਜਿਹੜੇ ਡਾਕਟਰ ਗੁਰਜੋਤ ਸਿੰਘ ਹੋਣੀ ਆ ਜੀ ਇਹਨਾਂ ਦੀ ਬਿਊਟੀ ਇਹ ਆ ਵੀ ਇਹ ਤਾਂ ਹੈ ਹੀ ਘਰ ਦੀ ਰਸੋਈ ਦੇ ਨਾਲ ਸੰਬੰਧਿਤ ਮੀਨਿੰਗ ਆਯੁਰਵੈਦ ਦੇ ਡਾਕਟਰ ਨੇ ਔਰ ਕੁਆਲੀਫਾਈਡ ਡਾਕਟਰ ਨੇ ਔਰ ਇੱਥੇ ਪ੍ਰੈਕਟਿਸ ਵੀ ਕਰਦੇ ਹੈਗੇ ਆ ਔਰ ਡਾਸਟ ਦੇ ਜਿਹੜੀ ਡਰੱਗ ਅਵੇਅਰਨੈਸ ਸੁਸਾਇਟੀ ਆਫ ਟੋਰਾਂਟੋ ਆ ਉਹਦੇ ਵਲੰਟੀਅਰ ਹੈਗੇ ਆ ਸੋ ਆਓ ਪ੍ਰੋਗਰਾਮ ਦੇ ਵਿੱਚ ਇਹਨਾਂ ਕੋਲੋਂ ਪੁੱਛਦੇ ਹਾਂ ਕਿ ਕਿਹੜੀ ਚੀਜ਼ਾਂ ਜਿਹੜੀਆਂ ਖਾ ਕੇ ਖਾਸ ਤੌਰ ਦੇ ਉੱਤੇ ਘਰ ਦੇ ਵਿੱਚੋਂ ਜਿਹੜੀਆਂ ਬਿਨਾਂ ਇਹਨਾਂ ਨੂੰ ਕੋਈ ਪੈਸਾ ਦਿੱਤੇ ਬਿਨਾਂ ਕਿਸੇ ਨੂੰ ਪੈਸਾ ਦਿੱਤੇ ਸਿਰਫ ਗਰੋਸਰੀ ਜੋ ਲਿਆਉਂਦੇ ਹਾਂ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸੇਵਨ ਵਧਾ ਕੇ ਅਸੀਂ ਜਿਹੜੀ ਆਪਣੇ ਸਟਰੋਂਗ ਨੂੰ ਮੋਰ ਤੰਦਰੁਸਤ ਤੇ ਰਿਸ਼ਟ ਪੁਸ਼ਟ ਰੱਖ ਸਕਦੇ ਹਾਂ ਡਾਕਟਰ ਸਾਹਿਬ ਥੋੜ੍ਹਾ ਜਿਹਾ ਇਹਦੇ ਬਾਰੇ ਦੱਸੋ ਜੀ ਹਾਂਜੀ ਜਿਵੇਂ ਪਹਿਲਾਂ ਆਪਾਂ ਹੁਣ ਗੱਲ ਕੀਤੀ ਆ ਧਰਮਪਾਲ ਸੰਧੂ ਨੇ ਦੱਸਿਆ ਵੀ ਵਾਕ ਕਰਨੀ ਆ ਉਹ ਵੀ ਬਹੁਤ ਜ਼ਰੂਰੀ ਹੈ ਜੀ ਹਾਂਜੀ ਆਪਾਂ ਨੂੰ ਬਾਹਰ ਨਿਕਲਾਂਗੇ ਆਪਾਂ ਠੀਕ ਹੈ ਆਕਸੀਜਨ ਦੀ ਸਪਲਾਈ ਆਪਾਂ ਨੂੰ ਮਿਲੂਗੀ ਆਪਾਂ ਵੱਧ ਤੋਂ ਵੱਧ ਇਨਹੇਲ ਕਰਾਂਗੇ ਆਕਸੀਜਨ ਉਹਦੇ ਨਾਲ ਬਹੁਤ ਜ਼ਿਆਦਾ ਮਿਊਨਿਟੀ ਨੂੰ ਫਰਕ ਪੈਂਦਾ ਤੇ ਯੋਗਾ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਹੈਲਪਫੁੱਲ ਹੈ ਜਿਵੇਂ ਯੋਗਾ ਦੇ ਵਿੱਚ ਇੱਕ ਦੋ ਮੇਨ ਪ੍ਰਾਣਾਯਾਮ ਕਹਿੰਦੇ ਨੇ ਉਹਨੂੰ ਆਪਣਾ ਹੁਣ ਪਤਾ ਅੱਜ ਕੱਲ੍ਹ ਦਰਸ਼ਕਾਂ ਨੂੰ ਸਾਰਾ ਅਨੁਲੋਮ ਵਿਲੋਮ ਤੇ ਕਪਾਲਭਾਤੀ ਜਿਹੜਾ ਅਨੁਲੋਮ ਵਿਲੋਮ ਹੈ ਜੀ ਉਹਨੂੰ ਆਪਾਂ ਕਹਿੰਦੇ ਹਾਂ ਅਲਟਰਨੇਟਿਵ ਬ੍ਰੀਥਿੰਗ ਜਿਵੇਂ ਆਪਾਂ ਨੱਕ ਰਾਹੀਂ ਲੰਬਾ ਸਾਹ ਅੰਦਰ ਖਿੱਚਣਾ ਆ ਤੇ ਦੂਜੀ ਨਸ ਰਾਹੀਂ ਆਪਾਂ ਨੇ ਬਾਹਰ ਛੱਡ ਦੇਣਾ ਫਿਰ ਉਹਦੇ ਰਾਹੀਂ ਇਨਹੇਲ ਕਰਨਾ ਲੰਬਾ ਸਾਹ ਫਿਰ ਦੂਜੀ ਨਸ ਰਾਹੀਂ ਆਪਾਂ ਉਹਨਾਂ ਨੂੰ ਬਾਹਰ ਛੱਡ ਦੇਣਾ ਇਹ ਤੁਸੀਂ ਜੇ 15-20 ਮਿੰਟ ਬਾਹਰ ਬੈਠ ਕੇ ਕਰੋ ਕਿਉਂਕਿ ਹੁਣ ਤਾਂ ਮੌਸਮ ਵੀ ਵਧੀਆ ਠੰਡ ਹੈ ਨਹੀਂ ਜੀ ਵਧੀਆ ਮੌਸਮ ਹੁੰਦਾ ਸੁਬਹ ਸੁਬਹ ਉਹਨਾਂ ਨਾਲ ਇਮਿਊਨਿਟੀ ਬਹੁਤ ਬੂਸਟ ਹੁੰਦੀ ਹੈ ਤੇ ਇਹ ਬਾਕੀ ਆਪਾਂ ਨਾਲ ਘਰ ਦੇ ਵਿੱਚ ਜਿਵੇਂ ਕਾਰਡੀਓ ਐਕਸਰਸਾਈਜ਼ ਕਰ ਸਕਦੇ ਹਾਂ ਪਸੀਨਾ ਲਿਆ ਸਕਦੇ ਹਾਂ ਆਪਣੇ ਆਪ ਨੂੰ ਉਹ ਐਕਸਰਸਾਈਜ਼ਾਂ ਕਰਾਂਗੇ ਉਹਨਾਂ ਨਾਲ ਵੀ ਆਪਣੀ ਇਮਿਊਨਿਟੀ ਬਿਲਡਅਪ ਹੁੰਦੀ ਹੈ ਤੇ ਵੈਸੇ ਵੀ ਸਰੀਰ ਰਿਸ਼ਟ ਪੁਸ਼ਟ ਹੋ ਜਾਂਦਾ ਇਹ ਆਪਾਂ ਕਰ ਸਕਦੇ ਹਾਂ ਇਹ ਤਾਂ ਹੋ ਗਈਆਂ ਐਕਸਰਸਾਈਜ਼ਾਂ
ਹਾਂਜੀ ਇਹ ਤੋਂ ਬਿਨਾਂ ਜਿਵੇਂ ਹੁਣ ਜੇ ਆਪਾਂ ਘਰ ਦੇ ਵਿੱਚੋਂ ਗੱਲ ਕਰੀਏ ਉਹਦੇ ਵਿੱਚ ਐਲੋਵੇਰਾ ਹੁੰਦਾ ਜਿਹੜਾ ਘੀਕ ਮਾਰ ਕੇ ਆਪਾਂ ਨੂੰ ਕੁਵਾਰ ਦਾ ਜੂਸ ਵੀ ਕਹਿ ਦਿੰਦੇ ਹਾਂ ਠੀਕ ਹੈ ਜੀ ਉਹ ਬਹੁਤ ਹੈਲਪਫੁੱਲ ਆ ਉਹ ਇਮਿਊਨਿਟੀ ਬੂਸਟਰ ਆ ਤੇ ਉਹ ਤੋਂ ਬਿਨਾਂ ਹਲਦੀ ਹੋ ਗਈ ਕਾਲੀ ਮਿਰਚ ਹੋ ਗਈ ਡਰਾਈ ਜਿੰਜਰ ਹੋ ਗਿਆ ਸੁੰਡ ਹੋ ਗਿਆ ਇਹਨਾਂ ਦਾ ਆਪਾਂ ਕਾੜਾ ਬਣਾ ਕੇ ਪੀ ਸਕਦੇ ਹਾਂ ਉਹ ਬਹੁਤ ਵਧੀਆ ਬਾਕੀ ਜਿਹੜਾ ਇਹ ਕੋਵਿਡ 19 ਆ ਕੋਰੋਨਾ ਵਾਇਰਸ ਇਹ ਆਯੁਰਵੇਦ ਦੇ ਵਿੱਚ ਇਹਨੂੰ ਕਫ ਰੋਗਾਂ ਦੇ ਅਧੀਨ ਹੀ ਗਿਣਿਆ ਜਾਂਦਾ ਕਿਉਂਕਿ ਇਹ ਦੇਖੋ ਗਲੇ ਤੋਂ ਅਸਰ ਕਰਦਾ ਤੇ ਆਪਣੇ ਲੰਗਸ ਤੇ ਉੱਪਰ ਅਟੈਕ ਕਰ ਦਿੰਦਾ ਕਿਉਂਕਿ ਆਪਣੇ ਲੰਗਸ ਤੱਕ ਪੇਟ ਦੀ ਧੁਨੀ ਤੱਕ ਜਿੰਨੇ ਵੀ ਰੋਗ ਆਉਂਦੇ ਨੇ ਉਹਨਾਂ ਨੂੰ ਕਫ ਰੋਗ ਕਿਹਾ ਜਾਂਦਾ ਆਯੁਰਵੇਦ ਦੇ ਵਿੱਚ ਠੀਕ ਹੈ ਜੀ ਹਾਂਜੀ ਉਹੀ ਕਿਤੇ ਜਿਵੇਂ ਆਪਾਂ ਅੱਗੇ ਵੀ ਗੱਲ ਕਰਦੇ ਰਹਿੰਦੇ ਹੁੰਦੇ ਵੀ ਇੱਕ ਤਾਂ ਆਪਾਂ ਨੂੰ ਗਰਮ ਪਾਣੀ ਪੀਣਾ ਚਾਹੀਦਾ ਤੇ ਜਿਵੇਂ ਗਰਾਰੇ ਕਰਨੇ ਚਾਹੀਦੇ ਨੇ ਠੀਕ ਹੈ ਜੀ ਉਹ ਤੋਂ ਬਚਣਾ ਚਾਹੀਦਾ ਬਾਕੀ ਮੈਂ ਇੱਕ ਗੱਲ ਹੋਰ ਦੇਖਾਂ ਜੀ ਤੇ ਡਰ ਜ਼ਿਆਦਾ ਖਤਰਨਾਕ ਹੋਇਆ ਹੋਇਆ ਅੱਛਾ ਜੀ ਪਰ ਮੇਰੇ ਹਿਸਾਬ ਦੇ ਨਾਲ ਡਾਕਟਰ ਸਾਹਿਬ ਚਲੋ ਤੁਸੀਂ ਮੈਨੂੰ ਕਰੈਕਟ ਕਰਨਾ ਜਾਂ ਧਰਮਪਾਲ ਜੀ ਤੁਸੀਂ ਵੀ ਕਰੈਕਟ ਕਰਨਾ ਮੇਰੇ ਹਿਸਾਬ ਦੇ ਨਾਲ ਇਹ ਕਿਉਂਕਿ ਇਹਦਾ ਇਲਾਜ ਕੋਈ ਨਹੀਂ ਡਰਨਾ ਜਿਹੜਾ ਉਹ ਬਹੁਤ ਬੈਟਰ ਆ ਡਰਨ ਦਾ ਮਤਲਬ ਇਹ ਨਹੀਂ ਕਿ ਡਰਨਾ ਵੀ ਹਾਏ ਆਪਣੇ ਆਪ ਨੂੰ ਰਿਸ਼ਟ ਪੁਸ਼ਟ ਰੱਖਣਾ ਪਰ ਡਰਨਾ ਮਤਲਬ ਕਿਸੇ ਨੂੰ ਮੈਂ ਨਾ ਦੇ ਦੇਵਾਂ ਔਰ ਕੋਈ ਮੈਨੂੰ ਨਾ ਦੇ ਦੇਵੇ ਉਹਦੇ ਲਈ ਪ੍ਰਕੋਸ਼ਨ ਰੱਖਣਾ ਆਈ ਥਿੰਕ ਪ੍ਰੀਵੈਂਸ਼ਨ ਇਜ਼ ਬੈਟਰ ਦੈਨ ਕਿਓਰ ਕੀ ਕਹਿਣਾ ਚਾਹੋਗੇ ਉਹ ਤਾਂ ਹੈਗਾ ਹੀ ਆ ਜੀ ਪਰ ਆਪਾਂ ਅੱਗੇ ਜਿੰਨੀ ਚ ਪ੍ਰੀਵੈਂਸ਼ਨ ਰੱਖਦੇ ਹਾਂ ਮੇਰੀ ਗੱਲ ਸੁਣੋ ਹੁਣ ਮੈਂ ਅੱਜ ਦੇਖ ਰਿਹਾ ਸੀਗਾ ਅੱਜ ਜਿਹੜੀ ਅੱਜ ਦੀ ਸਟੱਡੀ ਆ ਕੈਨੇਡਾ ਦੇ ਵਿੱਚ 94,335 ਕੇਸ ਕਹਿੰਦੇ ਹੋ ਗਏ ਠੀਕ ਹੈ ਜੀ ਤੇ 7,702 ਡੈਥਾਂ ਹੋ ਗਈਆਂ ਠੀਕ ਹੈ ਕਿੰਨੇ ਪਰਸੈਂਟ ਬਣ ਗਈ 13% ਬਣ ਗਈ ਠੀਕ ਹੈ ਜੀ ਤੇ ਅੱਗੇ ਕਿੰਨੀਆਂ ਡੈਥਾਂ ਆਉਂਦੀਆਂ ਨੇ ਜੀ ਇੱਥੇ ਕਿੰਨੀਆਂ ਹੋਣੀਆਂ ਦੱਸ ਦਿਓ ਤੁਹਾਨੂੰ ਪਤਾ ਹੋਣਾ ਹਾਂਜੀ ਤੁਹਾਡੇ ਕੋਲ ਡਾਟਾ ਹੈਗਾ ਦੱਸ ਦਿਓ ਹਾਂਜੀ ਕਿੰਨੀਆਂ ਹੋਣੀਆਂ ਹਾਂਜੀ ਮੈਂ ਤੁਹਾਨੂੰ ਉਹੀ ਗੱਲ ਦੱਸਦਾ ਪਹਿਲਾਂ ਤਾਂ ਡਰੱਗ ਦੀ ਉਹ ਗੱਲ ਕਰ ਲਈਏ 600 ਤੋਂ 1,000 ਬੰਦਾ ਹਰ ਮਹੀਨੇ ਮਰ ਰਿਹਾ ਸੀ ਇੱਥੇ ਪੂਰੇ ਕੈਨੇਡਾ 'ਚ ਠੀਕ ਹੈ ਓਵਰਡੋਜ਼ ਹੋਣ ਨਾਲ ਐਕਸੀਡੈਂਟਾਂ ਨਾਲ ਅਲੱਗ ਮਰਦੇ ਸੀ ਫਲੂ ਫੀਵਰ ਨਾਲ ਅਲੱਗ ਮਰਦੇ ਸੀ ਹੁਣ ਇਕੱਲੀ ਅਮੈਰੀਕਾ ਦੇ ਵਿੱਚ 50,000 ਤੋਂ 60,000 ਬੰਦਾ ਫਲੂ ਨਾਲ ਹਰ ਸਾਲ ਮਰਦਾ ਅੱਛਾ ਜੀ ਠੀਕ ਇਹ ਦੇਖੋ ਨਾ ਤੁਸੀਂ ਮੇਰੀ ਗੱਲ ਸੁਣੋ ਬੰਦੇ ਦੀ ਡੈਥ ਕਿਵੇਂ ਹੁੰਦੀ ਆ ਸਾਹ ਘੁੱਟਣ ਨਾਲ ਡੈਥ ਹੁੰਦੀ ਆ ਬੰਦੇ ਦੀ ਠੀਕ ਹੈ ਜੀ ਹਾਂਜੀ ਉਹ ਉਹ ਜਦੋਂ ਹਾਰਟ ਅਟੈਕ ਹੋਣਾ ਉਦੋਂ ਹੀ ਬੰਦੇ ਦਾ ਸਾਹ ਘੁੱਟਣਾ ਉਹਨੇ ਮਰਨਾ ਇਹ ਜਿਹੜੀ ਵੀ ਡੈਥ ਹੁੰਦੀ ਆ ਉਹਨੂੰ ਕਰੋਨਾ ਦੇ ਵਿੱਚ ਉਹ ਕਰੀ ਜਾਂਦੇ ਨੇ ਨਹੀਂ ਜੀ ਨਹੀਂ ਡਾਕਟਰ ਸਾਹਿਬ ਸੌਰੀ ਜੀ ਮੈਂ ਇੱਕ ਐਕਸੀਡੈਂਟ ਦੀ ਡੈਥ ਨੂੰ ਛੱਡ ਕੇ ਬਾਕੀ ਸਾਰੀਆਂ ਡੈਥਾਂ ਉਧਰ ਹੀ ਕਾਊਂਟ ਹੋ ਰਹੀਆਂ ਨਹੀਂ ਜੀ ਨਹੀਂ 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 ਹੈਗਾ ਜੀ ਇਹੋ ਜਿਹੀ ਗੱਲ ਬਿਲਕੁਲ ਨਹੀਂ ਹੈਗੀ ਜਿਹੜੀ ਨਹੀਂ ਹੈਗਾ ਡਾਕਟਰ ਸਾਹਿਬ ਬਿਲਕੁਲ ਇਹ ਚੀਜ਼ ਨੂੰ ਮੈਂ ਕਰਦਾ ਦੇਖੋ ਨਾ ਜਿਹੜੀਆਂ ਡੈਥਾਂ ਹੁੰਦੀਆਂ ਨੇ ਮੈਜੋਰਟੀ ਕਹਿੰਦੇ ਨੇ ਸੀਨੀਅਰ ਨਹੀਂ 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 ਇਦਾਂ ਨਹੀਂ ਹੈਗੀ ਡਾਕਟਰ ਸਾਹਿਬ ਬਿਲਕੁਲ ਨਹੀਂ ਇਹ ਚੀਜ਼ ਹੈਗੀ ਤੁਸੀਂ ਇਹ ਸੌਰੀ ਜੀ ਹਾਂਜੀ ਆਪਾਂ ਰਿਸਪੈਕਟਫੁਲੀ ਚਲੋ ਕਈ ਚੀਜ਼ਾਂ ਦੇ ਨਾਲ ਸਹਿਮਤ ਹੋਣਾ ਪਰ ਨਹੀਂ ਸਹਿਮਤ ਹੋਣਾ ਉਹ ਦੂਸਰਾ ਹੈਗਾ ਪਰ ਮੈਂ ਇਸ ਚੀਜ਼ ਦੇ ਉੱਤੇ ਤੁਹਾਡੇ ਇਹਨਾਂ ਵਿਚਾਰਾਂ ਤੋਂ ਮੈਂ ਬਿਲਕੁਲ ਡਿਫਰ ਕਰਦਾ ਆ ਮੈਂ ਤੁਹਾਨੂੰ ਤਾਂ ਸਮਝਦਾ ਜੀ ਚਲੋ ਤੁਹਾਡੇ ਵਿਚਾਰ ਵੱਖਰੇ ਨੇ ਮੇਰੇ ਵਿਚਾਰ ਵੱਖਰੇ ਨੇ ਹਾਂਜੀ ਆਪਾਂ ਉਹ ਤਾਂ ਪੂਰੀ ਇੱਕ ਦੂਜੀ ਰਿਸਪੈਕਟ ਕਰਦੇ ਹਾਂ ਮੈਂ ਇੱਕ ਤੁਹਾਡੇ ਗੱਲ ਕਰ ਰਿਹਾ ਹਾਂਜੀ ਤੇ ਜਿਹੜੇ ਸੀਨੀਅਰਸ ਨੇ ਉਹਨਾਂ ਨੂੰ ਹੋਰ ਵੀ ਪ੍ਰੋਬਲਮ ਆਉਂਦੀਆਂ ਨੇ ਨਹੀਂ ਦੇਖੋ ਸੀਨੀਅਰ ਦੇ ਇਹ ਰਹਿਣ ਕਰ ਰਹੇ ਡਾਕਟਰ ਸਾਹਿਬ ਦੇਖੋ ਡਾਕਟਰ ਸਾਹਿਬ ਸੀਨੀਅਰ ਦੀਆਂ ਡੈਥ ਵੀ ਹੋਈਆਂ ਇਹਦੇ ਵਿੱਚ ਯੂਥ ਦੀਆਂ ਡੈਥ ਹੋਈਆਂ ਇਹਦੇ ਵਿੱਚ ਮਿਡਲ ਏਜ ਦੀਆਂ ਡੈਥ ਹੋਈਆਂ ਇਹਦੇ ਵਿੱਚ ਕੋਵਿਡ ਦੇ ਨਾਲ ਸਾਡੀ ਕਮਿਊਨਿਟੀ ਦੇ ਵਿੱਚ ਅਸੀਂ ਚਾਹੇ ਕਰਮ ਸਿੰਘ ਪੂਨੀਆ ਦੀ ਗੱਲ ਕਰੀਏ 59 ਸਾਲ ਦੀ ਉਮਰ ਸੀ ਸਾਰੀ ਅਸੀਂ ਉਹ ਮੁੰਡਾ ਆਪਣੇ ਗਰੇਵਾਲ ਮੇਰਾ ਖਿਆਲ ਕਿ ਆਕਾਸ਼ ਗਰੇਵਾਲ ਉਹ ਮੁੰਡਾ 46 ਈਅਰ ਓਲਡ ਸੀ ਇਹ ਨਹੀਂ ਹੈਗਾ ਦੇਖੋ ਅਸੀਂ ਜੇ ਈਵਨ ਡੈਟੇ ਦੀ ਗੱਲ ਕਰੀਏ ਇਹ ਜਿਹੜੀਆਂ ਰੈਗੂਲਰ ਫਲੂ ਨਾਲੋਂ ਅਮਰੀਕਾ ਦੇ ਵਿੱਚ ਇਸ ਵੇਲੇ ਤੁਸੀਂ ਦੇਖੋ 1 ਲੱਖ ਤੋਂ ਉੱਪਰ ਡੈਥ ਹੋ ਗਈਆਂ ਤੁਸੀਂ ਆਪੇ ਕਿਹਾ 60,000 ਇੱਕ ਫਲੂ ਦੇ ਨਾਲ ਹੋਣੀਆਂ ਠੀਕ ਹੈ ਜੇ ਜੇ ਮੈਂ ਤੁਹਾਡਾ ਉਹ ਡਾਟਾ ਵੀ ਕਰੈਕਟ ਮੰਨ ਲਵਾਂ ਅੱਜ ਉਹਦੇ ਨਾਲੋਂ ਡਬਲ ਹੋ ਰਹੀਆਂ ਠੀਕ ਹੈ ਔਰ ਨੰਬਰ ਮੈਂ ਉਹੀ ਗੱਲ ਕਰਨ ਲੱਗਾ ਡਾਕਟਰ ਸਾਹਿਬ ਜੇ ਅਸੀਂ ਦੇਖੋ ਇਹ ਚੀਜ਼ ਜਿਹੜੀ ਚਾਹੇ ਸਾਡੀ FDA ਆ ਚਾਹੇ ਸਾਡੀ ਕੈਨੇਡੀਅਨ ਮੈਡੀਕਲ ਹੈਲਥ ਐਸੋਸੀਏਸ਼ਨ ਸਾਡੀ ਜਿਹੜੀਆਂ ਹੈਗੀਆਂ ਉਹਦੇ ਵਿੱਚ ਇਹ ਚੀਜ਼ ਨੂੰ ਦੂਸਰੇ ਫਲੂ ਨਾਲੋਂ ਇਹ ਬਹੁਤ ਜ਼ਿਆਦਾ ਮਾਰੂ ਫਲੂ ਹੈਗਾ ਆ ਜਿਹੜਾ ਇਹ ਵਾਇਰਸ ਆ ਠੀਕ ਹੈ ਇਹਦਾ ਵੈਕਸੀਨ ਵੀ ਕਹਿੰਦੇ ਆ ਵੀ ਹੈਗਾ ਵਾਇਰਸ ਆਪਾਂ ਕਿ ਮੈਂ ਕਿਹੜਾ ਤੁਹਾਨੂੰ ਉਹ ਕਰਦਾ ਮਨਾ ਕਰਦਾ ਵੀ ਹੈ ਨਹੀਂ ਹਾਂਜੀ ਚਲੋ ਹਾਂਜੀ ਬਿਲਕੁਲ ਜੀ ਤੁਹਾਡੇ ਆਪ ਜਿਹੜਾ ਉਹ ਦੇਖੋ ਨਾ ਉਹ ਸਮਝਿੰਦੇ ਤੁਸੀਂ ਇਦਾਂ ਕਰੋ ਆਪਾਂ ਇਸ ਨੂੰ ਕਰੀਏ ਆਪਾਂ ਇਹਨੂੰ ਦੇਖੀਏ ਵੀ ਆਪਾਂ ਇਹਦਾ ਕਿਤੋਂ ਬਚਣਾ ਕਿਤਾ ਹਾਂ ਬਸ ਇਹ ਚੀਜ਼ ਗੱਲ ਕਰ ਲੈਣੀ ਹਾਂਜੀ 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 ਧਰਮਪਾਲ ਜੀ ਆਪਾਂ ਡਿਨਾਈ ਨਹੀਂ ਕਰ ਸਕਦੇ ਵੀ ਇਹ ਫਲੂ ਕਿੱਦਾਂ ਆਇਆ ਨਹੀਂ ਜੀ ਨਹੀਂ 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 ਇਹਦਾ ਸਪਰੈਡ ਜਿਹੜਾ ਇਹ ਜ਼ਿਆਦਾ ਡੈਡਲੀ ਆ ਔਰ ਇਹਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ ਆ ਔਰ ਸਾਨੂੰ ਇਹਦੇ ਕੋਲੋਂ ਜਿੰਨਾ ਹੋ ਸਕੇ ਭਾਵੇਂ ਦੇਖੋ ਭਾਵੇਂ ਅੱਜ ਸਰਕਾਰਾਂ ਨੇ ਸਾਰਾ ਕੁਝ ਖੋਲ ਦੇਣਾ ਆ ਇਹ ਸਰਕਾਰਾਂ ਨੇ ਖੋਲਣਾ ਜਿਹੜਾ ਸਰਕਾਰਾਂ ਦੀਆਂ ਕਈ ਤਰ੍ਹਾਂ ਦੀਆਂ ਮਜਬੂਰੀਆਂ ਨੇ ਕਿਉਂਕਿ ਇਕਨੋਮੀ ਨੂੰ ਚੱਲਦਾ ਰੱਖਣਾ ਕੰਟਰੀ ਨੂੰ ਚੱਲਦਾ ਰੱਖਣਾ ਇੰਨੇ ਲੋਕਾਂ ਨੂੰ ਜਿਹੜਾ ਉਹ ਪੈਸਾ ਮੁਹੱਈਆ ਨਹੀਂ ਕਰਵਾਇਆ ਜਾ ਸਕਦਾ
ਸੋ ਸਰਕਾਰਾਂ ਦੇ ਸਭ ਤੋਂ ਵੱਡੀ ਪ੍ਰੋਬਲਮ ਆਉਣੀ ਹੈ ਜੀ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋ। ਸੋ ਮੈਂ ਇਹੀ ਗੱਲ ਕਰਦਾ ਜੇ ਤੁਸੀਂ ਕਹੋ ਮੈਂ ਤਾਂ ਕਹਿੰਦਾ ਜੀ ਡਰਨਾ ਬਹੁਤ ਜ਼ਿਆਦਾ ਡਰਨਾ ਚਾਹੀਦਾ, ਮੈਂ ਇਹ ਕਹਿੰਦਾ ਵੀ ਬਹੁਤ ਜ਼ਿਆਦਾ ਡਰਨਾ ਚਾਹੀਦਾ, ਦੂਸਰੇ ਨਾਲ ਹੱਥ ਮਿਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ। ਜੇ ਛੇ ਡਰ ਵੀ ਦੋ ਕਿਸਮ ਦਾ ਹੁੰਦਾ, ਹਾਂਜੀ ਇੱਕ ਪ੍ਰਕਾਸ਼ਨ ਵਰਤਨ ਦਾ ਡਰ ਹੁੰਦਾ ਵੀ ਅੱਗੇ ਤੋਂ ਆਇਆ ਤਾਂ ਮੈਂ ਉਹ ਤੋਂ ਕਾਸਤੇ ਦੀ ਲੰਘ। ਬਿਲਕੁਲ ਸਹੀ, ਬਿਲਕੁਲ ਸਹੀ, ਹਾਂਜੀ ਇੱਕ ਡਰ ਹੁੰਦਾ ਪ੍ਰਕਾਸ਼ਨ ਵੱਲ ਘੱਟ ਧਿਆਨ ਦੇ ਰਹੇ ਨੇ ਨਾ ਲੋਕ ਦੂਜੇ ਲੋਟੇ, ਜਿਵੇਂ ਡਾਕਟਰ ਆਪਾਂ ਇਹੀ ਕਰ ਰਹੇ ਨਾ ਵੀ ਜਿਹੜਾ ਆਪਾਂ ਵਾਕ ਕਰ ਰਹੇ ਹਾਂ ਉਹਦੇ ਸਾਡੀ ਸਭ ਤੋਂ ਜ਼ਿਆਦਾ ਕੋਸ਼ਿਸ਼ ਇਹੀ ਹੈ ਕਿ ਆਪਾਂ ਆਪਣੀ ਜਿੰਨੇ ਵੀ ਵੀਰ ਭੈਣ ਭਰਾ ਨੇ ਉਹਨਾਂ ਨੂੰ ਪ੍ਰਕਾਸ਼ਨ ਲਈ ਅਵੇਅਰਨੈਸ ਦਈਏ ਕਿ ਤੁਸੀਂ ਤੁਰਨਾ ਆ ਮਾਸਕ ਜ਼ਰੂਰ ਯੂਜ਼ ਕਰਨਾ, ਰਾਈਟ ਹੈਂਡ ਸਾਈਡ ਤੁਰਨਾ, ਕਿਸੇ ਦੇ ਨੇੜੇ ਨਹੀਂ ਜਾਣਾ, ਡਿਸਟੈਂਸ ਰੱਖਣੀ ਆ, ਹੱਥ ਮੂੰਹ ਧੋਣੇ ਆ, ਗੈਦਰਿੰਗ ਨਹੀਂ ਕਰਨੀ, ਉਹ ਸਾਰੀਆਂ ਗੱਲਾਂ ਦਾ ਅਸੀਂ ਖਿਆਲ ਰੱਖਣਾ ਤੇ ਅਸੀਂ ਬਾਹਰ ਵੀ ਆਉਣਾ। ਇਹ ਨਹੀਂ ਕਿ ਅਸੀਂ ਡਰ ਦੇ ਘਰੇ ਹੀ ਬੈਠੇ ਰਹੀਏ, ਡਰ ਇਹ ਰੱਖਣਾ ਕਿ ਆਪਾਂ ਕਿਸੇ ਦੇ ਨੇੜੇ ਨਹੀਂ ਜਾਣਾ ਬਿਨਾਂ ਮਤਲਬ, ਜਿਹਨੂੰ ਆਪਾਂ ਕਦੀ ਜਾਣਦੇ ਨੀ ਮਿਲਦੇ ਨੀ, ਜਿੱਦਾਂ ਆਪਾਂ ਪਹਿਲਾਂ ਕਹਿੰਦੇ ਸੀ ਕਿ ਮਿਲੇ ਤੇ ਹੱਥ ਮਿਲਾ ਲਿਆ, ਹੱਥ ਨਹੀਂ ਮਿਲਾਉਣਾ, ਦੂਰੋਂ ਸਤਿ ਸ਼੍ਰੀ ਅਕਾਲ ਬੁਲਾ ਦੇਣੀ ਹੈ, ਇਹ ਚੀਜ਼ਾਂ ਸਾਰੀਆਂ ਕਰਕੇ ਆਪਾਂ ਬਾਹਰ ਵੀ ਆਉਣਾ। ਇਹ ਨਹੀਂ ਕਿ ਆਪਾਂ ਡਰ ਦੇ ਅੰਦਰ ਬੈਠੇ ਰਹੀਏ ਤੇ ਪ੍ਰਕਾਸ਼ਨ ਵੀ ਵਰਤਣਾ ਇਸ ਚੀਜ਼ ਵਾਸਤੇ ਆਪਾਂ ਕਰਨਾ ਕਿ ਆਪਾਂ ਇਹਨੂੰ ਸਪਰੈਡ ਹੋਣ ਤੋਂ ਕਿੱਦਾਂ ਬਚਾਉਣਾ ਵੀ ਹੈ ਤੇ ਆਪਣੇ ਕੰਮ ਕਾਰ ਵੀ ਕਰਨੇ, ਆਪਣੀ ਜ਼ਿੰਦਗੀ ਵੀ ਚਲਾਉਣੀ। ਬਿਲਕੁਲ ਜੀ, ਹਾਂਜੀ ਇਮਿਊਨਿਟੀ ਆਪਾਂ ਨੂੰ ਬਿਲਡ ਅਪ ਕਰਨੀ ਪੈਣੀ ਆ ਸਾਰੀ। ਹਾਂਜੀ ਉਸੇ ਵਾਸਤੇ ਤੁਸੀਂ ਵਾਕ ਕਰਾਂਗੇ ਤੇ ਆਪਾਂ ਉਹਦੇ ਨਾਲ ਹੈਲਥ ਆਪਣੀ ਠੀਕ ਹੋਊਗੀ, ਚੰਗਾ ਫੂਡ ਖਾਈਏ ਤੇ ਆਪਾਂ ਆਪਣੇ ਆਪ ਨੂੰ ਸਟਰੋਂਗ ਕਰੀਏ ਕਿ ਜੇ ਆਪਾਂ ਨੂੰ ਕਰੋਨਾ ਹੋ ਵੀ ਜਾਂਦਾ ਤੇ ਆਪਾਂ ਨੂੰ ਇਹ ਡਰ ਨਾ ਹੋਵੇ ਕਿ ਸਾਡੀ ਕਿਤੇ ਮੌਤ ਹੀ ਨਾ ਹੋ ਜਾਵੇ। ਬਿਲਕੁਲ ਜੀ, ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਵੀ ਦੱਸ ਦੇਣਾ ਚਾਹੁੰਦਾ, ਬਕਾਇਦਾ ਫੁੱਲ ਡਿਸਕਲੇਮਰ ਦੇ ਤੌਰ ਦੇ ਉੱਤੇ ਜਿਹੜੇ ਗੁਰਜੋਤ ਸਿੰਘ ਹੁਣੀ ਆ ਇਹ ਬਕਾਇਦਾ ਇੰਡੀਆ ਤੋਂ ਆਰਿਓ ਵੈਦ ਨੇ, ਇੱਥੇ ਇਹ ਫੈਮਿਲੀ ਡਾਕਟਰ ਜਿਹੜੇ ਆ ਉਹ ਫਿਜੀਸ਼ੀਅਨ ਨਹੀਂ ਹੈਗੇ। ਸੋ ਇਹ ਜਿਹੜੇ ਆ ਇੱਥੇ ਆਪਣੀ ਬਕਾਇਦਾ ਪ੍ਰੈਕਟਿਸ ਕਰਦੇ ਹੈਗੇ ਆ, ਔਰ ਨੈਚੁਰਲ ਮੇਰਾ ਖਿਆਲ ਹਾਂਜੀ ਪੈਦ ਦੇ ਥੱਲੇ ਇਹ ਇੱਥੇ ਕੈਨੇਡਾ ਦੇ ਵਿੱਚ ਆਪਣੀ ਪ੍ਰੈਕਟਿਸ ਕਰਦੇ, ਔਰ ਜੜੀ ਬੂਟੀਆਂ ਦੇ ਨਾਲ ਜਿਹੜਾ ਉਹ ਜੋ ਦੇਸੀ ਹਰਬਲ ਮੈਡੀਸਨ ਆ ਉਹਨਾਂ ਦੇ ਨਾਲ ਜਿਹੜਾ ਇਹ ਆਪਣਾ ਟ੍ਰੀਟਮੈਂਟ ਕਰਦੇ ਆ। ਸੋ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ, ਕਈ ਵਾਰੀ ਸਾਡੇ ਸਰੋਤਿਆਂ ਦੇ ਫਿਰ ਸਵਾਲ ਇਹੋ ਜਿਹੇ ਹੁੰਦੇ ਆ ਕਿ ਉਹ ਸੋਚਦੇ ਆ ਵੀ ਜਿਹੜੇ ਅੱਗੇ ਜਾ ਕੇ ਵੀ ਸਾਡੇ ਨਾਲ ਡਾਕਟਰ ਸੇਖੋਂ ਸਾਹਿਬ ਜੁੜਨਗੇ ਉਹ PhD ਡਾਕਟਰ ਨੇ ਇਮਿਊਨਿਟੀ ਦੇ ਉੱਤੇ। ਸੋ ਜਿਹੜੇ ਅੱਜ ਫੈਮਿਲੀ ਡਾਕਟਰ ਸਾਡੇ ਨਾਲ ਉਹ ਇੱਥੇ ਨਹੀਂ ਹੈਗੇ ਜਿਹੜੇ ਇੱਥੇ ਪ੍ਰੈਕਟਿਸ ਕਰਦੇ। ਸੋ ਸਾਰਿਆਂ ਨੂੰ ਇਹ ਫੁੱਲ ਡਿਸਕਲੇਮਰ ਜਿਹੜਾ ਉਹ ਮੈਂ ਟਾਈਮ ਟੂ ਟਾਈਮ ਜਿਹੜਾ ਉਹ ਦਿੰਦਾ ਰਹਾਂਗਾ। ਔਰ ਨਾਲ ਦੀ ਨਾਲ ਜਿਹੜੀ ਧਰਮਪਾਲ ਸਿੰਘ ਹੁਣਾਂ ਦੀ ਗੱਲ ਆ, ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ ਕਿ ਇਸ ਵੇਲੇ ਸਾਡੀ ਕਮਿਊਨਿਟੀ ਦੇ ਵਿੱਚ ਜਿਹੜਾ ਉਹ ਸਪਰੈਡ ਵੱਧ ਰਿਹਾ, ਉਹਦੇ ਵਿੱਚ ਸਾਨੂੰ ਪ੍ਰਕੋਸ਼ਨ ਜਿਹੜੀਆਂ ਉਹ ਹੋਰ ਜ਼ਿਆਦਾ ਲੈਣ ਦੀ ਲੋੜ ਆ। ਖਾਸ ਤੌਰ ਦੇ ਉੱਤੇ ਮੈਂ ਇੱਕ ਦਿਨ ਵਾਕ ਕਰਨ ਨੂੰ ਨਿਕਲਿਆ, ਔਰ ਉੱਥੇ ਸਾਡੇ ਸੀਨੀਅਰਸ ਜਿਹੜੇ ਆ, ਇੱਕ ਤਾਂ ਆਦਤ ਹੈਗੀ ਆ ਵੀ ਅਸੀਂ ਵੱਖਰੇ ਘਰਾਂ ਦੇ ਵਿੱਚ ਰਹਿੰਦੇ ਹਾਂ, ਘਰਾਂ ਦੇ ਵਿੱਚੋਂ ਕੁਛ ਜੀ ਸਾਡੇ ਬਾਹਰ ਕੰਮ ਕਰਨ ਵੀ ਜਾਂਦੇ ਆ, ਅਸੀਂ ਹਰ ਇੱਕ ਘਰ ਦਾ ਜਿਹੜਾ ਹਾਊਸ ਹੋਲਡ ਦਾ ਉਹ ਅਸੀਂ ਈਵਨ ਉਹ ਵੀ ਇੱਕ ਦੂਜੇ ਦੇ ਨਾਲ ਵਾਇਰਸ ਜਿਹੜਾ ਉਹ ਮਿਕਸ ਨਹੀਂ ਸਾਨੂੰ ਕਰਨਾ ਚਾਹੀਦਾ। ਸੋ ਉਹਦੇ ਵਿੱਚ ਵੀ ਸਾਨੂੰ ਗਰੇਜ਼ ਕਰਨਾ ਚਾਹੀਦਾ। ਜੇ ਗੱਲ ਕਰਨੀ ਆ ਤਾਂ ਘੱਟੋ ਘੱਟ ਮੈਂ ਤਾਂ ਇਹ ਕਹਿੰਦਾ ਬਾਹਰਲੀ ਹਵਾ ਦੇ ਵਿੱਚ ਤਾਂ ਸਮਾਂ ਕਿ ਤੁਸੀਂ 6 ਫੁੱਟ ਦੀ ਬਜਾਏ ਵੀ 8-10 ਫੁੱਟ ਖੜ ਕੇ, ਔਰ ਜੇ ਈਵਨ ਬਜ਼ੁਰਗ ਤੁਰੇ ਹੋਏ ਸੀ ਮੈਂ ਉਹਨਾਂ ਨੂੰ ਕਿਹਾ ਕਿ ਤੁਰਦੇ ਸਮੇਂ ਤਾਂ ਈਵਨ 10-12 ਫੁੱਟ ਦਾ ਆਪਸ ਵਿੱਚ ਹੀ ਗੈਪ ਰੱਖੋ, ਕਿਉਂਕਿ ਜਿਸਲੇ ਮੈਂ ਤੁਰਦਾ ਜੇ ਤੁਸੀਂ ਮੇਰੇ ਮਗਰ ਮੇਰੇ ਤੋਂ ਵੱਧ ਸਪੀਡ ਨਾਲ ਤੁਰੇ ਹੋਏ ਆ ਤਾਂ ਤੁਸੀਂ ਮੇਰੇ ਵਾਇਰਸ ਜਿਹੜੇ ਆ ਹੋ ਸਕਦਾ ਉਹ ਤੁਸੀਂ ਬਰੀਦ ਕਰੋ। ਸੋ ਅੱਜ ਸਾਡਾ ਜਿਹੜਾ ਮੇਨ ਫੋਕਸ ਆ ਉਹ ਇਹਦੇ ਉੱਤੇ ਰਹੂਗਾ। ਅੱਜ ਅਸੀਂ ਇਸ ਚੀਜ਼ ਦੇ ਉੱਤੇ ਜਿਹੜੀ ਆ ਨਹੀਂ ਅਸੀਂ ਡਿਬੇਟ ਦੇ ਵਿੱਚ ਪਵਾਂਗੇ, ਚਲੋ ਕਿੰਨੀਆਂ ਡੈਥ ਨੈਚੁਰਲ ਫਲੂ ਦੇ ਨਾਲ ਹੁੰਦੀਆਂ ਕਿੰਨੀਆਂ, ਕਿਉਂਕਿ ਅਸੀਂ ਮੈਡੀਕਲ ਜਿਹੜੇ ਮੈਡੀਕਲ ਕੈਨੇਡਾ ਦੇ ਬਕਾਇਦਾ ਸਰਟੀਫਾਈਡ ਡਾਕਟਰਸ, ਮੈਡੀਕਲ ਐਸੋਸੀਏਸ਼ਨਸ ਜਾਂ ਜਿੰਨੀਆਂ ਵੀ ਇਹੋ ਜਿਹੀਆਂ ਸੰਸਥਾਵਾਂ ਨੇ ਜੋ ਸਾਨੂੰ ਉਹ ਡਾਟਾ ਦਿੰਦੀਆਂ, ਅਸੀਂ ਉਹਨਾਂ ਦੇ ਬੇਸ ਦੇ ਉੱਤੇ ਇੱਥੇ ਐਜ਼ ਏ ਹੋਸਟ ਅਸੀਂ ਉਹਨੂੰ ਦੁਆ ਜਿਹੜਾ ਸਹੀ ਮੰਨ ਕੇ ਜੋ ਉਹ ਕਹਿ ਰਹੇ ਆ ਉਹਨਾਂ ਨੂੰ ਸਹੀ ਮੰਨ ਕੇ, ਕਿਉਂਕਿ ਉਹ ਸੈਂਟੀਫਿਕ ਰਿਸਰਚ ਜਿਹੜੀ ਉਹ ਆਪ ਉਹਨਾਂ ਦੀਆਂ ਲੈਬਾਂ ਦੇ ਵਿੱਚ ਹੁੰਦੀ ਆ, ਔਰ ਉਹਨਾਂ ਦੇ ਬੇਸ ਦੇ ਉੱਤੇ ਜਿਹੜਾ ਉਹ ਕਮਿਊਨਿਟੀ ਨੂੰ ਅਵੇਅਰ ਕਰਦੇ ਆ। ਸੋ ਉਸ ਅਵੇਅਰਨੈਸ ਦੇ ਸਟੈਪ ਜਿਹੜੇ ਆ ਉਹ ਅਸੀਂ ਅੱਗੇ ਵਧਾਉਣੇ ਆ। ਹਾਂ ਡਾਕਟਰ ਸਾਹਿਬ ਹੁਣਾਂ ਕੋਲ, ਇਹਨਾਂ ਕੋਲ ਸੋਰੀ ਗੁਰਜੋਤ ਸਿੰਘ ਹੁਣਾਂ ਕੋਲੋਂ ਇਹ ਚੀਜ਼ ਜ਼ਰੂਰ ਪੁੱਛਦੇ ਰਹਾਂਗੇ ਕਿ ਕਿਹੜੀਆਂ ਕਿਹੜੀਆਂ, ਜਿਵੇਂ ਇਹਨਾਂ ਨੇ ਹੁਣੇ ਦੱਸਿਆ ਕਿ ਐਲੋਵੇਰਾ ਦਾ ਜੂਸ ਤੁਸੀਂ ਉਹ ਪੀਓ, ਤੁਸੀਂ ਜਿਹੜੀ ਇਹਨਾਂ ਨੇ ਕਿਹਾ ਕਿ ਵਾਧੂ ਆਕਸੀਜਨ ਜਿਹੜਾ ਯੋਗਾ ਦਾ ਬਾਰੇ ਵੀ ਮੈਂ ਇੱਕ ਚੀਜ਼ ਕਲੀਅਰ ਕਰ ਦਿਆਂ ਕਿ ਇਹਦਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ। ਜੇ ਯੋਗਾ ਗੁਰਜੋਤ ਸਿੰਘ ਹੁਣੀ ਕਹਿ ਰਹੇ ਆ ਯੋਗਾ ਕਰੋ, ਔਰ ਉਹਦਾ ਮਤਲਬ ਇਹ ਨਹੀਂ ਹੈਗਾ ਕਿ ਹਾਂਜੀ ਇਹ ਜੇ ਗੁਰਜੋਤ ਸਿੰਘ ਹੁਣੀ ਯੋਗਾ ਕਰਦੇ ਆ ਤਾਂ ਇਹ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਆ। ਯੋਗਾ ਜਿਹੜਾ ਇੱਕ ਸਾਹ ਲੈਣ ਦੀ ਪ੍ਰਕਿਰਿਆ ਹੈਗੀ ਆ, ਆਕਸੀਜਨ ਨੂੰ ਅੰਦਰ ਪੂਰਾ ਕਿਵੇਂ ਲੈਣਾ ਆ। ਔਰ ਸਾਡੇ ਨਾਲ ਅੱਗੇ ਚੱਲ ਕੇ ਡਾਕਟਰ ਗੁਰਜੋਤ ਸਿੰਘ ਆਪਣੇ ਸੁਖਦੇਵ ਸਿੰਘ ਜੀ ਜੁੜਨਗੇ, ਉਹ ਤੁਹਾਨੂੰ ਬਕਾਇਦਾ ਦੱਸਦੇ ਆ ਕਿ ਜੇ ਤੁਸੀਂ ਬਰੀਦਿੰਗ ਕਰਨੀ ਆ, ਜੇ ਉਹਦੇ ਨਾਲ ਸਟੀਮ ਜਿਹੜੀ ਉਹਨਾਂ ਨੇ ਇਨਹਲੇਸ਼ਨ ਦੀ ਗੱਲ ਕੀਤੀ ਸੀ, ਸਟੀਮ ਲੈਣੀ ਆ ਉਹ ਕਿਵੇਂ ਲੈਣੀ ਆ। ਸੋ ਉਹਨਾਂ ਚੀਜ਼ਾਂ ਦਾ ਜਿਹੜਾ ਅਸੀਂ ਖਿਆਲ ਰੱਖਣਾ ਹੈਗਾ ਆ। ਸੋ ਬਾਕੀ ਜਿਹੜੀਆਂ ਪ੍ਰਕੋਸ਼ਨਸ ਹੈਗੀਆਂ ਜਾਂ ਜੋ ਡਾਟਾ ਹੈਗਾ ਜੋ ਉਹ ਜੇ ਕਹਿ ਰਹੇ ਆ ਵਾਇਰਸ ਬਾਰੇ, ਉਹ ਅਸੀਂ ਉਸ ਡਾਟੇ ਨੂੰ ਸਹੀ ਮੰਨਣਾ ਆ ਜਿਹੜਾ ਸਾਨੂੰ ਬਕਾਇਦਾ ਕੈਨੇਡੀਅਨ ਮੈਡੀਕਲ ਐਸੋਸੀਏਸ਼ਨਸ ਵੱਲੋਂ ਜੋ ਡਾਟਾ ਸਾਨੂੰ ਪ੍ਰੋਵਾਈਡ
ਧਰਮਪਾਲ ਸਿੰਘ ਜੀ ਬਿਲਕੁਲ ਜੀ ਸ਼ੁਰੂ ਕਰੋ ਜੀ। ਹਾਂਜੀ, ਜਿਹੜਾ ਤੁਰਦੇ ਸਮੇਂ ਸਾਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਜੀ? ਹਾਂਜੀ, ਤੁਰਦੇ ਸਮੇਂ ਅਸੀਂ ਸਾਡੀ ਬੇਨਤੀ ਹੈ ਕਿ ਪਹਿਲਾਂ ਤਾਂ ਮਾਸਕ ਜ਼ਰੂਰ ਪਾਓ। ਜੇ ਤੁਹਾਡੇ ਕੋਲ ਮਾਸਕ ਨਹੀਂ ਹੈਗਾ ਤੇ ਸਾਡੇ ਜਿਹੜੇ ਵਾਲੰਟੀਅਰ 7 ਤਰੀਕ ਤੋਂ ਵਾਕ ਕਰਨਗੇ 7-8 ਵੱਖ ਵੱਖ ਏਰੀਆ ਦੇ ਵਿੱਚ। ਜੇ ਕਿਤੇ ਤੁਸੀਂ ਵੇਖਦੇ ਕਿ ਟੀ ਸ਼ਰਟ ਵਾਲਾ ਡਾਸਟ ਵਾਲਾ ਬੰਦਾ ਹੈਗਾ ਤੇ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਮੈਨੂੰ ਮਾਸਕ ਦੀ ਲੋੜ ਹੈ। ਜੇ ਤੁਹਾਨੂੰ ਲੋੜ ਹੈ ਤਾਂ ਫ੍ਰੀ ਮਾਸਕ ਦਿੱਤਾ ਜਾਵੇਗਾ ਕਿਸੇ ਵੀ। ਤੇ ਬਜ਼ੁਰਗਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਉਹ ਪਲੀਜ਼ ਲੈ ਲੈਣ। ਮੈਂ ਬਹੁਤ ਬਜ਼ੁਰਗ ਦੇਖਦਾ ਜਿਹੜੇ ਮਾਸਕ ਤੋਂ ਬਿਨਾਂ ਵਾਕ ਕਰਦੇ ਨੇ। ਇਹ ਇਹ ਚੀਜ਼ ਸਾਨੂੰ ਇਹੀ ਲੋੜ ਹੈ ਕਿ ਅਸੀਂ ਡਿਨਾਇਲ ਮੂਡ 'ਚ ਰਹਿੰਦੇ ਹਾਂ। ਆਪਾਂ ਸੋਚਦੇ ਵੀ ਸ਼ਾਇਦ ਮੈਨੂੰ ਨਹੀਂ ਹੋਣਾ ਹੈ, ਜਿਸ ਤਰ੍ਹਾਂ ਪਹਿਲਾਂ ਵੀ ਦੇਖਦੇ ਹਾਂ ਕਿ ਬੱਚੇ ਵਿਗੜੇ ਆ ਮੇਰੇ ਨਹੀਂ ਵਿਗੜਨੇ, ਕਿਸੇ ਹੋਰ ਦੇ ਵਿਗੜਨੇ, ਇਹ ਕਿਸੇ ਨੂੰ ਹੋਰ ਨੂੰ ਹੋਣਾ। ਪਰ ਉਹ ਇਹੋ ਜਿਹੀ ਬਿਮਾਰੀ ਹੈ ਕਿ ਕਿਸੇ ਨੂੰ ਹੋ ਕੇ ਤੁਹਾਨੂੰ ਵੀ ਹੋ ਸਕਦੀ ਹੈ। ਤੇ ਆਪਾਂ ਬਚਣਾ ਤੋਂ ਕਿਵੇਂ ਆ, ਇਹੀ ਮਤਲਬ 4-5 ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ। ਕਿਉਂਕਿ ਬਾਕੀ ਉਹ ਇਲਾਜ ਤਾਂ ਇਹਦਾ ਨਿਕਲਿਆ ਨਹੀਂ ਕਿ ਆਪਾਂ ਟੀਕਾ ਲਵਾ ਲਾਂਗੇ ਜਾਂ ਕਦੇ ਹੋਰ ਕਰਾ ਲਾਂਗੇ। ਆਪਾਂ ਇਹਨੂੰ ਪ੍ਰਕਾਸ਼ਨ ਵੀ ਵਰਤ ਸਕਦੇ ਹਾਂ, ਗਲਵਸ ਵਰਤੀਏ ਜਿਹਦੇ ਕਿਤੇ ਲੋੜ ਪੈ ਗਈ ਆ, ਹੱਥਾਂ ਨੂੰ ਟਾਈਮ ਟੂ ਟਾਈਮ ਆਪਾਂ ਧੋਂਦੇ ਰਹੀਏ, ਬਾਹਰ ਜਾਈਏ ਆਕਸੀਜਨ ਲਈਏ, ਐਕਸਰਸਾਈਜ਼ ਕਰੀਏ, ਫਾਸਟ ਫੂਡ ਤੋਂ ਬਚੀਏ, ਨਸ਼ਿਆਂ ਤੋਂ ਬਚੀਏ। ਮੇਨ ਜਿਹੜੀ ਗੱਲ ਸਾਡਾ ਮੁੱਦਾ ਹੈਗਾ ਕਿ ਨਸ਼ੇ ਨੂੰ ਛੱਡ ਕੇ ਐਕਸਰਸਾਈਜ਼ ਕਰਕੇ ਆਪਣੀ ਸਿਹਤ ਬਣਾਈਏ ਤੇ ਕਰੋਨੇ ਤੋਂ ਆਜ਼ਾਦ ਪਾਈਏ। ਇਸ ਕਰਕੇ ਕਈ ਵੀਰਾਂ ਨੂੰ, ਕਈ ਬੰਦੇ ਹੈਗੇ ਉਹਨਾਂ ਨੂੰ ਸ਼ਾਇਦ ਕਰੋਨਾ ਕਹਿੰਦੇ ਹੈਗਾ ਵੀ ਹੈ ਪਰ ਉਹਨਾਂ ਨੂੰ ਪਤਾ ਹੀ ਨਹੀਂ। ਹਾਂਜੀ, ਕਿਉਂਕਿ ਉਹਨਾਂ ਦਾ ਇਮਿਊਨ ਸਿਸਟਮ ਸਟਰੋਂਗ ਹੈ। ਜੇ ਆਪਾਂ ਆਪਣਾ ਇਮਿਊਨ ਸਿਸਟਮ ਸਟਰੋਂਗ ਕਰ ਲਾਂਗੇ, ਆਪਾਂ ਕਰੋਨੇ ਦੇ ਹੁੰਦੇ ਹੋਏ ਵੀ ਸਹੀ ਹੈਲਥੀ ਰਹਿ ਸਕਦੇ ਹਾਂ। ਆਪਾਂ ਨੂੰ ਕੋਈ ਇੰਨੀ ਪ੍ਰੋਬਲਮ ਨਹੀਂ ਆ ਸਕਦੀ। ਇਹੀ ਸਾਡੀ ਬੇਨਤੀ ਹੈ ਕਿ ਅਸੀਂ 30 ਦਿਨਾਂ ਦੇ ਵਿੱਚ ਸਾਰੇ ਆਪਣੇ GTA ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਚੀਜ਼ ਤੇ ਆਪਾਂ ਅਵੇਅਰਨੈਸ ਲਈਏ ਕਿ ਆਪਾਂ ਕਰੋਨਾ ਵਾਇਰਸ ਦੇ ਨਾਲ ਕਿੱਦਾਂ ਫਾਈਟ ਕਰਨਾ। ਕਿਤੇ ਵੀ ਜੀ ਦੁਨੀਆ ਦੇ ਵਿੱਚ ਕਿਤੇ ਵੀ ਤੁਸੀਂ ਬੈਠੇ ਸਾਡਾ ਪ੍ਰੋਗਰਾਮ ਦੇਖ ਰਹੇ ਹਾਂ, ਜੋ ਗੱਲਾਂ ਅੱਜ ਹੋਣਗੀਆਂ ਇਹ ਇਕੱਲੀਆਂ GTA ਜਾਂ ਦੂਸਰੇ ਦੇ ਲਈ ਨਹੀਂ, ਇਹ ਸਾਰੀ ਜਗ੍ਹਾ ਜਿੱਥੇ ਵੀ ਤੁਸੀਂ ਹੈਗੇ ਹਾਂ, ਜੇਕਰ ਤੁਸੀਂ ਖਾਸ ਤੌਰ ਦੇ ਉੱਤੇ ਨੌਰਥ ਅਮਰੀਕਾ ਦੇ ਵਿੱਚ ਦੇਖ ਰਹੇ ਹਾਂ, ਇੱਕ ਚੀਜ਼ ਜ਼ਰੂਰ ਕਿ ਆਓ ਕੋਸ਼ਿਸ਼ ਕਰੀਏ ਅਸੀਂ ਰੋਡ ਦੇ ਸੱਜੇ ਪਾਸੇ ਵਾਲਾ, ਕਿਉਂਕਿ ਨੌਰਥ ਅਮਰੀਕਾ ਦੇ ਵਿੱਚ ਸਾਰੀ ਜਗ੍ਹਾ ਰਾਈਟ ਸਾਈਡ ਡਰਾਈਵਿੰਗ ਹੈਗੀ ਆ, ਔਰ ਖਾਸ ਤੌਰ 'ਤੇ ਕੈਨੇਡਾ ਅਮਰੀਕਾ ਜਿੱਥੇ ਸਾਡੀ ਮੇਨ ਪਾਪੂਲੇਸ਼ਨ ਹੈਗੀ, ਜਿੱਥੇ ਸਾਡਾ ਮੇਨਲੀ ਪ੍ਰੋਗਰਾਮ ਦੇਖਿਆ ਜਾ ਸਕਦਾ। ਮੈਕਸੀਕੋ ਬਾਰੇ ਮੈਂ ਸ਼ੋਰ ਨਹੀਂ ਹੈਗਾ ਵੀ ਉੱਥੇ ਰਾਈਟ ਹੈਂਡ ਹੈਗੀ ਜਾਂ ਲੈਫਟ ਹੈਂਡ ਹੈਗੀ ਆ, ਪਰ ਮੈਨੂੰ ਕੈਨੇਡਾ ਅਮਰੀਕਾ ਦਾ ਫੋਰ ਸ਼ੋਰ ਹੈਗਾ ਵੀ ਹਾਂ ਵੀ ਇੱਥੇ ਜਿਹੜੀ ਰਾਈਟ ਹੈਂਡ ਡਰਾਈਵ ਆ, ਔਰ ਜਿਸ ਪਾਸੇ ਨੂੰ ਕਾਰਾਂ ਦਾ ਮੂੰਹ ਆ ਪੰਜਾਬੀ 'ਚ ਕਹਿਣ ਵਾਂਗ, ਉਸ ਪਾਸੇ ਨੂੰ ਵੀ ਤੁਹਾਡਾ ਮੂੰਹ ਹੋਣਾ ਚਾਹੀਦਾ। ਜੇ ਕਾਰਾਂ ਜਿੱਧਰਲੇ ਪਾਸੇ ਜਾ ਰਹੀਆਂ ਉੱਧਰਲੇ ਪਾਸੇ ਵਾਲਾ ਸਾਈਡ ਵਾਕ ਤੁਸੀਂ ਜਿਹੜਾ ਉਹ ਯੂਜ਼ ਕਰਨਾ। ਜੇ ਤੁਸੀਂ ਸਾਈਕਲ ਦੇ ਉੱਤੇ ਆ, ਤੁਸੀਂ ਸਾਈਡ ਵਾਕ ਨੂੰ ਅਵੋਇਡ ਕਰਨਾ, ਕਿਉਂਕਿ ਸਿਟੀ ਦੇ ਬਾਈ ਲਾਜ਼ ਦੇ ਅਕੋਰਡਿੰਗਲੀ, ਇਹ ਵੀ ਮੈਨੂੰ ਨਵੀਂ ਚੀਜ਼ ਪਤਾ ਲੱਗੀ ਸੀ 2 ਸਾਲ ਪਹਿਲਾਂ, ਕਿ ਸਾਈਡ ਵਾਕ ਦਾ ਮਤਲਬ ਆ ਵਾਕ ਕਰਨ ਲਈ ਬਣਿਆ ਹੋਇਆ। ਸਾਈਕਲ ਚਲਾਉਣਾ ਆ ਤਾਂ ਤੁਸੀਂ ਜਿੱਧਰਲੇ ਪਾਸੇ ਕਾਰਾਂ ਦੀ ਲੇਨ ਆ, ਤੁਸੀਂ ਬਕਾਇਦਾ ਰੋਡ ਦੇ ਉੱਤੇ ਸਾਈਕਲ ਜਿਹੜਾ ਉਹ ਚਲਾਉਣਾ ਹੈਗਾ। ਹਾਂ ਠੀਕ ਆ, ਜੇ ਸਾਈਡ ਵਾਕ ਪੱਧਰਾ ਹੈਗਾ ਤੁਸੀਂ ਯੂਜ਼ ਕਰਦੇ ਹੋ, ਪਰ ਲੀਗਲੀ ਇਟਸ ਨੋਟ ਰਿਕਮੈਂਡਡ, ਜਾਂ ਉਹ ਇਹ ਨਹੀਂ ਹੈਗਾ ਕਿ ਸਾਈਡ ਵਾਕ ਜਿਹੜਾ ਉਹ ਵਾਕ ਕਰਨ ਲਈ ਬਣਿਆ ਗਿਆ, ਨਾ ਕਿ ਸਾਈਕਲ ਚਲਾਉਣ ਲਈ। ਸੋ ਜਿਸ ਪਾਸੇ ਵੀ ਤੁਸੀਂ ਜੇ ਸਾਈਕਲਿੰਗ ਕਰਨੀ ਆ ਤਾਂ ਜਿਸ ਪਾਸੇ ਕਾਰ ਦਾ ਜਿੱਧਰ ਨੂੰ ਜਾ ਰਹੀ ਆ ਉਸੇ ਡਾਇਰੈਕਸ਼ਨ ਦੇ ਵਿੱਚ ਕਰਨੀ ਆ। ਜੇ ਤੁਸੀਂ ਵਾਕਵੇ ਦੇ ਉੱਤੇ ਤੁਰਨਾ ਤਾਂ ਵੀ ਤੁਹਾਡਾ ਡਾਇਰੈਕਸ਼ਨ ਉਹੀ ਹੋਣੀ ਚਾਹੀਦੀ ਆ ਜਿੱਧਰ ਨੂੰ ਕਾਰਾਂ ਜਾ ਰਹੀਆਂ। ਉਹਦਾ ਮਤਲਬ ਇਹ ਆ ਕਿ ਤੁਸੀਂ ਕਿਸੇ ਨੂੰ ਕ੍ਰੋਸ ਨਾ ਕਰੋ, ਕੋਈ ਤੁਹਾਨੂੰ ਕ੍ਰੋਸ ਨਾ ਕਰੇ। ਤਕਰੀਬਨ ਤੁਸੀਂ 7-8 ਫੁੱਟ 10 ਫੁੱਟ ਦੀ ਦੂਰੀ ਦੇ ਉੱਤੇ ਇੱਕ ਦੂਸਰੇ ਤੋਂ ਤੁਰੇ ਰਹੋ। ਹਾਂ, ਪਰਿਵਾਰ ਦੇ 2 ਜੀ ਜੇ ਤੁਸੀਂ ਸੇਮ ਹਾਊਸ ਹੋਲਡ ਦੇ ਵਿੱਚ ਹੈਗੇ ਆ, ਤੁਸੀਂ ਲਾਗੇ ਰਹਿ ਸਕਦੇ ਆ। ਪਰ ਜੇ ਤੁਹਾਡੇ ਨਾਲ ਈਵਨ ਤੁਹਾਡੀ ਬੇਸਮੈਂਟ ਵਾਲੇ ਨਾਲ ਤੁਰੇ ਹੋਏ ਆ ਜਾਂ ਤੁਹਾਡੇ ਗੁਆਂਢੀ ਨਾਲ ਤੁਰੇ ਹੋਏ ਆ, ਤਾਂ ਡੈਫੀਨੇਟਲੀ ਜਿਹੜਾ ਉਹ ਡਿਸਟੈਂਸ ਆ ਉਹ ਤੁਹਾਨੂੰ ਮੇਨਟੇਨ ਜ਼ਰੂਰ ਕਰਨਾ ਚਾਹੀਦਾ। ਸਭ ਤੋਂ ਵੱਡੀ ਜਿਹੜੀ ਇਸ ਵੇਲੇ ਪ੍ਰੋਬਲਮ ਆ ਉਹ ਇਹ ਆ ਰਹੀ ਆ ਕਿ ਜੀ ਧਰਮਪਾਲ ਜੀ। ਹਾਂਜੀ ਹਾਂਜੀ ਬਿਲਕੁਲ ਜੀ, ਮੈਂ ਕਿਹਾ ਤੁਸੀਂ ਹਾਂਜੀ ਇਸ ਗੱਲ ਨਾਲ ਐਗਰੀ ਕਰਦੇ ਆ ਵੀ ਜਿਹੜਾ ਸਾਨੂੰ ਹਾਂਜੀ ਬਿਲਕੁਲ ਜੀ, ਅਸੀਂ ਇਹ ਗੱਲ ਜ਼ਰੂਰੀ ਹੈ ਕਿ ਕਈ ਸਾਈਕਲਾਂ ਵਾਲੇ ਵੀਰ ਮਤਲਬ ਉੱਥੇ ਵਾਕ ਵੇ ਤੇ ਚਲਾਉਂਦੇ ਆ ਸਾਈਕਲ, ਤੁਰਨ ਵਾਲੇ ਨੂੰ ਕਾਫੀ ਮੁਸ਼ਕਲ ਆਉਂਦੀ ਹੈ। ਹਾਂਜੀ, ਉਹਨਾਂ ਦੇ ਵਾਸਤੇ ਵੀ ਇੱਕ ਸ਼ਾਇਦ ਵੀਰਾਂ ਨੂੰ ਕਈਆਂ ਨੂੰ ਪਤਾ ਨਾ ਹੋਵੇ ਕਿ ਤੁਸੀਂ ਰੋਡ ਤੇ ਉਹ ਸ਼ਾਇਦ ਸੋਚਦੇ ਵੀ ਆਪਾਂ ਰੋਡ ਤੇ ਸਾਈਕਲ ਨਹੀਂ ਚਲਾ ਸਕਦੇ। ਨਹੀਂ ਜੀ, ਸਾਈਕਲ ਚਲਾ ਸਕਦੇ ਆ। ਹਾਂਜੀ ਹਾਂਜੀ, ਤੇ ਅਸੀਂ ਭੀੜ ਨਹੀਂ ਕਰਨੀ, ਇਹ ਖਿਆਲ ਰੱਖਣਾ। ਤੇ ਜਿੱਦਾਂ ਅਸੀਂ ਵਾਕ ਕਰਨ ਜਾਣਾ ਹੈ ਤੇ ਪਾਰਕ ਚ ਇਕੱਠੇ ਹੋ ਜਾਈਏ ਕਿਤੇ, ਇੱਦਾਂ ਦਾ ਸਾਡਾ ਨਹੀਂ ਪ੍ਰੋਗਰਾਮ ਹੈਗਾ ਕਿ ਆਪਾਂ ਜਿੱਦਾਂ ਪਹਿਲਾਂ ਵਾਕ ਹੁੰਦੇ ਸੀ ਕਿ ਬਿਨਾਂ ਪੈਸੇ ਇਕੱਠੇ ਕਰਨ ਲਈ ਲੋਕੀ ਮਤਲਬ ਕੈਂਸਰ ਵਾਸਤੇ ਕੁਛ ਕਰਦੇ ਸੀ। ਇਹ ਸਿਰਫ ਕਰੋਨਾ ਵਾਸਤੇ ਫਾਈਟ ਵਾਸਤੇ ਆਪਣੀ ਮਤਲਬ ਇਮਿਊਨ ਸਿਸਟਮ ਨੂੰ ਸਹੀ ਕਰਨ ਵਾਸਤੇ ਆ। ਵਾਕ ਤੇ ਆਵਰ ਏ ਡੇ ਬੂਸਟ ਯੂਅਰ ਇਮਿਊਨਿਟੀ ਸਿਸਟਮ, ਇਹ ਸਾਡਾ ਮੈਸੇਜ ਆ। ਕੀਪ ਡਿਸਟੈਂਸ ਫਰੋਮ ਡਰੱਗ ਐਂਡ ਹੈਲਥ ਕੌਨਸ਼ੀਅਸ, ਆਪਣੀ ਸਿਹਤ ਦਾ ਖਿਆਲ ਰੱਖੀਏ ਡਰੱਗ ਤੋਂ, ਕਿਸੇ ਵੀ ਡਰੱਗ ਤੋਂ। ਸ਼ਰਾਬ ਤਾਂ ਮੇਨ ਹੈਗੀ ਹੈ, ਅਸੀਂ ਸਾਡੀ ਬੇਨਤੀ ਹੈ ਵੀ ਕਿਸੇ ਡਰੱਗ ਤੋਂ, ਕੋਈ ਸਮੋਕਿੰਗ ਕਰਦਾ, ਮਾਓ ਬਣਾ ਲੈਂਦਾ, ਕੋਈ ਵੀ, ਇਹ ਤੋਂ ਜਿੰਨਾ ਆਪਾਂ ਦੂਰ ਆਵਾਂਗੇ ਜਿਹੜੀਆਂ ਮਿਥਸ ਬਣੀਆਂ ਹੋਈਆਂ ਆ ਉਹਨਾਂ ਨੂੰ ਵੀ
ਮਤਲਬ ਅਸੀਂ ਨਾ ਧਿਆਨ ਚ ਰਹੀ ਕਿ ਕਈ ਵਾਰੀ ਗਲਤ ਫਹਿਮੀਆਂ ਬਣੀਆਂ ਕਿ ਜਿਹੜਾ ਪੈਗ ਲਾਉਂਦਾ ਉਹਨੂੰ ਕੁਛ ਨੀ ਹੋਣਾ। WHO ਨੇ ਸਪੈਸ਼ਲ ਇਸ ਗੱਲ ਤੇ ਇਹ ਕੀਤਾ ਹੋਇਆ ਕਿ ਜਿਹੜਾ ਸ਼ਰਾਬ ਪੀਂਦਾ ਉਹਨੂੰ ਜ਼ਿਆਦਾ ਹੋਣ ਦੇ ਚਾਂਸਿਸ ਹੈ, ਕਿ ਜਿਹੜਾ ਉਹ ਸੋਚਦੇ ਕਿ ਜੇ ਅਸੀਂ ਪੈਰਾਨਾਈਜ਼ਰ ਵਰਤਦੇ ਉਹਦੇ 'ਚ ਅਲਕੋਹਲ ਹੁੰਦੀ ਹੈ, ਪਰ ਉਹਦਾ ਅਤੇ ਪੀਣ ਦਾ ਬਹੁਤ ਫਰਕ ਹੁੰਦਾ। ਜਿੰਨੇ ਪਰਸੈਂਟ ਉਹਦੇ 'ਚ ਹੁੰਦੀ ਉਨੇ ਪਰਸੈਂਟ ਆਪਾਂ ਪੀ ਨਹੀਂ ਸਕਦੇ, ਅਤੇ ਨਾਲੇ ਸ਼ਰਾਬ ਸਾਡੇ ਲੰਗਸ ਵਿੱਚ ਨਹੀਂ ਜਾਂਦੀ, ਸਾਡੇ ਮਿਹਦੇ ਜਾਂਦੀ ਹੈ, ਜਿੱਥੇ ਕਿ COVID-19 ਦਾ ਕੋਈ ਅਸਰ ਨਹੀਂ ਹੈਗਾ, ਉਹ ਖੁਦ ਹੀ ਮਰ ਜਾਂਦਾ ਉੱਥੇ ਜਾ ਕੇ। ਆਪਾਂ ਨੂੰ ਸ਼ਰਾਬ ਪੀਣ ਦੀ ਉਹਦੇ ਲਈ ਲੋੜ ਨਹੀਂ, ਪਰ ਸਾਡੀ ਇਮਿਊਨ ਸਿਸਟਮ ਜਿਹੜਾ ਉਹਨੂੰ ਜ਼ਰੂਰ ਇਹ ਘਟਾਉਂਦਾ ਦਿਨ ਕੁ ਦਿਨ ਜੋ ਅਸੀਂ ਪੀਂਦੇ ਹਾਂ। ਕਿ ਹੁਣ ਜਿੱਦਾਂ ਵਿਹਲੇ ਰਹੇ ਹਾਂ ਅਸੀਂ ਕਈ ਵਾਰੀ, ਕਿਉਂਕਿ ਮੈਨੂੰ ਕਈ ਵੀਰਾਂ ਦੇ ਫੋਨ ਵੀ ਆਏ, ਵੈਸੇ ਵੀ ਰਿਪੋਰਟਾਂ ਆਈਆਂ ਕਿ ਪਹਿਲਾਂ ਕੋਈ ਕਦੀ ਮਤਲਬ ਸ਼ਾਮ ਨੂੰ ਪੀਂਦਾ ਸੀਗਾ, ਹੁਣ ਵਿਹਲਾ ਸਵੇਰੇ ਵੀ ਪੀ ਲੈਂਦਾ, ਕਈ ਜਿਹੜੇ ਵੀਕਐਂਡ ਤੋਂ ਪੀਂਦੇ ਸੀ ਹੁਣ ਵਿਹਲੇ, ਹੁਣ ਡੇਲੀ ਪੀਣ ਲੱਗ ਗਏ। ਇਹ ਚੀਜ਼ਾਂ ਤੋਂ ਅਸੀਂ ਬਚਣਾ, ਨਾਲੇ ਸਾਡਾ ਇਹ ਜਿਹੜਾ ਜੂਨ ਦਾ ਮਹੀਨਾ ਹੈ, ਕਿੰਨਾ ਸਾਡੇ ਲਈ ਮਤਲਬ ਮਹੀਨਾ ਸੀਗਾ, ਔਖਾ ਸੀਗਾ, ਇਹਨੂੰ ਵੀ ਯਾਦ ਕਰਕੇ ਅਸੀਂ ਆਪਣੇ ਸ਼ਹੀਦਾਂ ਨੂੰ ਵੀ ਯਾਦ ਕਰਕੇ ਖੁਸ਼ ਹੋ ਸਕਦੇ ਹਾਂ ਵੀ ਅਸੀਂ ਇੱਕ ਮਹੀਨਾ ਸ਼ਰਾਬ ਤੋਂ ਦੂਰ ਰਹਿ ਕੇ, ਡਰੱਗ ਤੋਂ ਦੂਰ ਰਹਿ ਕੇ, ਤੇ ਵਾਕ ਕਰਕੇ, ਐਕਸਰਸਾਈਜ਼ ਕਰਕੇ ਅਸੀਂ ਆਪਣੀ ਸਿਹਤ ਨੂੰ ਠੀਕ ਕਰੀਏ। ਬਿਲਕੁਲ ਜੀ, ਸਭ ਤੋਂ ਵੱਡੀ ਚੀਜ਼ ਇਹੀ ਆ ਜੀ ਕਿ ਹੈਲਥ ਇਜ਼ ਵੈਲਥ। ਸਭ ਤੋਂ ਪਹਿਲਾਂ ਸਿਹਤ ਹੀ ਤੁਹਾਡਾ ਜਿਹੜਾ ਅਸਲੀ ਧਨ ਆ, ਸਿਹਤ ਦੀ ਹੀ ਜਿਹੜੀ ਸਭ ਤੋਂ ਵੱਡੀ ਖਿਆਲ ਰੱਖਣਾ ਚਾਹੀਦਾ। ਕੰਮਾਂ ਕਾਰਾਂ ਦੇ ਉੱਤੇ, ਵਰਕ ਪਲੇਸ ਦੇ ਉੱਤੇ ਵੀ ਮੇਰੀ ਕੱਲ੍ਹ ਕਿਸੇ ਦੇ ਨਾਲ ਗੱਲਬਾਤ ਚੱਲ ਰਹੀ ਸੀ, ਉਹ ਕਹਿੰਦੇ ਜੀ ਸਾਡੇ ਪਹਿਲਾਂ ਇੱਕ ਹਫ਼ਤਾ ਜਿਹੜਾ ਕੰਮ ਦੇ ਉੱਤੇ ਪੂਰਾ ਜਿਹੜਾ ਡਿਸਟੈਂਸ ਆ ਜਾਂ ਸੋਸ਼ਲ ਡਿਸਟੈਂਸਿੰਗ ਮੇਨਟੇਨ ਕੀਤੀ ਗਈ, ਔਰ ਉਸ ਤੋਂ ਬਾਅਦ ਖਿਆਲ ਨਹੀਂ ਰੱਖਿਆ ਗਿਆ। ਮੈਂ ਉਹਨਾਂ ਨੂੰ ਇਹੀ ਐਡਵਾਈਜ਼ ਕੀਤਾ ਸੀ ਕਿ ਤੁਹਾਨੂੰ ਜਿਹੜਾ ਨੰਬਰ ਆ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ, ਤੁਸੀਂ ਬਕਾਇਦਾ ਜਿਹੜੀ ਇਹਨਾਂ ਦੀ ਕੰਪਲੇਂਟ ਆ ਆਪਣੇ ਇੰਪਲੋਇਰਸ ਦੀ, ਉਹ ਤੁਹਾਨੂੰ ਕਰਨੀ ਚਾਹੀਦੀ ਆ, ਕਿਉਂਕਿ ਬਹੁਤ ਜ਼ਰੂਰੀ ਆ ਇਸ ਕੜੀ ਨੂੰ ਤੋੜਨਾ, ਬਹੁਤ ਜ਼ਰੂਰੀ ਆ ਇਹਦੇ ਸਪਰੈਡ ਨੂੰ ਰੋਕਣਾ, ਔਰ ਉਹ ਸਾਡੇ ਆਪਣੇ ਹੱਥ ਦੇ ਵਿੱਚ ਆ। ਹਾਂ, ਤੁਸੀਂ ਕੰਮ ਦੇ ਉੱਤੇ ਹੈਗੇ ਆ, ਖਾਸ ਤੌਰ ਦੇ ਉੱਤੇ ਜਿੰਨੇ ਸਾਡੇ ਟਰੱਕਿੰਗ ਇੰਡਸਟਰੀ ਦੇ ਵੀਰ ਆ, ਈਵਨ ਤੁਸੀਂ ਟੀਮ ਦੇ ਉੱਤੇ ਚੱਲਦੇ ਆ, ਜੇ ਤੁਸੀਂ ਦੋਨੋਂ ਹੀ ਡਰਾਈਵਰ ਬਿਲਕੁਲ ਹੈਲਦੀ ਆ ਔਰ ਤੁਸੀਂ ਟੀਮ ਦੇ ਉੱਤੇ ਪਰਮਾਨੈਂਟਲੀ ਚੱਲ ਰਹੇ ਆ ਇੱਕ ਦੂਸਰੇ ਦੇ ਨਾਲ, ਔਰ ਬਕਾਇਦਾ ਜਦੋਂ ਤੁਸੀਂ ਟਰੱਕ ਤੋਂ ਬਾਹਰ ਨਿਕਲਦੇ ਆ ਜਾਂ ਤੁਸੀਂ ਗੈਸ ਸਟੇਸ਼ਨ ਦੇ ਉੱਤੇ ਆ, ਤੁਸੀਂ ਪੂਰੀਆਂ ਸੇਫਟੀ ਪ੍ਰਕੋਸ਼ਨਸ ਦਾ ਖਿਆਲ ਰੱਖਦੇ ਆ, ਤਾਂ ਦੇਰ ਇਜ਼ ਨਥਿੰਗ ਰੋਂਗ। ਖਾਸ ਤੌਰ 'ਤੇ ਜਿਹੜੇ ਇਕੱਲੇ ਡਰਾਈਵਰ, ਸਿੰਗਲ ਡਰਾਈਵਰਸ ਹੈਗੇ ਆ, ਉਹਨਾਂ ਲਈ ਤਾਂ ਇੱਕ ਤਰ੍ਹਾਂ ਦੀ ਉਹ ਕੁਆਰੰਟੀਨ ਵਾਲਾ ਹੀ ਕੰਮ ਆ, ਕਿਉਂਕਿ ਤੁਹਾਡੇ ਕੋਲ ਆਪਣਾ ਟਰੱਕ ਜਿਹੜਾ ਜਾਂ ਕੰਪਨੀ ਦਾ ਡੈਜ਼ੀਗਨੇਟਡ ਟਰੱਕ ਆ, ਜੇ ਤੁਸੀਂ ਰੋਜ਼ ਉਹੀ ਟਰੱਕ ਯੂਜ਼ ਕਰਨਾ। ਹਾਂ, ਜੇ ਤੁਹਾਨੂੰ ਐਵਰੀ ਡੇ ਟਰੱਕ ਚੇਂਜ ਹੁੰਦਾ, ਤਾਂ ਡੈਫੀਨੇਟਲੀ ਤੁਸੀਂ ਆਪਣਾ ਜਿਹੜੇ ਸੈਨੀਟਾਈਜ਼ਰਸ ਆ, ਜਿਹੜੀਆਂ ਤੁਹਾਡੀਆਂ ਜੋ ਜੋ ਕੁਛ ਫਸਟ ਏਡ ਦੀਆਂ ਪ੍ਰਕੋਸ਼ਨਰੀ, ਤੁਸੀਂ ਗਲਵਜ਼ ਆ ਤੁਸੀਂ ਜਾਂ ਹੈਂਡ ਸੈਨੀਟਾਈਜ਼ਰ ਆ, ਇਹੋ ਜਿਹੀਆਂ ਚੀਜ਼ਾਂ ਆਪਣੇ ਕੋਲ ਰੱਖੋ। ਪਰ ਇਸ ਵੇਲੇ ਕਿਉਂਕਿ ਕੰਮ ਜਿਹੜੇ ਆ ਉਹ ਖੁੱਲ੍ਹ ਰਹੇ ਹੈਗੇ ਆ, ਡੈਫੀਨੇਟਲੀ ਸਰਕਾਰਾਂ ਨੇ ਜਿਹੜਾ ਉਹ ਇਹਦੇ ਵੱਲ ਧਿਆਨ ਦੇਣਾ। ਬਾਕੀ ਸੇਖੋਂ ਸਾਹਿਬ ਕੋਲੋਂ ਪੁੱਛ ਲੈਂਦੇ ਆ ਜੇ ਉਹ ਇਹ ਗੱਲਾਂ ਦੱਸ ਰਹੇ ਆ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਆਮ ਤੌਰ ਦੇ ਉੱਤੇ ਘਰ ਦੇ ਵਿੱਚ, ਜਿਵੇਂ ਇਹਨਾਂ ਨੇ ਇਹ ਦੱਸਿਆ ਕਿ ਤੁਸੀਂ ਹਲਦੀ ਦਾ ਇਸਤੇਮਾਲ ਕਰੋ, ਤੁਸੀਂ ਅਦਰਕ ਦਾ ਇਸਤੇਮਾਲ ਕਰੋ, ਔਰ ਕਈ ਮੈਂ ਇਹ ਵੀ ਸੁਣਿਆ ਹਾਂਜੀ ਕਿ ਜੇ ਤੁਸੀਂ ਜਿਹੜਾ ਪਿਆਜ਼ ਲਸਣ ਜਾਂ ਜਿਹੜੀਆਂ ਹਰੀਆਂ ਸਬਜ਼ੀਆਂ ਆ, ਹਰੀਆਂ ਸਬਜ਼ੀਆਂ ਦਾ ਉਪਯੋਗ ਵਧਾ ਦਿਓ, ਗਰਮੀਆਂ ਆ ਗਈਆਂ ਆ, ਉਹਦੇ ਵਿੱਚ ਅਵੇਲੇਬਲ ਵੀ ਵੱਧ ਹੋਣਗੀਆਂ। ਜੀ ਸੇਖੋ ਸਾਹਿਬ, ਹਾਂਜੀ ਕੁਛ ਐਡ ਕਰਨਾ ਚਾਹੋ ਇਹਨਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਹਾਂਜੀ ਖਾਣ ਪੀਣ ਵਾਲੀਆਂ ਚੀਜ਼ਾਂ ਬਾਰੇ? ਪਹਿਲਾਂ ਤਾਂ ਮੈਂ ਹਾਂਜੀ ਦੱਸਣਾ ਚਾਹੁੰਦਾ ਹਾਂ ਦਰਸ਼ਕਾਂ ਨੂੰ ਵੀ, ਇੱਕ ਤਾਂ ਜੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ ਐਡਿਕਸ਼ਨ ਦੀ ਨਾ, ਹੁਣ ਅਲਕੋਹਲ ਦੀ। ਮੇਰੇ ਕੋਲ ਹਰ ਰੋਜ਼ ਇਹ ਆਉਂਦੇ ਨੇ ਕੇਸ। ਅੱਛਾ ਜੀ। ਉਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਈ ਅਲਕੋਹਲ ਦੀ ਤੇ ਮੈਰਵਾਨਾ ਦੀ, ਮੇਨ ਦੋ ਹੀ ਆ ਰਹੇ ਨੇ। ਠੀਕ ਆ। ਬੱਚੇ ਬਹੁਤ ਜ਼ਿਆਦਾ ਮੈਰਵਾਨਾ ਕਰ ਰਹੇ ਨੇ ਸਮੋਕ। ਅੱਛਾ। ਹਾਂ ਹਾਂ ਹਾਂ। ਵਿਹਲੇ ਨੇ ਜੀ ਘਰੇ, ਹੁਣ ਬੰਦ ਨੇ ਸਕੂਲ ਕਾਲਜ, ਜਦੋਂ ਕੰਮ ਕਰਨ ਨੂੰ ਕੋਈ ਨਾ ਹੋਵੇ ਵਿਹਲੇ ਦਾ ਮਨ ਫਿਰ ਇੱਧਰ ਨੂੰ ਹੀ ਜਾਂਦਾ ਹੁੰਦਾ ਹੈ ਕੰਮ ਨਸ਼ੇ ਵੱਲ, ਇੱਦਾਂ ਹੀ ਅਲਕੋਹਲ ਦੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਜੀ। ਅੱਛਾ ਜੀ, ਤੁਹਾਨੂੰ ਲੱਗਦਾ ਸੇਖੋ ਸਾਹਿਬ ਜਿਹੜੀ ਇਹ ਪ੍ਰੋਬਲਮ ਆ ਇਹ ਪਹਿਲਾਂ ਨਾਲੋਂ ਜਾਂ ਪੈਂਡੈਮਿਕ ਦੇ ਦੌਰਾਨ ਵਧੀ ਹੈਗੀ ਆ, ਤੁਹਾਨੂੰ ਲੱਗਦਾ ਇਹਦੇ ਵਿੱਚ ਕੁਝ ਇਨਕਰੀਜ਼? ਹਾਂਜੀ, ਜ਼ਿਆਦਾ ਵਧੀਆ ਹੈ। ਅੱਛਾ, ਜ਼ਿਆਦਾ ਵਧੀ ਹੈਗੀ ਆ। ਠੀਕ ਹੈ। ਜੇ ਤੁਸੀਂ ਕੀ ਸੁਜੈਸਟ ਕਰਦੇ ਆ ਜਿੱਦਾਂ ਸਪੋਜ਼ ਕਰੋ ਆਪਣੇ ਆਪ ਨੂੰ ਡਿਸਟਰੈਕਟ ਕਰਨ ਲਈ, ਕਈ ਵਾਰੀ ਜਿੱਦਾਂ ਇਹ ਹੁੰਦਾ ਸੇਖੋਂ ਸਾਹਿਬ, ਕਈ ਵਾਰੀ ਇਹ ਚੀਜ਼ ਹੋ ਜਾਂਦੀ ਆ ਵੀ ਜਿੱਦਾਂ ਬੰਦੇ ਨੂੰ ਅਡਿਕਸ਼ਨ ਤੋਂ ਅਜੇ ਪਹਿਲੇ ਸਟੈਪ ਦੇ ਉੱਤੇ ਬੰਦਾ ਕਹਿੰਦਾ ਯਾਰ ਤਕਾਲਾ ਨੂੰ ਹੋਰ ਕੁਛ ਤਾਂ ਹੈ ਨਹੀਂ, ਚਲੋ ਯਾਰ ਦੋ ਪੈਗ ਲਾ ਲੈਂਦੇ ਹਾਂ। ਠੀਕ ਹੈ। ਜਿਵੇਂ ਹੁਣ ਧਰਮਪਾਲ ਸਿੰਘ ਹੁਣੀ ਦੱਸ ਦੇ ਕੇ ਹਟਿਆ ਵੀ 7 ਤੋਂ 8 ਤਾਂ ਇਹਨਾਂ ਨੇ ਓਕੂਪਾਈ ਕਰ ਦਿੱਤਾ ਵੀ ਭਾਈ ਚਲੋ ਆਪਾਂ ਘੱਟੋ ਘੱਟ, ਚਾਹੇ ਉਹਦੇ ਵਿੱਚ ਅਸੀਂ ਇਹ ਕਹਿ ਲਓ ਜੀ ਚਲੋ ਇਹ ਆਪਣੀ ਇਸ ਵੇਲੇ ਵੈਦਰ ਵਧੀਆ ਹੋ ਗਿਆ, ਚਾਹੇ ਤੁਸੀਂ ਆਪਣੇ ਆਪ ਨੂੰ ਜੇ ਤੁਸੀਂ ਸਿੱਖ ਫੇਥ ਨੂੰ ਫੋਲੋ ਕਰਦੇ ਹਾਂ ਤੁਸੀਂ ਇਹ ਕਹਿ ਲਓ ਵੀ ਅਸੀਂ ਆਪਣੇ ਜਿਹੜੇ ਆ ਜੂਨ ਦੇ ਸਾਡੇ ਸ਼ਹੀਦ ਹੈਗੇ ਆ ਉਹਨਾਂ ਨੂੰ ਸਮਰਪਿਤ ਵਾਕ ਕਰਨੀ ਆ। ਜ਼ਰੂਰੀ ਨਹੀਂ ਹੈਗਾ ਇਹਦੇ ਨਾਲ ਕੋਈ ਧਾਰਮਿਕ ਹੋਣਾ, ਮੈਂ ਕੋਈ ਇੰਨਾ ਇੰਨਾ ਸਹਿਮਤ ਨਹੀਂ ਹੈਗਾ, ਚਾਹੇ ਤੁਸੀਂ ਹਿੰਦੂ ਧਰਮ ਤੋਂ ਆ, ਇਸਲਾਮ ਤੋਂ ਆ, ਤੁਸੀਂ ਕ੍ਰਿਸਚੀਅਨ ਹੈਗੇ ਆ, ਬੋਧੀ ਹੈਗੇ ਆ, ਕਿਸੇ ਵੀ ਧਰਮ ਨਾਲ ਤੁਸੀਂ ਸੰਬੰਧਿਤ ਰੱਖਦੇ ਆ, ਤੁਸੀਂ ਇਹ ਸੋਚੋ ਕਿ ਵੈਦਰ ਵਧੀਆ ਆ ਬਾਹਰ, ਨੈਚੁਰਲ ਕੈਨੇਡਾ ਦੇ ਵਿੱਚ ਆਕਸੀਜਨ ਵੈਸੇ ਹੀ ਕਾਫੀ ਆ ਕਿਉਂਕਿ ਆਲੇ ਦੁਆਲੇ ਗ੍ਰੀਨਰੀ ਜਿਹੜੀ ਆ ਉਹ ਬਹੁਤ ਹੈਗੀ ਆ, ਰੈਦਰ ਦੈਨ ਘਰ ਦੇ ਵਿੱਚ ਅੰਦਰ ਜਿਹੜੀ ਕਲੋਜ਼ਡ ਸਰਕਟ ਏਅਰ ਲੈਣ
क्यों ना, क्योंकि इस वेले हीट वध गई आ, एयर कंडीशन चलते आ, उहदे नालों बाहर निकलिए नैचुरल हवा दे विच साह लईए, साडी बॉडी जिहड़ी आ उह ज़्यादा फ्रैश फील करूगी मेरे हिसाब दे नाल। सिखो साहब कुछ इहदे बारे तुसीं कहना चाहो। हांजी हांजी, देखो अहीं अपने आप नूं आपां ने बिजी रखणा हुंदा ना। हांजी, ਉਹਦੇ ਵਿੱਚ ਤੁਸੀਂ ਵਾਕ ਕਰ ਸਕਦੇ ਹੋ, ਐਕਸਰਸਾਈਜ਼ ਕਰ ਸਕਦੇ ਹੋ। ਦੇਖੋ ਐਡਿਕਸ਼ਨਾਂ ਤਾਂ ਆਪਣੇ ਨਾਲ ਜੁੜੀਆਂ ਹੁੰਦੀਆਂ ਨੇ ਲਾਈਫ ਦੇ ਵਿੱਚ ਨਾ, ਤੇ ਉਹਨਾਂ ਤੋਂ ਵਧੀਆ ਐਡਿਕਸ਼ਨਾਂ ਲਈਏ ਆਪਣੇ ਆਪ ਨੂੰ। ਵੈਰੀ ਟਰੂ। ਹਾਂਜੀ ਤੁਸੀਂ, ਹਾਂਜੀ ਵਾਕ ਕਰਨ ਦੀ ਐਡਿਕਸ਼ਨ ਲੈ ਲਓ, ਤੁਸੀਂ ਐਕਸਰਸਾਈਜ਼ ਕਰਨ ਦੀ ਐਡਿਕਸ਼ਨ ਲੈ ਲਓ। ਹੁਣ ਤੁਸੀਂ ਦੇਖਿਆ ਹੋਣਾ ਜਿਹੜੇ ਬੰਦੇ ਜਿਮ ਜਾਂਦੇ ਨੇ, ਉਹ ਵੀ ਇੱਕ ਤਰ੍ਹਾਂ ਦੀ ਐਡਿਕਸ਼ਨ ਬਣ ਜਾਂਦੀ ਹੈ। ਹਾਂਜੀ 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 ਹਾਂਜੀ, ਤੁਸੀਂ ਛੱਡ ਨਹੀਂ ਸਕਦੇ। ਜੇ ਤੁਸੀਂ ਛੱਡਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਲੇਜ਼ੀ ਮਹਿਸੂਸ ਕਰਦੇ ਹੋ, ਬੰਦਾ ਫਿਰ ਦੂਜੇ ਦਿਨ ਤੀਜੇ ਦਿਨ ਚਲੇ ਜਾਂਦਾ ਜਿਮ ਚ ਐਕਸਰਸਾਈਜ਼ ਕਰਨ। ਹਾਰਮੋਨਲ ਵੀ ਇਫੈਕਟ ਪੈਂਦਾ ਨਾ ਬੋਡੀ ਤੇ, ਥੋੜੀ ਸਟ੍ਰੈਸ ਘਟਦੀ ਹੈ ਐਕਸਰਸਾਈਜ਼ ਕਰਨ ਨਾਲ। ਬਿਲਕੁਲ ਬਿਲਕੁਲ, ਕਿਸੇ ਨੂੰ ਵੀ ਸਟ੍ਰੈਸ ਜ਼ਿਆਦਾ ਫੀਲ ਹੁੰਦੀ ਆ ਉਹ ਕਾਰਡੀਓ ਕਰਨੀ ਸ਼ੁਰੂ ਕਰ ਦਿੰਦੇ, ਆਪਣੇ ਆਪ ਨੂੰ ਮੁੜਕਾ ਲਿਆ, ਉਹਨਾਂ ਹਾਰਮੋਨਸ ਦਾ ਬਹੁਤ ਜ਼ਿਆਦਾ ਇਫੈਕਟ ਪੈਂਦਾ, ਉਹਨੂੰ ਸਟ੍ਰੈਸ ਘੱਟ ਜਾਂਦੀ ਹੈ। ਇੱਦਾਂ ਹੀ ਆ, ਜਿਵੇਂ ਮੈਂ ਤਾਂ ਇਹੀ ਕਹਿੰਦਾ ਹੁੰਦਾ ਜੀ ਵੀ ਐਡਿਕਸ਼ਨ ਵਧੀਆ ਪਾਓ ਆਪਣੇ ਆਪ ਨੂੰ, ਨਾ ਜੇ ਆਪਾਂ ਨੇ ਏਦਾਂ ਦੇ ਚੱਕਰਾਂ 'ਚ ਪੈਣਾ ਨਸ਼ਿਆਂ ਦੇ ਵਿੱਚ। ਮੈਂ ਤੁਹਾਨੂੰ ਅੱਜ ਦੀ ਉਹ ਐਗਜ਼ਾਮਪਲ ਦਿੰਦਾ। ਹਾਂਜੀ, ਅੱਜ ਇੱਕ ਮੇਰੇ ਕੋਲ ਯੰਗ ਆਇਆ ਲੜਕਾ ਨਾ। ਹਾਂਜੀ, ਤੇ ਉਹ ਸਾਰੀ ਉਮਰ ਹੋਣੀ ਉਹਦੀ 26-27 ਸਾਲ ਦੀ, ਤੇ ਹੁਣ ਸਟ੍ਰੈਸ ਕਰਕੇ ਤੇ ਹੋਰ ਖਾਣਾ ਪੀਣ, ਇੱਥੇ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਸਿੰਗਲ ਰਹਿੰਦੇ ਨੇ, ਜਿਵੇਂ ਆਪਣੇ ਇੰਟਰਨੈਸ਼ਨਲ ਸਟੂਡੈਂਟ ਆਉਂਦੇ ਨੇ, ਹਾਂਜੀ ਉਹ ਇਕੱਲੇ ਰਹਿੰਦੇ ਨੇ, ਉਹਨਾਂ ਨੂੰ ਖਾਣ ਪੀਣ ਦੀ ਬਹੁਤ ਪ੍ਰੋਬਲਮ ਹੁੰਦੀ ਆ, ਵੀ ਬਾਹਰਲਾ ਹੀ ਖਾਂਦੇ ਨੇ ਉਹ, ਉਹਨਾਂ ਤੇ ਹੈਲਥ ਇਸ਼ੂ ਆਉਣੇ ਸ਼ੁਰੂ ਹੋ ਜਾਂਦੇ ਨੇ। ਉਹਨੂੰ ਏਦਾਂ ਹੀ ਪ੍ਰੋਬਲਮ ਆਈ ਹੋਈ, ਤੇ ਉਹ ਮੈਨੂੰ ਕਹਿੰਦਾ ਵੀ ਮੈਨੂੰ ਕਈ ਬੰਦੇ ਨੇ ਜਿਵੇਂ ਸਲਾਹ ਦਿੱਤੀ ਵੀ ਤੂੰ ਆਹ ਚੀਜ਼ ਯੂਜ਼ ਕਰ ਲਾ, ਇਹਦੇ ਲਈ ਤੇਰੀ ਜਿਵੇਂ ਸੈਕਸੁਅਲ ਐਕਟੀਵਿਟੀ ਤੇਰੀ ਵਧੀਆ ਹੋ ਜੂਗੀ। ਮੈਂ ਕਿਹਾ ਵੀ ਉਹ ਤਾਂ ਨਸ਼ੇ ਨੇ, ਵੀ ਤੂੰ ਇਹ ਨਾ ਚੱਕਰਾਂ ਚ ਪੈ, ਤੂੰ ਜੇ ਤੈਨੂੰ ਕੋਈ ਪ੍ਰੋਬਲਮ ਆ ਆਪਾਂ ਤੇਰਾ ਪ੍ਰੋਪਰ ਹੱਲ ਕਰਦੇ। ਮੈਂ ਉਹਨੂੰ ਕਾਫੀ ਸਮਝਾਇਆ, ਮੈਂ ਦੇਖ ਤੇਰੇ ਵੀ ਘਰਦਿਆਂ ਨੇ ਇੰਨੇ ਪੈਸੇ ਲਾ ਕੇ ਤੈਨੂੰ ਇੱਥੇ ਭੇਜਿਆ, ਵੀ ਹੁਣ ਤੇਰੀ ਚੱਲ ਜੋਬ ਸੈੱਟ ਆ, ਠੀਕ ਆ, ਸਭ ਕੁਝ ਵੀ ਤੂੰ ਹੋ ਜਾਣਾ ਸੈੱਟ ਆ, ਜੇ ਤੇਰੀ 26-27 ਸਾਲ ਦੀ ਤਾਂ ਉਮਰ ਆ, ਵੀ ਪਰ ਤੂੰ ਏਦਾਂ ਗਲਤ ਨਾ ਆਪਣੇ ਆਪ ਨੂੰ ਮਿਸਗਾਈਡ ਨਾ ਕਰ, ਵੀ ਇਹ ਚੀਜ਼ਾਂ ਤੋਂ ਬਚ, ਵੀ ਇਹ ਚੀਜ਼ਾਂ ਜਾਣੇ ਅਣਜਾਣੇ ਬੰਦੇ ਫਸ ਜਾਂਦੇ ਨੇ ਚੱਕਰਾਂ ਦੇ ਵਿੱਚ। ਧਰਮਪਾਲ ਹੋਣਾ ਦੇ ਨਾਲ ਕਈ ਵਾਰੀ ਜਿਹੜੀਆਂ ਸਟਾਫ ਦੇ ਨਾਲ ਵੀ ਗੱਲਾਂ ਕਰੀ ਦੀਆਂ ਜਾਂ ਬੱਚਿਆਂ ਦੇ ਨਾਲ ਵੀ, ਕਈ ਵਾਰੀ ਉਹ ਹੁੰਦਾ ਨੀ ਲੈਟਸ ਬੀ ਕੂਲ, ਲੈਟਸ ਹੈਵ ਏ ਸਮੋਕ, ਠੀਕ ਹੈ, ਉਹਨਾਂ ਚੀਜ਼ਾਂ ਦੇ ਵਿੱਚ ਵੀ ਜਿਹੜੀ ਉਦੋਂ ਗਾਹਾਂ ਇਹੀ ਚੀਜ਼ ਸਮੋਕ ਦੇ ਵਿੱਚ, ਕੱਲ੍ਹ ਨੂੰ ਮੈਰੋਆਨਾ ਆ ਗਿਆ, ਕਿਉਂਕਿ ਅੱਜ ਮੈਰੋਆਨਾ ਜਿਹੜਾ ਉਹ ਕੈਨੇਡਾ ਦੇ ਵਿੱਚ ਕਹਿ ਲਓ ਅਵੇਲੇਬਲ ਵੀ ਹੈਗਾ, ਲੀਗਲੀ ਅਵੇਲੇਬਲ ਹੈਗਾ, ਔਰ ਨੰਬਰ ਦੋ ਉਹਦੇ ਵਿੱਚੋਂ ਹੀ ਗਾਹਾਂ ਜਿਹੜੀਆਂ ਸਿੰਥੈਟਿਕ ਡਰੱਗ ਵੱਲੋਂ, ਮਤਲਬ ਤੁਸੀਂ ਇੱਕ ਵਾਰੀ, ਮੈਨੂੰ ਤਾਂ ਇਹ ਲੱਗਦਾ ਜੀ ਵੀ ਬਾਕੀ ਧਰਮਪਾਲ ਹੁਣੀ ਐਡ ਕਰ ਸਕਦੇ ਆ, ਵੀ ਕਈ ਵਾਰੀ ਉਹ ਇੱਕ ਨਸ਼ੇ ਤੋਂ ਦੂਸਰਾ ਨਸ਼ਾ, ਉਹ ਜਿੱਦਾਂ ਪੌੜੀ ਚੇਨ ਦੀ ਤਰ੍ਹਾਂ, ਇੱਕ ਪੌੜੀ ਦੀ ਤਰ੍ਹਾਂ ਉਹ ਬੰਦਾ ਅਗਲਾ ਪੌਡਾ ਚੜ੍ਹਦਾ ਚੜ੍ਹਦਾ ਉਹ ਨਸ਼ੇ ਦੀ ਅਗਲੀ ਲੋਰ ਲੈਣ ਲਈ ਲੱਭਦਾ ਲੱਭਦਾ ਜਿਹੜਾ ਉਹ ਕਈ ਵਾਰੀ ਐਡਿਕਸ਼ਨ ਦੇ ਵਿੱਚ ਫਸ ਜਾਂਦਾ। ਮੈਰੋਵਾਨਾ ਦੇ ਚੱਕਰ ਦੇ ਵਿੱਚ ਨਾ ਜੀ ਇੱਕ ਹੋਰ ਬਹੁਤ ਬੜਾ ਭੁਲੇਖਾ ਇੱਥੇ ਯੰਗਸਟਰਾਂ ਨੂੰ, ਉਹ ਕਹਿੰਦੇ ਨੇ ਇਹ ਤਾਂ ਜੀ ਨੈਚੁਰਲ ਆ। ਜਦਕਿ ਉਹ ਨੈਚੁਰਲ ਨਹੀਂ ਆ ਜੀ, ਉਹ GM ਪ੍ਰੋਸੈਸਡ ਹੋਇਆ ਹੋਇਆ, ਉਹਦਾ ਉਹਨੂੰ ਉਹਨਾਂ ਨੇ ਚੇਂਜ ਕੀਤੇ ਹੋਇਆ ਉਹਦੇ ਇੰਗਰੀਡੀਐਂਟਸ। ਹਾਂਜੀ, ਜੈਨੇਟਿਕਲੀ ਮੋਡੀਫਾਈਡ ਹੈਗੇ ਜੀ। ਹਾਂਜੀ ਬਿਲਕੁਲ, ਹਾਂਜੀ ਉਹ ਮੋਡੀਫਾਈਡ ਹੈ, ਜਿਵੇਂ ਹੁਣ ਆਪਾਂ ਪੰਜਾਬ ਦੇ ਵਿੱਚ ਜੇ ਦੇਖੀਏ ਨਾ ਕਿ ਕਿੰਨੂ ਫਰੂਟ ਆ। ਹਾਂਜੀ ਹਾਂਜੀ, ਉਹ ਬਹੁਤ ਬੰਦਿਆਂ ਨੂੰ ਇਹ ਗੱਲ ਨਹੀਂ ਪਤਾ ਹੈਗਾ ਵੀ ਉਹ ਜੈਨੇਟਿਕ ਮੈਟੀਰੀਅਲ ਮੋਡੀਫਾਈਡ ਹੋਇਆ ਹੋਇਆ। ਹਾਂਜੀ, ਉਹ ਕੋਈ ਕੁਦਰਤੀ ਫਰੂਟ ਨਹੀਂ ਆ, ਉਹ ਉਹ ਆਪ ਬਣਾਇਆ ਗਿਆ ਜੀ। ਨਹੀਂ ਜੀ, ਈਵਨ ਕਲਮੀ ਆ ਵੀ ਮਾਲਕ ਦੇ ਸੰਤਰੇ ਦਾ ਵਿਚਕਾਰ ਬਣਾਇਆ। ਹਾਂਜੀ ਹਾਂਜੀ, ਉਹ ਬਣਾਇਆ ਗਿਆ ਏਦਾਂ ਹੀ, ਇਹਨਾਂ ਨੇ ਮਹਿਰਬਾਨਾਂ ਨੂੰ ਏਦਾਂ ਚੇਂਜ ਕੀਤਾ ਹੋਇਆ। ਹਾਂਜੀ ਹਾਂਜੀ, ਤੇ ਉਹ ਤੋਂ ਫਿਰ ਜੇ ਆਪਾਂ ਨੈਚੁਰਲ ਦੀ ਗੱਲ ਕਰੀਏ, ਜਿਵੇਂ ਆਪਾਂ ਇੰਡੀਆ ਵਾਲੇ ਦੀ ਗੱਲ ਕਰੀਏ ਸੁੱਖੇ ਦੀ, ਤੇ ਉਹਦਾ ਜਿਹੜਾ ਬਹੁਤ ਜ਼ਿਆਦਾ ਫਰਕ ਆ ਆਪਸ ਚ। ਚਲੋ ਇੰਡੀਆ ਵਾਲੇ ਵੀ ਜਿਹੜਾ ਕੋਈ ਸੁੱਖਾ ਦਾ ਕੋਈ ਵੀ, ਚਾਹੇ ਉੱਥੇ ਵਾਲਾ ਜਾਂ ਇੱਥੇ ਵਾਲਾ, ਇਹ ਕੋਈ ਵਧੀਆ ਚੀਜ਼ ਤਾਂ ਹੈ ਨਹੀਂ, ਭਾਵੇਂ ਨੈਚੁਰਲ ਵੀ ਹੈਗਾ, ਪਰ ਜਿਹੜੀ ਬ੍ਰੇਨ ਦੀ ਡਿਵੈਲਪਮੈਂਟ ਰੋਕ ਦਿੰਦਾ। ਹਾਂਜੀ ਹਾਂਜੀ ਹਾਂਜੀ, ਸੋਚਣ ਦੀ ਡਿਵੈਲਪਮੈਂਟ ਰੋਕ ਦਿੰਦਾ ਤੁਹਾਨੂੰ, ਵੈਸੇ ਹੀ ਉਹ ਜਿਵੇਂ ਕਹਿੰਦੇ ਨੀ ਹੁੰਦੇ ਵੀ ਆਪਾਂ ਕੰਬਲਾ ਜਿਹਾ ਕਰਕੇ ਰੱਖਦਾ, ਬੰਦੇ ਨੂੰ ਕੋਈ ਸੋਚਦਾ ਹੀ ਨਹੀਂ ਆ। ਹਾਂਜੀ, ਬਹੁਤ ਪ੍ਰੋਬਲਮ ਆ ਰਹੀ ਹੈ ਜੀ ਏਦਾਂ ਦੇ, ਮੇਰੇ ਕੋਲ ਬਹੁਤ ਕੇਸ ਆਉਂਦੇ ਨੇ ਹਰ ਰੋਜ਼, ਉਹ ਕਹਿੰਦੇ ਚੰਗੇ ਭਲੇ ਸੀਗੇ ਸਾਡੇ ਬੱਚੇ, ਵੀ 2 ਮਹੀਨੇ ਖਾਤਰ, ਇੱਕ ਕੇਸ ਦੇ ਵਿੱਚ ਉਹ ਕਹਿੰਦੇ ਸੀ 2 ਮਹੀਨੇ ਖਾਤਰ ਸਾਡਾ ਚਲੇ ਗਿਆ ਸੀ ਬੱਚਾ ਕਿਤੇ ਰਿਸ਼ਤੇਦਾਰੀ ਚ, ਉੱਥੋਂ ਪ੍ਰੋਬਲਮ ਰੇਲ ਲੈ ਆਇਆ। ਹਾਂਜੀ ਹਾਂਜੀ, ਜੇ ਆਪਾਂ ਸ਼ਰਾਬ ਤੋਂ ਬਿਨਾਂ ਹਫ਼ਤਾ ਨਹੀਂ ਰਹਿ ਸਕਦੇ, ਨਸ਼ਾ ਕਿਹਨੂੰ ਕਹਿੰਦੇ ਆ? ਨਸ਼ਾ ਉਸੇ ਚੀਜ਼ ਨੂੰ ਕਹਿੰਦੇ ਜਿਹਨੂੰ ਆਪਾਂ ਰਹਿ ਨੀ ਸਕਦੇ। ਬਿਲਕੁਲ, ਜੀ ਕਹਿੰਦੇ ਤੁਸੀਂ ਜਿਮ ਦਾ ਨਸ਼ਾ ਲਾਓ, ਵਾਕ ਕਰਨ ਦਾ ਨਸ਼ਾ ਪਾਓ। ਹੁਣ ਮੈਨੂੰ ਕਈ, ਮੈਨੂੰ ਵੀ ਜਿੱਦਾਂ ਹੁਣ ਮੈਂ ਥੋੜੇ ਅੱਜ ਜਦੋਂ ਦੀਆਂ ਗਰਮੀਆਂ ਸ਼ੁਰੂ ਹੋਈਆਂ, ਰਾਈਟ ਵੇ ਉਸ ਦਿਨ ਦਾ ਵਾਕ ਕਰਨਾ ਬਿਲਕੁਲ ਮਤਲਬ ਸ਼ੁਰੂ ਕੀਤਾ, ਤੇ ਘੱਟ ਨੀ ਕੀਤਾ ਕਿ ਅੱਜ ਨਹੀਂ ਜਾਣਾ ਜਾਂ ਕੋਈ ਗੱਲ ਆ, ਜਿਵੇਂ ਕੋਈ ਮੀਂਹ ਮੂੰਹ ਜ਼ਿਆਦਾ ਪੈਂਦਾ ਹੋਵੇ ਉਹ ਅੱਗੇ ਪਿੱਛੇ ਕਰਕੇ ਜਾਈਦਾ।
ਬਿਲਕੁਲ ਹਰ ਰੋਜ਼ ਇਹ ਫੀਲਿੰਗ ਰਹਿੰਦੀ ਹੈ ਕਿ ਮੈਂ ਅੱਜ ਵਾਕ ਕਰਨਾ ਹੀ ਕਰਨਾ ਤੇ ਕਈ ਵਾਰੀ ਸੁਬਹ ਮਿਸ ਹੋ ਜਾਏ ਤਾਂ ਵੀ ਸ਼ਾਮ ਨੂੰ ਕਰਨਾ ਤੇ ਇਸ ਕਰਕੇ ਨਸ਼ਾ ਜਿਹੜਾ ਹੈਗਾ ਉਹ ਨਸ਼ਾ ਇਹ ਹੈ ਕਿ ਜਿਹਦੇ ਬਿਨਾਂ ਤੁਸੀਂ ਰਹਿ ਨੀ ਸਕਦੇ ਬਿਲਕੁਲ ਜੀ ਬਿਲਕੁਲ ਕਈ ਵੀ ਹੁਣ ਸ਼ਰਾਬ ਰੋਜ਼ ਪੀਂਦੇ ਕਹਿੰਦੇ ਮੈਨੂੰ ਕਿਹੜਾ ਲੱਗੀ ਹੋਈ ਹੈ ਤੇ ਹੋਰ ਕਿਵੇਂ ਤੈਨੂੰ ਲੱਗਣੀ ਹੈ ਜੇ ਤੂੰ ਉਹ ਤੋਂ ਬਿਨਾਂ ਰਹਿ ਨੀ ਸਕਦਾ ਬਿਲਕੁਲ ਜੀ ਪਰ ਮੈਂ ਉਦਾਂ ਧਰਮਪਾਲ ਜੀ ਦੱਸਦਾ ਤੁਹਾਨੂੰ ਬਈ ਇਹ ਕਿਸੇ ਵੀ ਚੀਜ਼ ਦਾ ਹੁੰਦਾ ਜਦੋਂ ਅਸੀਂ ਕਾਲਜ ਡੇਜ਼ ਦੇ ਵਿੱਚ ਹੁੰਦੇ ਸੀ ਜੀ ਉੱਥੇ ਇੱਕ ਉਹ ਗੰਨੇ ਦੇ ਰਸ ਦੀ ਰੇਹੜੀ ਹੁੰਦੀ ਸੀ ਉਹ ਪੱਕੀ ਲੱਗੀ ਹੋਈ ਜਿੱਦਾਂ ਉੱਥੋਂ ਲੰਘ ਨਹੀਂ ਸੀ ਹੁੰਦਾ ਮੈਂ ਆਪ ਈਜ਼ੀਲੀ ਇਹ ਚੀਜ਼ ਇੱਕ ਸਾਡੇ ਹੁਸ਼ਿਆਰਪੁਰ ਤੋਂ ਜੇ ਸਾਡੇ ਐਗਜੈਕਟਲੀ ਮੈਂ ਇਹੀ ਚੀਜ਼ ਕਰਦਾ ਹੁਸ਼ਿਆਰਪੁਰ ਸਾਡੇ ਸੈਸ਼ਨ ਚੌਂਕ ਦੇ ਵਿੱਚ ਇੱਕ ਮੈਂਗੋ ਸ਼ੇਕ ਦੀ ਦੁਕਾਨ ਸੀ ਔਰ ਖਾਸ ਤੌਰ 'ਤੇ ਸਕੂਟਰ 'ਤੇ ਹੁਸ਼ਿਆਰਪੁਰ ਨੂੰ ਜਾਣ ਦਾ ਰੀਜ਼ਨ ਇਹੀ ਹੁੰਦਾ ਸੀ ਬਈ ਉੱਥੇ ਬੱਸ ਨਹੀਂ ਰੋਕਦੀ ਨਹੀਂ ਤਾਂ ਉੱਥੇ ਵੀ ਸੈਸ਼ਨ ਚੌਂਕ ਵਾਲਾ ਉਹ ਮੈਂਗੋ ਸ਼ੇਕ ਉਹਨੇ ਮੈਂਗੋ ਸ਼ੇਕ ਇੰਨਾ ਥਿੱਕ ਅਤੇ ਇੰਨਾ ਵਧੀਆ ਬਣਾਉਣਾ ਵੀ ਉੱਥੋਂ ਲੰਘਿਆ ਹੀ ਨਹੀਂ ਸੀ ਹੁੰਦਾ ਵੀ ਅਸੀਂ ਉਹੀ ਚੀਜ਼ ਇੱਕ ਅਡਿਕਸ਼ਨ ਹੁੰਦੀ ਆ ਭਾਵੇਂ ਹਾਲਾਂਕਿ ਜਾਣਾ ਕਿੰਨੀ ਵਾਰੀ ਹੁੰਦਾ ਸੀ ਹੁਸ਼ਿਆਰਪੁਰ ਸਭ ਤੋਂ 20-22 ਕਿਲੋਮੀਟਰ ਆ ਤਕਰੀਬਨ ਮੇਰਾ ਖਿਆਲ ਵਨਸ ਏ ਮੰਥ ਔਰ ਮੇ ਬੀ ਲੈਸ ਦੈਨ ਦੈਟ ਪਰ ਇਹ ਹੁੰਦਾ ਸੀ ਵੀ ਜੇ ਹੁਸ਼ਿਆਰਪੁਰ ਗਏ ਤਾਂ ਮੈਨੂੰ ਲੱਗਦਾ ਹੁੰਦਾ ਸੀ ਵੀ ਇਹ ਵੀ ਇੱਕ ਅਡਿਕਸ਼ਨ ਆ ਵੀ ਉੱਥੋਂ ਪੀਤੇ ਬਿਨਾਂ ਜਿਹੜਾ ਉਹ ਲੰਘ ਨਹੀਂ ਹੁੰਦਾ ਸੋ ਇਹੀ ਚੀਜ਼ਾਂ ਹੈਗੀਆਂ ਆਪਾਂ ਚੰਗੀ ਚੀਜ਼ ਦੀ ਆਦਤ ਗੱਲ ਅਡਿਕਸ਼ਨ ਦਾ ਮਤਲਬ ਉਹ ਆਦਤ ਪੈ ਜਾਂਦੀ ਆ ਚੰਗੀ ਚੀਜ਼ ਹੁਣ ਚਾਹ ਕਿਹੜਾ ਸਾਨੂੰ ਨਸ਼ਾ ਕਰਦੀ ਆ ਹੁਣ ਮੈਨੂੰ ਇੱਕ ਆਦਤ ਪਈ ਉਹ ਆ ਗਰਮ ਪਾਣੀ ਦੇ ਤੌਰ ਦੇ ਉੱਤੇ ਦੁੱਧ ਪੀਣ ਦੀ ਇੰਨੀ ਜ਼ਿਆਦਾ ਆਦਤ ਹੈ ਨਹੀਂ ਮੈਂ ਤਕਰੀਬਨ ਉਹ ਸੌਂਫ ਵਾਂਗ ਬਣਾ ਕੇ ਜਿੱਦਾਂ ਉਹ ਸ਼ਾਮ ਨੂੰ ਇੱਕ ਵੱਡਾ ਕੱਪ ਰਾਤ ਨੂੰ 10-11 ਵਜੇ ਪੀ ਕੇ ਸੌਣਾ ਉਹ ਆਦਤ ਬਣੀ ਹੋਈ ਆ ਕੋਈ ਉਹ ਨਸ਼ਾ ਹੈ ਜਾਂ ਨਹੀਂ ਹੈ ਇਹੀ ਚੀਜ਼ ਜੇ ਅਸੀਂ ਜਿਹੜਾ ਆਪਾਂ ਕੋਵਿਡ-19 ਦੀ ਗੱਲ ਕਰ ਰਹੇ ਜੇ ਬਹੁਤ ਜ਼ਰੂਰੀ ਹੈ ਕਿ ਸਾਨੂੰ ਸਵੇਰੇ ਸ਼ਾਮ ਹਾਂਜੀ ਅਸੀਂ ਗੁਰਾਰੇ ਕਰਨੇ ਜ਼ਰੂਰੀ ਹਾਂਜੀ ਬਿਲਕੁਲ ਜੀ ਬਿਨਾਂ ਨਾਗਾ ਹਾਂਜੀ ਹਾਂਜੀ ਤੀਹ ਦਿਨ ਵਾਸਤੇ ਜਿੰਨਾ ਚਰੋਲ ਵਾਦੀ ਨਾ ਤੇ ਦਾ ਕੋਪ ਨਹੀਂ ਜਾਂਦਾ ਹਾਂਜੀ ਹਾਂਜੀ ਇਹ ਹਰ ਇੱਕ ਵੀਰ ਲਈ ਭੈਣ ਲਈ ਜ਼ਰੂਰੀ ਹੈ ਕਿ ਸਵੇਰੇ ਸੌਣ ਮਤਲਬ ਸਵੇਰੇ ਉੱਠ ਕੇ ਜਦੋਂ ਆਪਾਂ ਬ੍ਰਸ਼ ਕਰਦੇ ਹਾਂ ਗਰਾਰੇ ਕਰਨੇ ਜ਼ਰੂਰੀ ਸੌਣ ਤੋਂ ਪਹਿਲਾਂ ਗਰਾਰੇ ਕਰਨੇ ਜ਼ਰੂਰੀ ਆ ਸਟੀਮ ਲੈ ਸਭ ਕੁਝ ਜ਼ਰੂਰੀ ਹੈ ਇਹ ਨਾ ਸੋਚੋ ਕਿ ਮੈਨੂੰ ਹੈਲੋ ਹਾਂਜੀ ਮੈਨੂੰ ਲੱਗਦਾ ਧਰਮਪਾਲ ਹੋਣਾ ਦੀ ਜਿਹੜੀ ਲਾਈਨ ਆ ਉਹ ਡਿਸਟਰਬ ਹੋ ਗਈ ਆ ਹਾਂਜੀ ਪ੍ਰੋਗਰਾਮ ਦੇ ਵਿੱਚ ਹੈਲੋ ਇਸ ਕਰਕੇ ਕੰਟੀਨਿਊਸ ਮਤਲਬ ਪ੍ਰੈਕਟੀਕਲ ਮੈਂ ਉਹੀ ਗੱਲ ਕੋਸ਼ਿਸ਼ ਕਰਦਾ ਨਾ ਮੇਰੀ ਮੈਂ ਪ੍ਰੈਕਟੀਕਲ ਆਪ ਕਰਾਂ ਕਿ ਸਵੇਰੇ ਸ਼ਾਮ ਗਰਾਰੇ ਕਰਨੇ ਬਹੁਤ ਜ਼ਰੂਰੀ ਆ ਗਰਮ ਪਾਣੀ ਪੀਣਾ ਦੇਖਣਾ ਹੁਣ ਚੀਨ ਵਾਲੇ ਜਿਹੜੇ ਜਿੰਨੇ ਵੀ ਕਿਸੇ ਦਾ ਕਈ ਵਾਰੀ ਵਾਹ ਪਿਆ ਹੋਵੇ ਉਹ ਆਪਣੇ ਤੋਂ ਕਿਤੇ ਜ਼ਿਆਦਾ ਫੈਟ ਵਾਲਾ ਫੂਡ ਖਾਂਦੇ ਆ ਪਰ ਉਹ ਇੰਨੇ ਮੋਟੇ ਨਹੀਂ ਹੁੰਦੇ ਜਾਂ ਉਹਨਾਂ ਬੜੇ ਸਟਰੋਂਗ ਹੁੰਦੇ ਆ ਕਿਉਂਕਿ ਉਹ ਹਰ ਆਪਣੇ ਡਿਨਰ ਲੰਚ ਤੋਂ ਬਾਅਦ ਗ੍ਰੀਨ ਟੀ ਗਰਮ ਪੀਂਦੇ ਆ ਹਾਂਜੀ ਗਰਮ ਪਾਣੀ ਜ਼ਰੂਰ ਪੀਂਦੇ ਆ ਹਮੇਸ਼ਾ ਕਦੇ ਉਸ ਦੇ ਕੰਮ ਤੇ ਕਦੇ ਵੇਖਿਆ ਤਾਂ ਲੰਚ ਟਾਈਮ ਤੇ ਉਹ ਲੰਚ ਤੋਂ ਬਾਅਦ ਗਰਮ ਪਾਣੀ ਪੀਂਦੇ ਆ ਉਹਦੇ ਨਾਲ ਜਿਹੜਾ ਡਾਕਟਰ ਬਾਕੀ ਦੱਸਣਗੇ ਕਿ ਗਰਮ ਪਾਣੀ ਪੀਣ ਦੇ ਨਾਲ ਜਿਹੜਾ ਆਪਾਂ ਲੰਚ ਤੋਂ ਡਿਨਰ ਤੋਂ ਬਾਅਦ ਪੀਂਦੇ ਹਾਂ ਉਹਦੇ ਨਾਲ ਆਪਣਾ ਜਿਹੜਾ ਰਾਈਟ ਵੇ ਸਿੱਧੀ ਫਾਈਟ ਹੁੰਦੀ ਆ ਉਹ ਨਿਕਲ ਜਾਂਦੀ ਕਿਉਂ ਡਾਕਟਰ ਸਾਹਿਬ ਜੀ ਬਿਲਕੁਲ ਜੀ ਹਾਂਜੀ ਹਾਂਜੀ ਗਰਮ ਪਾਣੀ ਦੇ ਬਹੁਤ ਫਾਇਦੇ ਨੇ ਹਾਂਜੀ ਤੇ ਜਿਹੜੀਆਂ ਇਹ ਬਿਨਾਂ ਪੈਸੇ ਤੋਂ ਜਿਹੜੀਆਂ ਚੀਜ਼ਾਂ ਕਰਕੇ ਆਪਾਂ ਕਿਸੇ ਚੀਜ਼ ਤੋਂ ਬਚ ਸਕਦੇ ਹਾਂ ਥੋੜਾ ਜਿਹਾ ਉੱਦਮ ਕਰਕੇ ਅਸੀਂ ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਪੈਸੇ ਨਾ ਲੱਗਣ ਸਾਨੂੰ ਬਾਅਦ ਚ ਹੋਸਪਿਟਲਾਂ ਧੱਕੇ ਨਾ ਖਾਣੇ ਪੈਣ ਰਿਸ਼ਤੇਦਾਰ ਮੁੜ ਕੇ ਬਾਅਦ ਵਿਚਾਰੇ ਦੁਖੀ ਨਾ ਹੋਣ ਇਸ ਕਰਕੇ ਇਹ ਨਸ਼ਿਆਂ ਦੇ ਚੱਕਰ ਦੇ ਵਿੱਚ ਕਿਉਂਕਿ ਕਈ ਲੋਕ ਸਾਨੂੰ ਨਹੀਂ ਪਤਾ ਲੱਗਦਾ ਕਿ ਆਪਾਂ ਕੰਮਾਂ ਕਾਰਾਂ 'ਚ ਬਿਜ਼ੀ ਰਹਿੰਦੇ ਹਾਂ ਅਸੀਂ ਹੁਣ ਇਸ ਦੇ ਵਿੱਚ ਵਿਚਰਦੇ ਹਾਂ ਸਾਨੂੰ ਫੋਨ ਆਉਂਦੇ ਆ ਬਹੁਤ ਦੁੱਖ ਹੁੰਦਾ ਜਦੋਂ ਕਈ ਵਾਰੀ ਕਈਆਂ ਦੇ ਦੋ ਦੋ ਤਿੰਨ ਤਿੰਨ ਬੱਚੇ ਸਾਰੇ ਪਾਸੇ ਲੱਗ ਜਾਂਦੇ ਆ ਉਹ ਮਾਂ ਪਿਓ ਦੇ ਕੀ ਬੀਤੀ ਹੋਊਗੀ ਇਸ ਕਰਕੇ ਸਾਡੀ ਕੋਸ਼ਿਸ਼ ਆ ਕਿ ਆਪਾਂ ਇਸ ਚੀਜ਼ ਨੂੰ ਪਹਿਲਾਂ ਤੋਂ ਟੈਕਲ ਕਰਕੇ ਕੋਸ਼ਿਸ਼ ਕਰੀਏ ਕਿ ਸਾਡੇ ਬੱਚੇ ਬਚ ਸਕਣ ਤਾਂ ਉਹ ਤੋਂ ਪਹਿਲਾਂ ਸਾਨੂੰ ਇਹ ਜ਼ਰੂਰੀ ਹੈ ਕਿ ਅਸੀਂ ਆਪ ਬਚੀਏ ਤਾਂ ਹੀ ਆਪਣੇ ਬੱਚਿਆਂ ਨੂੰ ਬਚਾ ਸਕਣਾ ਇਹੀ ਸਾਡੀ ਬੇਨਤੀ ਹੈ ਕਿ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਵਾਕ ਜੇ ਤੁਸੀਂ ਘਰ ਦੇ ਫੈਮਿਲੀ ਦੇ ਕਰ ਸਕਦੇ ਆ ਪਰ ਆਓ ਹੋਰ ਲੋਕਾਂ ਤੋਂ ਦੂਰ ਰਹਿ ਕੇ ਆਓ ਇੱਕ ਮਹੀਨਾ ਵਾਕ ਕਰਕੇ ਆਪਣੀ ਸਿਹਤ ਠੀਕ ਕਰੀਏ ਤੇ ਨਸ਼ਿਆਂ ਦਾ ਰੋਕ ਕਰੀਏ ਬਿਲਕੁਲ ਜੀ ਅਸੀਂ 30 ਦਿਨ ਬੇਨਤੀ ਰਹੇਗੀ ਅਸੀਂ ਹਰ ਰੋਜ਼ ਇੱਥੇ ਰੇਡੀਓ ਤੇ ਕਿਤੇ ਜਾ ਕੇ ਬੇਨਤੀ ਕਰਦੇ ਰਹਾਂਗੇ ਕਿਸੇ ਨੇ ਵੀ ਸਾਡੇ ਨਾਲ ਪਾਰਟੀਸਪੇਟ ਕਰਨੀ ਆ ਪਲੀਜ਼ ਸਾਨੂੰ ਆਪਣਾ ਨਾਂ ਭੇਜ ਸਕਦਾ ਸਾਡਾ ਫੋਨ ਨੰਬਰ ਉੱਤੇ ਥੱਲੇ ਆ ਰਿਹਾ ਜਾਂ ਸੰਘਾ ਸਾਹਿਬ ਦਾ ਨੰਬਰ ਸਾਰਿਆਂ ਕੋਲ ਹੁੰਦਾ ਉਹਨਾਂ ਨੂੰ ਭੇਜ ਸਕਦਾ ਕਿ ਅਸੀਂ ਇੱਕ ਵਟਸਐਪ ਗਰੁੱਪ ਬਣਾ ਰਹੇ ਹਾਂ ਕੋਵਿਡ-19 ਫਾਈਟਿੰਗ ਫੋਰ ਕੋਵਿਡ-19 ਉਹਦੇ ਵਿੱਚ ਤੁਸੀਂ ਸਾਡੇ ਨਾਲ ਪਾਰਟੀਸਪੇਟ ਕਰਨੀ ਆ ਅਵੇਅਰਨੈਸ ਦੇ ਵਿੱਚ ਵਾਕ ਕਰਨੀ ਆ ਆਪਦੇ ਏਰੀਏ 'ਚ ਕਰਨੀ ਆ ਤੁਸੀਂ ਕਿਤੇ ਹੋਰ ਨਹੀਂ ਜਾਣਾ ਕਿ ਕਿਸੇ ਸਪੈਸ਼ਲ ਥਾਂ ਤੇ ਅਸੀਂ ਵਾਕ ਕਰਨੀ ਆ ਸਾਡੇ ਕੋਲ ਟੀ ਸ਼ਰਟ ਸਾਡੀ ਜੋ ਲੈਣੀ ਹੈ ਉਹਦੇ ਵਾਸਤੇ ਸਾਨੂੰ ਮਾਸਕ ਚਾਹੀਦਾ ਤੁਹਾਨੂੰ ਸਾਡੇ ਨਾਲ ਤੁਸੀਂ ਪਾਰਟੀਸਪੇਟ ਕਰਨੀ ਆ ਉਹ ਫੋਨ ਕਰਕੇ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ
ਬਿਲਕੁਲ ਜੀ, ਜਿਵੇਂ ਧਰਮਪਾਲ ਹੁਣੀ ਕਿਹਾ, ਤੁਹਾਨੂੰ ਬਿਲਕੁਲ ਕਿਤੇ ਵੀ ਜਾਣ ਦੀ ਲੋੜ ਨਹੀਂ। ਅਵੋਇਡ ਕਰੋ ਜਿੱਥੇ ਤੁਹਾਡੇ ਸਾਈਡ ਵਾਕ ਇੱਕ ਪਾਸੇ ਆ, ਤੁਸੀਂ ਕੋਸ਼ਿਸ਼ ਕਰੋ। ਜੇ ਤਾਂ ਮੈਂ ਤਾਂ ਤਕਰੀਬਨ ਹਰ ਮਈ ਦਾ ਸਾਰੇ ਮਹੀਨੇ ਦੀ ਐਵਰੇਜ ਜਿਹੜੀ ਆ ਬੜਾ ਵਧੀਆ ਸਕਸੈਸਫੁਲ ਮਿਸ਼ਨ ਰਿਹਾ। ਧਰਮਪਾਲ ਸਿੰਘ ਹੁਣਾਂ ਦਾ ਜਿਹੜਾ ਸਾਥ ਆ ਉਹ ਜ਼ਰੂਰ ਜੂਨ ਦਾ ਮਹੀਨਾ ਜ਼ਰੂਰ ਦੇਵਾਂਗੇ, ਔਰ ਮਈ ਦਾ ਸਾਰੇ ਮਹੀਨੇ ਦੀ ਐਵਰੇਜ ਤਕਰੀਬਨ 3.3 ਮਾਈਲ, ਤਕਰੀਬਨ 5.25 ਕਿਲੋਮੀਟਰ ਦੀ ਐਵਰੇਜ ਦੇ ਨਾਲ ਜਿਹੜੀ ਵਾਕ ਕੀਤੀ, ਔਰ ਮਜੋਰਟੀ ਅੰਦਰ ਕੀਤੀ ਜਦੋਂ ਠੰਡ ਸੀ, ਔਰ ਹੁਣ ਇਸ ਵੇਲੇ ਬੈਕਯਾਰਡ ਦੇ ਵਿੱਚ, ਆਪਣੇ ਬੈਕਯਾਰਡ ਦੇ ਵਿੱਚ, ਕਿਉਂਕਿ ਮੈਨੂੰ ਸਾਈਡ ਵਾਕ ਦੇ ਉੱਤੇ ਸੇਫ ਨਹੀਂ ਲੱਗਾ, ਕਿਉਂਕਿ ਮੈਨੂੰ ਸਾਈਡ ਵਾਕ ਦੇ ਉੱਤੇ ਇਹ ਲੱਗਾ ਕਿ ਬਹੁਤ ਸਾਰੇ ਲੋਕ ਆ ਜਿਹੜੇ ਤੁਹਾਨੂੰ ਕ੍ਰੋਸ ਕਰਦੇ ਹੈਗੇ ਆ। ਸੋ ਡੈਫੀਨੇਟਲੀ ਤੁਸੀਂ ਵਾਕ ਕਰਨੀ ਆ ਉਹਨੂੰ ਆਪਣੇ ਡਰਾਈਵੇ ਦੇ ਵਿੱਚ ਕਰ ਲਓ, ਆਪਣੇ ਘਰ ਦੇ ਮੂਹਰੇ ਸਾਈਡ ਵਾਕ ਦੇ ਵਿੱਚ ਕਰ ਲਓ, ਤੁਹਾਨੂੰ ਸੇਫ ਜਗ੍ਹਾ ਲੱਗਦੀ ਆ। ਤੁਸੀਂ ਖੁੱਲ੍ਹੀ ਗਰਾਊਂਡ ਦੇ ਵਿੱਚ ਸਿਟੀ ਵੱਲੋਂ ਇਹ ਪਰਮਿਸ਼ਨ ਦਿੱਤੀ ਗਈ ਆ ਕਿ ਤੁਸੀਂ ਉੱਥੇ ਜਾ ਕੇ ਵਾਕ ਕਰ ਸਕਦੇ ਆ, ਪਰ ਇਹੀ ਚੀਜ਼ ਦਾ ਖਿਆਲ ਰੱਖਣਾ ਕਿ ਤੁਸੀਂ ਮੇਨ ਜਿਹੜੀ ਚੀਜ਼ ਆ ਉੱਥੇ ਆਪ ਵੀ ਸਪਰੈਡ ਨਹੀਂ ਹੋਣ ਦੇਣਾ, ਔਰ ਦੂਸਰੇ ਕੋਲੋਂ ਆਪ ਘਰ ਨੂੰ ਲੈ ਕੇ ਨਹੀਂ ਆਉਣਾ। ਕਿਸੇ ਨੂੰ ਅਵੋਇਡ ਕਰੋ ਕਿਸੇ ਨੂੰ ਵੀ ਕ੍ਰੋਸ ਕਰਨ ਲਈ। ਹੁਣ ਗਰੋਸਰੀ ਸਟੋਰਾਂ ਦੇ ਵਿੱਚ ਗਰੋਸਰੀ ਕਰਨ ਜਾਣ ਲੱਗੇ ਬਹੁਤ ਜ਼ਿਆਦਾ, ਮੈਂ ਜਿੱਦਣ ਆਪ ਗਰੋਸਰੀ ਕਰਦਾ ਵੀਕ ਦੇ ਵਿੱਚ ਦੋ ਵੀਕਾਂ ਦੇ ਵਿੱਚ ਇੱਕ ਵਾਰੀ, ਔਰ ਉਦੋਂ ਕੋਸ਼ਿਸ਼ ਕਰਦਾ ਕਿ ਘੱਟੋ ਘੱਟ ਇੱਕ ਦੋ ਦਿਨ ਤਿੰਨ ਦਿਨ ਮੈਂ ਆਪਣੇ ਪੇਰੈਂਟਸ ਦੇ ਲਾਗੇ ਜਿਹੜਾ ਉਹ ਨਾ ਜਾਵਾਂ, ਦੂਰ ਥੋੜ੍ਹਾ ਜਿਹਾ ਘਰ ਦੇ ਵਿੱਚ 8-10 ਫੁੱਟ ਦਾ ਕੋਈ ਗੈਪ ਰੱਖਣਾ ਐਡੀ ਕੋਈ ਵੱਡੀ ਮੁਸ਼ਕਲ ਨਹੀਂ ਹੈਗੀ। ਸੋ ਬਿਲਕੁਲ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ ਤਾਂ ਜੋ ਅਸੀਂ ਸਾਰੇ ਜਣੇ ਇੱਕ ਸਿਹਤਮੰਦ ਸਮਾਜ ਜਿਹੜਾ ਉਹ ਸਿਰਜ ਸਕੀਏ। ਔਰ ਵਾਕਿਆ ਹੀ ਜਿਹੜਾ ਇਸ ਵੇਲੇ ਜਿਵੇਂ ਸਾਡੇ ਪ੍ਰੀਮੀਅਰ ਆਨਰੇਬਲ ਡੱਗ ਫੋਰਡ ਹੋਣਾ ਨੇ ਕਿਹਾ ਕਿ ਬ੍ਰੈਂਪਟਨ ਦੇ ਵਿੱਚ ਸਰਟਨ ਏਰੀਆਜ਼ ਆਰ ਗੈਟਿੰਗ ਰੈੱਡ ਹੋਟਸਪੋਟ ਬਣ ਰਹੇ ਆ, ਉਹਨੂੰ ਅਸੀਂ ਰੋਕੀਏ। ਜਿਹਦੇ ਵਿੱਚ ਮੈਂ ਆਪ ਦੱਸਦਾ ਜੀ, ਜੋ ਪੋਸਟਲ ਕੋਡ ਦੇ ਹਿਸਾਬ ਦੇ ਨਾਲ ਕੈਸਲਮੋਰ ਔਰ ਸਪਰਿੰਗਡੇਲ ਦਾ ਏਰੀਆ ਉਹ ਸਭ ਤੋਂ ਵੱਧ ਨੰਬਰ ਆਫ ਇਨਫੈਕਟਡ ਜਿਹੜੇ ਦੂਸਰੇ ਆਪਾਂ ਜਿਹਨਾਂ ਨੂੰ ਕਹਿ ਸਕਦੇ ਹਾਂ ਪੀਪਲ ਦੇ ਨਾਲ, ਉਹ ਪਹਿਲੇ ਨੰਬਰ ਦੇ ਉੱਤੇ ਹੈਗਾ। ਸੋ ਉਹਦੇ ਵਿੱਚ ਅਸੀਂ ਜਿਹੜਾ ਪ੍ਰਕੋਸ਼ਨਸ ਲਈਏ, ਅਸੀਂ ਆਪਣਾ ਫਰਜ਼ ਸਮਝੀਏ, ਆਪਣੇ ਪਰਿਵਾਰ ਦੇ ਵਿੱਚ ਜੇ ਸਾਡੇ ਪਰਿਵਾਰ ਦੇ ਵਿੱਚ ਬਜ਼ੁਰਗ ਹੈਗੇ ਆ, ਜੇ ਇਸ ਵੇਲੇ ਸਾਡਾ ਟੀ ਵੀ ਪ੍ਰੋਗਰਾਮ ਨਹੀਂ ਦੇਖ ਰਹੇ ਜਾਂ ਰੇਡੀਓ ਨਹੀਂ ਸੁਣਦੇ, ਜੇ ਧਰਮਪਾਲ ਸਿੰਘ ਉਹਨਾਂ ਦਾ ਸੁਨੇਹਾ ਡਾਇਰੈਕਟਲੀ ਨਹੀਂ ਸੁਣਦੇ, ਤੁਸੀਂ ਉਹਨਾਂ ਨੂੰ ਜ਼ਰੂਰ ਸਮਝਾਓ ਕਿ ਠੀਕ ਹੈ ਗੱਲ ਕਰੋ। ਆਪਣੇ ਡਰਾਈਵੇ ਦੇ ਵਿੱਚ ਇੱਕ ਜਿਹੜਾ ਸਾਈਡ ਵਾਕ 'ਤੇ ਹੈਗਾ, ਦੂਸਰਾ ਜਿਹੜਾ ਤਕਰੀਬਨ 19 ਫੁੱਟ ਦਾ ਡਰਾਈਵੇ ਹੁੰਦਾ ਜਿਹੜਾ ਹਰ ਘਰ ਦੇ ਮੂਹਰੇ, ਤੁਸੀਂ ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ ਸਾਡੀ ਸਾਰਿਆਂ ਦੀ ਆਵਾਜ਼ ਐਡੀ ਕੁ ਹੈਗੀ ਆ ਵੀ ਅਸੀਂ ਇੱਕ ਦੂਸਰੇ ਦੇ ਨਾਲ ਆਰਾਮ ਦੇ ਨਾਲ ਗੱਲ ਕਰ ਸਕਦੇ ਹਾਂ। ਸੇਖੋ ਸਾਹਿਬ, ਤੁਸੀਂ ਕੁਛ ਹੋਰ ਐਡ ਕਰਨਾ ਚਾਹੋ ਵੀ ਕਿਹੜੀਆਂ ਚੀਜ਼ਾਂ ਦਾ ਘਰ ਦੇ ਵਿੱਚ ਬੈਠੇ ਜਿਹੜਾ ਉਹ ਇਸਤੇਮਾਲ ਕਰਕੇ ਜਿਹੜਾ ਇਮਿਊਨਿਟੀ ਨੂੰ ਬੂਸਟ ਕੀਤਾ ਜਾ ਸਕਦਾ, ਤੁਸੀਂ ਕੁਛ, ਕਿਉਂਕਿ ਹਾਂਜੀ ਸਾਨੂੰ ਬ੍ਰੇਕ ਦਾ ਵੀ ਇਸ਼ਾਰਾ ਹੈਗਾ, ਸੋ ਹਾਂਜੀ ਕੁਛ ਤੁਸੀਂ ਐਡ ਕਰਨਾ ਚਾਹੋ। ਹਾਂਜੀ ਦੇਖੋ, ਇਹਦੇ ਵਿੱਚ ਆਪਾਂ ਨੂੰ ਥੋੜ੍ਹੀ ਸਮਝਣ ਦੀ ਲੋੜ ਹੈ ਜੀ, ਮਤਲਬ ਕਿ ਇਹਦਾ ਹੱਲ ਆਪਣੀ ਇਮਿਊਨਿਟੀ ਨੇ ਹੀ ਕਰਨਾ। ਜੇ ਜਿੰਨਾ ਚਿਰ ਆਪਣੀ ਇਮਿਊਨਿਟੀ ਸਟਰੋਂਗ ਨਹੀਂ ਹੁੰਦੀ ਉਨਾ ਚਿਰ ਆਪਾਂ ਨੂੰ ਏਦਾਂ ਦੀ ਪ੍ਰੋਬਲਮਾਂ ਫੇਸ ਕਰ ਸਕਦੇ ਹਾਂ ਆਪਾਂ। ਜਿਹੜੇ ਪੇਸ਼ੈਂਟ ਠੀਕ ਵੀ ਹੁੰਦੇ ਨੇ ਨਾ, ਉਹ ਵੀ ਉਹਨਾਂ ਦੀ ਇਮਿਊਨਿਟੀ ਉਹਨਾਂ ਨੂੰ ਉਹਦੇ ਵਿੱਚੋਂ ਬਚਾਉਂਦੀ ਆ, ਕੱਢਦੀ ਆ। ਇਸ ਕਰਕੇ ਇਹੀ ਹੈ, ਹਾਰਡਰ ਇਮਿਊਨਿਟੀ ਆਪਾਂ ਨੂੰ ਕਰਨੀ ਪੈਣੀ ਆ ਆਪਣੀ, ਫੇਰ ਹੀ ਆਪਾਂ ਇਹਦੇ ਨਾਲ ਮੁਕਾਬਲਾ ਕਰ ਸਕਾਂਗੇ। ਬਾਕੀ ਇਹਦੇ ਵਿੱਚ ਇਹੀ ਹੈ ਜੋ ਆਪਾਂ ਦੱਸਦੇ ਹਾਂ ਆਯੁਰਵੇਦ ਦੇ ਵਿੱਚ। ਹੁਣ ਆਯੁਰਵੇਦ ਦੇ ਵਿੱਚ ਤਾਂ ਕੁਛ ਏਦਾਂ ਦੇ ਹਰਬਸ ਵੀ ਹੈਗੇ ਨੇ ਜਿਹੜੇ ਐਜ਼ ਏ ਮੈਡੀਸਨ ਯੂਜ਼ ਹੁੰਦੇ ਨੇ, ਠੀਕ ਹੈ, ਉਹਨਾਂ ਨੂੰ ਆਪਾਂ ਘਰ ਦੇ ਵਿੱਚ ਕਿਚਨ 'ਚ ਨਹੀਂ ਯੂਜ਼ ਕਰਦੇ, ਜਿਵੇਂ ਗਲੋ ਹੋ ਗਈ। ਹਾਂਜੀ, ਉਹ ਬਹੁਤ ਵਧੀਆ ਇਹਦੇ ਉੱਪਰ ਇਫੈਕਟਿਵ ਆ। ਬਾਕੀ ਹੋਰ ਵੀ ਜਿੰਨੇ ਕਫ ਰੋਗਾਂ ਦੇ ਵਿੱਚ ਰਾਤੀ ਜਾਂਦੀਆਂ ਨੇ, ਤੁਲਸੀ ਹੋ ਗਈ, ਤੁਲਸੀ ਦੇ ਤਾਂ ਆਮ ਆਪਾਂ ਨੂੰ ਇੱਥੇ ਰਸ ਵੀ ਮਿਲ ਜਾਂਦਾ ਸਟੋਰਾਂ ਤੋਂ, ਜਾਂ ਆਪਾਂ ਨੂੰ ਡਰਾਈ ਉਹਦੇ ਲੀਵਸ ਮਿਲ ਜਾਂਦੇ ਨੇ, ਉਹਦਾ ਆਪਾਂ ਕਾੜਾ ਬਣਾ ਕੇ ਪੀ ਸਕਦੇ ਹਾਂ। ਠੀਕ ਹੈ, ਜਿਹੜਾ ਉਹ ਇੰਡੀਆ ਦੇ ਵਿੱਚ ਵੀ ਉਹ ਕਹਿ ਰਹੇ ਨੇ ਨਾ ਵੀ ਕਾੜਾ ਬਣਾ ਕੇ ਪੀਓ। ਹਾਂਜੀ ਹਾਂਜੀ, ਉਹ ਆਪਾਂ ਇੱਦਾਂ ਦੀਆਂ ਚੀਜ਼ਾਂ ਯੂਜ਼ ਕਰਦੇ ਹਾਂ, ਆਪਾਂ ਨੂੰ ਆਦਤਾਂ ਥੋੜ੍ਹੀਆਂ ਜਿਹੀਆਂ ਚੇਂਜ ਕਰਨੀਆਂ ਪੈਣੀਆਂ ਨੇ ਆਪਣੀਆਂ। ਠੀਕ ਹੈ, ਜਿਹੜੀਆਂ ਠੰਡੀਆਂ ਨੇ, ਜਿੰਨੀਆਂ ਵੀ ਚੀਜ਼ਾਂ ਜਿਵੇਂ ਆਈਸਕ੍ਰੀਮ ਹੋ ਗਈ ਜਾਂ ਕੋਲਡ ਡਰਿੰਕ ਹੋ ਗਏ, ਉਹ ਇਹ ਪ੍ਰੋਬਲਮ ਨੂੰ ਵਧਾ ਦਿੰਦੇ ਨੇ। ਤੇ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਗਰਮ ਪਾਣੀ ਦੇ ਬਹੁਤ ਫਾਇਦੇ ਨੇ, ਉਹਦੇ ਨਾਲ ਤਾਂ ਮੋਟਾਪਾ ਵੀ ਘਟਦਾ ਤੇ ਬਾਕੀ ਡਾਈਜੈਸ਼ਨ ਸਿਸਟਮ ਨੂੰ ਵੀ ਇੰਪਰੂਵ ਕਰਦਾ। ਤੇ ਖਾਣੇ ਤੋਂ ਜਿਵੇਂ ਇੱਕ ਘੰਟਾ ਬਾਅਦ ਚ ਪੀਓ ਪਾਣੀ ਦਾ, ਇੱਕ ਘੰਟਾ ਪਹਿਲਾਂ ਲਵੋ, ਉਹ ਆਪਾਂ ਨੂੰ ਆਦਤ ਬਣਾਉਣੀ ਪੈਂਦੀ ਆ। ਜਦ ਇੱਕ ਵਾਰ ਤੁਹਾਡੀ ਆਦਤ ਬਣ ਗਈ, ਤੁਸੀਂ ਆਪਣੇ ਆਪ ਤੁਹਾਨੂੰ ਉਦੋਂ ਹੀ ਪਿਆਸ ਲੱਗਣੀ ਇੱਕ ਘੰਟੇ ਬਾਅਦ। ਅੱਛਾ ਜੀ, ਹਾਂਜੀ, ਉਹਦੇ ਬਹੁਤ ਫਾਇਦੇ ਨੇ। ਹੁਣ ਮੈਨੂੰ ਤਾਂ ਜਿਵੇਂ ਪੇਸ਼ੈਂਟ ਦੱਸਦੇ ਰਹਿੰਦੇ ਆ, ਕਈ ਵਾਰ ਆਮ ਵੀ ਮਿਲ ਜਾਂਦੇ ਨੇ ਕਿਸੇ ਰਾਏ ਬੁਲਾਏ, ਉਹ ਆਪ ਦੱਸਦੇ ਨੇ ਵੀ ਜੇ ਤੁਸੀਂ ਸਾਨੂੰ ਟੀਵੀ ਪ੍ਰੋਗਰਾਮ ਤੇ ਦੱਸਦੇ ਹੁੰਦੇ ਹੋ ਗੱਲਾਂ ਬਾਤਾਂ ਵੀ, ਅਸੀਂ ਉਹੀ ਫੋਲੋ ਕਰਦੇ, ਉਹਨਾਂ ਨੇ ਸਾਡੀ ਕਿੰਨੀਆਂ ਪ੍ਰੋਬਲਮ ਉਹ ਸੋਲਵ ਹੋ ਜਾਂਦੀਆਂ ਨੇ। ਵੈਰੀ ਨਾਈਸ। ਹਾਂਜੀ, ਮੇਨ ਸਾਡਾ ਮਕਸਦ ਹੀ ਸਿੱਖੋ ਸਾਹਿਬ ਇਹ ਹੁੰਦਾ ਵੀ ਸਾਡੇ ਲੋਕ, ਜਿੰਨੀ ਵੀ ਸਾਡੀ ਕਮਿਊਨਿਟੀ ਆ, ਜਿੰਨਾ ਸਾਡਾ ਭਾਈਚਾਰਾ ਆ, ਅਸੀਂ ਉਹਦੇ ਵਿੱਚ ਅਵੇਅਰਨੈਸ, ਜਿਹਦੇ ਵਿੱਚ ਕਈ ਵਾਰੀ ਸਿਰਫ ਸਲਾਹ, ਦੇਖੋ ਕਿਸੇ ਵੀ ਡਾਕਟਰ ਕੋਲ, ਕਿਸੇ ਵੀ ਆਯੁਰਵੈਦ ਦੇ ਕੋਲ, ਕਿਸੇ ਵੀ ਨੈਚੁਰਲਪੈਥ ਦੇ ਕੋਲ ਅਸੀਂ ਅਵੋਇਡ ਕਰੀਏ ਕਿ ਜਾਣਾ ਹੀ ਸਾਨੂੰ ਨਾ ਪਵੇ। ਅਸੀਂ ਘਰ ਦੇ ਵਿੱਚ ਜੋ ਕੁਛ ਸਾਨੂੰ ਪ੍ਰੋਫੈਸ਼ਨਲਸ ਜਿਹੜੇ ਆ ਉਹ ਦੱਸਦੇ ਹੈਗੇ ਆ, ਜਿਵੇਂ ਅਗਲੇ ਸੈਗਮੈਂਟ ਦੇ ਵਿੱਚ ਸਾਡੇ ਨਾਲ ਡਾਕਟਰ ਸੁਖਦੇਵ ਸਿੰਘ ਜੀ ਜੁੜਨਗੇ, ਬਹੁਤ ਜ਼ਿਆਦਾ ਉਹਨਾਂ ਨੇ ਰਿਸਰਚ ਕੀਤੀ ਹੋਈ ਆ, ਪੀ ਐੱਚ ਡੀ ਨੇ,
और नाल दी नाल इम्यूनोलॉजी दे उत्ते खास तौर दे उत्ते उन्हां दा मेन टॉपिक सी उहदे बारे उन्हां ने पिछले प्रोग्रामां दे विच भी बहुत डिटेल दे विच दस्या। इदां ही सिखों साहब दा काफ़ी लंबा तजर्बा हैगा और बकायदा सक्सैसफुल इत्थे अपनी प्रैक्टिस इह रन करदे हैगे आ। सो असीं कोशिश करी दी आ कि जिहड़े प्रोफैशनल्स हैगे आ उन्हां द्वारा ही तुहानू जिहड़े सुझाव आ उह दईए, ना कि मेरे वर्गे जिन्हां दा हांजी किता रियल स्टेट आ जां इंजीनियरिंग बैकग्राउंड आ चक के मैं मैडिकल दी सलाह की तुहानू दे सकदा। सो साडी ऑलवेज़ कोशिश हुंदी आ कि असीं प्रोफैशनल्स नूं इस प्रोग्राम दे विच लैके आईए, क्योंकि बहुत सारे टॉपिक ने। जे अज हुण लाइन साडी एक नहीं फ्लैश कर रही, तुसीं देखियो जे 9:30 असीं टॉपिक जदों बदलना कैप्टन अमरिंदर सिंह हुणा दा जां असीं नवजोत सिंह सिद्धू हुणा दा, तां 7 दियां 7 लाइनां 'चों कोई लाइन जिहड़ी आ उह मिलनी नहीं। सो पर असीं जो इस वेले, हाँ ठीक आ, तुहानूं इनफॉर्मेशन मिल रही आ, तुसीं इनफॉर्मेशन इंजॉय करदे आ, कई वारी तुसीं राहे बगाहे जां मैसेज करदे आ जां फोन करदे आ, तुसीं कहिंदे कि जी सानूं तुसीं इनफॉर्मेशन इन्नी वधिया दे रहे हुंदे वे, साडा फोन करके ये नहीं जी करदा कि असीं तुहानूं डिस्टर्ब करिए, वह भी तुहाडा थैंक यू। पर बिल्कुल जी, जे कोई तुहाडे सुझाव हुण तुसीं की इहदे विच ऐड कर सकते हैं, तुसीं की सोचते हैं कि किवें असीं जिहड़ा इह स्प्रैड रोक सकते हैं, क्योंकि जो जो कुछ चाहे वर्ल्ड हैल्थ ऑर्गेनाइजेशन आ, चाहे कनेडियन मैडिकल एसोसीएशन आ, जां रोज़ साडे जिहड़े तकरीबन प्रीमियर साहब साडे मैडिकल जिहड़े साडे चीफ हैगे आ जां साडे प्रीमियर साहब सानूं अपडेट दिंदे आ, उही गल्लां असीं तुहाडे नाल शेयर करते हैं वे भाई असीं किवें इन्हां चीज़ां तों बच सकते हैं। हाँ जी धर्मपाल जी, कुछ तुसीं हाँ जी ब्रेक ते जाण तों पहलां फिर अगली सैगमेंट दे विच साडे नाल। हाँ जी, अगले सैगमेंट आपां डॉक्टर नाल गल करांगे जी, इम्यून सिस्टम ते वाक करन दा, हाँ जी, ते एक्सरसाइज करन दा, किवें अपनी जिहड़ी इम्यूनिटी है, इम्यूनिटी सिस्टम जिहड़ा ठीक हुंदा है, इहदे वास्ते आपां उहनां डिटेल दे विच जाणांगे। ते सारे वीरां भरां नूं बेनती है कि ब्रेक तों बाद तुसीं ब्रेक कर लो ते फिर आ जाओ। बिल्कुल जी, हाँ जी सिखों साहब, तुसीं कुछ जाण तों पहलां कुछ होर ऐड करना चाहो? हाँ जी, मैं तो बस यही सुनेहा देना चाहना भी दर्शकों, एक तो कॉन्फिडेंस आपको ही दोबारा वापस लेके आना पैना जो आप लूज कर रहे हैं। बिल्कुल जी, डेफिनेटली। हाँ जी, हाँ जी, वो किदा वापस आना, वो इदा ही एक्सरसाइज करने वाला आना, ठीक है जी, बद तो बद आप एक्सरसाइज करिए, थोड़ा जा अपने आप हेल्दी खाइए, हाँ जी, हाँ जी हेल्दी खाइए, हेल्दी माइंड रखिए, और पॉजिटिव पॉजिटिव जिहड़ा आ ओह पॉजिटिविटी जिहड़ी आ दैट्स द की पॉइंट, पॉजिटिविटी जिहड़ी आ ओह की पॉइंट हैगी आ। एक कॉल आई है, बड़ी गल है यार, पॉजिटिविटी आ। हां जी, एक कॉल आई है, देखदे की कहना चाहुंदे। हां जी, तुहाडा स्वागत है जी। संगर साहब, आपको आज आवाज है। हां जी हां जी हां जी, तो आपको जी आज आवाज। नाम कैसा बनारसी है, जितनी खबर जितनी तलाश आप देते हैं ना और वाइज मीडिया देते हैं, मैं सच कहता हूं कि मैं सुबह से शाम तक देखता हूं, कोई और नहीं देता, और डॉक्टर साहब कमाल की बात करते हैं। थैंक यू, क्योंकि ये कोई सवाल ही नहीं होता, बिल्कुल आपने सच कहा, लोगों ने सच कहा कि इतनी तलाह इतनी इंफॉर्मेशन आप दे देते हैं कि अब क्या पूछें आपसे। थैंक यू जी, सो नाइस ऑफ यू। क्या पूछें आपसे, बस एक शेर कर देता हूँ, जिंदा रहने का करीना क्या, जिंदा रहने का करीना क्या, मर गए हो तो जीना क्या, मर गए हो तो जीना क्या, उनके हाथों ने चाक किया है जी। उनके हाथों ने चाक किया है, उस गरीबा का सीना क्या, उस गरीबा का सीना क्या, हमें पानी में मिला के दिया करो, अब शराब का पीना क्या, अब शराब का पीना क्या। आपको खुदा लंबी उम्र करे, प्रोग्राम को ये अपनी जुबान में होता है, मैं उर्दू में इसलिए बोलता हूँ कि आप समझते हैं, हूं तो मैं पंजाबी लेकिन मैं उर्दू ऐस करके बोलता, हिंदी ऐस करके बोलता कि सारे लोग साड़ी जुबान समझ जाए। सो नाइस, ऐसे प्यार मोहब्बत ना तुझे प्रोग्राम पेश कर दिया, वेरी नाइस, सो नाइस, बहुत बहुत बनारसी जी तुहाडा धन्नवाद, बहुत बहुत बनारसी साहब तुहाडा धन्नवाद जी, बहुत बहुत। हाँ जी बिल्कुल जी, धर्मपाल जी तुसीं, हाँ जी बिल्कुल, डॉक्टर हुणां नूं लाइन दे उत्ते लै लो, और सिखों साहब तुहाडा प्रोग्राम दे विच साथ देण लई बहुत बहुत धन्नवाद जी, और बिल्कुल ड्रग अवेयरनैस सोसायटी का जिहड़ा सुनेहा आ इह तुहाडे तक इही पहुँचदा कर रहे हैं जी, कि जिहड़ा 7 जून तो लैके 7 जुलाई तक जिहड़ा आओ इह महीना असीं वाक नूं समर्पित करिए। महीना इहनां दा जी सिर्फ कहण दी गल आ, एक वारी तुहानूं आदत पै गई फिर तुसीं सितंबर अक्तूबर तक जदों तक जिहड़ा बैत रहा उह नाइस आ। इहनां दा कम्म तां इक्को दूए दी तरां आ जी, बई इहनां ने तां शुरू करना, जिमें जहाज एडा हुंदा उहनूं तोरन लई एक छोटा जिहा इंजन आउंदा, उह धक्का ला के तोर दिंदा ना, फिर जहाज उड्डिया फिरदा। इह धर्मपाल हुणां दा उह चीज़ आ, इह उह निक्का जिहा इंजन आ जिहड़ा जहाज नूं लीह दे उत्ते लै के जांदे आ, फिर उह जहाज तुर पैंदा। सो एक महीना इहनां दे कहिण दी गल आ, इहनां कोल बकायदा विटनैस ने आ, इसे इहनां दे अप्रैल चैलेंज दे थ्रू इहनां कोल आउण वाले समें दे विच वीडियो आ जाणियां, आउण वाले प्रोग्रामां दे विच तुहानूं वीडियो दिखा लांगे कि आप उह कह रहे आ कि असीं जदों शराब छड्डी उह एक महीना नहीं,
वो जी मुड़ के उन्हों की जिंदगी का हिस्सा ही बन गया कि उन्होंने शराब मुड़ के पीती नहीं। सो इन्हों का काम एक इनिशिएट करना आ, एक जिदा कोच की तरह ये विसल ब्लोअर ने, इन्होंने तो विसल मारनी आ, कम तुम करना, सेहत थोड़ी अपनी आ, कोई इन्हों पैसा नहीं देना, तुम कोई पैसा खर्चना नहीं। उल्टा इन्हों का सुनेहा यह आ कि जे थोड़े को मास्क भी है नहीं तो तुम इन्हों फोन कर दौ, जे एक अद्धा मास्क चाहिए तो वह भी तुम्हें जोड़ा वो प्रोवाइड कर देंगे। सो बकायदा जे तुम इन्हों के वलंटीयर बनना, एक इन्होंने टी शर्ट बनाई आ वह भी तुम्हें जी इन वालों जी दी जाऊगी। सो तुसी इन्हों का प्रो प्रोग्राम तो बाद नंबर मेरे को लै सकते हैं, मेरा नंबर थोड़े को सारे के कोल है ही आ 416-708-7072-416-708-7072। प्रोग्राम तो बाद मैनू मैसेज कर सकते हैं, मैनू कॉल कर सकते हैं। सो प्रोग्राम की अगली सैगमेंट के साडे नाल होणगे डॉक्टर सुखदेव सिंह जी। सो प्रोग्राम के जुड़े रहना, वापस आने एक छोटी जी रिकॉर्डेड ब्रेक तो बाद। Watching Channel Y. Channel Y, a South Asian Canadian channel. Platforms ranging from 24/7 Channel Y, Radio South Asian Pulse 91.9 FM. We also have weekly English newspaper called Midweek and online presence in the name of SouthAsianDaily.com. If you're looking towards 360-degree advertising, branding and marketing solutions for your businesses, you can give us a call at 416-475-5000. 416-475-5000. You are watching Channel Y. Channel Y, a South Asian Canadian channel. Peel District School Board तहत 257 schools च रोजाना 154,000 तो ज्यादा विद्यार्थी आते हैं। पढ़ाई के इस सिलसिले की शुरुआत किंडरगार्टन तो होंगी है, जिते थोड़े बच्चों खेडण दे, सोचण दे, सीखण दे बेअंत मौके मिलते हैं। किंडरगार्टन च ऑनलाइन रजिस्टर करो, हर दिन शुरू हुंदा है एक मुस्कान दे नाल। Spear and McKay पेश करते हैं affordable menswear, जैसे custom made 100% Italian wool suits और 100% Egyptian cotton shirts and trousers भी। खरीदिए ready-made suits सिर्फ $299 से शुरू और shirts सिर्फ $1,999 में। चले आइए Spear and McKay, 1535 MySI Drive, Unit 19 and 20, Mississauga. Best fit, great quality and value for money. 905-670-3388 or visit Spear and McKay. किसी भी तरह की रूफिंग का काम करवाना है तो अज ही संपर्क करो ऑलवे रूफर्स नो। 10 साल की लेबर की वारंटी के नाल यह रेजिडेंशियल ते कमर्शियल रूफिंग दे विच स्पेशलाइज करते हैं। फ्लैट रूफ, शिंगल रूफ, यह सारा काम तसली बख्श करते हैं। इंश्योर्ड ते ट्रेन स्टाफ जो कि ओंटारियो सेफ्टी सर्टिफाइड है। पूरे GTA दे विच सर्विसेज दे लई अज ही कॉल करो ऑलवे रूफर्स इंक नो 647-505-0943 ताजिया सब्जियां दे लई, रसीले फल फ्रूट दे लई, पीसे खड़े मसालियां दे लई, किचन यूज लई, भांडियां दे लई, चाह दे नाल मिठे नमकीन स्नैक्स दे लई, रीजनेबल रेट्स दे ग्रोसरी दे लई जरूर तुसी विजिट करो सब्जी मंडी कैश एंड कैरी। थानू सर्व करदे ने 4 लोकेशंस तो, ब्रैम्पटन दे विच 1098 पीटर रॉबर्टसन बुलेवर्ड ब्रैम्पटन, 8997 द गो रोड ब्रैम्पटन, 515 रे लॉसन बुलेवर्ड ब्रैम्पटन। मिसिसागा लोकेशन लई विजिट करो 1525 ब्रिस्टल रोड वेस्ट, यूनिट नंबर 18, मिसिसागा। वधेरी जानकारी लई कॉल 905-567-6999-905-567-6999 सब्जी मंडी कैश एंड कैरी हाजिर होने वाली है अपनी 5वीं नवी लोकेशन के नाल 9825 चिंकूजी रोड ब्रैम्पटन दे विच बहुत जल्द मेजर इंटरसेक्शन चिंकूजी एंड विलियम्स पार्कवे। फॉर ऑल योर ग्रोसरी नीड्स विजिट सब्जी मंडी कैश एंड कैरी। Ontario Virtual School Ministry Inspected Online High School है जो help करता है आपको earn करने में OSSD credits, upgrade करने में marks, इतना ही नहीं अपना high school diploma online आप कहीं से भी ले सकते हैं around the world। साथ ही अपना खुद का schedule आप खुद design कर सकते हैं। 24-hour access है to their certified teachers and इनके सारे courses जो हैं वो आप complete कर सकते हैं in as little as 4 weeks। Not to miss Ontario वर्चुअल स्कूल आपको हेल्प करता है यूनिवर्सिटी एंड कॉलेज एप्लीकेशंस में भी, तो आज ही जाएं ontariovirtualschool.ca पर फॉर ऑल द इंफॉर्मेशन ontariovirtualschool.ca। ग्रीटिंग्स टू ऑल माय क्लाइंट्स, शेयरहोल्डर्स एंड सपोर्टर्स, रीमैक्स स्पेशलिस्ट TJ Mully रिपोर्टिंग अगेन,
And I want everybody to know that we have a great opportunity coming up for anybody that's considering on buying within new construction. We have over 20 projects available to us located all across the GTA, from investment opportunities to ready to move in opportunities. Get in contact with me today at 416-315-4668 or stay tuned on my social media and you'll be able to see each and every single one of these projects individually. Thank you. You confused with so many options for your insurance needs? Insurance Tiger deals with top insurers for all of your home, auto, and business insurance needs. Worried about life insurance? Insurance Tiger finds solutions from less than $1 a day. Parents or relatives visiting Canada? Don't worry. We find the best deal for you on Super Visa and medical insurance. Buy online at www.insurancetiger.com. ਕਾਰੋਬਾਰ 'ਚ ਰੈਗੂਲਰ ਆਇਲ ਚੇਂਜ ਦੀ ਟੈਨਸ਼ਨ ਤਾਂ ਹਮੇਸ਼ਾ ਰਹਿੰਦੀ ਹੈ, ਪਰ ਕੁਇਕ ਟਰੱਕ ਲਿਊ ਪ੍ਰੋਵਾਈਡ ਕਰਦੇ ਨੇ ਫਾਸਟ ਤੇ ਰਿਲਾਇਬਲ ਸਰਵਿਸ। ਸਟੇਟ ਆਫ ਦਾ ਆਰਟ ਇਨਫਰਾਸਟ੍ਰਕਚਰ ਦੇ ਨਾਲ ਅਸੀਂ OEM ਰეკਮੈਂਡਡ ਪ੍ਰੋਡਕਟਸ ਹੀ ਯੂਜ਼ ਕਰਦੇ ਹਾਂ। ਕੰਪਲੀਟ ਆਇਲ ਚੇਂਜ ਸੋਲੂਸ਼ਨਸ, ਫਿਲਟਰਸ ਤੇ ਹਰ ਤਰ੍ਹਾਂ ਦੀ ਟਰਾਂਸਮਿਸ਼ਨ ਸਰਵਿਸ। ਸਾਡੇ ਵੱਲੋਂ ਕੀਤੇ ਜਾ ਰਹੇ ਕੁਆਲਿਟੀ ਵਰਕ ਨੂੰ ਤੁਸੀਂ ਕੋਲ ਖੜ ਕੇ ਦੇਖ ਸਕਦੇ ਹੋ, ਕਿਉਂਕਿ ਟਰੱਕਿੰਗ ਕਾਰੋਬਾਰ 'ਚ ਟਾਈਮ ਹੀ ਪੈਸਾ ਹੈ ਤੇ ਅਸੀਂ ਇਹ ਗੱਲ ਸਮਝਦੇ ਹਾਂ। ਕੁਇਕ ਟਰੱਕ ਲਿਊਬ। This part of the program is sponsored by Pankaj Monga for all your financial needs. Mera contact number hai 416-907-4420 and meri website hai pankajmonga.com. Shauk hai nawabon ka aur mehfilon ki jaan hai. Munh mein jo ras khol de, yahi to iski pehchan hai. Zaika hai rawaiti aur khushboo bemisaal hai, kabhi meetha kabhi khushboodar aur kabhi saumph sipari ki bharmar hai. Mehman nawazi ka jo aakhri paydan hai, saanson ko mehka de labon ko jo kar de laal, yahi to babu ka paan hai. Aur paan hi nahi, faluda, ice cream aur shawarma bhi hai dastiyab. To tashreef laaye hamari kisi bhi branch pe. ਬਾਬੂ ਪਾਨ ਟੇਸਟ ਨਾਨ ਸਟਾਪ। ਜਿਵੇਂ ਜਿਵੇਂ ਕਾਰੋਬਾਰ ਦੁਬਾਰਾ ਖੁੱਲਦੇ ਜਾ ਰਹੇ ਹਨ, ਸਰੀਰਕ ਦੂਰੀ ਦਾ ਅਭਿਆਸ ਜਾਰੀ ਰੱਖੋ ਅਤੇ ਆਪਣੇ ਹੱਥ ਅਕਸਰ ਧੋਵੋ। Paper published every Tuesday. इनके खाने में है कुछ खास। अगर आप भी खाना चाहते हैं लजीज खाना, तो आज ही जाएं इंडिया टेस्ट। 3 लोकेशन टू सर्व यू, मार्कहम, रामटन एंड मिसिसागा।
आज ही जाएं मिसिसागा, 3075 अर्जेंटिया रोड, मिसिसागा। स्पेशल लार्ज बुफे, 300 सीटिंग, 60 पीपल प्राइवेट रूम फॉर स्मॉल गैदरिंग्स और पार्टी। डोंट मिस द फ्लेवर ऑफ फूड। आज ही जाएं इंडिया स्टेज। कॉल करें फॉर रिजर्वेशन एट 905। यू आर वॉचिंग चैनल वाई, चैनल वाई, अ साउथ एशियन कैनेडियन चैनल। चैनल वाई दा देख रहे सारे दर्शकों का एक बार फिर तो स्वागत है। तुसी साडा सैगमेंट जिहड़ा है सारा इंजॉय किया, देखिया और बकायदा जी तुहाडे मैसेज जिहड़े आ वो आ रहे हैगे आ फोन नंबर दे उत्ते, और तुहाडा सारयां दा बहुत बहुत धन्यवाद। बिल्कुल जी, साडी सदा ही कोशिश हुंदी है कि असी इत्थे दे साडे जो साडे लोकल इशूज़ हैगे आ, खास तौर दे उत्ते मैं सारे ही तकरीबन जदों दा इह पैंडेमिक शुरू होया, जदों दी मार्च दी इह अनाउंसमेंट हुई आ, उदों तों लै के अजे तक एक भी प्रोग्राम जिहड़ा ना पोलिटिक्स दे उत्ते ना इकोनोमी दे उत्ते 100% तकरीबन प्रोग्राम जिहड़े आ, 100% प्रोग्राम जिहड़े आ प्राउडली मैं कह सकदा कि फ्राइडे दे जिहड़े आ असी डेडिकेट कीते आ कि कम्यूनिटी दे विच असी अवेयरनैस कंपेन दा हिस्सा बणीए। सो चाहे उहदे विच साडे डॉक्टर्स होण, चाहे साडे फैमिली फिजिशियन होण, चाहे साडे आर्योवैद वाले साडे सिखों साहब होण, चाहे उहदे विच साडी कम्यूनिटी दे जिहड़े एक्टिविस्ट धर्मपाल सिंह होणी, जां साडे लोकल एमपी साहिबान, एमपीपी साहिबान, ऑफिशियल्स जिहड़े हैगे आ, असीं उहनां नूं तुहाडे रूबरू कीता तां जो तुहाडे जो जो समें दे नाल तुहाडे सवाल होण तो उहनां दे जवाब दे सकण, और जो जो कुछ अवेयरनैस असीं फील करदे हां कि इस वेले आह चीज़ दे उत्ते अवेयरनैस कंपेन चलाउण दी लोड़ आ, धर्मपाल सिंह होणी सानूं गाइड करदे आ, असीं इहनां दे नाल सलाह मशवरा करदे हां, और फिर जिहड़ी तुहाडी कचहरी दे विच लै के आउंदे आ। जिवें हुणे ही नंबरस आए सी कि पील दे विच जिहड़ा इह स्प्रैड वध रिहा, उहदे विच खास तौर दे उत्ते जिथे साडी साउथ एशियन पंजाबी भाईचारे दी पापूलेशन आ उहनां पोस्टल कोडां दे विच वध रिहा, तां असीं इकदम जिहड़ा जदों धर्मपाल सिंह उहनां दा फोन आया कि असीं इहदे बारे जिहड़ी अवेयरनैस कंपेन चलाईए, तां असीं डेफिनेटली इहनां नूं कहा कि आओ भाई मोस्ट वेलकम, इहदे विच साडी कम्यूनिटी नूं लोड़ आ, समें दी मंग आ, और बकायदा इहनां दी टीम इन्नी वधिया आ जिहदे विच चाहे सिखों साहब होण, चाहे धर्मपाल सिंह होनी, चाहे साडे नाल हुण डॉक्टर सुखदेव सिंह जी साडे नाल जुड़ चुके आ, और डॉक्टर सुखदेव सिंह उहनां नूं तकरीबन तुसीं 4 कु वीक पहलां वी प्रोग्राम दे उत्ते सुणिया सी, 5 कु वीक पहलां, और उदों बाद जिहो जिहा हुंगारा तुसीं दित्ता उहनां नूं काबले तारीफ है। मेरा ख्याल जिहड़ा उह उहनां दे जवानी सुणदे आ कि जदों लास्ट उहनां ने प्रोग्राम कीता सी, उदों बाद जिहड़ा उहनां नूं किहो जिहा रिस्पोंस मिलिया, किन्ने क लोकां ने अवेयरनैस लई उहनां कोलों जानकारी लैण लई फोन कीते, सब कुछ किया, वो बारे उन्होंने जबानी जी उन्होंने को इनफॉर्मेशन लवेंगे। प्रोग्राम के पहला वेलकम बैक करते हैं धर्मपाल सिंह जी का। धर्मपाल सिंह जी वेलकम बैक। बहुत बहुत धन्यवाद जी। तरन फिर तो वाहिगुरु जी का खालसा वाहिगुरु जी। नाल ही वेलकम करना चाहुंदे जी नन अदर दैन साडे इत्थे तुसी पहला भी मिल चुके हैं, और बहुत ही एक अहम शख्सियत साडी वाई मीडिया दे भी मैं तां कहूंगा इस प्लेटफॉर्म दी शान ने, और बकायदा साडी डास्ट जिहड़ी ड्रग अवेयरनैस सोसाइटी ऑफ टोरंटो आ उहदे अणथक वॉलंटियर ने, और लाइफ लोंग एक्सपीरियंस लैके अपने एक्सपीरियंस बेस्ड एनालिसिस सारा जिहड़ा पूरी उहदी सर्वेखण करके उहदा एनालिसिस करके उहदा पड़चोल करके तुहाडी रूबरू हुंदे आ डॉक्टर सुखदेव सिंह जी। आओ प्रोग्राम दे विच उहनां दा वी वेलकम करदे आ। डॉक्टर साहब वाहिगुरु जी का खालसा वाहिगुरु जी की फतेह। वाहिगुरु जी की फतेह। वाही चैनल दे श्रोतियां नूं सारयां नूं वाहिगुरु जी का खालसा वाहिगुरु जी की फतेह। और जिवें संगत साहब जी ने कहा है पिछली वारी जो प्रोग्राम कीता सी उस तों बाद कमाल दा रिस्पोंस आया, और क्योंकि असीं गलती दे नाल नंबर दे चुके सां कोई 555 कॉल्स आईयां, फिर मैं 10-10 कॉल्स करके उस सारियां ने सारियां रिप्लाई कीता, कोई अमेरिका तों, बहुत सारियां अमेरिका तों, उस तों भी ज्यादियां कैनेडा तों, कई कई जगह दे तों, मतलब हुण मेरे ज़हन च नहीं है। 555 कॉल्स, 555 जी, 555 जी कॉल्स। My God, सारा मेरा फोन ही रेड हो गया सी जी, मैं हैरान सा कि ये रेड क्यों हो गया, मैं समझा कोई नुक्स पै गया इनू क्योंकि जिसले सारा रेड रेड हो गया ना जी, मैं समझा कि इनू कोई नुक्स पै गया। बाद च मैनू बच्चा कहना नहीं अंकल जी ये तुहाडियां अनअटेंडेड कॉल्स ने, इन्हां नू तुसी अजे कॉल बैक करना वा। डॉक्टर साहब मैनू तकरीबन 22-23 कॉलां मैनू उस वीकेंड दे उत्ते मैनू आईयां, ठीक है जी, और ज्योति रोड़ा नू जुदियां कॉल आईयां 555, दैट्स हैरानीजनक नंबर, ये तां इक हां जी बहुत बिग नंबर जी, मैं ते आप बड़ा हैरान सा, और संगत ने ऑडियंस कह रहे हैं जी अपना बूस्ट दो अपनी इम्यून सिस्टम नू वॉक करके, उस तरह डॉक्टर साडी डास्ट नू बूस्ट दिंदे आ। बिल्कुल हाँ जी डॉक्टर साहब, चीज है जी। हाँ जी संगत साहब, इस तरह है कि इस वेले आप हम सीधे गल पे आईए कि लोगों के मन के
मैं थोड़ा जिहा एक्सपीरियंस शेयर कर दिया कि पहले लोग सोचते सी भी अलकोहल जी है ना चोरी छिपे विकती सी ते मुड़के ओपन कर दी गई लीगलाइज कर दी गई ठीक है जी। तो लोगों ने सोचा कि गवर्नमेंट चंगी चीज में लीगलाइज कर दी है कोई गल नहीं। उस तो बाद मैरुआना की गल आई तो पहले लोग छिप के करते मुड़के जिस वे लीगलाइज हुई मैरुआना तो उस वे लोगों ने समझा कि यह चंगी चीज है इन खाओ ठीक है। तवीत इन्हों की हूं बनी हुई है लोग यह सोचने लग पे कि हूं गवर्नमेंट ने ओपन कर दिता है हूं कोविड का कोई डर नहीं है कोरोना का कोई डर नहीं है तो तुम आम मिक्सअप होवो कोई प्रिकॉशन लैन की लड़ नहीं खाओ पीओ फूड भी खाओ ओ करो ये करो। तो उस संबंध में मेरे पास चार केस कंसल्टेशन लिए आए कोशिश कर रहे मैं लगा हो रहा मैं इन्हें प्रिकॉशन ले रहा सा बड़े सोहने लंघे तो बड़े खुश हो भी डॉक्टर साहब ने तो कमाल कर दी तीन महीने साढ़े तीन महीने कोई भी केस नहीं होया ठीक है। जिस वे चार केस आ गए तो वह बड़े हैरान हुए कहते डॉक्टर साहब ये की भाणा वापरिया मैं कहा लेट मी स्टडी एंड आई विल टेल यू। मैं जरा 55 साल का केस जो हॉस्पिटलाइज वाइफ ने इंटरव्यू किया क्योंकि उत्थे तो जा नहीं सकते हॉस्पिटल चो कला मूह चुक के पिया वा ऑक्सीजन लगी उन्हू गल भी नहीं कर सकता। तो उन्होंने वाइफ ने इन्होंने दसिया जी भी इन्होंने शुरू तो ही मतलब जी है आदत आ शाम पैग ठोक के लाने चार पांच पैग लाने सवेरे भी उठ के ला लेंगे कई बार जान लगे। अच्छा जी सवेरे भी हाँ जी हाँ जी। तो फिर मैं समझ गया एकदम मैं क्या कि जोर हो चुका है इन्हों की अंदरली राम कार जी इस तो ज्यादा बर्दाश्त नहीं कर सकी और हूँ इन्होंने खाना पीना भी मैं पता लग चुका उन्होंने नॉन वेज फूड इधरों उधरों मंगवाया दो नौजवानों के नाल भी दो दिन शेयर किया उत्थे बैठ के इंडस्ट्री ची। अच्छा जी फैक्ट्री दे विच ही। अच्छा जी तो उन्होंने दोवों का भी पॉजिटिव आया क्योंकि उन्होंने सारे का करवाया फिर 45 एम्पलाइज ने उन्होंने 45 अच्छा जी हाँ हाँ। सारे उन्होंने इन्वेस्टिगेशन लिए भेजा भी टेस्ट करा के आओ ठीक है। तो बाकी सारे नैगेटिव ते चार केस पॉजिटिव दो दा ते असी इन्हां दा इंज लभ लिया कि इहदे नाल उन्हां बैठ के खाधा ठीक है एक दूसरे दे नाल हाँ जी हाँ जी। तो इहनू इहनू जिहड़ा हैगा इहनू इस करके हो गया भी इहदा इम्यून सिस्टम कमजोर सी पहलों इहनू होया ते 5-6 दिनां बाद जदों हॉस्पिटलाइज हो गया तो उस तो बाद उन्होंने भी हो गया। ਇਹਦਾ ਮਤਲਬ ਜਿਹੜੇ ਫੂਡ ਦੇ ਪੈਕਟ ਸਨ ਜਿਹਦੇ ਵਿੱਚ ਉਹ ਪੈਕੇਜ ਕੀਤੀ ਸੀਗੀ ਨਾਨ ਵੈਜ ਫੂਡ ਉਹਦੇ ਨਾਲ ਕੁਛ ਲੱਗਾ ਸੀ ਠੀਕ ਹੈ ਠੀਕ ਹੈ ਠੀਕ ਹੈ। ਕਿਉਂਕਿ ਫੂਡ ਤਾਂ ਅਸੀਂ ਬੋਇਲ ਕਰ ਲਿਆ ਉਹਨੂੰ ਬਰਨ ਕਰ ਲਿਆ ਉਹਨੂੰ ਮਤਲਬ ਜਿਹੜਾ ਪੂਰਾ ਸੇਕ ਦੇ ਦਿੱਤਾ ਤੇ ਉਹਦੇ ਚੋਂ ਵਾਇਰਸ ਮਰ ਗਿਆ ਠੀਕ ਹੈ ਠੀਕ ਹੈ ਹਾਂ। ਹੈਰਾਨੀ ਵਾਲੀ ਗੱਲ ਹੈ ਕਿ ਫਿਰ ਵਾਇਰਸ ਆ ਕਿੱਥੋਂ ਗਿਆ। ਵੈਰੀ ਟਰੂ ਜੀ ਵੈਰੀ ਟਰੂ ਹਾਂ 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 ਹਾਂ। ਫਿਰ ਉਹਦਾ ਮਤਲਬ ਇਹ ਹੈ ਕਿ ਜਿਹੜੇ ਉਹ ਪੋਲੀਥੀਨ ਬੈਗਸ ਸਨ ਕੰਟੇਨਰ ਸਨ ਬਾਕਸਸ ਸਨ ਨਾਨ ਵੈਜ ਵਾਲੇ ਫੂਡ ਵਾਲੇ ਇਟ ਵਾਜ਼ ਵਿਦ ਦੈਮ ਕਿਉਂਕਿ ਇਹ 48 ਆਵਰਸ ਵਾਸਤੇ ਸਟਿਕ ਕਰਦਾ ਤੇ ਲਾਈਵ ਰਹਿੰਦਾ ਹੈ ਜਿਹੜਾ ਕਰੋਨਾ ਹੈ ਠੀਕ ਹੈ ਜੀ। ਸੋ ਉਹਨੂੰ ਉੱਥੋਂ ਹੋਇਆ ਗਾਂ ਦੋ ਨੌਜਵਾਨਾਂ ਨੂੰ ਇਹਦੇ ਨਾਲੋਂ ਹੋਇਆ ਈਵਨ ਇਹ ਵੀ ਪਤਾ ਲੱਗਿਆ ਵੀ ਬਾਅਦ ਦੇ ਵਿੱਚ ਜਿਹੜਾ ਕੋਕ ਪੀਤਾ ਉਹ ਸ਼ੇਅਰ ਕੀਤਾ ਸਾਰਿਆਂ ਨੇ ਮਤਲਬ ਇੱਕ ਦੂਸਰੇ ਨੂੰ ਮੂੰਹ ਲਾ ਕੇ ਪੀਤਾ ਕੈਨ ਨੂੰ ਠੀਕ ਹੈ ਜੀ। ਇੱਕ ਚੌਥਾ ਕੇਸ ਉਹਨਾਂ ਦਾ ਆਇਆ ਤੇ ਉਹਦੇ ਬਾਰੇ ਪਤਾ ਲੱਗਾ ਕਿ ਪਹਿਲਾਂ ਉਸ ਲੇਡੀ ਨੂੰ ਉਹਦੇ ਹਸਬੈਂਡ ਡਰੌਪ ਕਰਦੇ ਸਨ ਕਾਰ ਦੇ ਵਿੱਚ ਜਦੋਂ 3 ਮਹੀਨੇ ਕੁਛ ਨਹੀਂ ਹੋਇਆ ਤੇ ਰੀਸੈਂਟਲੀ ਇਨ ਦੀ ਲਾਸਟ 10-15 ਡੇਜ਼ ਜਦੋਂ ਦਾ ਖੁੱਲ ਗਿਆ ਉਹਨੇ ਸੀ ਸਟਾਰਟਡ ਕਮਿੰਗ ਔਨ ਦੀ ਬੱਸ ਪਬਲਿਕ ਟਰਾਂਸਪੋਰਟ ਸੋ ਉਹਨੂੰ ਪਬਲਿਕ ਟਰਾਂਸਪੋਰਟ ਚੋਂ ਹੋਇਆ ਠੀਕ ਹੈ ਜੀ। ਸੋ ਇਹ ਜਿਹੜੀ ਚੀਜ਼ ਆ ਇਹ ਨੋਟ ਕਰਨ ਮੇਰੇ ਕੋਲ ਤੇ ਚਲੋ ਬੜਾ ਥੋੜਾ ਜਿਹਾ ਡੇਟਾ ਹੈ ਪਰ ਹੈ ਬੜਾ ਹੀ ਇੰਪੋਰਟੈਂਟ ਆ ਕਰੋਨਾ ਦੇ ਬਾਰੇ ਅਸੀਂ ਅਜੇ ਸਾਲ ਦੋ ਸਾਲ ਕੋਈ ਗਰੰਟੀ ਨਹੀਂ ਲੈ ਸਕਦੇ ਕਿ ਅਸੀਂ ਇੱਥੇ ਖਤਰੇ ਤੋਂ ਬਾਹਰ ਹਾਂ। ਇਸ ਕਰਕੇ ਸਾਨੂੰ ਜੋ ਪਹਿਲੇ 3 ਮਹੀਨੇ ਅਸੀਂ ਪ੍ਰੀਕੋਸ਼ਨਸ ਲਏ ਆ ਉਹ ਹੀ ਪ੍ਰੀਕੋਸ਼ਨਸ ਜਿਹੜੇ ਆ ਸਾਨੂੰ ਲੈਣੇ ਪੈਣੇ ਆ ਤਾਂ ਜਾ ਕੇ ਸਾਡੀ ਜਿਹੜਾ ਸਿਸਟਮ ਹੈ ਉਹ ਠੀਕ ਰਹਿ ਸਕਦਾ ਹੈ। ਹੁਣ ਆਪਾਂ ਆਈਏ
ਇਹ ਕੀ ਪ੍ਰੀਕਾਸ਼ਨਸ ਲੈਣੇ ਆ, ਠੀਕ ਹੈ ਜੀ। ਬਹੁਤ ਸਾਰੀਆਂ ਪ੍ਰੀਕਾਸ਼ਨਸ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਹੱਥ ਸਾਫ ਕਰਨੇ ਚਾਹੀਦੇ ਆ, ਚੰਗਾ ਫੂਡ ਖਾਣਾ ਚਾਹੀਦਾ ਹੈ, ਸੋਸ਼ਲ ਡਿਸਟੈਂਸ ਰੱਖਣਾ ਚਾਹੀਦਾ ਹੈ, ਗਲਵਜ਼ ਪਹਿਨਣੇ ਚਾਹੀਦੇ ਆ, ਮਾਸਕ ਪਹਿਨਣਾ ਚਾਹੀਦਾ। ਪਰ ਇਹਦੇ ਨਾਲ ਕੁਛ ਹੋਰ ਵੀ ਪ੍ਰੀਵੈਂਟਿਵ ਹੈ ਜਿਹੜਾ ਕਿ ਬੜਾ ਇੰਪੋਰਟੈਂਟ ਆ ਜੀ। ਉਹ ਇਹ ਆ ਕਿ ਨਾ ਤਾਂ ਸਾਨੂੰ ਆਮ ਜ਼ੁਕਾਮ ਲੱਗੇ ਤੇ ਨਾ ਸਾਡਾ ਪੇਟ ਖਰਾਬ ਹੋਵੇ ਜੀ। ਆਮ ਜ਼ੁਕਾਮ ਨਾ ਲੱਗੇ ਤੇ ਉਹਦਾ ਤੋੜ ਹੈਗਾ ਏ ਸਟੀਮਿੰਗ, ਭਾਫ਼ ਲੈਣੀ। 3 ਤੋਂ 5 ਮਿੰਟ ਸਵੇਰੇ ਤੇ ਸ਼ਾਮ ਨੂੰ ਭਾਫ਼ ਦਾ ਲੈਣਾ ਅਤਿ ਜ਼ਰੂਰੀ ਆ। ਤੇ ਕਿਸੇ ਸੱਜਣ ਨੇ ਵਿੱਚ ਸਵਾਲ ਕੀਤਾ ਸੀ ਮੈਨੂੰ ਫੋਨ ਦੇ ਉੱਤੇ ਵੀ ਡਾਕਟਰ ਸਾਹਿਬ ਕੋਈ ਡਾਕਟਰ ਇਹਦੇ ਬਾਰੇ ਕੀ ਦੱਸਦੇ ਆ। ਮੈਂ ਕਿਹਾ ਡਾਕਟਰਾਂ ਦੀ ਗੱਲ ਡਾਕਟਰਾਂ ਨੇ ਕਰ ਲਈ, ਫਿਲਹਾਲ ਤੈਨੂੰ ਸਾਇੰਟਿਸਟ ਜੋ ਦੱਸ ਰਿਹਾ ਉਹ ਸੁਣ ਲਾ ਤੂੰ। ਮੈਂ ਕਿਹਾ ਸਾਡੇ ਅੰਦਰ ਹੈਗੇ ਆ ਗਲ ਦੇ ਵਿੱਚ ਟੌਨਸਿਲਸ ਨੇ ਜਿਹੜੇ ਕਿ ਇਮਿਊਨ ਔਰਗਨ ਨੇ, ਜਿਹਨਾਂ ਨੂੰ ਗਲੇ ਵੀ ਕਹਿ ਦਿੰਦੇ ਆ, ਨਾ ਗਲੇ ਪੱਕ ਗਏ ਫਲਾਣੇ ਦੇ, ਜਿਸ ਵੇਲੇ ਅਸੀਂ ਮੂੰਹ ਖੋਲੀਏ ਤੇ ਉਹ ਪਿੱਛੇ ਦਿਸਦੇ ਵੀ ਆ, ਜਿੱਥੇ ਉਹ ਕਾਂ ਜਿਹਾ ਹੁੰਦਾ ਉਹਦੇ ਆਲੇ ਦੁਆਲੇ ਪਏ ਹੁੰਦੇ। ਤੇ ਉਹ ਜਿਹੜੇ ਟੌਨਸਿਲਸ ਨੇ ਉਹ ਸਾਡਾ ਇਮਿਊਨ ਔਰਗਨ ਨੇ, ਜਿਸ ਵੇਲੇ ਅਸੀਂ ਭਾਫ਼ ਲੈਂਦੇ ਹਾਂ ਤੇ ਉਹ ਜਿਹੜੇ ਐਕਟੀਵੇਟ ਹੁੰਦੇ ਆ, ਜਿਸ ਵੇਲੇ ਐਕਟੀਵੇਟ ਹੁੰਦੇ ਆ, ਐਕਟੀਵੇਟ ਹੋ ਕੇ ਤੇ ਉਹ ਕੀ ਕਰਦੇ ਆ ਵੀ ਇੱਕ ਖਾਸ ਕਿਸਮ ਦੀ ਐਂਟੀਬਾਡੀ ਜਿਹੜੀ ਕਿ ਕੋਰੋਨਾ ਨੂੰ ਮਾਰ ਸਕਦੀ ਹੈ ਜਾਂ ਕਿਸੇ ਵੀ ਬੈਕਟੀਰੀਆ ਜਾਂ ਵਾਇਰਸ ਨੂੰ ਮਾਰ ਸਕਦੀ ਹੈ ਜਾਂ ਫੰਗਸ ਨੂੰ ਮਾਰ ਸਕਦੀ ਹੈ, ਕਿਉਂਕਿ 4 ਚੀਜ਼ਾਂ ਹੈ ਜਿਹੜੀਆਂ ਸਾਨੂੰ ਇਨਫੈਕਸ਼ਨ ਕਰਦੀਆਂ, ਮੋਸਟ ਬੈਕਟੀਰੀਆ ਨੇ, ਵਾਇਰਸਿਸ ਨੇ, ਪ੍ਰੋਟੋਜ਼ੋਆ ਨੇ ਤੇ ਫੰਗਸ ਆ, ਠੀਕ ਹੈ ਜੀ। ਠੀਕ ਹੈ ਜੀ। ਇਹ 4 ਚੀਜ਼ਾਂ ਨੂੰ ਆਈ ਜੀ ਏ ਨਾਂ ਦੀ ਐਂਟੀਬਾਡੀ ਜਿਹੜੀ ਉੱਥੇ ਪੈਦਾ ਹੁੰਦੀ ਆ, ਉਹ ਫਿਰ ਸਾਰੇ ਸਾਡੇ ਇਸ ਭਾਫ਼ ਦੇ ਨਾਲ ਫੈਲ ਜਾਂਦੀ ਹੈ ਸਾਰੀ ਸਰਫੇਸ ਦੇ ਉੱਤੇ, ਪੈਸੇਜ ਦੇ ਵਿੱਚ ਟ੍ਰੈਕੀਆ ਤੱਕ, ਜਿਹੜਾ ਸਾਡਾ ਮਤਲਬ ਜਿਹੜਾ ਟ੍ਰੈਕੀਆ ਦਾ ਮਤਲਬ ਜਿੱਥੋਂ ਜਿਹੜੀ ਪਾਈਪ ਜਾਂਦੀ ਹੈ ਨਾ ਅੰਦਰ ਸਾਡੇ ਗਲੇ ਤੋਂ ਗਾਂਹ ਲੰਗਸ ਨੂੰ, ਠੀਕ ਹੈ ਜੀ, ਉਹ ਹਵਾ ਵਾਲੀ ਪਾਈਪ ਤੱਕ ਉਹ ਜਿਹੜੀ ਆਈ ਜੀ ਏ ਆ ਐਂਟੀਬਾਡੀ ਉਹ ਫੈਲ ਜਾਂਦੀ ਆ। ਤੇ ਜਿਸ ਵੇਲੇ ਫੈਲ ਜਾਂਦੀ ਆ ਤੇ ਉਹ ਮੋਇਸਟ ਸਰਫੇਸ ਉਹਨੂੰ ਮਿਲ ਜਾਂਦੀ ਆ ਸਟੀਮ ਕਰਕੇ ਜੀ। ਜੇ ਮੋਇਸਟ ਨਾ ਹੋਵੇ ਤੂੰ ਐਕਸ਼ਨ ਨਹੀਂ ਕਰ ਸਕਦੀ, ਐਕਸ਼ਨ ਨਾ ਕਰੇ ਤੂੰ ਫਿਲ ਨਹੀਂ ਕਰ ਸਕਦੀ। ਸੋ ਉਸ ਕਰਕੇ ਉਹਨੂੰ ਦੱਸਿਆ ਵੀ ਭਾਈ ਇਹ ਜਿਹੜਾ ਇੰਨੀ ਕੁ ਜ਼ਰੂਰੀ ਆ ਵੀ ਤੇਰੇ ਕੋਲ ਚੀਜ਼ ਪਈ ਆ, ਪੈਸੇ ਪਏ ਆ, ਪਰ ਤੂੰ ਖਰਚ ਨਹੀਂ ਸਕਦਾ, ਇਸੇ ਤਰ੍ਹਾਂ ਐਂਟੀਬਾਡੀ ਜੇ ਬਣ ਨਹੀਂ ਜਾਵੇ ਤੇ ਉਹਨੂੰ ਵਰਤਣ ਲਈ ਸਰਫੇਸ ਮੋਇਸਟ ਚਾਹੀਦੀ ਆ। ਤੇ ਇੱਥੇ ਹਾਲਾਤ ਇਹੋ ਜਿਹੇ ਆ ਵੀ ਲੋਕਾਂ ਦੇ ਗਲੇ ਵੈਸੇ ਹੀ ਖੁਸ਼ਕ ਰਹਿੰਦੇ ਆ, ਇਸੇ ਕਰਕੇ ਅਸੀਂ ਆਪਣੇ ਘਰਾਂ ਦੇ ਵਿੱਚ ਕੁਛ ਨਾ ਕੁਛ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਜਿਹੜੀ ਹੈਗੀ ਆ ਮੋਇਸਚਰ ਰੱਖੀਏ, ਠੀਕ ਹੈ। ਇਹ ਬੜੀ ਜ਼ਰੂਰੀ ਹੈ, ਮੋਇਸਚਰ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਹੈ, ਕਿਉਂਕਿ ਨਹੀਂ ਤਾਂ ਉਹ ਫਿਰ ਐਂਟੀਬਾਡੀ ਐਕਟ ਨਹੀਂ ਕਰ ਸਕਦੀ। ਨੰਬਰ 2, ਦੂਸਰਾ ਇਹਦਾ ਰੈਸ਼ਨਲ ਜਾਂ ਪ੍ਰਿੰਸੀਪਲ ਇਹ ਹੈ ਕਿ ਸਾਡੇ ਸਾਰੇ ਹੀ ਇਸ ਪੈਸੇਜ ਦੇ ਵਿੱਚ ਚਿੱਟੇ ਰੰਗ ਦੇ ਸੈੱਲ ਦੱਬੇ ਹੋਏ ਆ, ਕੁਦਰਤ ਨੇ ਰਾਮਕਾਰ ਦਾ ਹਿੱਸਾ ਨੇ ਉਹ ਜੀ। ਇੱਕ ਦੇ ਵੱਡਾ ਔਰਗਨ ਹੋ ਗਿਆ ਨਾ, ਤੇ ਫਿਰ ਛੋਟੇ ਛੋਟੇ ਔਰਗਨ ਨੇ, ਸਮਝ ਲਓ ਤੁਸੀਂ ਉਹਨਾਂ ਨੂੰ ਲਿੰਫ ਨੋਡਿਊਲਸ ਕਹਿੰਦੇ ਆ, ਢੇਰੀਆਂ ਲੱਗੀਆਂ ਚਿੱਟੇ ਸੈੱਲਾਂ ਦੀਆਂ, ਸਾਰੇ ਐਕਟੀਵੇਟ ਹੋ ਜਾਂਦੇ ਆ, ਐਕਟੀਵੇਟ ਹੋ ਕੇ ਤੇ ਉਹ ਇਸੇ ਐਂਟੀਬਾਡੀ ਨੂੰ ਹੋਰ ਬਣਾਉਂਦੇ ਆ। ਇਸ ਕਰਕੇ ਜਿਹੜਾ ਕੋਵਿਡ ਜਿਸ ਵੇਲੇ ਆਉਂਦਾ ਹੈ, ਇਹ ਫਿਜ਼ੀਓਲੋਜੀ ਪਤਾ ਲੱਗੀ ਹੈ ਕਿ ਇਹ ਤਕਰੀਬਨ 6 ਤੋਂ 8 ਘੰਟੇ ਇੱਥੇ ਰੈਸਟ ਕਰਦਾ ਹੈ। ਹਾਂਜੀ, ਠੀਕ ਹੈ। ਇਸ ਰੈਸਟ ਦੇ ਵਿੱਚ ਇਹ ਕੀ ਕਰਦਾ ਹੈ ਕਿ ਆਪਣੇ ਜਿਹੜੇ ਤੁਹਾਨੂੰ ਪਿੰਗਲੇ ਜੇ ਦਿਖਾਏ ਜਾਂਦੇ ਆ ਨਾ, ਹਾਂਜੀ, ਉਹ ਏਸ ਪ੍ਰੋਟੀਨ, ਉਹਦਾ ਨਾਂ ਹੈ ਏਸ ਪ੍ਰੋਟੀਨ, ਏਸ 2 ਪ੍ਰੋਟੀਨ, ਠੀਕ ਹੈ ਜੀ। ਉਹ ਇਹ ਆਪਣੇ ਬਣਾਉਂਦਾ ਵਾ ਹਿਊਮਨ ਦੇ ਸੈੱਲਾਂ ਦੀ ਹੈਲਪ ਨਾਲ, ਗਲੇ ਦੇ ਸੈੱਲਾਂ ਦੀ ਹੈਲਪ, ਉਸ ਤੋਂ ਬਿਨਾਂ ਇਹ ਥੱਲੇ ਨਹੀਂ ਜਾ ਸਕਦਾ ਤੇ ਅੱਗੇ ਐਕਸ਼ਨ ਨਹੀਂ ਲੰਗਸ ਦੇ ਉੱਤੇ ਕਰ ਸਕਦਾ। ਸੋ ਜਦੋਂ ਅਸੀਂ ਹਰ 6-7 ਘੰਟੇ ਬਾਅਦ ਸਵੇਰੇ ਸ਼ਾਮ ਜਾਂ 10 ਘੰਟੇ ਬਾਅਦ ਰੋਜ਼ ਕਰੀ ਜਾਵਾਂਗੇ ਸਟੀਮ, ਤਾਂ ਉਹ ਜਿਹੜੀ ਐਂਟੀਬਾਡੀ ਉਹ ਸਦਾ ਹੀ ਸਾਡੇ ਰਹੇਗੀ ਤੇ ਇਹਨੂੰ ਮਾਰਦੀ ਰਹੇਗੀ ਰੋਜ਼, ਪਰ ਨਾ ਹੀ ਕੋਈ ਹੋਰ ਕਿਸੇ ਕਿਸਮ ਦਾ ਜ਼ੁਕਾਮ ਹੈ ਜਿਹੜਾ ਫਲੂ ਆ ਉਹ ਵੀ ਸਾਨੂੰ ਟੱਚ ਕਰ ਸਕਦਾ। ਸੋ ਇਸ ਕਰਕੇ ਇਹ ਬੜਾ ਹੀ ਵੱਡਾ ਸਾਇੰਟਿਫਿਕ ਪ੍ਰੀਕੋਸ਼ਨ ਆ ਕਿ ਅਸੀਂ ਮਤਲਬ ਜਿਹੜੇ ਆ ਕਰੋਨਾ ਫਰੀ ਜਾਂ ਜ਼ੁਕਾਮ ਫਰੀ, ਜਿੰਨਾ ਮਰਜ਼ੀ ਮੌਸਮ ਖਰਾਬ ਹੋਵੇ ਅਸੀਂ ਰਹਿ ਸਕਦੇ ਹਾਂ। ਨੰਬਰ 2 ਜੀ, ਗਲੇ ਵਾਲੇ ਪਾਸੇ ਅਸੀਂ ਗਾਰਗਲਸ ਕਰ ਸਕਦੇ ਹਾਂ ਜੀ, ਗਰਮ ਪਾਣੀ ਦੇ 2 ਘੁੱਟ ਅੰਦਰ ਲੰਘਾ ਸਕਦੇ ਹਾਂ ਜੀ, ਔਰ ਦਿਹਾੜੀ 'ਚ 3-4 ਵਾਰੀ ਪਾਣੀ ਪੀਣ ਨਾਲ ਜਿਸ ਵੇਲੇ ਇੱਧਰ ਕੋਈ ਵੀ ਸਾਡੇ ਗਲ ਦੇ ਵਿੱਚ ਕਰੋਨਾ ਆ ਜਾਵੇ ਜਾਂ ਕੋਈ ਫਲੂ ਦਾ ਵਾਇਰਸ ਆ ਜਾਵੇ ਜਾਂ ਬੈਕਟੀਰੀਆ ਆ ਜਾਵੇ ਜਾਂ ਫੰਗਸ ਆ ਜਾਵੇ ਹਵਾ 'ਚੋਂ ਕਿਤਿਓਂ, ਤਾਂ ਉਹ ਫਿਰ ਸਾਡੇ ਮਿਹਦੇ ਵਿੱਚ ਨਾਲ ਹੀ ਪਾਣੀ ਦੇ ਲੰਘ ਜਾਂਦੀ ਹੈ। ਅੱਛਾ ਜੀ। ਮਿਹਦੇ ਦੇ ਵਿੱਚ ਲੂਣ ਦਾ ਤੇਜ਼ਾਬ ਬੜਾ ਹੀ ਸਟਰੋਂਗ, HCl ਜਿਹਨੂੰ ਆਪਾਂ ਕਹਿੰਦੇ ਹਾਂ, ਹਾਈਡਰੋਕਲੋਰਿਕ ਐਸਿਡ,
वो प्याज जी पीएच तकरीबन 2.4 के करीब है जां कई वारी 2 भी होंदी है, मतलब कि उंगल भी उहदे विच पाईए ते उंगल भी साडी जिहड़ी सड़ सकदी है, लेकिन स्टमक नहीं जलदा क्योंकि परमात्मा ने उस उहनूं उहदे तों बचाउण लई कुछ उहदे आले दुआले स्टमक ते लाया होया है। ओली डिटेल भी आपां किस वेले गल करांगे। कहण तों भाव है कि जदों असीं वायरस नूं पहलां ही बोच लवांगे हां जी ते सानूं मतलब जिहड़ा हैगा है उह किवें अटैक कर सकेगा। दूसरी गल रही हुण नशे दी, इह सारे वीरां नूं बेनती आ कि जिहड़ियां अगे उह छड्डदे सी ना हवा च तीर जे पई उह लै बणाई मतलब अलकोहल ते बणाई गई आ मतलब तंदरुस्ती लई जी, इह तां शाम नूं पीणी ही चाहीदी है जी, इह तां छिटक मार लैणी चाहीदी है जी, आनंद ही इहदे नाल आउंदा है, आपां पैदा काहदे लई होए आ। उह हुण धूत कतूतियां करदियां छड्डदे नूं बड़ा सुआद वेख लिया, क्योंकि जे कोई अजे तक बचिया है तो वह कुदरत की मेहर न बचिया है। तो आह वेख लो 55 साल का नौजवान ही कहूँ मैं तो, अजे उम्र जी 55 साल इज नथिंग, वह बेचारा ही इज लर्किंग बिटवीन डैथ एंड लाइफ। बिल्कुल औखी डॉक्टर साहब साढ़े जी दो अहम जन्ना कम्यूनिटी दियाँ करम सिंह पूनिया उन्होंने उम्र से सारी 68 साल, ही वॉज ए लाइक वेरी वोकल स्पोक्सपर्सन जी सा एयरपोर्ट के उत्ते लिमोजीन इंडस्ट्री आ उन्होंने लिए बड़ी उन्होंने लॉबी की उन्होंने। और उस तो इलावा एक उत्थे ही होर मुंडा यंग बच्चा, हाँ जी चलो यंग नहीं साडे वर्गा मिडल एज कह लो, हाँ जी 46 ईयर ओल्ड, और उहदी भी जिहड़ी उत्थे डैथ हुई है, सो इहदे विच एज फैक्टर नहीं काउंट करता। बिल्कुल जो तुसीं कह रहे हाँ जी कैरी ऑन। हाँ जी हाँ जी हाँ जी। सो कहने तो भाव यह है कि साडा जिहड़ा अंदर इम्यून सिस्टम दिता है करता पुरख ने जी, इस वेले सानूं उहदी हिफाजत करनी अति जरूरी है। इन्नी ज्यादा हिफाजत करनी चाहीदी आ असी निरंकार दे नाल जुड़ के अरदास करिए कि सच्चे पिता जे मैं हुण तक कोई नहीं मतलब जिहड़ा तेरे तेरे सिमरन कीता तेरे वल कोई गल कीती ते हुण मैं वापस आ रहा, यह बेस्ट टाइम आ उस करता पुरख दे थैंकफुल होण दा, क्योंकि जिस वेले असीं थैंकफुल हुंने आ तां सानू इस राम कार नूं हुलारा मिलदा है अंदरों जी, क्योंकि सब कुछ करता पुरख दे वस है, उह इहनूं मजबूत करदे ने करता पुरख। बाकी बाहरलिया चीजा जिहड़ियां ने जिवें सैर करनी एक्सरसाइज करनी, घर दे विच जे बाहर नहीं जाना घर च एक्सरसाइज करो, घर च साइकिल रखो जिहड़ा रिकमेंड बाइक आ, नहीं तो हुण मौसम खुल गया है मास्क पा के थोड़ी जी सैर रोज करो 40-45 मिनट, ते जिस वेले तुसीं इन्नियां चीजा प्रिकॉशन लओगे ते तुहाडा इम्यून सिस्टम जिहड़ा स्ट्रोंग हो जाएगा अपने आप ही जी। और तुसीं बिल्कुल आ मैं तुहानूं एग्जाम्पल जिहड़ी दित्ती आ ना जी इंडस्ट्री दी, हां जी 42 जिथे वर्करस ने साढ़े 3 महीने कुछ नहीं हुआ जो स्ट्रिक्ट रहे, जिस दिन खबर आ गई ना भी हुण खुल गया जी फलानी तरीक तो, लोगों ने सोचा भी सरकार ने खोल दिता हुण खतरा टल गया। एग्जैक्टली मैं यही गल डॉक्टर साहब करदा भी सरकार की खोलण दियां कई रीजनस ने, उन्होंने इकोनोमी रन करना, उन्होंने लोगों को काम पर भेजना, इंपलॉयमेंट जी अज इंपलॉइज़ को तनखाह गवर्नमेंट अपने पल्यों दे रही है, लोगों को इन्ने मिलियन 37 मिलियन साड़ी पापूलेशन आने लोग अडल्ट होंगे जिन्हों और ऐतकी स्टूडेंट्स भी दे रही है, उन्होंने वक्रिया मजबूरिया ने, पर प्रकोशनस जीडिया जिमें तुम दस रहे हाँ जी कैरी ऑन वह जरूर रखनिया चाहिए जी। तुम देखो मैं तो कहूँगा कि ट्रूडो साहब ने तो कमाल ही कर दी है, ये मतलब एक इतिहास कायम कर दिता है कि इन्नी हैल्प इन्नी ज्यादा मॉनिटरी हैल्प किसी देश नहीं वेखी गई। अच्छा जी। और फिर देखो तुम भी टेस्ट की भी कोई फीस नहीं, और हजारा की गिनती के 39,000 टेस्ट रोज का हो रहा 40,000 टेस्ट। हाँ जी, हाँ जी, ठीक है जी। सो साडा भी फर्ज कुछ बनता भी असं कम से कम प्रिकॉशनस तो लीए ना, असं अपने आप न मतलब वी आर हाईली इररिस्पोंसिबल, असं बिल्कुल गैर जिम्मेवाराना मतलब साडा बिहेवियर आ, सो इट शुड बी अवॉइडेड। मैं कहना है तो सब तो बेस्ट समा है उस निरंकार के नाल जुड़न का, मैं कहना भी चाह ही चढ़ गया जदों का मतलब शुरू होया ना काम, चलो इन नैगेटिव सेंस ना लिया जाए क्योंकि घरे रहने का मौका मिलता है। हाँ जी। तो तुसी उस सतगुरु की बाणी के नाल जुड़ सकते जे जिहड़ियां चीजा मन दे विच पहलां सन पई ਸਾਡੇ ਪਾਸ ਸਮਾਂ ਨਹੀਂ ਹੈ ਜੀ, ਬਹਾਨੇ ਸਨ ਉਹ ਸਾਰੇ ਉਸਨੇ ਖਤਮ ਕਰ ਦਿੱਤੇ ਤੇ ਇਹ ਅੰਮ੍ਰਿਤ ਵੇਲੇ ਬੰਦਾ ਉੱਠੇ, ਉੱਠ ਕੇ ਐਕਸਰ ਪਹਿਲਾਂ ਨਾਮ ਜਪੇ ਵਾਹਿਗੁਰੂ ਦਾ, ਬਾਣੀਆਂ ਦਾ ਪਾਠ ਕਰੇ, ਨਿਤਨੇਮ ਕਰੇ ਆਪਣਾ, ਉਸ ਤੋਂ ਬਾਅਦ ਆਪਣਾ ਜਿਹੜਾ ਵਰਜਿਸ਼ ਕਰੇ, ਔਰ ਇੱਕ ਵੀ ਮਿੰਟ ਨਹੀਂ ਵਿਹਲਾ। ਮੈਂ ਤੇ ਹੈਰਾਨ ਹਾਂ ਜਦੋਂ ਕੋਈ ਸਵਾਲ ਆ ਜਾਂਦੇ ਨਾ ਜੀ, ਕਹਿੰਦੇ ਆ ਜੀ ਉਹ ਘਰਾਂ ਦੇ ਵਿੱਚ ਲੋਕੀ ਬੰਦ ਹੋ ਗਏ, ਲੜਾਈਆਂ ਵੱਧ ਗਈਆਂ, ਵੱਟ ਨੌਨਸੈਂਸ, ਇਹ ਕੀ ਮਤਲਬ ਇਹ ਕਿਸ ਤਰ੍ਹਾਂ ਦੇ ਬੰਦੇ ਛੂਈ ਮੂਈ ਵਾਲਾ ਕੰਮ ਜਿਹਾ, ਮਿਹਨਤ ਕੋਈ ਬੰਦਿਆਂ ਵਾਲੀ ਗੱਲ ਨਹੀਂ ਲੱਗਦੀ ਇਹਨਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਜਿੱਥੋਂ ਆ ਰਹੀਆਂ। ਆਈ ਐਮ ਨਾਟ ਟਾਕਿੰਗ
about everybody, but most of the people, even ਜਿਹੜੇ ਸੋਸ਼ਲ ਸਾਈਟਸ ਨੇ ਉਹ ਵੀ ਕਹਿ ਰਹੀਆਂ ਜੀ ਤੁਸੀਂ ਇੱਕ ਦੂਸਰੇ ਦਾ ਧਿਆਨ ਰੱਖੋ ਜੀ, ਤੁਸੀਂ ਗੱਲਾਂ ਕਰੋ ਜੀ, ਤੁਸੀਂ ਆਹ ਕਰੋ ਜੀ, ਇਹ ਗੱਲਾਂ ਨੇ ਥੋੜਾ ਕੁਝ ਦੇਣਾ। ਜੇ ਤੁਸੀਂ ਗੱਲਾਂ ਕਰੀ ਵੀ ਜਾਓਗੇ ਕਿਸੇ ਨੂੰ ਫੋਨ ਮਿਲਾ ਕੇ, ਦਿਸ ਇਜ਼ ਨਾਟ ਗੋਇੰਗ ਟੂ ਪ੍ਰੋਡਿਊਸ ਐਨੀ ਡਿਵੀਡੈਂਡ। ਇਸ ਕਰਕੇ ਕਮਿੰਗ ਬੈਕ ਟੂ ਅਲਕੋਹਲ ਜਾਂ ਹੋਰ ਜਿਹੜੀਆਂ ਮਤਲਬ ਚੀਜ਼ਾਂ ਹੈ ਉਹਨਾਂ ਨੂੰ ਪਰਹੇਜ਼ ਕਰਨ। ਔਰ ਮੈਨੂੰ ਮੈਂ ਤਾਂ ਇਹ ਕਹੂੰਗਾ ਕਿ ਬਹੁਤ ਸਾਰੀਆਂ ਦਵਾਈਆਂ ਪਹਿਲਾਂ ਲੋਕੀ ਇੱਥੇ ਖਾਂਦੇ ਆ, ਤੇ ਉਹ ਦਵਾਈਆਂ ਨੂੰ ਮਾਣ ਉਹਨਾਂ ਤੇ ਵੱਜ ਜਾਣ ਤੇ ਬੜੀ ਫਤਿਹ ਆ, ਤੇ ਜਿਹੜੀ ਐਡੀਸ਼ਨਲ ਬਰਡਨ ਪਾਉਣਾ ਹੈ ਬਾਡੀ ਦੇ ਉੱਤੇ ਉਹ ਤਾਂ ਬਿਲਕੁਲ ਮੌਤ ਨੂੰ ਵਾਜਾਂ ਮਾਰਨ ਵਾਲੀ ਗੱਲ ਆ। ਔਰ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਕੇਸ ਦਿੱਤਾ ਹੈ, ਇਹੋ ਜਿਹੇ ਮਿਲੀਅਨ ਕੇਸਿਸ ਨੇ। ਹਾਂਜੀ ਹਾਂਜੀ, ਜਿਹਨਾਂ ਬਾਰੇ ਆਪਾਂ ਨੂੰ ਪਤਾ ਨਹੀਂ, ਬਿਲਕੁਲ ਸਹੀ, ਜਿਹਨਾਂ ਬਾਰੇ ਆਪਾਂ ਨੂੰ ਪਤਾ ਹੀ ਨਹੀਂ। ਚਲੋ ਇਹ ਤੇ ਹੁਣ ਇਹ ਤੇ ਰਿਕਾਰਡ ਹੈ ਨਾ, ਇਹ ਵੈਰੀਫਾਈਡ, ਇਹ ਤੁਸੀਂ ਹੁਣ ਵੀ ਤੁਸੀਂ ਇਹਨਾਂ ਦੇ ਨਾਲ ਇਨ ਟੱਚ ਹੈਗੇ ਕਿਸੇ ਦੇ ਨਾਲ? ਡਾਕਟਰ ਸਾਹਿਬ ਹਾਂਜੀ ਹਾਂਜੀ, ਮੈਂ ਚਾਰਾਂ ਨਾਲ ਹੀ ਇਨ ਟੱਚ ਹਾਂ ਜੀ। ਅੱਛਾ, ਚਾਰਾਂ ਨਾਲ ਹੀ ਇਨ ਟੱਚ ਹੈਗੇ ਆ? ਹਾਂਜੀ ਹਾਂਜੀ ਹਾਂਜੀ, ਕਿਉਂਕਿ ਦੋ ਨੂੰ ਤਾਂ ਮੈਂ ਖਿਚੜੀ ਰੋਜ਼ ਪ੍ਰਪੇਅਰ ਕਰਕੇ ਭੇਜਦਾ ਨੌਜਵਾਨਾਂ ਨੂੰ। ਅੱਛਾ ਜੀ, ਖਿਚੜੀ ਭੇਜਦੇ ਬਣਾ ਕੇ ਤੁਸੀਂ? ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਹਨਾਂ ਦਾ ਫੂਡ ਜਿਹੜਾ ਇੰਪਰੂਵ ਕੀਤਾ, ਦੇ ਆਰ ਕਮਿੰਗ ਅਪ, ਬੜੀ ਜਲਦੀ ਰਿਕਵਰ ਕਰ ਰਹੇ। ਅੱਛਾ ਜੀ, ਤੇ ਖਿਚੜੀ ਆਮ ਜਿਹੜੀ ਖਿਚੜੀ ਆਪਾਂ ਦਾਲ ਚੌਲ, ਉਹ ਦਾਲ ਚੌਲ ਵਾਲੀ ਖਿਚੜੀ? ਨਹੀਂ ਜੀ ਨਹੀਂ ਨਹੀਂ। ਅੱਛਾ, ਮੈਂ ਉਹੀ ਪੁੱਛਣਾ। ਸਟੀਲ ਕੱਟ ਓਟਸ ਦੀ ਖਿਚੜੀ ਵਿਦ ਲੋਟਸ ਆਫ ਫਰੈਸ਼ ਵੈਜੀਟੇਬਲ। ਅੱਛਾ ਜੀ, ਅੱਛਾ ਜੀ, ਹਾਂ ਹਾਂ ਹਾਂ, ਬੜੀ ਸਵਾਦ ਬਣਦੀ ਹੈ। ਅੱਛਾ ਜੀ, ਔਰ ਉਹ ਲੱਗ ਗਏ ਨੇ ਉਹਦੇ ਤੇ, ਵੇਟ ਕਰਦੇ ਰਹਿੰਦੇ ਆ ਵੀ ਅੰਕਲ ਜੀ ਕੋਲੋਂ ਲੈ ਕੇ ਆਉਣੀ ਖਿਚੜੀ, ਅਸੀਂ ਖਾਵਾਂਗੇ। ਤੁਸੀਂ ਉਹ ਇੰਡਸਟਰੀ ਚ ਲੈ ਕੇ ਜਾਂਦੇ ਉਹਨਾਂ ਲਈ ਜਾਂ ਉਹਨਾਂ ਦੇ ਘਰ? ਹਾਂਜੀ ਬਈ, ਦੂਸਰਾ ਜੀ ਉਹਨਾਂ ਦਾ ਬੰਦਾ ਆਉਂਦਾ ਮੇਰੇ ਕੋਲ। ਅੱਛਾ ਜੀ, ਹਾਂ ਹਾਂ, ਉਹਦੇ ਚਾਚਾ ਜੀ ਆਉਂਦੇ ਆ, ਉਹ ਆਂਦੇ ਵੀ ਹੁਣ ਮੈਂ ਉਹਨਾਂ ਨੂੰ ਬਣਾਉਣੀ ਸਿਖਾਤੀ ਹੈ, 5-6 ਦਿਨ ਕੋਲੋਂ ਭੇਜੀ ਅਸੀਂ। ਅੱਛਾ ਜੀ, ਅੱਛਾ ਅੱਛਾ ਅੱਛਾ, ਅੱਜ ਪਹਿਲੇ ਦਿਨ ਬੰਦ ਕੀਤੀ ਹੈ ਜੀ। ਅੱਛਾ ਜੀ, ਹਾਂ ਹਾਂ, ਤੇ ਫ੍ਰੈਸ਼ ਕੱਟ ਵੈਜੀਟੇਬਲਸ ਦੇ ਵਿੱਚ ਕਿਹੜੀਆਂ ਕਿਹੜੀਆਂ ਵੈਜੀਜ਼ ਯੂਜ਼ ਕਰਦੇ ਡਾਕਟਰ ਸਾਹਿਬ? ਉਹਦੇ ਵਿੱਚ ਹੈਗੀਆਂ ਜੀ ਬੀਨਜ਼ ਨੇ, ਬਰੋਕਲੀ ਆ, ਠੀਕ ਹੈ ਜੀ, ਕੈਰਟਸ ਨੇ, ਪੀਜ਼ ਨੇ। ਅੱਛਾ ਜੀ, ਤੇ ਵਾਈਫ ਨੇ ਵਾ ਵਾ ਕੋਈ 10-12 ਕਿਸਮ ਦੀਆਂ ਸਬਜ਼ੀਆਂ ਫਰੈਸ਼ ਜਿਹੜੀਆਂ ਲਿਆ ਕੇ ਰੱਖੀਆਂ, ਉਹਨਾਂ ਚੋਂ ਥੋੜੀਆਂ ਥੋੜੀਆਂ ਸਾਰੀਆਂ ਪਾ, ਬਹੁਤ ਸਵਾਦ ਬਣਦੀ ਹੈ। ਇੱਕ ਦਿਨ ਉਹਨਾਂ ਨੂੰ ਉਹ ਦਿੰਦੇ ਆ, ਤੇ ਦੂਸਰੇ ਦਿਨ ਦਿੰਦੇ ਆ ਜਿਹੜਾ ਹੁੰਦਾ ਹੈ ਆਪਣਾ ਕਿਨਵਾ ਵਿਦ ਵੈਜੀਟੇਬਲ। ਅੱਛਾ ਜੀ, ਤੇ ਉਹ ਬਹੁਤ ਅੱਛਾ ਉਹਨਾਂ ਦੇ ਉੱਤੇ ਅਸਰ ਹੋਇਆ, ਪੇਟ ਉਹਨਾਂ ਦਾ ਠੀਕ ਰਹਿ ਰਿਹਾ ਹੈ, ਦੇ ਆਰ ਇੰਪਰੂਵਿੰਗ, ਦੇ ਆਰ ਗੈਟਿੰਗ ਗੁੱਡ ਰੈਜ਼ਿਸਟੈਂਸ। ਅੱਛਾ ਜੀ, ਹਾਂਜੀ, ਕਿਉਂਕਿ ਡਾਕਟਰ ਸਾਹਿਬ ਇਲਾਜ ਕੋਈ ਨਹੀਂ, ਸਿਰਫ ਜਿਹੜੀ ਤੁਹਾਡੀ ਜਿਹੜੀ ਤੁਸੀਂ ਰਾਮਕਾਰ ਦੀ ਗੱਲ ਕਰਦੇ ਆ, ਮਤਲਬ ਜਿਹੜੀ ਇਮਿਊਨਿਟੀ ਦੀ ਗੱਲ ਕਰਦੇ ਆ, ਤੁਹਾਡੀ ਬੋਡੀ ਦੇ ਅੰਦਰਲੇ ਜਿਹੜੇ ਸੋਲਜਰ ਆ ਉਹਨਾਂ ਦੀ ਫਾਈਟ ਕਰਨ ਦੀ ਸਮਰੱਥਾ ਜਿਹੜੀ ਤੁਸੀਂ ਉਹਨੂੰ ਬੂਸਟ ਕਰ ਰਹੇ ਹੈਗੇ ਜੀ? ਹਾਂਜੀ, ਉਹ ਦੇਖੋ ਨਾ ਜੀ, ਉਹਨੂੰ ਬੂਸਟ ਕਰਨ ਦੀ ਇਸ ਕਰਕੇ ਲੋੜ ਆ ਕਿ ਹੁਣ ਇਸਰਾਇਲ ਨੇ ਜਿਹੜੀ ਖੋਜ ਕੀਤੀ ਆ, ਉਹਨਾਂ ਨੇ ਕੀ ਕੀਤਾ ਹੈ ਕਿ ਜਿਹੜੇ ਲੋਕ ਬਿਮਾਰ ਹਨ ਉਹਨਾਂ ਦੇ ਅੰਦਰੋਂ ਜਿਹੜੇ ਸੈੱਲ ਐਂਟੀਬਾਡੀ ਪ੍ਰੋਡਿਊਸ ਕਰਦੇ ਉਹਨਾਂ ਨੂੰ ਬੀ ਸੈੱਲ ਕਹਿੰਦੇ, ਬੋਨ ਮੈਰੋ ਡਰਾਈਵਡ ਸੈੱਲ, ਉਹ ਬੋਨ ਮੈਰੋ ਚ ਬਣਦੇ ਹੱਡੀ ਦੇ ਅੰਦਰ, ਠੀਕ ਹੈ ਜੀ, ਉੱਥੋਂ ਉਸ ਸੈੱਲ ਨੂੰ ਲੈ ਕੇ, ਕਿਉਂਕਿ ਉਹ ਅੰਦਰ ਮਰੀਜ਼ ਦੇ ਅੰਦਰ ਉਹ ਐਂਟੀ ਕੋਵਿਡ ਐਂਟੀਬਾਡੀ ਬਣਾ ਰਹੇ ਨੇ ਜਿਹਦੇ ਕਰਕੇ ਉਹ ਠੀਕ ਹੋ ਰਿਹਾ, ਤੇ ਉਹਨਾਂ ਸੋਚਿਆ ਵੀ ਕਿਉਂ ਨਾ ਆਪਾਂ ਇਸ ਐਂਟੀਬਾਡੀ ਨੂੰ ਬਾਹਰ ਵੀ ਬਣਾ ਲਈਏ। ਅੱਛਾ ਜੀ, ਉਹਨਾਂ ਨੇ ਸਿੰਗਲ ਸੈੱਲ ਬਾਹਰ ਕੱਢ ਕੇ ਨਾ ਜੀ ਉਸ ਬਲੱਡ ਚੋਂ, ਠੀਕ ਹੈ ਜੀ, ਤੇ ਉਹਨੂੰ ਹੁਣ ਸਵਾਲ ਸੀ ਵੀ ਇੱਕ ਸੈੱਲ ਤੋਂ ਜ਼ਿਆਦਾ ਸੈੱਲ ਕਿਵੇਂ ਬਣਨ, ਕਿਉਂਕਿ ਜਿਹੜੇ ਸਾਡੇ ਨਾਰਮਲ ਸੈੱਲ ਇਹ ਡਿਵਾਈਡ ਨਹੀਂ ਕਰਦੇ, ਠੀਕ ਹੈ ਜੀ, ਬਾਹਰ। ਅੱਛਾ ਜੀ, ਇਹਨਾਂ ਨੂੰ ਡਿਵਾਈਡ ਕਰਨ ਲਈ ਇਹਨਾਂ ਨੂੰ ਕੈਂਸਰ ਸੈੱਲ ਦੇ ਨਾਲ ਮਿਲਿਆ ਜਾਂਦਾ, ਹਾਈਬ੍ਰਿਡੋਮਾ ਕਹਿੰਦੇ ਆ। ਅੱਛਾ ਜੀ, ਇਹਦਾ ਹਾਈਬ੍ਰਿਡ ਬਣਾਇਆ ਜਾਂਦਾ, ਮਤਲਬ ਕੈਂਸਰ ਸੈੱਲ ਪਲੱਸ ਅੰਦਰਲਾ ਬੀ ਸੈੱਲ ਜਿਹੜਾ ਜਿਹੜਾ ਐਂਟੀਬਾਡੀ ਅੰਦਰ ਬਣਾ ਰਿਹਾ ਸੀ ਉਹਨਾਂ ਦੋਵਾਂ ਨੂੰ ਜੋੜ ਦਿੱਤਾ, ਉਹ ਫਿਰ ਉਹਨਾਂ ਦਾ ਨੰਬਰ ਵਧਣਾ ਸ਼ੁਰੂ ਹੋ ਗਿਆ, ਦੇ ਟਰਨਡ ਇਨਟੂ ਮਿਲੀਅਨਸ ਆਫ ਸੈੱਲ। ਅੱਛਾ ਜੀ, ਤੇ ਦੇ ਸਟਾਰਟਡ ਪ੍ਰੋਡਿਊਸਿੰਗ ਐਂਟੀਬਾਡੀ। ਅੱਛਾ ਜੀ, ਉਹਦਾ ਨਾਮ ਉਹਨਾਂ ਰੱਖਿਆ ਮੋਨੋ ਕਲੋਨਲ ਐਂਟੀਬਾਡੀ। ਅੱਛਾ ਜੀ, ਮੋਨੋ ਕਲੋਨਲ, ਹਾਂਜੀ, ਐਂਟੀਬਾਡੀ ਵਿਚ ਇਜ਼ ਕਮਿੰਗ ਫਰਮ ਇਜ਼ ਸਿੰਗਲ ਸੈੱਲ, ਮੋਨੋਮੈਨਸ ਸਿੰਗਲ, ਹਾਂਜੀ ਮੋਨੋਮੈਨਸ ਸਿੰਗਲ, ਹਾਂਜੀ, ਤੇ ਕਲੋਨ ਹੁੰਦਾ ਹੈ ਗੁੱਛਾ, ਤੇ ਉਹ ਗੁੱਛਾ ਜਿਹੜਾ ਇੱਕ ਸੈੱਲ ਤੋਂ ਬਣਾਇਆ ਗਿਆ, ਠੀਕ ਹੈ ਜੀ, ਜਿਵੇਂ ਅੰਗੂਰ, ਵੇਖੋ ਅੰਗੂਰਾਂ ਦਾ ਗੁੱਛਾ ਹੁੰਦਾ ਨਾ ਇਸ ਤਰ੍ਹਾਂ ਹੀ, ਉਹ ਜਦੋਂ ਮਾਈਕਰੋਸਕੋਪ ਦੇ ਥੱਲੇ ਦੇਖਦੇ ਹਾਂ ਅਸੀਂ ਹਾਈ ਰੈਜ਼ੋਲੂਸ਼ਨ ਦੇ ਅੰਦਰ, ਹਾਂਜੀ, ਤੇ ਉਹ ਇੰਜ ਲੱਗਦਾ ਜਿਵੇਂ ਅੰਗੂਰਾਂ ਦਾ ਗੁੱਛਾ ਹੁੰਦਾ ਹੈ ਜਿਹੜੇ ਸੈੱਲ ਨੇ ਬੀ ਸੈੱਲ, ਤੇ ਉਹ ਦੇ ਸਟਾਰਟ ਸਿੰਥੇਸਾਈਜ਼ਿੰਗ ਮੋਨੋਕਲੋਨਲ ਐਂਟੀਬਾਡੀ, ਤੇ ਉਹਨੂੰ ਉਹਨਾਂ ਨੇ ਮਤਲਬ ਜਿਹੜਾ ਹੈ ਨਾ ਹੁਣ ਉਹਨੂੰ ਸਟੈਂਡਰਡਾਈਜ਼ ਕਰ ਰਹੇ ਆ, ਮਲਟੀਪਲਾਈ ਕਰ ਰਹੇ ਆ, ਤੇ ਕਹਿੰਦੇ ਆ ਵੀ 3-4 ਮਹੀਨੇ ਦੇ ਵਿੱਚ ਵਿੱਚ, ਮਤਲਬ ਵੈਸੇ ਤੇ ਜੂਨ ਤੱਕ ਉਹਨਾਂ ਨੇ ਕਰਨਾ ਸੀ ਪਰ ਉਹ ਟ੍ਰਾਇਲ ਚੱਲ ਰਿਹਾ ਹੁਣ। ਅੱਛਾ ਜੀ, ਇਹ ਵੈਕਸੀਨ ਨਹੀਂ ਹੈ, ਇਹ ਇੱਕ ਕਿਸਮ ਦੀ ਦਵਾਈ ਕਹਿ ਲਓ। ਅੱਛਾ ਜੀ, ਕਿਉਂਕਿ ਵੈਕਸੀਨ ਤੇ ਦਿੱਤੀ ਜਾਂਦੀ ਹੈ ਨਾ ਜਿਹੜੇ ਲੋਕ ਅਜੇ ਜਿਹਨਾਂ ਨੂੰ ਹੋਇਆ ਨਾ ਹੋਵੇ। ਬਿਲਕੁਲ ਸਹੀ, ਹਾਂਜੀ ਹਾਂਜੀ ਹਾਂਜੀ,
ਜਿਨ੍ਹਾਂ ਨੂੰ ਹੋ ਚੁੱਕਾ ਹੈ ਉਹਨਾਂ ਨੂੰ ਫਿਰ ਦਵਾਈ ਚਾਹੀਦੀ ਦਵਾਈ ਚਾਹੀਦੀ ਹੈ ਬਿਲਕੁਲ ਸਹੀ ਹਾਂਜੀ ਹਾਂ ਹਾਂ ਉਹਨਾਂ ਨੂੰ ਫਿਰ ਇਹ ਰੈਡੀ ਮੇਡ ਐਂਟੀਬਾਡੀ ਦਿੱਤੀ ਜਾਏਗੀ ਆ ਜਿਹੜੀ ਮੋਨੋਕਲੋਨਲ ਦੀ ਗੱਲ ਕੀਤੀ ਆਪਾਂ ਅੱਛਾ ਜੀ ਹਾਂ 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 ਇਹ ਜਿਹੜੀ ਮੋਨੋਕਲੋਨਲ ਐਂਟੀਬਾਡੀ ਹੋਏਗੀ ਇਹ ਜਾਂਦੀ ਉਹਨਾਂ ਦੇ ਕੋਰੋਨਾ ਵਾਇਰਸ ਨੂੰ ਪਕੜ ਕੇ ਤੇ ਬੜਾ ਸੋਹਣਾ ਐਕਸ਼ਨ ਕਰਦੀ ਹੈ ਜਿਵੇਂ ਤੂੰ ਉਸ ਤੋਂ ਫੜ ਕੇ ਕਿਸੇ ਚੀਜ਼ ਨੂੰ ਮਾਰੀ ਦਾ ਨਾ ਅੱਛਾ ਜੀ ਇਸ ਤਰੀਕੇ ਨਾਲ ਜਾ ਕੇ ਤੇ ਵਾਇਰਸ ਨੂੰ ਲੱਗ ਜਾਂਦੀ ਹੈ ਤੇ ਇਸ ਐਂਟੀਬਾਡੀ ਨੂੰ ਪਿਛਲੇ ਪਾਸਿਓ ਪੂਛ ਤੋਂ ਫਿਰ ਫੜ ਲੈਂਦੇ ਆ ਸਾਡੇ ਅੰਦਰ ਮੈਕਰੋਫਾਜਸ ਹੁੰਦੇ ਇੱਕ ਕਿਸਮ ਦੇ ਸੈੱਲ ਇਮਿਊਨ ਸਿਸਟਮ ਰਾਮਕਾਰ ਦਾ ਇਹ ਰਾਮਕਾਰ ਬਹੁਤ ਡਿਟੇਲ ਦੇ ਵਿੱਚ ਸਤਿਗੁਰ ਨੇ ਸਾਡੇ ਅੰਦਰ ਪਾਈ ਹੈ ਇਹਦੇ ਜਿੱਦਣ ਲੋਕਾਂ ਨੂੰ ਸਮਝ ਆਏਗੀ ਨਾ ਉਹਨਾਂ ਨੇ ਆਪਣੀ ਜਗ੍ਹਾ ਤੋਂ ਉੱਠਣਾ ਹੀ ਨਹੀਂ ਵੀ ਪਰਮਾਤਮਾ ਤੂੰ ਏਡਾ ਦਿਆਲੂ ਇੰਨਾ ਕੁਛ ਸਾਨੂੰ ਦਿੱਤਾ ਇੱਕ ਸਿਸਟਮ ਨੂੰ ਜਾਣ ਕੇ ਬੰਦੇ ਦੀ ਹੋਸ਼ ਉੱਡ ਜਾਂਦੇ ਆ ਵੀ ਇੰਨਾ ਕੁਛ ਦਿੱਤਾ ਸਾਨੂੰ ਤੇ ਅਸੀਂ ਤੇ ਮੂਰਖ ਬੰਦੇ ਤੇਰਾ ਨਾਂ ਹੀ ਨਹੀਂ ਲੈਂਦੇ ਗਏ ਸੋ ਉਹ ਫਿਰ ਉਹਨੂੰ ਮਾਰਦੀ ਹੈ ਜੀ ਇਹ ਤਿੰਨਾਂ ਚੌਂ ਦਿਨਾਂ ਦੇ ਵਿੱਚ ਬੰਦਾ ਜਿਹੜਾ ਨਾ ਜਿਸ ਤਰ੍ਹਾਂ ਆਪਾਂ ਕੋਈ ਆਮ ਮੈਡੀਸਿਨ ਖਾ ਕੇ ਐਂਟੀਬਾਇਓਟਿਕ ਖਾ ਕੇ ਹਫ਼ਤੇ 'ਚ ਠੀਕ ਹੋ ਜਾਂਦੇ ਆ ਨਾ ਤਿੰਨਾਂ ਚੌਂ ਦਿਨਾਂ 'ਚ ਹਫ਼ਤੇ 'ਚ ਬੰਦਾ ਠੀਕ ਹੋ ਜਾਇਆ ਕਰੇਗਾ ਠੀਕ ਹੈ ਜੀ ਤੇ ਲੌਂਗ ਟਰਮ ਵਾਸਤੇ ਵੈਕਸੀਨ ਹੋਏਗੀ ਜਿਹੜੀ ਕਿ ਸਾਰੇ ਲੋਕਾਂ ਨੂੰ ਵੈਕਸੀਨੇਟ ਕਰਤਾ ਜਾਵੇਗਾ ਹਾਂਜੀ ਤੇ ਹਰਡ ਇਮਿਊਨਿਟੀ ਜਨਰੇਟ ਹੋ ਜਾਏਗੀ ਤੇ ਪੀਪਲ ਵੁੱਡ ਬੀ ਪ੍ਰੋਟੈਕਟਡ ਫਰਮ ਐਨੀ ਉਹ ਜਿਹੜਾ SARS ਕੋਵਿਡ 2 ਆ ਉਹਦੇ ਤੋਂ ਠੀਕ ਹੈ ਜੀ ਸੋ ਇਹ ਪਰਮਾਤਮਾ ਦੀ ਹੀ ਦੇਣ ਹੈ ਬਾਰ ਬਾਰ ਮੈਸੇਜ ਇਹ ਆ ਜਿਹੜੇ ਹੁਣ 80-85% ਬੰਦੇ ਬਚ ਰਹੇ ਆ ਹਾਂਜੀ ਹਾਂਜੀ ਇਹ ਕਹਿੰਦੇ ਨੇ ਬਚਾਓ ਘਰ ਕੋਈ ਨੀ ਧਿਆਨ ਕਰੋ ਆਪਣਾ ਹਾਂਜੀ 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 ਓਨਲੀ 2000 ਐਡਮਿਟਡ ਹੂ ਆਰ ਹੈਵਿੰਗ ਸਮ ਬਰੀਥਿੰਗ ਪ੍ਰੋਬਲਮ ਹਾਂਜੀ ਹਾਂਜੀ ਤੇ ਉਹ ਇਹਦੇ ਨਾਲ ਹੀ ਠੀਕ ਹੋ ਰਿਹਾ ਜੋ ਕੁਛ ਅੰਦਰ ਹੋ ਰਿਹਾ ਪਰ ਬੰਦੇ ਦੀ ਫਿਕਰ ਤਾਂ ਐਸੀ ਆ ਵੀ ਅਸੀਂ ਰੱਬ ਨੂੰ ਕ੍ਰੈਡਿਟ ਨਹੀਂ ਦੇਣਾ ਇਹਦੀਆਂ ਗੱਲਾਂ ਅਸੀਂ ਕਰਨੀਆਂ ਸ਼ੁਰੂ ਕਰ ਦਿੰਦੇ ਯਾਰ ਕੀ ਸਿੱਖਾਂ ਦੇ ਵਾਲੀ ਗੱਲ ਕਰਨੀ ਸ਼ੁਰੂ ਕਰ ਦਿੰਦੇ ਆ ਫਲਾਣੇ ਵਾਲੀ ਭਾਈਆਂ ਵਾਲੀ ਗੱਲ ਕਰਨੀ ਸ਼ੁਰੂ ਕਰ ਦਿੰਦੇ ਆ ਆਪਣੇ ਆਪ ਨੂੰ ਬੜਾ ਮਾਡਰਨ ਦੱਸਦੇ ਨੇ ਤੇ ਉਹ ਨੋਟ ਕਰ ਲੈਣ ਤੇ ਦਿਸ ਇਜ਼ ਆਲ ਵਾਟ ਇਜ਼ ਹੈਪਨਿੰਗ ਐਟ ਏ ਵੈਰੀ ਹਾਈ ਲੈਵਲ ਵਿਦ ਇਨ ਦੀ ਬਾਡੀ ਡਾਕਟਰ ਸਾਹਿਬ ਇੱਕ ਕਾਲ ਆਈ ਆ ਹਾਂਜੀ ਨਾਲ ਦੀ ਨਾਲ ਕਾਲ ਵੀ ਲੈ ਲੈਣੇ ਹਾਂਜੀ ਸੌਰੀ ਮੈਂ ਤੁਹਾਨੂੰ ਇੰਟਰਪਟ ਕਰ ਰਿਹਾ ਹਾਂਜੀ ਹਾਂਜੀ ਕੈਰੀ ਔਨ ਨੋ ਪ੍ਰੋਬਲਮ ਹਾਂਜੀ ਤੁਹਾਡਾ ਸਵਾਗਤ ਹੈ ਜੀ ਪ੍ਰੋਗਰਾਮ 'ਚ ਸਤਿ ਸ਼੍ਰੀ ਅਕਾਲ ਜੀ ਪਰ ਮੇਰਾ ਕੁਐਸਚਨ ਇਹ ਸੀਗਾ ਵੀ ਜਿਵੇਂ ਆਪਾਂ ਸਾਰੀ ਪ੍ਰੀਕੋਸ਼ਨਸ ਦਾ ਲੈ ਰਹੇ ਹਾਂ ਜਿਵੇਂ ਕੋਈ ਚੀਜ਼ ਬਾਹਰੋਂ ਲੈ ਕੇ ਆਉਂਦੇ ਉਹਨੂੰ ਵੀ ਸੈਨੇਟਾਈਜ਼ ਵੀ ਕਰ ਰਹੇ ਹਾਂ ਪਰ ਜਿਵੇਂ ਫਰੂਟਸ ਉਹਨਾਂ ਦੀ ਸਕਿਨ ਜਾਂ ਵੈਜੀਟੇਬਲ ਲੈ ਕੇ ਆਉਂਦੇ ਵੈਜੀਟੇਬਲ ਉਹਨਾਂ ਦੀ ਸਕਿਨ ਪੋਰਸ ਹੁੰਦੀ ਆ ਉਹਨਾਂ ਨੂੰ ਆਪਾਂ ਕਿੱਦਾਂ ਪੁੱਛ ਲੈਣੇ ਜੀ ਹਾਂਜੀ ਜੇ ਤਾਂ ਵੈਜੀਟੇਬਲ ਹਾਂਜੀ ਰੌ ਖਾਣ ਵੇਲੇ ਪ੍ਰੋਬਲਮ ਹੈ ਜਦੋਂ ਸਟੀਮ ਹੋ ਜਾਣੀ ਆ ਜਾਂ ਡਾਕਟਰ ਸਾਹਿਬ ਨੇ ਅੱਗੇ ਦੱਸਿਆ ਸੀ ਹੁਣ ਦੁਬਾਰਾ ਡਾਕਟਰ ਸਾਹਿਬ ਨੂੰ ਪੁੱਛ ਲੈਣੇ ਆ ਵੀ ਕੋਸ਼ਿਸ਼ ਕਰੋ ਕਿ ਸਟੀਮ ਹਾਂਜੀ ਹਾਂਜੀ ਡਾਕਟਰ ਸਾਹਿਬ ਤੋਂ ਸੁਣ ਲਓ ਹਾਂਜੀ ਥੈਂਕ ਯੂ ਹਾਂ ਇਹ ਬੀਬਾ ਜੀ ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਉਹਨੂੰ ਚੰਗੀ ਤਰ੍ਹਾਂ ਰਨਿੰਗ ਵਾਟਰ ਦੇ ਵਿੱਚ ਫਲਸ਼ ਕਰੋ ਵੈਜੀਟੇਬਲ ਨੂੰ ਠੀਕ ਹੈ ਚੰਗੀ ਤਰ੍ਹਾਂ ਫਲਸ਼ ਕਰੋ ਤੇ ਇਹ ਸਰਫੇਸ ਦੇ ਉੱਤੇ ਰਹਿੰਦਾ ਹੈ ਅੰਦਰ ਤੇ ਵੜੀ ਨਹੀਂ ਸਕਦਾ ਨਾ ਵੈਜੀਟੇਬਲ ਤੇ ਠੀਕ ਹੈ ਤੇ ਜਿਸ ਵੇਲੇ ਤੁਸੀਂ ਫਲਸ਼ ਕਰ ਦੋਗੇ ਤੇ ਸੈਲਡ ਵਗੈਰਾ ਜਿਹੜਾ ਵਾ ਉਹ ਤੁਸੀਂ ਅਵਾਇਡ ਕਰੋ ਅੱਜ ਕੱਲ੍ਹ ਕਿਉਂਕਿ ਸੈਲਡ ਤੁਹਾਨੂੰ ਕੱਚਾ ਖਾਣਾ ਪੈਂਦਾ ਹੈ ਵੈਸੇ ਤਾਂ ਇੱਥੇ ਜਿਹੜੇ ਕੁਕੰਬਰ ਨੇ ਉਹਨਾਂ ਦੇ ਉੱਤੇ ਮਤਲਬ ਜਿਹੜੀ ਆ ਪੋਲੀਥੀਨ ਦਾ ਰੈਪ ਅਪ ਕੀਤੇ ਹੁੰਦੇ ਆ ਉਹਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਖਾ ਵੀ ਸਕਦੇ ਜੇ ਪਰ ਜੇ ਕੁਸਰ ਨਾ ਵੀ ਖਾਵਾਂਗੇ ਆਪਾਂ ਕੋਈ ਗੱਲ ਨਹੀਂ ਜਿਸ ਲਈ ਅੱਛੀ ਤਰ੍ਹਾਂ ਆਪਾਂ ਰਨਿੰਗ ਵਾਟਰ ਦੇ ਵਿੱਚ 5 ਮਿੰਟ ਕਿਸੇ ਵੀ ਵੈਜੀਟੇਬਲ ਨੂੰ ਧੋ ਕੇ ਤੇ ਫਿਰ ਕੁੱਕ ਕਰਦੇ ਹਾਂ ਤੇ ਅਸੀਂ ਬਿਲਕੁਲ ਟੋਟਲੀ ਫ੍ਰੀ ਹਾਂ ਵਾਇਰਸ ਦੇ ਡਰ ਤੋਂ ਠੀਕ ਹੈ ਜੀ ਠੀਕ ਹੈ ਜੀ ਹਾਂਜੀ ਡਾਕਟਰ ਸਾਹਿਬ ਕੈਰੀ ਔਨ ਹਾਂਜੀ ਜਿਹੜੀ ਆਪਾਂ ਗੱਲ ਕਰ ਰਹੇ ਸੀ ਉਹ ਜਿਹੜੇ 4 ਬੰਦੇ ਹਾਂਜੀ ਉਹਨਾਂ ਦੀ ਤੁਸੀਂ ਉਹ ਇਮਿਊਨਿਟੀ ਦੀ ਗੱਲ ਕਰ ਰਹੇ ਸੀ ਹਾਂਜੀ ਉਹਨਾਂ ਬਾਰੇ ਹਾਂਜੀ ਆਪਾਂ ਜੋ ਹਾਂਜੀ ਉੱਥੋਂ ਕੈਰੀ ਔਨ ਹਾਂਜੀ ਹਾਂਜੀ ਉਹਦਾ ਹੁਣ ਇਹ ਜੀ ਵੀ ਉਹਨਾਂ ਦੇ ਵਾਈਫ ਨਾਲ ਮੈਂ ਗੱਲਬਾਤ ਕੀਤੀ ਹੈ ਵੀ ਤੁਸੀਂ ਜਿਸ ਵੇਲੇ ਘਰ ਆ ਜਾਣ ਤੇ ਇਹਨਾਂ ਦੀ ਸਾਡੇ ਨਾਲ ਗੱਲ ਕਰਾਓ ਜੀ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਭਾਈ ਦੁਨੀਆ ਦੇ ਵਿੱਚ ਬੜੇ ਰਾਸ ਨੇ ਹੋਰ ਠੀਕ ਹੈ ਜੀ ਤੇ ਕਹਿੰਦੇ ਆ ਨਾ ਵੀ ਜਿਹੜਾ ਅਸਲੀ ਚੀਜ਼ ਦਾ ਸਵਾਦ ਹੈ ਨਾ ਉਹ ਲੈਣ ਤੇ ਇਹ ਜਿਹੜਾ ਨਾ ਛੂਛਾ ਮਧ ਆ ਜਿਹੜਾ ਹਾਂਜੀ ਅੰਮ੍ਰਿਤ ਕਾ ਵਪਾਰੀ ਹੋਵੇ ਕਿਆ ਮਧ ਛੂਛੇ ਭਾਉ ਕਰੇ ਤੈਨੂੰ ਅੰਮ੍ਰਿਤ ਦਾ ਵਪਾਰੀ ਬਣਾ ਕੇ ਭੇਜਿਆ ਸੀ ਉਹ ਅੰਮ੍ਰਿਤ ਜਿਹੜਾ ਨਾਮ ਜਪਣ ਨਾਲ ਤੇਰੇ ਅੰਦਰ ਪੈਦਾ ਹੋਣਾ ਠੀਕ ਹੈ ਤੇ ਅੰਮ੍ਰਿਤ ਦੀ ਡੈਫੀਨੇਸ਼ਨ ਇਹ ਆ ਕਿ ਜੇ ਕਿਸੇ ਨੂੰ ਅੰਦਰ ਆਪਣੇ ਪੈਦਾ ਕਰਨ ਦੀ ਜਾਚ ਆ ਜਾਵੇ ਅੰਮ੍ਰਿਤ ਤੇ ਅੰਮ੍ਰਿਤ ਤੁਹਾਨੂੰ ਮਤਲਬ ਮੁਕਤ ਕਰ ਦਿੰਦਾ ਏ ਹਰ ਕਿਸਮ ਦੀ ਮਤਲਬ ਮੌਤ ਤੋਂ ਹਰ ਕਿਸਮ ਦੇ ਡਰ ਤੋਂ ਹਰ ਕਿਸਮ ਦੇ ਦੁੱਖ ਤੋਂ ਹਰ ਕਿਸਮ ਦੀ ਆਫਤ ਤੋਂ ਅੰਮ੍ਰਿਤ ਕਾ ਵਪਾਰੀ ਹੋਵੇ ਗੁਰੂ ਨਾਨਕ ਪਾਤਸ਼ਾਹ ਦੇ ਬੋਲ ਨੇ ਵੀ ਤੈਨੂੰ ਅੰਮ੍ਰਿਤ ਦਾ ਵਪਾਰੀ ਬਣਾਇਆ ਸੀਗਾ ਬੜਾ ਸੋਹਣਾ ਸ਼ਬਦ ਆ
ਸਤਿਗੁਰ ਪੂਰਾ ਦੱਸਦੇ ਆ ਵੀ ਕਿਵੇਂ ਮਤਲਬ ਜਿਹੜੀ ਆ ਜਿਹੜੀ ਤੁਸੀਂ ਸ਼ਰਾਬ ਪੀਂਦੇ ਜੋ ਕਿਵੇਂ ਕੱਢੀ ਜਾਂਦੀ ਹੈ ਤੇ ਜਿਹੜੀ ਮੈਂ ਪੀਣਾ ਉਹ ਕਿਵੇਂ ਕੱਢੀ ਜਾਂਦੀ ਆ। ਅੰਮ੍ਰਿਤ ਕਾ ਵਪਾਰੀ ਹੋਵੇ ਕਿਆ ਮਦ ਸ਼ੂਸ਼ੇ ਭਾਵ ਕਰੇ, ਕਹਿੰਦੇ ਇਹ ਸ਼ੂਸ਼ਾ ਮਦ ਹੈ ਜਿਹੜਾ ਸ਼ਰਾਬ ਜਿਹੜੀ ਆ ਇਹ ਕੋਈ ਪੀਣ ਵਾਲੀ ਚੀਜ਼ ਹੈ ਤੇ ਕਹਿੰਦੇ ਸ਼ੂਸ਼ੀ ਇਹ ਤੇ ਮਤਲਬ ਜਿਹੜੀ ਹੈਗੀ ਆ ਬਹੁਤ ਛੋਟੀ ਜਿਹੀ ਚੀਜ਼ ਹੈ ਤੇ ਜ਼ਹਿਰ ਆ ਮਤਲਬ ਕਿਸਮ ਦੀ, ਇਹਦੇ ਨਾਲ ਤੂੰ ਪ੍ਰੇਮ ਕਾਹਦੇ ਲਈ ਕਰਦਾ। ਸੋ ਮਤਲਬ ਸਤਿਗੁਰਾਂ ਨੇ ਜਿਹਨਾਂ ਚੀਜ਼ਾਂ ਦੇ ਉੱਤੇ ਰਿਸਟ੍ਰਿਕਸ਼ਨ ਲਾਈਆਂ, ਤੰਬਾਕੂ ਤੇ ਰਿਸਟ੍ਰਿਕਸ਼ਨ ਲਾਈ, ਹੋਰ ਇਸ ਤਰ੍ਹਾਂ ਦੇ ਨਸ਼ਿਆਂ ਦੇ ਉੱਤੇ ਰਿਸਟ੍ਰਿਕਸ਼ਨ ਲਾਈ, ਉਹਦਾ ਮਤਲਬ ਇਹ ਸੀ ਬਹੁਤਾ ਖਾਣ ਤੇ ਰਿਸਟ੍ਰਿਕਸ਼ਨ ਲਾਈ ਕਿਉਂਕਿ ਉਹਨਾਂ ਦੇ ਬਚਨ ਨੇ ਵੀ ਜਿਵੇਂ ਜਿਵੇਂ ਅਸੀਂ ਬਹੁਤ ਸਾਦੋਂ ਦੁੱਖ ਉਪਜੇ, ਜਿੰਨੇ ਅਸੀਂ ਸਵਾਦ ਪਾਲਾਂਗੇ ਉਹਨਾਂ ਚੋਂ ਦੁੱਖ ਹੀ ਨਿਕਲਣਾ ਹੈ। ਔਰ ਆਯੁਰਵੈਦਿਕ ਨੇ ਮੰਨਿਆ ਹੈ ਵੀ ਆਹਾਰ ਰੋਗ ਭਈ ਖਾਣ ਪੀਣ ਤੋਂ, ਆਹਾਰ ਮੈਨੇ ਖਾਣਾ ਪੀਣਾ ਇਹਦੇ ਤੋਂ ਰੋਗ ਪੈਦਾ ਹੁੰਦੇ ਨੇ। ਆਹਾਰ ਚਿਕਿਤਸਾ, ਜੇ ਉਸ ਆਹਾਰ ਨੂੰ ਉਸ ਖਾਣੇ ਪੀਣੇ ਨੂੰ ਅਸੀਂ ਕੰਟਰੋਲ ਚ ਲੈ ਆਈਏ ਤੇ ਉਹ ਜਿਹੜੀ ਦਵਾਈ ਬਣ ਜਾਂਦੀ ਹੈ। ਸੋ ਇਹਨਾਂ ਚੀਜ਼ਾਂ ਦੇ ਬਾਰੇ ਸਾਨੂੰ ਵਿਚਾਰਨਾ ਪਏਗਾ। ਆ ਜਿਹੜਾ ਇਹਨਾਂ ਤੇ ਅੰਧਾ ਧੁੰਦ ਮਤਲਬ ਜਿਹੜੀਆਂ ਚੀਜ਼ਾਂ ਖਾਈ ਜਾਣੀਆਂ, ਬਾਜ਼ਾਰ ਦੀਆਂ ਚੀਜ਼ਾਂ ਖਾਈ ਜਾਣੀਆਂ, ਔਰ ਬੀਬੀਆਂ ਨੂੰ ਮੈਂ ਖਾਸ ਕਰਕੇ ਬੇਨਤੀ ਕਰੂੰਗਾ ਕਿ ਆਦਤ ਪਾਉਣ, ਘਰ ਆਪ ਬਣਾਉਣ ਦੀ ਕੋਸ਼ਿਸ਼ ਕਰਨ। ਜੇ ਜੀਵਨ ਸੁਖੀ ਚਾਹੁੰਦੀਆਂ ਨੇ, ਬੱਚੇ ਚਾਹੁੰਦੀਆਂ ਵੀ ਚੰਗੇ ਡਿਵੈਲਪ ਹੋਣ, ਮੈਂ ਆਮ ਘਰਾਂ ਚ ਜਿਸ ਲਈ ਗੱਲਬਾਤ ਕਰਦਾ ਤੇ ਮੈਨੂੰ ਅੱਗੋਂ ਆਉਂਦੀਆਂ, ਅੰਕਲ ਜੀ ਦੋ ਚਾਰ ਇੱਕ ਦੋ ਵਾਰੀ ਤੇ ਫਿਰ ਬਾਹਰੋਂ ਖਾਣਾ ਹੀ ਹੋਇਆ ਨਾ, ਨਹੀਂ ਤੇ ਫਿਰ ਮਜ਼ਾ ਨਹੀਂ ਆਉਂਦਾ। ਦੱਸੋ ਜਿਹਦੇ ਨਾਲ ਆਹ ਹੀ ਬਿਮਾਰੀ ਰਹੀ ਹੈ ਬਾਹਰੋਂ। ਆ ਵੇਖੋ ਹੁਣ ਇਹਨਾਂ ਬੱਚਿਆਂ ਨੇ ਦੋ ਦਿਨ ਬਾਹਰ ਦਾ ਫੂਡ ਖਾਧਾ ਉਸ ਬੰਦੇ ਦੇ ਨਾਲ, ਔਰ ਉਹਨਾਂ ਨੇ ਮਤਲਬ ਜਿਹੜਾ ਹੈਗਾ ਉਹ ਆਪਣਾ ਪੰਦੀ ਦਾ ਪਾਉ ਵੇਖ ਲਿਆ ਤੇ ਇੱਕ ਬੰਦਾ ਜਿਹੜਾ ਹੋਸਪਿਟਲਾਈਜ਼ਡ ਹੈ। ਜੇ ਜਿਹੜੀ ਚੀਜ਼ ਸਾਡੇ ਵਸ ਚ ਆ ਅਸੀਂ ਉਹ ਤੇ ਕਰੀਏ ਨਾ, ਉਹਨੂੰ ਉਹਨੂੰ ਅਸੀਂ ਸਕਿਪ ਨਾ ਕਰੀਏ। ਪਰ ਇਹ ਚੀਜ਼ਾਂ ਸੰਗਤ ਸਰ ਤਾਂ ਹੀ ਹੋਣਗੀਆਂ ਜੇ ਘਰ ਦੀ ਸਵਾਣੀ ਜਿਹੜੀ ਆ ਉਹ ਆਪਣੇ ਹੱਬੀ ਨੂੰ ਟ੍ਰੇਨ ਕਰਕੇ ਆਪਣੀ ਹੈਲਪ ਕਰਵਾ ਕੇ ਸਾਦਾ ਖਾਣਾ ਘਰ ਦੇ ਵਿੱਚ ਤਿਆਰ ਕਰੇ, ਆਪਣੇ ਹੱਥੀ ਤਿਆਰ ਕਰੇ ਤੇ ਬੈਠ ਕੇ ਇਕੱਠੇ ਖਾਣ, ਉਹ ਹਾਈਜੀਨਿਕਲੀ ਬਣਿਆ ਹੋਵੇ ਤੇ ਫਿਰ ਇਹ ਸਮੱਸਿਆ ਜਿਹੜੀ ਦੂਰ ਹੋ ਸਕਦੀ। ਕਿਉਂਕਿ ਆਹ ਜਿਹੜੀ ਚੀਜ਼ ਕਹਿ ਦੇਣੀ ਆ ਵੀ ਇੱਕ ਦੋ ਵਾਰੀ ਤੇ ਹਫ਼ਤੇ 'ਚ ਫਿਰ ਬਾਹਰ ਖਾਣਾ ਹੀ ਹੋਇਆ ਨਾ, ਔਰ ਮੈਂ ਵੇਖਿਆ ਲੋਕਾਂ ਦਾ ਹਿਸਾਬ ਕਿਤਾਬ ਹੈ ਫਿਰ ਵੀ ਗਰਮ ਗਰਮ ਫੂਡ ਜਿਹੜਾ ਖਾ ਕੇ, ਫਾਰ ਐਗਜ਼ਾਮਪਲ ਪਿੱਜ਼ਾ ਹਾਂਜੀ ਜਾਂ ਉਹ ਲਾਜ਼ਾਨੀਆ ਵਗੈਰਾ ਜਾਂ ਹੋਰ ਇਸ ਤਰ੍ਹਾਂ ਦੀਆਂ ਪ੍ਰੈਪਰੇਸ਼ਨਸ ਨੇ ਜਿਹੜੀਆਂ ਜੀ, ਉਹ ਮੈਂ ਤੇ ਪੰਜਾਬੀ ਚ ਉਹਨੂੰ ਕਹੂੰ ਮੈਨੂੰ ਨਾਂ ਨੀ ਆਉਂਦਾ, ਚੁੱਕੜ ਜਿਹਾ ਕਾਫੀ ਲਿਬੜਿਆ ਜਿਹਾ ਹੁੰਦਾ ਸਿਸਟਮ ਮੇਰੇ ਖਿਆਲ ਚ ਉਹ ਚੀਜ਼ ਦੇ ਨਾਲ, ਠੀਕ ਹੈ ਜੀ, ਉਹ ਖਾ ਕੇ ਗਰਮ ਗਰਮ ਤੇ ਨਾਲ ਕੋਕ ਦਾ ਕੈਨ ਠੰਡਾ ਪੀਂਦੇ ਆ। ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਤੁਹਾਡਾ ਗਲਾ ਖਰਾਬ ਹੋਣਾ ਹੀ ਹੋਣਾ, ਇੱਕਦਮ ਗਰਮ ਇੱਕਦਮ ਠੰਡਾ, ਠੀਕ ਹੈ ਜੀ। ਅੱਛਾ, ਕਿਉਂਕਿ ਉਹ ਸਾਡੇ ਪੰਜਾਬੀ ਵੀਰਾਂ ਨੇ ਬਣਾਇਆ ਉਹ ਚ ਮਸਾਲੇ ਵੀ ਪੂਰੇ ਨੇ। ਹਾਂਜੀ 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 ਹਾਂਜੀ, ਸਾਡਾ ਤੇ ਭੋਜਨ ਬਹੁਤ ਸਿੰਪਲ ਚਾਹੀਦਾ, ਮਸਾਲੇ ਹਿਸਾਬ ਦੇ ਚਾਹੀਦੇ ਆ ਜੀ, ਜਿਹੜੇ ਕਿ ਸਾਨੂੰ ਠੀਕ ਹੈ ਥੋੜਾ ਬਹੁਤਾ ਟੇਸਟ ਹੋਵੇ। ਬਾਬਾ ਕਬੀਰ ਜੀ ਕਹਿੰਦੇ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੀ ਛੱਕਦੇ ਜੇ ਤੁਹਾਡੀ ਸਿਹਤ ਏਡੀ ਸੋਹਣੀ ਆ, ਕਿਉਂਕਿ ਬਾਬਾ ਜੀ ਦੇ ਬਾਰੇ ਨੋਨ ਹੈ ਕਿ ਬਾਬਾ ਜੀ ਕਦੇ ਵੀ ਸਿੱਖ ਨਹੀਂ ਸੀ ਹੋਏ ਬਾਬਾ ਕਬੀਰ। ਹਾਂਜੀ ਹਾਂਜੀ, ਤੇ ਉਹ ਕਹਿੰਦੇ ਆ ਕਬੀਰ ਖੂਬ ਖਾਣਾ ਖਿਚੜੀ ਜਾਣੀ ਅੰਮ੍ਰਿਤ ਲੂਣਾ ਰੋਟੀ ਕਰਨੇ ਗਲਾ ਕਟਾਵੇ ਕੌਣ। ਕਬੀਰ ਖੂਬ ਖਾਣਾ ਖਿਚੜੀ ਕਹਿੰਦੇ, ਮੇਰੇ ਵਾਸਤੇ ਖਿਚੜੀ ਸਭ ਤੋਂ ਬੈਸਟ ਹੈ। ਹਾਂਜੀ ਹਾਂਜੀ ਹਾਂਜੀ, ਜਿਹਦੇ ਵਿੱਚ ਜਾਮੇ ਅੰਮ੍ਰਿਤ ਲੂਣ, ਜਿਹਦੇ ਵਿੱਚ ਅੰਮ੍ਰਿਤ ਦੇ ਸਮਾਨ ਮਾੜਾ ਜਿਹਾ ਨਮਕ ਪਿਆ ਹੋਇਆ ਹੈ। ਹਾਂਜੀ, ਤੇ ਜਿਹੜਾ ਹੀਰਾ ਮੈਨੇ ਨੋਨ ਵੈਜ, ਕਹਿੰਦੇ ਨੋਨ ਵੈਜ ਫੂਡ ਮੈਂ ਇਸ ਕਰਕੇ ਨੀ ਖਾਂਦਾ ਵੀ ਯਾਰ ਜਿਹਦਾ ਗਲਾ ਮੈਂ ਕੱਟਣਾ ਮੁਰਗੇ ਮੈਨੂੰ ਕਟਾਉਣਾ ਪੈਣਾ। ਅੱਛਾ ਜੀ, ਕਿਉਂਕਿ ਦੁਨੀਆਂ ਦੇ ਵਿੱਚ ਹਾਂਜੀ ਇਹ ਫਿਜ਼ੀਕਲ ਵਰਲਡ ਦੀ ਇੱਕ ਮਤਲਬ ਜਿਹੜੀ ਆ, ਐਜ਼ ਵੈਲ ਐਜ਼ ਸਪਿਰਚੁਅਲ ਵਰਲਡ ਦੇ ਵਿੱਚ ਦੋਵਾਂ ਦੇ ਵਿੱਚ ਇਹ ਨੋਨ ਆ ਕਿ ਦੇਰ ਇਜ਼ ਅ ਟਿਟ ਫਾਰ ਟੈਟ ਯਾ ਐਕਸ਼ਨ ਐਂਡ ਰਿਐਕਸ਼ਨ ਆਰ ਇਕੁਅਲ ਐਂਡ ਆਪੋਜ਼ਿਟ। ਹਾਂਜੀ ਹਾਂਜੀ ਹਾਂਜੀ, ਐਵਰੀ ਐਕਸ਼ਨ ਹੈਜ਼ ਅ, ਅੱਜ ਤੁਸੀਂ ਜੋ ਕਰ ਰਹੇ ਜੇ ਉਹਦਾ ਤੁਹਾਨੂੰ ਉਹਦਾ ਕਾਊਂਟਰ ਤੁਹਾਨੂੰ ਭੁਗਤਣਾ ਪੈਣਾ। ਅੱਛਾ ਜੀ, ਤਾਂ ਕਬੀਰ ਸਾਹਿਬ ਕਹਿੰਦੇ ਕਿ ਮੈਂ ਤਾਂ ਮਤਲਬ ਜਿਹੜਾ ਨਾ ਹੀਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ, ਭਾਈ ਕੌਣ ਗਲਾ ਕਟਾਉਂਦਾ, ਫਿਰ ਇਸ ਕਰਕੇ ਮੈਂ ਤੇ ਖਿਚੜੀ ਨਾਲ ਹੀ ਗੁਜ਼ਾਰਾ ਕਰ ਲੈਂਦਾ। ਚਲੋ ਵਧੀਆ ਗੱਲ ਹੈ, ਪਰ ਸਾਰੀ ਉਮਰ ਬਾਬਾ ਜੀ ਢਿੱਲੇ ਨਹੀਂ ਹੋਏ। ਬਿਲਕੁਲ ਜੀ, ਕਾਲ ਆਈ ਹੈ ਇੱਕ ਡਾਕਟਰ ਸਾਹਿਬ, ਹਾਂਜੀ ਕਾਲ ਲੈ ਲਈਏ। ਹਾਂਜੀ ਹਾਂਜੀ, ਨੈਕਸਟ ਕਾਲ ਜੀ, ਤੁਹਾਡਾ ਸਵਾਗਤ ਹੈ ਜੀ। ਹੈਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ, ਅਸੀਂ ਪੁੱਛਣਾ ਕਿ ਸਾਡਾ 6 ਸਾਲ ਦਾ ਬੇਟਾ ਆ ਤੇ ਉਹਦੇ ਨਸੀਰ ਨਹੀਂ ਫੁੱਟਣੋਂ ਹੱਟਦੀ,
ਠੀਕ ਹੈ ਜੀ ਠੀਕ ਹੈ ਜੀ ਰਾਤ ਨੂੰ ਵੀ ਫੁੱਟ ਪੈਂਦੀ ਆ ਦਿਨੇ ਵੀ ਦਿਨੇ ਘੱਟ ਹੈ ਰਾਤ ਨੂੰ ਜ਼ਿਆਦਾ ਆ ਅੱਛਾ ਜੀ ਠੀਕ ਹੈ ਜੀ ਡਰਾਈਨੈਸ ਡਾਕਟਰ ਸਾਹਿਬ ਨੂੰ ਪੁੱਛੋ ਕਿ ਦੱਸ ਦੇਣ ਕੀ ਇਹ ਆਨਲਾਈਨ ਸੌਲਡਿੰਗ ਠੀਕ ਹੈ ਥੈਂਕ ਯੂ ਜੀ ਥੈਂਕ ਯੂ ਜੀ ਹਾਂਜੀ ਹਾਂਜੀ ਡਾਕਟਰ ਸਾਹਿਬ ਦੱਸੋ ਹਾਂਜੀ ਵੈਸੇ ਤਾਂ ਵੇਖੋ ਜੀ ਇਹਨਾਂ ਨੂੰ ਡਾਕਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ ਹਾਂਜੀ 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 ਤੇ ਪਰ ਇੱਕ ਚੀਜ਼ ਹੈ ਕਿ ਕਾਟਨ ਬਰਡਸ ਲੈ ਕੇ ਨਾ ਹਾਂਜੀ ਆ ਜਿਹੜੀਆਂ ਜੌਨਸਨ ਬਰਡਸ ਹੁੰਦੀਆਂ ਹਾਂਜੀ ਜਿਹੜੀਆਂ ਕੰਨ 'ਚ ਫੇਰਦੇ ਬੇਸਿਕਲੀ ਉਹਦੀ ਗੱਲ ਕਰਦੇ ਹਾਂਜੀ ਉਹਨਾਂ ਨੂੰ ਮਾੜਾ ਜਿਹਾ ਆ ਜਿਹੜਾ ਹੁੰਦਾ ਹੈ ਨਾ ਆਪਣਾ ਕੋਕੋਨਟ ਆਇਲ ਲਾ ਕੇ ਹਾਂਜੀ ਤੇ ਬੱਚੇ ਦੇ ਬਹੁਤਾ ਗਾਂ ਨਹੀਂ ਬਾਰ ਬਾਰ ਨੱਕ ਦੇ ਉੱਤੇ ਉਹ ਹੈ ਇਹੋ ਗੱਲ ਹੈ ਕਿ ਉਹ ਡਰਾਈ ਹੋ ਜਾਂਦਾ ਵਾ ਠੀਕ ਹੈ ਜੀ ਠੀਕ ਹੈ ਹਾਂਜੀ ਤੇ ਬੱਚਾ ਮੁੜ ਕੇ ਉਂਗਲ ਵੀ ਪਾ ਲੈਂਦਾ ਨਾ ਵਿੱਚ ਹਾਂਜੀ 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 ਤੇ ਉਹ ਖਰਿੰਡ ਜਿਹਾ ਉੱਤੋਂ ਲਹਿ ਜਾਂਦਾ ਤੇ ਫਿਰ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਠੀਕ ਹੈ ਜੀ ਠੀਕ ਹੈ ਹਾਂਜੀ ਵੈਸੇ ਕੋਈ ਏਡੀ ਸੀਰੀਅਸ ਗੱਲ ਨਹੀਂ ਪਰ ਇਹ ਕਰਨਾ ਜ਼ਰੂਰੀ ਹੈ ਇਹਨੂੰ ਡੇਲੀ ਮਤਲਬ ਜਿਹੜਾ ਨਾ ਉਹ ਵਿੱਚ ਆਇਲਿੰਗ ਕਰਨੀ ਚਾਹੀਦੀ ਆ ਬਿਲਕੁਲ ਜਿਵੇਂ ਡਾਕਟਰ ਸਾਹਿਬ ਹੁਣੀ ਦੱਸਿਆ ਵੀ ਤੁਸੀਂ ਆਪਣੇ ਫੈਮਿਲੀ ਡਾਕਟਰ ਦੇ ਨਾਲ ਜ਼ਰੂਰ ਤੁਸੀਂ ਕੰਸਲਟ ਕਰਨਾ ਕਿਉਂਕਿ ਡਾਕਟਰ ਸਾਹਿਬ ਹੁਣੀ ਜਿਹੜੇ ਇਹ ਪੀ ਐੱਚ ਡੀ ਡਾਕਟਰ ਨੇ ਇਮਿਊਨੋਲੋਜੀ ਦੇ ਉੱਤੇ ਸੋ ਤੁਸੀਂ ਇਹਨਾਂ ਨੇ ਜੋ ਪ੍ਰਕੋਸ਼ਨਰੀ ਜੋ ਐਜ਼ ਏ ਫਸਟ ਏਡ ਤੁਸੀਂ ਕਰ ਸਕਦੇ ਹੋ ਦੱਸ ਦਿੱਤਾ ਬਾਕੀ ਬੱਚੇ ਦੀ ਡਿਟੇਲ ਚੈੱਕਅਪ ਤੁਸੀਂ ਆਪਣੇ ਫੈਮਿਲੀ ਡਾਕਟਰ ਦੇ ਨਾਲ ਕੰਸਲਟ ਕਰਕੇ ਜ਼ਰੂਰ ਕਰਾਉਣੀ ਹਾਂਜੀ ਉਦੋਂ ਤੁਹਾਨੂੰ ਜਿਹੜਾ ਅੱਗੇ ਪਤਾ ਲੱਗ ਡਾਕਟਰ ਸਾਹਿਬ ਥੋੜ੍ਹਾ ਜਿਹਾ ਤੁਸੀਂ ਆ ਗੱਲ ਅਲਕੋਹਲ ਦੀ ਵੀ ਕੀਤੀ ਤੁਸੀਂ ਮੀਟ ਦੀ ਵੀ ਕੀਤੀ ਅਲਕੋਹਲ ਦੇ ਮੋਲੀਕਿਊਲ ਜਿਨ੍ਹਾਂ ਤੋਂ ਅਲਕੋਹਲ ਬਣਦੀ ਆ ਜਿੱਦਾਂ ਉਹਦੇ ਬਾਰੇ ਹਿਊਮਨ ਬੋਡੀ ਨੂੰ ਰਿਜ਼ਿਸਟ ਕਰਨ ਲਈ ਡਾਈਜੈਸਟ ਕਰਨ ਦੇ ਲਈ ਕਿ ਇਹੋ ਜਿਹੀ ਚੀਜ਼ ਜਿਹੜੇ ਐਨਜ਼ਾਈਮ ਚਾਹੇ ਮੀਟ ਆ ਉਹਦੇ ਬਾਰੇ ਕੀ ਬਣੇ ਹੋਏ ਆ ਕਿਉਂਕਿ ਕਾਫੀ ਇਹ ਵੀ ਇੱਕ ਡਿਬੇਟੇਬਲ ਇਸ਼ੂ ਹੈਗਾ ਆ ਵੀ ਜੇ ਬਣਾਈ ਆ ਤਾਂ ਉਹ ਇਨਸਾਨ ਲਈ ਬਣਾਈ ਆ ਕਿਹੜੀ ਵੀ ਪਸ਼ੂਆਂ ਲਈ ਬਣਾਈ ਆ ਨਹੀਂ ਜੀ ਹਾਂਜੀ ਨਹੀਂ ਜੀ ਨਹੀਂ ਕਿਉਂਕਿ ਦੇਖੋ ਇਹ ਆਪਣਾ ਜਿਹੜੀਆਂ ਤੇ ਚੀਜ਼ਾਂ ਸਬਜ਼ੀਆਂ ਵਗੈਰਾ ਪੈਦਾ ਹੁੰਦੀਆਂ ਉਹ ਕੁਦਰਤ ਨੇ ਬਣਾਈਆਂ ਠੀਕ ਹੈ ਠੀਕ ਫਰੂਟ ਜ਼ਰੂਰ ਪਰਮਾਤਮਾ ਨੇ ਬਣਾਇਆ ਪਰ ਅਲਕੋਹਲ ਬੰਦੇ ਨੇ ਬਣਾਈ ਹਾਂਜੀ ਫਰੂਟ ਨੂੰ ਮੋਡੀਫਾਈ ਬੰਦੇ ਨੇ ਕੀਤਾ ਹਾਂਜੀ ਠੀਕ ਹੈ ਹਾਂਜੀ ਉਦਾਂ ਤਾਂ ਨੇਚਰ ਚ ਹਾਂਜੀ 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 ਤੇ ਇਹਦੀ ਜਿਹੜੀ ਸੀ ਨੇਚਰ ਬਿਲਕੁਲ ਬਦਲ ਗਈ C2H5OH ਠੀਕ ਹੈ ਜੀ ਇਹ ਜਿਹੜਾ ਮੋਲੀਕਿਊਲ ਆ ਇਥਾਈਲ ਅਲਕੋਹਲ ਇਹਨੂੰ ਆਪਾਂ ਕਹਿੰਦੇ ਆ ਅੱਛਾ ਜੀ ਇਥਾਈਲ ਅਲਕੋਹਲ ਠੀਕ ਹੈ ਜੀ ਹਾਂਜੀ C2H5 ਇਹਦੀ ਬਾਡੀ ਦੇ ਵਿੱਚ ਪਲੇਸ ਹੀ ਕੋਈ ਨਹੀਂ ਤੇ ਇਹਨੂੰ ਹਜਮ ਕਰਨ ਲਈ देयर इज नो ਨਥਿੰਗ ਫੇ ਇਹਦੀ ਡਾਈਜੈਸਟ ਹਾਂਜੀ ਕੀ ਆ ਇਹ ਫੇ ਐਦਾਂ ਹੀ ਪਾਸ ਆਨ ਹੁੰਦਾ ਆ ਜਾਂ ਯੂਰਨ ਦੇ ਜ਼ਰੀਏ ਜਾਂ ਕਿੱਦਾਂ ਮੈਂ ਦੱਸਦਾ ਤੁਹਾਨੂੰ ਹਾਂਜੀ ਹਾਂਜੀ ਮੈਂ ਸਮਝਣਾ ਚਾਹੁੰਦਾ ਹਾਂ ਕੀ ਹੁੰਦਾ ਹੈ ਕਿ ਜਿਹੜਾ ਸਾਡੇ ਬਾਡੀ ਦੇ ਵਿੱਚ ਕੁਝ ਇੱਕ ਐਨਜ਼ਾਈਮਸ ਨੇ ਜਿਨ੍ਹਾਂ ਦੀ ਡਿਊਟੀ ਜਿਹੜੀ ਆ ਲੱਗੀ ਤੇ ਹੋਰ ਕਿਤੇ ਆ ਹਾਂਜੀ ਉਹ ਫਿਰ ਇਹਨੂੰ ਲਿਵਰ ਦੇ ਵਿੱਚ ਦੇਖਦੇ ਆ ਕਿ ਇਹ ਕੋਈ ਚੀਜ਼ ਸਾਡੇ ਗਲਤ ਆਣ ਪਈ ਆ ਅੱਛਾ ਜੀ ਉਹਨੂੰ ਬ੍ਰੇਕ ਕਰਨੀ ਸ਼ੁਰੂ ਕਰ ਦਿੰਦੇ ਆ ਅੱਛਾ ਅੱਛਾ ਇੱਕ ਹੁੰਦਾ ਡਾਈਜੈਸਟ ਕਰਨਾ ਇੱਕ ਹੁੰਦਾ ਬ੍ਰੇਕ ਕਰਨਾ ਠੀਕ ਹੈ ਕਿਉਂਕਿ ਜਿਸ ਵੇਲੇ ਅਸੀਂ ਅਲਕੋਹਲ ਪੀਂਦੇ ਹਾਂ ਤੇ ਇਹਦਾ 90% ਉਸੇ ਵਕਤ ਸਾਡੀ ਬਲੱਡ ਸਟ੍ਰੀਮ ਚਲੇ ਜਾਂਦਾ ਹੈ ਬ੍ਰੇਨ ਚ ਚਲੇ ਜਾਂਦਾ ਹੈ ਤੇ ਆਪਣੇ ਲੰਗਸ ਵਿੱਚ ਚਲੇ ਜਾਂਦਾ ਹੈ ਤੇ ਲਿਵਰ ਚ ਚਲੇ ਜਾਂਦਾ ਅੱਛਾ ਜੀ ਬ੍ਰੇਨ ਇਹਨੂੰ ਕੁਝ ਨਹੀਂ ਕਰ ਪਾਉਂਦਾ ਬ੍ਰੇਨ ਤਾਂ ਇਹਨੂੰ ਰਿਸਪੌਂਡ ਕਰਦਾ ਹੈ ਵੀ ਨਸ਼ਾ ਨਸ਼ਾ ਮੇਰੇ ਅੰਦਰ ਆਇਆ ਵਾ ਤੇ ਉਹਦੇ ਅੰਦਰ ਜਿਹੜੀ ਡੋਪਾਮੀਨ ਵੱਧ ਜਾਂਦੀ ਆ ਤੇ ਉਹਨੂੰ ਵਕਤ ਪੈ ਜਾਂਦਾ ਵੀ ਇਹ ਕੀ ਹੋ ਗਿਆ ਵਾ ਤੇ ਜਿਹੜਾ ਲਿਵਰ ਹੈ ਨਾ ਹਾਂਜੀ ਲਿਵਰ ਇਹਨੂੰ ਮਹਿਸੂਸ ਕਰਦਾ ਵੀ ਦੁਸ਼ਮਣ ਆ ਗਿਆ ਇਹਨੂੰ ਬ੍ਰੇਕ ਕਰਾਂ ਮੈਂ ਉਹ ਇਹਨੂੰ ਹੌਲੀ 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 ਬ੍ਰੇਕ ਕਰਦਾ ਤੇ ਸਾਰਾ ਹੀ ਜ਼ੋਰ ਉਹਦਾ ਇਸ ਪਾਸੇ ਲੱਗਣਾ ਸ਼ੁਰੂ ਹੋ ਜਾਂਦਾ ਅੱਛਾ ਜੀ ਵਿਦ ਦਾ ਰਿਜ਼ਲਟ ਕਿ ਤੁਹਾਡੇ ਜਿਹੜੇ ਡਾਈਜੈਸਟਿਵ ਸਿਸਟਮ ਹੈ ਜਿਹੜਾ ਮਿਹਦੇ ਦਾ ਸਿਸਟਮ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ ਅੱਛਾ ਜੀ ਠੀਕ ਹੈ ਜੀ ਲੇਕਿਨ ਬੰਦਾ ਜਿਹੜਾ ਹੈਗਾ ਹੈ ਉਹ ਜਿਸ ਵੇਲੇ ਅਲਕੋਹਲ ਪੀਂਦਾ ਤੇ ਨਸ਼ੇ ਦੇ ਵਿੱਚ ਵਿੱਚ ਹੀ ਨਾ ਉਹਨੂੰ ਲੱਗਦਾ ਕਿ ਮੈਨੂੰ ਭੁੱਖ ਬੜੀ ਲੱਗੀ ਆ ਹਾਂਜੀ ਬਿਲਕੁਲ ਤੇ ਉਹ ਰੋਟੀ ਬਹੁਤ ਜ਼ਿਆਦਾ ਖਾ ਜਾਂਦਾ ਹਾਂਜੀ ਇਹ ਮੈਂ ਵੀ ਨੋਟ ਕੀਤਾ ਹਾਂਜੀ ਜਿਹੜੇ ਪੀਣ ਵਾਲੇ ਆ ਉਹ ਰੋਟੀ ਵੱਧ ਖਾਂਦੇ ਆ ਓਵਰ ਈਟਿੰਗ ਕਰ ਜਾਂਦੇ ਠੀਕ ਹੈ ਜੀ ਠੀਕ ਹੈ ਹਾਂਜੀ ਹਾਂ ਅੱਛਾ ਓਵਰ ਈਟਿੰਗ ਦੇ ਨਾਲ ਬਹੁਤ ਸਾਰੀ ਜਿਹੜੀ ਹੈਗੀ ਆ ਨਾ ਡਾਇਰੈਕਸ਼ਨ ਅਲਕੋਹਲ ਦੇ ਅੰਡਰ ਫੈਟ ਵਾਲੇ ਪਾਸੇ ਨੂੰ ਫੈਟੀ ਲਿਵਰ ਡਿਵੈਲਪ ਹੋਣਾ ਸ਼ੁਰੂ ਹੋ ਜਾਂਦਾ ਅੱਛਾ ਜੀ 5-6 ਸਾਲਾਂ ਚ ਫੈਟੀ ਲਿਵਰ ਦਾ ਮਤਲਬ ਆ ਵੀ ਲਿਵਰ ਦਾ ਜਿਹੜਾ ਮੇਨ ਟਿਸ਼ੂ ਆ ਉਹਦੀ ਜਗ੍ਹਾ ਚਰਬੀ ਭਰਦੀ ਜਾਂਦੀ ਉਹਦੇ ਵਿੱਚ ਤੇ ਡਾਈਜੈਸਟਿਵ ਜੂਸਸ ਉੱਥੋਂ ਬਣਨੇ ਹੁੰਦੇ ਕਿਉਂਕਿ ਬਾਈਲ ਜਿਹੜਾ ਇਹ ਨਹੀਂ ਬਣਾਉਣਾ ਹੈ ਨਾ ਆਪਣੇ ਨੇ ਲਿਵਰ ਨੇ ਹਾਂਜੀ ਬਾਈਲ ਗਾਲ ਬਲੈਡਰ ਇਹਦੇ ਨਾਲ ਹੀ ਲੱਗਾ ਹੈ ਗਾਲ ਬਲੈਡਰ ਚ ਜਮ੍ਹਾਂ ਹੁੰਦਾ ਬਾਈਲ ਤੇ ਮੁੜ ਕੇ ਬਾਈਲ ਜਿਹੜਾ ਵਾ ਉਹ ਇੰਟੈਸਟਾਈਨ ਦੇ ਵਿੱਚ ਪੈ ਕੇ ਤੇ ਫੈਟਸ ਨੂੰ ਜਿਹੜਾ ਹੈਗਾ ਉਹ ਡਾਈਜੈਸਟ ਕਰਦਾ ਠੀਕ ਹੈ ਉਹ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ ਬਾਈਲ ਬਣਨਾ ਘੱਟ ਹੋ ਜਾਂਦਾ ਹੈ ਫੈਟੀ ਲਿਵਰ ਡਿਵੈਲਪ ਹੋ ਗਿਆ ਫੈਟੀ ਲਿਵਰ ਤੋਂ ਫਿਰ ਅਗਲੀ ਸਟੇਜ ਆਉਂਦੀ ਬੰਦਾ ਜੇ ਪੀਣੋਂ ਨਾ ਹਟੇ ਠੀਕ ਹੈ ਜੀ ਨਾਲ ਦੀ ਨਾਲ ਹੀ ਸਾਡਾ ਬ੍ਰੇਨ ਕਿਉਂਕਿ ਉਹ ਵੀ ਕੁਛ ਨਹੀਂ ਕਰ ਪਾਉਂਦਾ ਬ੍ਰੇਨ ਵੀ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਅੱਛਾ ਜੀ ਤੇ ਐਡਿਕਸ਼ਨ ਵੱਲ ਨੂੰ ਬੰਦਾ ਵੱਧਦਾ ਜਾਂਦਾ ਹੈ ਕਿਉਂਕਿ ਇਹ ਉਹਨੇ ਉਹ ਜਿਹੜੇ ਅੰਦਰਲੇ ਰਸ ਸੀ ਨਾ ਜਿਹੜੇ ਕੁਦਰਤੀ ਹਾਂਜੀ ਸ਼ਰਾਬ ਵਰਗੇ ਜਿਹੜੇ ਰਸ ਸੀ ਅਦੋਸ਼ ਰਸ ਜਿਨ੍ਹਾਂ ਨੂੰ ਕਿਹਾ ਗੁਰਬਾਣੀ ਹਾਂਜੀ
ਉਹਨਾਂ ਦਾ ਅਮਾਉਂਟ ਘਟਣਾ ਸ਼ੁਰੂ ਹੋ ਜਾਂਦਾ ਤੇ ਇੱਕ ਸਟੇਜ ਤੇ ਆਣ ਕੇ ਇੱਥੇ ਮੇਰੀ ਲੋੜ ਹੀ ਨਹੀਂ ਗੀ ਠੀਕ ਹੈ ਜੀ ਬੇਸ ਸਟਾਪ ਠੀਕ ਹੈ ਜੀ ਉਹ ਫਿਰ ਸਟੇਜ ਹੈਗੀ ਆ ਕਿ ਬੰਦੇ ਨੂੰ ਮਤਲਬ ਜਿਹੜਾ ਹੈਗਾ ਉਹ ਹੋਰ ਹੋਰ ਪੀਂਦਾ ਅੱਗੋਂ ਹੋਰ ਪੀਂਦਾ ਹੋਰ ਵੱਧਦਾ ਜਾਂਦਾ ਤੇ ਬੜਾ ਮਹਿਸੂਸ ਕਰਦਾ ਕਿ ਮੈਂ ਕਿ ਦੇਖੋ ਜੀ ਪਾਣੀ ਬੋਤਲ ਤੱਕ ਪੀ ਜਾਂਦਾ ਜੀ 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 ਐਂਡ ਪੀਪਲ ਬੂਸਟ ਔਨ ਦਿਸ ਕਪੈਸਿਟੀ ਅੱਛਾ ਜੀ ਤੁਸੀਂ ਵੇਖਿਆ ਹੋਵੇਗਾ ਆਮ ਤੌਰ ਤੇ ਬੜਾ ਬੂਸਟ ਕਰਦੇ ਆ ਨੌਜਵਾਨ ਬੱਚੇ ਜਾਂ ਜਿਹੜੇ ਨਵੇਂ ਨਵੇਂ ਪੀਣੀ ਸ਼ੁਰੂ ਕਰਦੇ ਆ ਤੇ ਮੈਂ ਐਨ ਪੀ ਕੇ ਹਿਲਦਾ ਨਹੀਂ ਗਾ ਹਾਂਜੀ ਹਾਂਜੀ ਮੈਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਮੈਂ ਮੇਰਾ ਪਤਾ ਵੀ ਨਹੀਂ ਲੱਗਦਾ ਮੈਂ ਪੀਤੀ ਆ ਹਾਂਜੀ ਹਾਂਜੀ ਮੈਂ ਕਾਰ ਵੀ ਬੜੀ ਸੋਹਣੀ ਚਲਾਉਣਾ ਵਾਂ ਹਾਂਜੀ ਹਾਂਜੀ ਉਹ ਫਿਰ ਅਲਟੀਮੇਟਲੀ ਕੀ ਹੁੰਦਾ ਕਿ ਕਪੈਸਿਟੀ ਵੱਧਦੀ ਜਾਂਦੀ ਵੱਧਦੀ ਜਾਂਦੀ ਵੱਧਦੀ ਜਾਂਦੀ ਆ ਤੇ ਇਨ ਦਾ ਮੀਨ ਟਾਈਮ ਫੈਟੀ ਲਿਵਰ ਤੋਂ ਸਿਰੋਸਿਸ ਹੋਣੀ ਸ਼ੁਰੂ ਹੋ ਜਾਂਦੀ ਲਿਵਰ ਚ ਅੱਛਾ ਜੀ ਸਿਰੋਸਿਸ ਇਜ਼ ਅ ਕੈਂਸਰ ਆਫ ਦੀ ਲਿਵਰ ਇਹ ਡਾਕਟਰ ਕਹਿੰਦਾ ਵੀ ਇਹ ਬੰਦ ਕਰੋ ਸ਼ਰਾਬ ਬੰਦ ਕਰੋ ਠੀਕ ਹੈ ਜੀ ਜ਼ਬਰਦਸਤੀ ਸ਼ਰਾਬ ਬੰਦ ਕਰਾਈ ਜਾਂਦੀ ਹੈ ਤੇ ਜਿਹੜੇ ਅੰਦਰਲੇ ਰਸ ਸੀ ਜਿਹਨਾਂ ਕਰਕੇ ਵੈਲ ਬੀਇੰਗ ਨੇ ਜਿਸ ਵੇਲੇ ਐਂਡੋਰਫਿਨਸ ਜਿਹੜੀਆਂ ਅੰਦਰੋਂ ਬਣਨੀਆਂ ਬੰਦ ਹੋ ਜਾਂਦੀਆਂ ਤੇ ਬੰਦੇ ਦਾ ਜੀਵਨ ਜਿਹੜਾ ਡਰਾਈ ਜਿਹਾ ਹੋ ਜਾਂਦਾ ਵਿਦਗ੍ਰਾਂਤ ਜਿਹਾ ਬੰਦਾ ਹੋ ਜਾਂਦਾ ਜੀਵ ਜਦੋਂ ਹੁਣ ਡਾਕਟਰ ਨੇ ਬਾਹਰੋਂ ਬੰਦ ਕਰ ਦਿੱਤਾ ਜੀ ਬਿਲਕੁਲ ਮਰਿਆ ਦਾਖਲ ਹੋ ਜਾਂਦਾ ਹੈ ਵੀ ਯਾਰ ਕੀ ਜੀਵਨ ਆ ਮਤਲਬ ਆਨੰਦ ਹੀ ਨਹੀਂ ਉਹਨੂੰ ਆਉਂਦਾ ਮਤਲਬ ਐਵਰੀਥਿੰਗ ਇਜ਼ ਲੋਸਟ ਠੀਕ ਹੈ ਜੀ ਸੋ ਇੱਕ ਕਿਸਮ ਦਾ ਕਹਿ ਲਓ ਕਿ ਬੰਦਾ ਖਾਲੀ ਖਾਲੀ ਆਪਣੇ ਜੀਵਨ ਨੂੰ ਮਹਿਸੂਸ ਕਰਦਾ ਹੈ ਕੱਪੜੇ ਵੱਲ ਵੀ ਕੋਈ ਧਿਆਨ ਨਹੀਂ ਨਾ ਕੋਈ ਲੈਣਾ ਨਾ ਕੋਈ ਦੇਣਾ ਤੇ ਅਲਟੀਮੇਟਲੀ ਜੇ ਉਹ ਨਹੀਂ ਬਾਜ ਆਉਂਦਾ ਜੇ ਤੇ ਹਟ ਜਾਵੇ ਵੇਲੇ ਸਿਰ ਇਸ ਸਟੇਜ ਤੇ ਵੀ ਫੈਟੀ ਲਿਵਰ ਤੇ ਹਾਂਜੀ ਫਿਰ ਚਾਰ ਪੰਜ ਮਹੀਨੇ ਬਾਅਦ ਥੋੜਾ ਜਿਹਾ ਮੋਰਲ ਸਪੋਰਟ ਘਰੋਂ ਮਿਲੇ ਉਹਨੂੰ ਕੋਈ ਗੱਲ ਨੀ ਤੂੰ ਛੱਡੀ ਹੈ ਤੇ ਕੋਈ ਗੱਲ ਨੀ ਠੀਕ ਹੈ ਤੇ ਉਹ ਫਿਰ ਜਿਹੜੇ ਰਸ ਦੁਬਾਰਾ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਐਂਡੋਰਫਿਨ ਅੰਦਰੋਂ ਕੁਦਰਤੀ ਗੱਲ ਹੈ ਵੀ ਹੁਣ ਦੇਖੋ ਜੀ ਬਾਹਰੋਂ ਨਹੀਂ ਆ ਰਿਹਾ ਤੇ ਮੈਨੂੰ ਅੰਦਰੋਂ ਬਣਾਉਣੇ ਚਾਹੀਦੇ ਆ ਪਰਮਾਤਮਾ ਬੋਡੀ ਦੁਬਾਰਾ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ ਆਟੋਮੈਟਿਕਲੀ ਦੁਬਾਰਾ ਸ਼ੁਰੂ ਕਰ ਦਿੰਦੀ ਹੈ ਤੇ ਵੈਲ ਬੀਇੰਗ ਜਿਹੜੀ ਹੈ ਨਾ ਉਹ ਫਿਰ ਦੁਬਾਰਾ ਆ ਜਾਂਦੀ ਹੈ ਵੀ ਮੌਸਮ ਅੱਛੇ ਨੂੰ ਵੇਖ ਕੇ ਐਪਰੀਸ਼ੀਏਟ ਕਰਨਾ ਬੱਚੇ ਨੂੰ ਮਿਲ ਕੇ ਖੁਸ਼ ਹੋਣਾ ਸਾਥੀ ਨੂੰ ਮਿਲ ਕੇ ਖੁਸ਼ ਹੋਣਾ ਕਿਸੇ ਨੂੰ ਚੰਗਾ ਫੂਡ ਵੇਖ ਕੇ ਖੁਸ਼ ਹੋਣਾ ਹਾਂਜੀ ਲਾਈਨਾਂ ਸਾਰੀਆਂ ਫਲੈਸ਼ ਕਰ ਰਹੀਆਂ ਜੀ ਇੱਕ ਵਾਰੀ ਲਾਈਨਾਂ ਕਲੀਅਰ ਕਰ ਲਈਏ ਹਾਂ ਮੈਂ ਤੁਹਾਨੂੰ ਇੰਟਰਪਟ ਨਹੀਂ ਸੀ ਕਰਨਾ ਚਾਹੁੰਦਾ ਹਾਂਜੀ ਹਾਂਜੀ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਹੈਲੋ ਹਾਂਜੀ ਭਾਜੀ ਸਵਾਗਤ ਹੈ ਮੈਂ ਗੁਰਮੁਖ ਸਿੰਘ ਬੋਲ ਰਿਹਾ ਵਿਸ਼ੇ ਸਾਗਾ ਤੋਂ ਹਾਂਜੀ ਹਾਂਜੀ ਗੁਰਮੁਖ ਸਿੰਘ ਜੀ ਹਾਂਜੀ ਮੈਂ ਇਹ ਦੇਖਿਆ ਜੀ ਮੰਨ ਲਓ ਇੱਕ ਤਾਂ ਬੋਲਣ ਦੀ ਪ੍ਰੋਬਲਮ ਮੈਂ 83 ਇਅਰਸ ਮੈਂ 87 ਇਅਰਸ ਮੇਰੀ ਏਜ ਹੈ ਠੀਕ ਹੈ ਜੀ ਲੇਕਿਨ ਸ਼ਾਮ ਨੂੰ ਕੀ ਹੁੰਦਾ ਹੈ ਕਿ ਮੇਰੇ ਪੈਰ ਭਾਰੀ ਹੋ ਜਾਂਦੇ ਨੇ ਉਹਨਾਂ ਵੀ ਜ਼ਰਾ ਔਖੇ ਬੜੀ ਅਜੀਬ ਜੀ ਵੱਲੋਂ ਜੋ ਹੈ ਚਿੰਤਾ ਹੋ ਜਾਂਦੀ ਹੈ ਮੇਰੀ ਨੀਂਦ ਉੱਡ ਜਾਂਦੀ ਹੈ ਸਾਡੀ ਸਲਾਹ ਇਹ ਆ ਜੀ ਜਿਹਨਾਂ ਨੂੰ ਕੋਈ ਵੀ ਹੈਲਥ ਪ੍ਰੋਬਲਮ ਆ ਆਪੋ ਆਪਣੇ ਫੈਮਿਲੀ ਡਾਕਟਰ ਦੇ ਨਾਲ ਜ਼ਰੂਰ ਕੰਸਲਟ ਕਰੋ ਥੈਂਕ ਯੂ ਜੀ ਹਾਂਜੀ ਮੈਂ ਉਪਰ ਸੁਣ ਲੈਣਾ ਤੁਸੀਂ ਹਾਂਜੀ ਡਾਕਟਰ ਸਾਹਿਬ ਨੋਟ ਕਰ ਲਿਆ ਹਾਂਜੀ ਪ੍ਰਣਾਮ ਕਿਉਂਕਿ ਬੜੇ ਚਿਰਾਂ ਬਾਅਦ ਇਹਨਾਂ ਨਾਲ ਮੈਂ ਗੱਲ ਕਰਨ ਲੱਗਾ ਥੈਂਕ ਯੂ ਜੀ ਹਾਂਜੀ ਤੇ ਮੈਂ ਇਮਿਊਨ ਸਿਸਟਮ ਤੇ ਗੱਲ ਕਰਨੀ ਚਾਹਾਂਗਾ ਡਾਕਟਰ ਸਾਹਿਬ ਜੋ ਮੇਰਾ ਐਕਸਪੀਰੀਅੰਸ ਹੈ ਹਾਂਜੀ ਜੀ ਸਰ ਜਿਹੜਾ ਫੂਡ ਹੈ ਉਹ ਰੋਟੇਟ ਕਰਦੇ ਰਹਿਣਾ ਚਾਹੀਦਾ ਐਵਰੀ ਵੀਕ ਰੋਟੇਟ ਕਰਨਾ ਚਾਹੀਦਾ ਉਹਦੇ ਚ ਫਰੂਟਸ ਤੇ ਗ੍ਰੀਨ ਵੈਜੀਟੇਬਲ ਜਿਹੜੀਆਂ ਨੇ ਉਹ ਲੈਣੀਆਂ ਚਾਹੀਦੀਆਂ ਤੇ ਗ੍ਰੀਨ ਵੈਜੀਟੇਬਲ ਜਿਹੜੀਆਂ ਨੇ ਨਾ ਉਹ ਸਟੀਮਡ ਹੋਣੀਆਂ ਚਾਹੀਦੀਆਂ ਔਰ ਦਾਲਾਂ ਜਿਹੜੀਆਂ ਉਹ ਵੀ ਤੜਕੇ ਤੋਂ ਬਗੈਰ ਖਾਣੀਆਂ ਚਾਹੀਦੀਆਂ ਤੜਕਾ ਨਹੀਂ ਲਾਉਣਾ ਚਾਹੀਦਾ ਬਿਲਕੁਲ ਜੀ ਔਰ ਸ਼ਾਮ ਦਾ ਭੋਜਨ ਜਿਹੜਾ ਉਹ ਘੱਟੋ ਘੱਟ ਸੌਣ ਤੋਂ 3 ਘੰਟੇ ਪਹਿਲਾਂ ਲੈ ਲੈਣਾ ਚਾਹੀਦਾ ਤੇ ਮੋਡਰੇਟ ਐਕਸਰਸਾਈਜ਼ ਕਰਨੀ ਚਾਹੀਦੀ
ਵੰਡਰਫੁਲ ਜੀ ਵੰਡਰਫੁਲ ਬਹੁਤ ਬਹੁਤ ਧੰਨਵਾਦ ਵਿਰਕ ਸਾਹਿਬ ਬਹੁਤ ਹੀ ਵਧੀਆ ਹਾਂਜੀ ਮਤਲਬ ਗੋਲਡਨ ਗੋਲਡਨ ਵਿਚਾਰ ਨੇ ਮੈਂ ਇਹ ਤੇ ਅਮਲ ਕਰਦਾ ਕਾਫੀ ਚਿਰ ਤੋਂ ਕਰ ਰਿਹਾ ਔਰ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਝ ਸਹੀ ਚੱਲ ਰਿਹਾ ਬਹੁਤ ਵਧੀਆ ਜੀ ਬਹੁਤ ਵਧੀਆ ਸੋ ਨਾਈਸ ਆਫ ਯੂ ਵਿਰਕ ਸਾਹਿਬ ਥੈਂਕ ਯੂ ਸੋ ਮਚ ਜੀ ਤੁਹਾਡਾ ਕਾਲ ਕਰਨ ਦੇ ਲਈ ਤੁਸੀਂ ਸਾਡੀ ਟੀਮ ਦਾ ਜੀ ਅਹਿਮ ਹਿੱਸਾ ਹੈ ਸਾਹਿਬ ਥੈਂਕ ਯੂ ਤੇ ਡਾਕਟਰ ਸਾਹਿਬ ਹਾਂਜੀ ਵਿਰਕ ਸਾਹਿਬ ਇੱਥੇ ਹੀ ਆ ਜੀ ਨਾਲ ਹਾਂਜੀ ਹਾਂਜੀ ਸੰਦੀਪ ਮੈਂ ਹੈਗਾ ਜੀ ਹਲੋ ਹਾਂਜੀ ਹਾਂਜੀ ਮੈਂ ਤੇ ਬੋਲ ਰਿਹਾ ਹਾਂਜੀ ਵਿਰਕ ਸਾਹਿਬ ਉਹਨਾਂ ਦੀ ਲੱਗਦਾ ਲਾਈਨ ਜਿਹੜੀ ਆ ਡ੍ਰੌਪ ਹੋ ਗਈ ਆ ਹਾਂਜੀ ਸੰਧੂ ਸਾਹਿਬ ਨੂੰ ਦੁਬਾਰਾ ਜਿਹੜੀ ਕਾਲ ਆ ਡਾਕਟਰ ਸਾਹਿਬ ਉਹਨਾਂ ਦੇ ਨਾਲ ਮਿਲਾ ਕੇ ਦੁਬਾਰਾ ਕਾਲ ਲੈਨੇ ਆ ਜੀ ਹਾਂਜੀ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਹਲੋ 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 ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਤੁਸੀਂ ਆਉਂਦੀ ਆ ਰਹੇ ਹਾਂ ਹਾਂਜੀ ਹਾਂਜੀ ਬੇਟੇ ਮੇਰੇ ਨੂੰ ਸਾਈਨਸ ਦੀ ਪ੍ਰੋਬਲਮ ਹੈ ਤੇ ਪੁੱਛਣਾ ਡਾਕਟਰ ਸਾਹਿਬ ਨੂੰ ਠੀਕ ਹੈ ਜੀ ਮੈਂ ਪੁੱਛ ਕੇ ਦੱਸ ਦਿੰਦਾ ਜੀ ਠੀਕ ਹੈ ਜੀ ਥੈਂਕ ਯੂ ਜੀ ਥੈਂਕ ਯੂ ਥੈਂਕ ਯੂ ਜੀ ਸਾਈਨਸਸ ਹਾਂਜੀ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਹਲੋ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਹਲੋ ਹਾਂਜੀ ਹਾਂਜੀ ਧਰਮਪਾਲ ਜੀ ਹਾਂਜੀ ਜੋ ਹਲੋ ਹਲੋ ਸਿੰਘਾ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਉਤਾਰ ਚੀਮਾ ਬੋਲਦਾ ਜੀ ਹਾਂਜੀ ਚੀਮਾ ਸਾਹਿਬ ਹਾਂਜੀ ਹਾਂਜੀ ਮੈਂ ਡਾਕਟਰ ਸਾਹਿਬ ਤੋਂ ਪੁੱਛ ਬੈਠ ਦਾ ਤੁਹਾਡਾ ਬਹੁਤ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਜਿਹੜਾ ਤੁਸੀਂ ਡਾਕਟਰ ਸਾਹਿਬ ਨੂੰ ਲੈ ਕੇ ਆਉਂਦੇ ਹੋ ਬਹੁਤ ਵਧੀਆ ਆਪਾਂ ਨੂੰ ਨੌਲੇਜ ਦਿੰਦੇ ਆ ਮੈਂ ਪੁੱਛਣਾ ਜੀ ਗੈਸ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਮੈਨੂੰ ਤੇ ਕੱਲ ਮੈਂ ਹਸਪੀਟਲ ਵੀ ਗਿਆ ਸੀ ਸਾਰੇ ਟੈਸਟ ਕੀਤੇ ਉਹ ਕਹਿੰਦੇ ਕੁਛ ਨਹੀਂ ਆਇਆ ਫਿਰ ਵੀ ਮੇਰੇ ਕੋਲ ਗੈਸ ਇੰਨੀ ਜ਼ਿਆਦਾ ਆ ਕਿ ਨਾ ਬਹਿ ਹੁੰਦਾ ਨਾ ਉੱਠ ਹੁੰਦਾ ਜੀ ਬਿਲਕੁਲ ਜੀ ਡਾਕਟਰ ਸਾਹਿਬ ਉਹਨਾਂ ਦੀ ਲਾਈਨ ਡ੍ਰੌਪ ਹੋ ਗਈ ਹੈ ਇੱਕ ਹਾਂਜੀ ਅਸੀਂ ਦੇਖਦੇ ਹਾਂ ਜੇ ਲਾਈਨ ਡਾਕਟਰ ਸਾਹਿਬ ਦੀ ਆ ਗਈ ਨਹੀਂ ਤਾਂ ਅਸੀਂ ਦੁਬਾਰਾ ਉਹਨਾਂ ਨੂੰ ਕਾਲ ਕਰਕੇ ਨਾਲ ਜ਼ਰੂਰ ਲੈਂਦੇ ਹਾਂ ਜੀ ਤੁਹਾਡਾ ਸਵਾਗਤ ਹੈ ਜੀ ਹਾਂਜੀ ਗੁਰਮੁਖ ਸਿੰਘ ਜੀ ਹਾਂਜੀ ਤੁਹਾਡਾ ਸਵਾਗਤ ਹੈ ਜੀ ਹਾਂਜੀ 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 ਉਹ ਡਾਕਟਰ ਸਾਹਿਬ ਨੇ ਤੁਹਾਨੂੰ ਪਹਿਲਾਂ ਵੀ ਪੁੱਛਿਆ ਸੀ ਕਿ ਮੇਰੇ ਉਮਰ ਤੇ ਮੈਨੂੰ ਡਾਇਬਟੀਜ਼ ਵੀ ਹੈ ਔਰ ਗੋਲਡਨ ਦੀ ਪ੍ਰੋਬਲਮ ਹੈ ਤੇ ਮੇਰੇ ਜਿਹੜੀ ਮੋਸਟ ਪ੍ਰੋਬਲਮ ਮੈਨੂੰ ਇਸ ਵੇਲੇ ਆ ਰਹੀ ਹੈ ਕਿ ਰਾਤ ਨੂੰ ਸੋਣਾ ਤੇ ਸ਼ਾਮ ਤੇ ਇੱਕ ਤਾਂ ਜੋ ਆ ਘੰਟੇ ਦੋ ਘੰਟੇ ਬਾਅਦ ਜੋ ਹੈ ਮੇਰੀ ਜਾਗ ਖੁੱਲ ਜਾਂਦੀ ਹੈ ਪੈਰ ਮੇਰੇ ਪਾਣੀ ਹੁੰਦੇ ਉਸ ਵੇਲੇ ਦੂਰ ਪੈਰਾਂ ਦੀ ਜੋ ਹੈ ਸਲੋ ਹੋ ਜਾਂਦੀ ਹੈ ਤੇ ਠੀਕ ਹੈ ਜੀ ਮੈਂ ਡਾਕਟਰ ਸਾਹਿਬ ਤੋਂ ਪੁੱਛ ਲੈਣਾ ਜੀ ਹੁਣੇ ਹਾਂਜੀ ਤੁਸੀਂ ਆਫ ਦੀ ਏਅਰ ਸੁਣ ਲੈਣਾ ਠੀਕ ਹੈ ਜੀ ਥੈਂਕ ਯੂ ਜੀ ਥੈਂਕ ਯੂ ਜੀ ਬਿਲਕੁਲ ਜੀ ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਹਾਂਜੀ ਵਾਪਸ ਆਉਂਦੇ ਹਾਂ ਕਿਉਂਕਿ ਮੈਨੂੰ ਲਾਈਨ ਜਿਹੜੀ ਆ ਡਾਕਟਰ ਸਾਹਿਬ ਦੇ ਨਾਲ ਦੁਬਾਰਾ ਮਿਲਾਉਣੀ ਪੈਣੀ ਆ ਇੱਕ ਛੋਟੀ ਜਿਹੀ ਹਾਂਜੀ ਕੁਛ 30 ਸੈਕਿੰਡ ਦੀ ਬ੍ਰੇਕ ਤੋਂ ਬਾਅਦ ਤੁਹਾਡੇ ਨਾਲ ਰੂਬਰੂ ਹੁੰਦੇ ਹਾਂ ਤੁਸੀਂ ਦੇਖਦੇ ਰਹਿਣਾ ਚੈਨਲ ਵਾਈ watching channel y channel ranging y. from 24/7 channel y radio south asian pulse 91.9 fm we also have weekly english newspaper called midweek and online presence in the name of southasiandaily.com if you're looking towards 360 degree advertising branding and marketing solutions for your businesses you can give us a call at 416-475-5000 416-475-5000 You are watching Channel Y, Channel Y, a South Asian Canadian channel. ਜਿਵੇਂ ਜਿਵੇਂ ਕਾਰੋਬਾਰ ਦੁਬਾਰਾ ਖੁੱਲਦੇ ਜਾ ਰਹੇ ਹਨ ਸਰੀਰਕ ਦੂਰੀ ਦਾ ਅਭਿਆਸ ਜਾਰੀ ਰੱਖੋ ਅਤੇ ਆਪਣੇ ਹੱਥ ਅਕਸਰ ਧੋਵੋ ਕੋਵਿਡ 19 ਦੇ ਫੈਲਣ ਨੂੰ ਰੋਕਣ ਵਿੱਚ ਮਦਦ ਕਰੋ ontario.ca/coronavirus ਦੇਖੋ ਇਸ ਦੀ ਅਦਾਇਗੀ ਓਂਟੇਰੀਓ ਸਰਕਾਰ ਵੱਲੋਂ ਕੀਤੀ ਗਈ ਹੈ ਵੈਲਕਮ ਬੈਕ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਔਰ ਸੋਰੀ ਇੰਟਰਪਸ਼ਨ ਦੇ ਲਈ ਕਿਉਂਕਿ ਡਾਕਟਰ ਸਾਹਿਬ ਉਹਨਾਂ ਦੀ ਲਾਈਨ ਜਿਹੜੀ ਆ ਡ੍ਰੌਪ ਹੋ ਗਈ ਸੀ ਔਰ ਧਰਮਪਾਲ ਸਿੰਘ ਉਹਨਾਂ ਦੀ ਲਾਈਨ ਡ੍ਰੌਪ ਹੋ ਗਈ ਸੀ ਸੋ ਦੁਬਾਰਾ ਨਾਲ ਨੇ ਹਾਂਜੀ ਡਾਕਟਰ ਸਾਹਿਬ ਵੈਲਕਮ ਬੈਕ ਜੀ ਔਰ ਸੰਧੂ ਸਾਹਿਬ ਵੈਲਕਮ ਬੈਕ ਹਾਂਜੀ ਥੈਂਕ ਯੂ ਹਾਂਜੀ
हाँ जी डॉक्टर साहब सॉरी जी तुहाडे हाँ जी जदों तुसी ऑफ द ईयर हो गए सी जी दो क्वेश्चन सी एक तो सरदार गुरमुख सिंह हुणी कहिंदे जी मैनूं ऑर्थोराइटिस की भी प्रॉब्लम हैगी आ ते मेरे गोडे रात नूं जदों मैं सौंना जां पैर दो घंटे बाद मैनूं जाग खुल जांदी आ ते मेरे पैर जिहड़े उह सुजियो भी हुंदे आ मैं उहनां नूं इह तां दस दित्ता सी वी तुसी अपने फैमिली डॉक्टर दे नाल जरूर डिस्कस करियो पर मैं कहा फिर भी कोई भी डॉक्टर साहब नहीं सुझाव देणगे उह ते एक होर भैन जी दा फोन आया सी उह कहिंदे मेरे बेटे नूं साइनसिस दी बहुत ज़्यादा प्रॉब्लम आ वी उहदे बारे की डॉक्टर साहब नूं जरूर पुछणा इह दो जरूर बच्चे महीने एक प्याल दिया करन हर महीने ठीक है जी अच्छा जी हाँ तकरीबन 90% रिलीफ हो जाएगा साइनसिस दा जिहड़े बुजुर्गां दी तुसीं गल कीती आ भी जिन्हां नूं आवाज़ दी कोई प्रॉब्लम सी ना उन्हां नूं मेरे दर्द बहुत होंदी आ ते मेरे पैर जिहड़े आ सुजे होए भी होंदे हां जी स्वेल हां जी इहदे च जी इहदे च जिहड़ा सब तों बेस्ट वर्क करदा है ना ओह चीज इह आ कि दोवां गोड्यां दे उत्ते ओह जिहड़ी रबर दी बॉटल हुंदी है ना पानी वाली गर्म पानी वाली हां जी हां जी पटके दे विच क्योंकि बोतल फ्लैक्सीबल हुंदी है थोड़ा पानी पा के ना गर्म एक उस गोडे ते बन्नण एक उस गोडे ते बन्नण घंटा बजी रहण दे अच्छा जी इस सवेरे उठ के कोशिश करन हल्के तो हल्का जिहड़ा करके ना रिकमेंड बाइक नूं साइकिल नूं गर्म पानी गर्म पानी बहुत फर्क पेगा यह समझ लो की ट्रीटमेंट होना शुरू हो जाएगा आर्थराइटिस घटना शुरू हो जाएगा अच्छा जी हाँ फिर बाकी अपने डॉक्टर साहब ना डिस्कस करन इहदे नाल उहनां नूं इमीडिएट रिलीफ होएगा क्योंकि साडे नानी जी सन मेरे मिसेज दे ठीक है जी ते ओह कोई 86-87 साल दी उम्र सी ते उहनां नूं प्रॉब्लम आ रही सी ते असीं फिर जिस वेले कीता ते 6 महीने दे विच विच ओह अपने आप नूं संभालण लग पए सी ते बिल्कुल उस तों बाद उहनां नूं कोई प्रॉब्लम नहीं आई असीं बड़े हैरान सां इन्ना ज्यादा फर्क पैंदा है बिल्कुल जी मैं प्रैक्टिकली दस दिना जी मेरे मदर इंडिया तो आए उन्होंने भी ऑर्थोराइटिस के इशूज है कुछ वो देसी हाँ जी कुछ अपनिया है ना जिदा उन्होंने काफ़ी कुछ उतों इंडिया तो लैके आए जी वह भी खाते है ठीक है तो पर ना नाल दी नाल हाँ जी सॉरी हाँ जी कैरी ऑन जी हाँ जी डॉक्टर साहब ना एक बड़ा वड्डा साइंस का प्रिंसीपल लुकया है ठीक है जी जिहड़ा साडा गोडा है ना हाँ जी इम्यूनो रिएक्शन है साडा जिहड़ा आर्थराइटिस है अच्छा जी इम्यून एलर्जी है सानू ये है ठीक है जेड़ा साडा अपनी बॉडी दा प्रोटीन है ना ओदे विरुद्ध कुछ बनना शुरू हो जांदा उनू आईजीएम कहंदे आ अच्छा जी जिस वेले असीं गर्म करदे हां डिसॉल्व हो जांदा ओ अच्छा जी ऑर्थोराइटिस जेड़ा हां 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 ओ जिस वेले डिसॉल्व हो जांदा आईजीएम कॉम्प्लेक्स ते सानू पेन भी खत्म हो जांदी है ते साडी सोज भी खत्म हो जांदी है अच्छा जी हां हां ओ एंटी इन्फ्लेमेटरी काम करदी है जिहड़ी हीट आ ते बहुत इंप्रूवमेंट हुंदी आ चलो बॉडी वार्म अप हुंदी है ठीक है हां जी पर इहदे अंदर बड़े तगड़े भेत लुके हुए ने सब तों पहला भेत है कि साडे शरीर दी किसे भी क्रिया नूं सही करन लई साडी ब्लड दी सर्कुलेशन बड़ी इंपॉर्टेंट है ऐसे ऐसे बॉडी दे विच जगह ने जिथे आम तौर ते ब्लड बहुत घट पहुंचदा ठीक है जी जिवें जिवें अखां दी बनतर ऐसी है कि इत्थे ब्लड बहुत घट पहुंचदा है जी ठीक है जी
ਸਾਡੇ ਪੈਰਾਂ ਦਾ ਐਕਸਟ੍ਰੀਮਿਟੀਜ਼ ਦੇ ਉੱਤੇ ਬਹੁਤ ਘੱਟ ਪਹੁੰਚਦਾ ਹੈ। ਕਿਡਨੀਜ਼ ਦੇ ਵਿੱਚ ਸੌਰੀ ਕਿਡਨੀਜ਼ ਕਹਿੰਦਾ ਵਾ, ਜਿਹੜਾ ਸਾਡਾ ਆਪਣਾ ਸਪਲੀਨ ਹੈ ਉੱਥੇ ਬੜਾ ਘੱਟ ਪਹੁੰਚਦਾ ਹੈ ਜੀ। ਸਾਡੀਆਂ ਲਿੰਫ ਨੋਡਸ ਦੇ ਵਿੱਚ ਬੜਾ ਘੱਟ ਪਹੁੰਚਦਾ ਹੈ ਜੀ। ਇਸ ਕਰਕੇ ਜਿਸ ਵੇਲੇ ਅਸੀਂ ਸੈਰ ਕਰਦੇ ਹਾਂ ਤੇ ਸਾਡੇ ਬਲੱਡ ਦੀ ਸਰਕੂਲੇਸ਼ਨ ਜਿਹੜੀ ਹੈ ਨਾ, ਤਿੰਨ ਤੋਂ ਵੱਧ ਕੇ 6-7 ਤੱਕ ਚਲੇ ਜਾਂਦੀ ਹੈ ਪਰ ਮਿੰਟ ਜੀ। ਆਮ ਤੌਰ ਤੇ 3 ਵਾਰੀ ਗੇੜਾ ਲਾਉਂਦਾ ਹੈ ਤੇ ਮੁੜ ਕੇ 6-7 ਵਾਰੀ ਲਾਉਣਾ ਸ਼ੁਰੂ ਹੋ ਜਾਂਦਾ। ਅੱਛਾ ਜੀ। ਜਿਸ ਵੇਲੇ 6-7 ਵਾਰੀ ਗੇੜਾ ਲਾਉਂਦਾ ਹੈ ਤੇ ਕਿਉਂਕਿ ਕੋਈ ਵੀ ਚੀਜ਼ ਪਚਾਉਣੀ ਆ ਅੰਗਾਂ ਦੇ ਵਿੱਚ, ਅੰਦਰਲੇ ਅੰਗਾਂ ਦੇ ਵਿੱਚ, ਤੇ ਬਲੱਡ ਨੇ ਪਚਾਉਣੀ ਆ ਜੀ। ਕੋਈ ਵੀ ਚੀਜ਼ ਸਫਾਈ ਕਰਨੀ ਆ ਤੇ ਬਲੱਡ ਨੇ ਵਾਪਸ ਲਿਆਉਣਾ ਗੰਦ ਮੰਦ। ਬਿਲਕੁਲ। ਕਾਰਬਨ ਡਾਈਆਕਸਾਈਡ ਵੀ ਇਹਨੇ ਲਿਆਉਣੀ ਆ ਜੀ। ਆਕਸੀਜਨ ਇਹਨੇ ਖੜਨੀ ਆ, ਕਾਰਬਨ ਡਾਈਆਕਸਾਈਡ ਲਿਆਉਣੀ ਆ, ਯੂਰਿਨ ਜਿਹੜਾ ਵਾ ਬਣਦਾ ਹੈ ਉਹ ਵੀ ਇਹਨੇ ਕਿਡਨੀ ਚੋਂ ਕੱਢ ਕੇ ਵਾਪਸ ਲਿਆਉਣਾ ਹੈ ਤੇ ਬਲੈਡਰ ਵੱਲ ਨੂੰ ਖੜਨਾ ਹੈ ਜੀ। ਗੱਲ ਕੀ ਵੀ ਜਿੰਨੀ ਲੰਗਸ ਦੇ ਵਿੱਚ ਸਫਾਈ ਦਾ ਕੰਮ ਵੀ ਇਹਨੇ ਕਰਨਾ, ਜਿੰਨੀਆਂ ਵੀ ਕਿਰਿਆਵਾਂ ਉਹ ਫਾਸਟ ਹੋ ਜਾਂਦੀ ਜੀ। ਜਿਹੜੀਆਂ ਕਿ ਆਮ ਜਿਹੜਾ ਲਿਥਾਰਜੀ ਬੰਦਾ ਹੈ, ਜਿਹੜਾ ਮਤਲਬ ਸੁਖ ਰਹਿਣਾ ਜਿਹਾ ਬੰਦਾ ਹੈ, ਜਿਹੜਾ ਹਿਲਦਾ ਹੀ ਨੀ ਸਾਰੀ ਦਿਹਾੜੀ, ਤੇ ਮਤਲਬ ਜਿਹੜਾ ਹੈਗਾ ਹੈ ਉਹ ਪ੍ਰੋਪਰ, ਈਵਨ ਜੇ ਅਸੀਂ ਹਿਲਦੇ ਵੀ ਹਾਂ ਨਾ, ਜੇ ਅਸੀਂ ਰੂਟੀਨ ਐਕਸਰਸਾਈਜ਼ ਨਹੀਂ ਕਰਦੇ ਨਾ 15-20 ਮਿੰਟ 40 ਮਿੰਟ ਮਿਸ ਕੇ। ਅਗਲਾ ਕੁਸ਼ਚਨ ਪੁੱਛਣਾ। ਹਾਂਜੀ, ਕੈਰੀ ਔਨ ਡਾਕਟਰ ਸਾਹਿਬ, ਕੈਰੀ ਔਨ। ਹਾਂਜੀ, ਮੈਂ ਤਾਂ ਕੰਮ ਹੀ ਇਦਾਂ ਦਾ ਕਰ ਲਿਆ। ਹਾਂਜੀ, ਨਹੀਂ ਨਹੀਂ ਨਹੀਂ, ਤੁਸੀਂ ਦੇਖੋ ਅਸੀਂ ਭਾਵੇਂ ਜਿੰਨਾ ਮਰਜ਼ੀ ਕੰਮ ਕਰਦੇ ਰਹੀਏ, ਤੁਸੀਂ ਕਦੀ ਉਹ ਐਕਟੀਵਿਟੀ ਕਰਕੇ ਦੇਖਿਓ, ਤੁਸੀਂ ਤਮਾਸ਼ਾ ਦੇਖਿਓ ਤੇ ਤੁਸੀਂ ਹੁਣ ਕਦੀ ਘਰ ਦੀਆਂ ਸਫਾਈਆਂ ਨਾ ਕੀਤੀਆਂ। ਹਾਂਜੀ, ਤੇ ਤੁਸੀਂ ਇੱਕ ਦਿਨ ਨਾ ਸਫਾਈਆਂ ਕਰਕੇ ਦੇਖੋ ਪੈਰੀ ਭਾਰ, ਤੁਸੀਂ ਵੇਖਿਓ ਵੀ ਤੁਹਾਡੇ ਪੱਟਾਂ ਦੇ ਅੰਦਰਲੇ ਪਾਸੇ ਸਵੇਰੇ ਤੁਹਾਨੂੰ ਤੁਰਿਆ ਨੀ ਜਾਏਗਾ। ਬਿਲਕੁਲ ਸਹੀ ਜੀ, ਬਿਲਕੁਲ ਸਹੀ। ਹਾਂਜੀ, ਬਿਲਕੁਲ ਸਹੀ। ਹਾਂਜੀ, ਇਹਦਾ ਮਤਲਬ ਕਿ ਸਾਰੇ ਅੰਗ ਸਾਡੇ ਪ੍ਰੋਪਰਲੀ ਕੰਮ ਨਹੀਂ ਕਰਦੇ, ਜੋ ਕੁਛ ਅਸੀਂ ਰੋਜ਼ ਕਰਦੇ ਉਹਨਾਂ ਕੇ ਕੰਮ ਕਰਦਾ। ਇਸ ਕਰਕੇ ਰੂਟੀਨ ਐਕਸਰਸਾਈਜ਼ ਬੜੀ ਹੈ। ਦੂਸਰੀ ਚੀਜ਼ ਇਹ ਹੈ ਕਿ ਸਾਡੇ ਅੰਦਰ ਇੱਕ ਇਮਿਊਨ ਸਿਸਟਮ ਗੇੜਾ ਲਾਉਂਦਾ, ਉਹਨੂੰ ਕਹਿੰਦੇ ਸਰਵੇਲੈਂਸ। ਅੱਛਾ ਜੀ। ਇਹ ਜਿਹੜੀ ਸਰਵੇਲੈਂਸ ਆ, ਇਹ ਇੰਝ ਹੀ ਆ ਵੀ ਜਿਵੇਂ ਬਾਰਡਰ ਦੇ ਉੱਤੇ ਆਰਮੀ ਲਾਈ ਹੋਵੇ। ਹਾਂਜੀ। ਤੇ ਆਰਮੀ ਜਿਹੜੀ ਆ ਉਹਦਾ ਕੰਮ ਆ ਵੀ ਹਰ ਇੱਕ ਪੋਸਟ ਨੂੰ ਜਾ ਕੇ ਚੈੱਕ ਕਰਨਾ ਤੇ ਜੇ ਉੱਥੇ ਕੋਈ ਪ੍ਰੋਬਲਮ ਹੈ ਤੇ ਉੱਥੇ ਉਹਦਾ ਸਮਾਧਾਨ ਕਰਨਾ। ਜੀ ਬਿਲਕੁਲ, ਸਰਵੇਲੈਂਸ ਦਾ ਮਤਲਬ ਇਹ ਆ। ਜਿੰਨੇ ਸਾਡੇ ਸਰੀਰ ਦੇ ਵਿੱਚ ਫੂਡ ਦੇ ਰਾਹੀਂ ਜਾਂ ਸਾਹ ਦੇ ਰਾਹੀਂ ਲੁਕ ਕੇ ਬੈਕਟੀਰੀਆ ਅੰਦਰ ਲੰਘ ਜਾਂਦੇ ਆ, ਹਾਂਜੀ, ਇਹਨੇ ਸਾਰਿਆਂ ਨੂੰ ਮਾਰਨਾ। ਅੱਛਾ ਜੀ। ਇਹ ਤਾਂ ਹੀ ਮਾਰਨਾ ਹੈ ਜੇ ਇਹ ਸਰਵੇਲੈਂਸ ਜਿਹੜੀ ਹੋਵੇਗੀ, ਤੇ ਸਰਵੇਲੈਂਸ ਤਾਂ ਹੀ ਹੋਣੀ ਹੈ ਜੇ ਬਲੱਡ ਜਿਹੜਾ ਤੇਜ਼ ਦੌਰਾ ਕਰੇਗਾ ਜੀ। ਆਮ ਤੌਰ ਤੇ ਫਿਰ ਵੇਖਦਾ ਹੀ ਨੀਗਾ ਤੇ ਵਾਪਸ ਆ ਜਾਂਦਾ ਵਾ ਰੂਟੀਨ ਚ ਉਹਨਾਂ ਕੀ ਕੰਮ ਕਰਕੇ, ਤੇ ਬੰਦਾ ਫਿਰ ਉਸ ਬੰਦੇ ਨੂੰ ਸਦਾ ਹੀ ਜ਼ੁਕਾਮ, ਸਦਾ ਹੀ ਕਮਜ਼ੋਰੀ, ਸਦਾ ਹੀ ਮਤਲਬ ਉਹਨੂੰ ਭੁੱਖ ਨਾ ਲੱਗਣੀ, ਉਹ ਟਾਈਮ ਦੇ ਹਿਸਾਬ ਨਾਲ ਰੋਟੀ ਖਾ ਲੈਣੀ, ਹਾਂਜੀ, ਤੇ ਸਰੀਰਕ ਭੁੱਖ ਉਹਨੂੰ ਪੂਰੀ ਲੱਗਦੀ ਨਹੀਂ ਗੀ, ਸੋ ਇਸ ਤਰ੍ਹਾਂ ਦੀਆਂ ਮੁਸ਼ਕਿਲਾਂ ਨੂੰ ਆਉਂਦੀਆਂ। ਇਹ ਹੈ ਸਰਵੇਲੈਂਸ। ਦੂਜੀ ਚੀਜ਼ ਇਹਦੇ ਵਿੱਚ ਇਹ ਆ ਲਿੰਫੋਸਾਈਟ ਟ੍ਰੈਫਿਕ। ਲਿੰਫੋਸਾਈਟ ਟ੍ਰੈਫਿਕ ਦੇ ਵਿੱਚ ਇਹ ਆ ਜਾਂਦਾ ਹੈ ਕਿ ਇਮਿਊਨ ਸਿਸਟਮ ਸੈਲਸ ਜਿਹੜੇ ਆ ਉਹ ਇੰਡੀਵਿਜੁਅਲੀ ਹਰ ਇੱਕ ਔਰਗਨ 'ਚ ਜਾ ਕੇ ਚੈੱਕ ਕਰਦੇ ਆ ਜੀ, ਚੈੱਕ ਕਰਕੇ ਉੱਥੋਂ ਲੁਕੀਆਂ ਹੋਈਆਂ ਜਿਹੜੀਆਂ ਮੁਸ਼ਕਿਲਾਂ ਹੈ, ਜਾਂ ਉੱਥੇ ਕੋਈ ਲੁਕੇ ਹੋਏ ਬੈਕਟੀਰੀਆ ਬੈਠੇ ਆ, ਜਾਂ ਕੋਈ ਹੁਣ ਕੈਂਸਰ ਜਿਹੜੀ ਹੈ ਸਾਡੇ ਅੰਦਰ, ਰੋਜ਼ ਕੋਈ 100-200 ਸੈੱਲ ਕੈਂਸਰ ਬਣਦੇ ਆ ਜੀ ਹਰ ਇੱਕ ਦੇ, ਨੋਰਮਲ ਬੰਦੇ ਦੇ ਅੰਦਰ ਜੀ। ਇਹ ਬੜੀ ਨੋਟ ਕਰਨ ਵਾਲੀ ਗੱਲ ਹੈ, ਸਾਇੰਸ ਨੇ ਦੱਸਿਆ ਹੈ, ਮੈਡੀਕਲ ਸਾਇੰਸ ਨੇ ਦੱਸਿਆ ਹੈ ਕਿ ਡੇਲੀ ਸਾਡੇ ਅੰਦਰ ਕੈਂਸਰਸ ਸੈੱਲਸ ਬਣਦੇ ਆ। ਅੱਛਾ ਜੀ, ਐਵਰੀ ਡੇ? ਹਾਂ, ਐਵਰੀ ਡੇ, ਐਵਰੀ ਡੇ। ਦੱਸੋ। ਅੱਛਾ ਜੀ, ਦਿਸ ਇਜ਼ ਕਾਲਡ ਟ੍ਰਾਂਸਫਰਮੇਸ਼ਨ ਆਫ ਸੈੱਲਸ। ਦੀਸ ਟ੍ਰਾਂਸਫਰਮੇਸ਼ਨਸ ਮੀਨਸ ਕੈਂਸਰਸ ਆਫ ਦੀ ਸੈੱਲਸ ਦੇ ਆਰ ਵੀਡਡ ਆਊਟ, ਐਕਚੁਅਲੀ ਇਹਨਾਂ ਨੂੰ ਦੇ ਆਰ ਕਿਲਡ ਬਾਈ ਦੀ ਲਿੰਫੋਸਾਈਟ ਟ੍ਰੈਫਿਕ। ਉਹ ਸਰਵੇਲੈਂਸ ਜਿਹੜੀ ਹੈ ਉਹਦਾ ਮਤਲਬ ਇਹ ਹੈ ਕਿ ਸਾਡੇ ਅੰਦਰ ਕਿਤੇ ਵੀ ਕੈਂਸਰ ਸੈੱਲ ਪੈਦਾ ਹੋਇਆ, ਟ੍ਰਾਂਸਫਾਰਮ ਹੋਈ ਆ, ਉਹਨੂੰ ਰੋਜ਼ ਦਾ ਰੋਜ਼ ਮਾਰਦਾ ਹੈ। ਅੱਛਾ ਜੀ। ਤੇ ਇੱਕ ਸਟੇਜ ਆ ਜਾਂਦੀ ਹੈ ਜਿਸ ਵੇਲੇ ਸਾਡੀ ਸਰੀਰ ਦੀ ਸਰਵੇਲੈਂਸ ਬੰਦ ਹੋ ਜਾਵੇ, ਐਕਸਰਸਾਈਜ਼ ਨਾ ਕਰੀਏ, ਤੇ ਕੁਝ ਕੈਂਸਰ ਸੈੱਲ ਐਸਕੇਪ ਕਰ ਜਾਂਦੇ। ਅੱਛਾ ਜੀ। ਐਸਕੇਪ ਕਰਕੇ ਤੇ ਉਹ ਫਿਰ ਨਾ ਟਿਊਮਰਸ ਬਣਨੀਆਂ ਸ਼ੁਰੂ ਹੋ ਜਾਂਦੇ। ਠੀਕ ਹੈ ਜੀ। ਉਹ ਫਿਰ ਸਿੰਗਲ ਸੈੱਲ ਤੋਂ ਮਲਟੀਪਲ ਸੈੱਲ ਦੀ ਸਟੇਜ ਤੇ ਆ ਜਾਂਦੇ ਆ। ਸੋ ਇਹ ਸੈਰ ਦੇ ਤਾਂ ਇੰਨੇ ਕੁ ਫਾਇਦੇ ਆ ਵੀ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਸੈਰ ਜਿਹੜਾ ਸੰਧੂ ਸਾਹਿਬ ਨੇ ਪੁਆਇੰਟ ਅੱਜ ਲਿਆਂਦਾ ਹੈ। ਠੀਕ ਹੈ ਜੀ। ਸਮਥਿੰਗ ਵੈਰੀ ਵੈਰੀ ਇੰਪੋਰਟੈਂਟ। ਅਸੀਂ ਰੋਟੀ ਤੋਂ ਬਿਨਾਂ ਰਹਿ ਸਕਦੇ ਹਾਂ, ਭੁੱਖੇ ਸੌਂ ਜਾਈਏ ਕੁਛ ਨਹੀਂ ਹੋਏਗਾ ਸਾਨੂੰ,
ਪਰ ਸੈਰ ਤੋਂ ਜਾਂ ਵਾਕ ਤੋਂ ਜਾਂ ਐਕਸਰਸਾਈਜ਼ ਤੋਂ, ਬਰੋਡਲੀ ਐਕਸਰਸਾਈਜ਼ ਕਹਿ ਦਈਏ ਆਪਾਂ, ਕਿਸੇ ਵੀ ਕਿਸਮ ਦੀ ਜਿਹੜੀ ਐਕਸਰਸਾਈਜ਼ ਆ ਉਹ ਹੋਣੀ ਲਾਜ਼ਮੀ ਹੈ, ਭਾਵੇਂ ਉਹ ਸੈਰ ਦੀ ਸ਼ਕਲ 'ਚ ਹੋਵੇ, ਭਾਵੇਂ ਸਾਈਕਲਿੰਗ ਦੀ ਸ਼ਕਲ 'ਚ ਹੋਵੇ, ਭਾਵੇਂ ਘਰ 'ਚ ਹੋਵੇ, ਭਾਵੇਂ ਉਹ ਪੀਟੀ ਐਕਸਰਸਾਈਜ਼ ਹੋਵੇ, ਇਹ ਤਾਂ ਬੰਦੇ ਨੂੰ ਕਈ ਵਾਰੀ ਮੈਨੂੰ ਪੁੱਛਦੇ ਡਾਕਟਰ ਸਾਹਿਬ ਤੁਹਾਡੀ ਸੈਰ ਦਾ ਕੀ ਸਿਸਟਮ ਆ, ਤੇ ਮੈਂ ਫਿਰ ਉਹਨਾਂ ਨੂੰ ਦੱਸਦਾ ਹੈ ਚੰਗਾ ਸਾਹਿਬ ਸੁਣਨ ਵਾਲੀ ਗੱਲ ਆ। ਹਾਂਜੀ, ਉਹ ਕਹਿੰਦੇ ਤੁਹਾਨੂੰ ਕਦੀ ਤੁਰਦੇ ਫਿਰਦੇ ਵੇਖਿਆ ਨੀ ਗਾ। ਅੱਛਾ ਜੀ। ਤੇ ਫਿਰ ਮੈਂ ਉਹਨਾਂ ਨੂੰ ਦੱਸਦਾ ਹੈ ਵੀ ਜਿੱਥੇ ਵੀ ਮੈਂ ਕੰਮ ਲਈ ਜਾਂਦਾ ਹਾਂ ਨਾ, ਮੈਂ ਉੱਥੇ ਸੈਰ ਕਰਦਾ, ਠੀਕ ਹੈ? ਬਿਲਕੁਲ ਸਹੀ। ਨੰਬਰ ਇੱਕ। ਹਾਂਜੀ। ਨੰਬਰ ਦੋ, ਮੈਂ ਦਿਹਾੜੀ 'ਚ 3 ਵਾਰੀ ਪੀਟੀ ਐਕਸਰਸਾਈਜ਼ ਕਰਦਾ। ਅੱਛਾ ਜੀ, 3 ਵਾਰੀ? ਹਾਂ, 3 ਵਾਰੀ ਜੀ, ਜਿਹਦੇ ਵਿੱਚ ਹਰ ਵਾਰੀ 200 ਹਾਫ ਬੈਟ ਮੈਂ ਮਾਰਦਾ, ਅੱਧੀ ਬੈਟ। ਅੱਛਾ ਜੀ। ਹਾਂਜੀ ਹਾਂਜੀ, ਕਿਉਂਕਿ ਮੇਰੀ ਉਮਰ 'ਚ ਹੁਣ ਪੂਰੀ ਮਾਰਾਂਗੇ ਤੇ ਫਿਰ ਕਈ ਵਾਰੀ ਗੋਡਿਆਂ ਦਾ ਨੁਕਸਾਨ ਹੋ ਜਾਂਦਾ। ਹਾਂਜੀ ਹਾਂਜੀ, ਬਿਲਕੁਲ ਸਹੀ। ਹਾਂ, 200 ਪਹਿਲਾਂ 100 ਮਾਰਨੀ ਆ ਤੇ ਉਸ ਤੋਂ ਬਾਅਦ ਮੈਂ ਹੱਥਾਂ ਵੱਲ ਆ ਜਾਂਦਾ। 5 ਕਿਸਮ ਦੀ ਹੱਥਾਂ ਦੀ ਐਕਸਰਸਾਈਜ਼ ਬਾਹਾਂ ਦੀ ਮੈਂ ਕੀਤੀ, 20-20 ਵਾਰੀ ਉਹ ਕਰਦਾ, 100 ਵਾਰੀ ਹੋ ਜਾਂਦੀ ਹੈ। ਠੀਕ ਹੈ ਜੀ। ਇਹ 100 ਵਾਰੀ ਕਰਨ ਤੋਂ ਬਾਅਦ ਫਿਰ 100 ਵਾਰੀ ਬੈਟ ਮਾਰਦਾ। ਅੱਛਾ ਜੀ। ਇਹ ਆਈ ਐਮ ਟਾਕਿੰਗ ਇਨ ਵਨ ਗੋ। ਉਸ ਤੋਂ ਬਾਅਦ ਫਿਰ 100 ਵਾਰੀ ਹੱਥਾਂ ਦੀ ਐਕਸਰਸਾਈਜ਼ ਕਰਦਾ, ਬਾਹਾਂ ਦੀ ਕਰਦਾ, ਠੀਕ ਹੈ? ਅੱਛਾ ਜੀ, ਵੈਰੀ ਨਾਈਸ। ਤੁਸੀਂ ਵਾਹ, 600 ਵਾਰੀ ਮੇਰੇ ਅੰਗ ਹਿਲਦੇ ਆ ਇਨ ਵਨ ਗੋ, 3 ਟਾਈਮਸ ਅ ਡੇ। ਅੱਛਾ, 3 ਵਾਰੀ ਕਰਨੀ ਹੈ? ਇੰਨੀ ਹੈ ਸੇਮ? ਹਾਂ, ਮੈਨੂੰ ਸਵਾਦ ਆਉਂਦਾ, ਮੈਂ ਕਰਦਾ 3 ਵਾਰੀ। ਕੋਈ ਕੁਐਸਚਨ ਹੋ ਗਈ ਨਾ ਤੁਹਾਨੂੰ? ਹਾਂਜੀ, ਕਿਉਂਕਿ ਇਹਦੇ ਨਾਲ ਅੰਦਰੋਂ ਤੁਹਾਡੇ ਉਹ ਰਿਲੀਜ਼ ਹੁੰਦੇ ਆ ਐਂਡੋਰਫਿਨ, ਠੀਕ ਹੈ ਜੀ? ਇਹ ਐਂਡੋਰਫਿਨ ਤੁਹਾਨੂੰ ਹਾਈ ਦਿੰਦੇ ਆ, ਹਾਈ ਜਿਸ ਤਰ੍ਹਾਂ ਕੋਈ ਸ਼ਰਾਬ ਪੀਂਦਾ ਹੈ ਨਾ। ਹਾਂਜੀ, ਤੇ ਉਹਨੂੰ ਨਸ਼ਾ ਹੁੰਦਾ। ਹਾਂਜੀ, ਸੇਮ ਵੇ ਮੈਨੂੰ ਸਰੂਰ ਆਉਂਦਾ ਉਹਦਾ, ਠੀਕ ਹੈ? ਤੇ ਇਹਨੂੰ ਅਦੋਸ਼ ਰਸਾਂ ਦੇ ਵਿੱਚ ਗਿਣਿਆ ਗਿਆ। ਅਦੋਸ਼ ਦਾ ਮਤਲਬ ਆ ਵੀ ਵਿਦਆਊਟ ਸਾਈਡ ਇਫੈਕਟ, ਕੋਈ ਗੋਲੀ ਖਾ ਕੇ ਆਪਣਾ ਨਸ਼ਾ ਕਰਦਾ ਹੈ, ਕੋਈ ਸ਼ਰਾਬ ਪੀ ਕੇ ਕਰਦਾ ਹੈ, ਕੋਈ ਮਰਵਾਨਾ ਖਾ ਕੇ ਕਰਦਾ ਹੈ। ਉਹ ਚੀਜ਼ ਤਾਂ ਉਹਨਾਂ ਨੂੰ ਸਿੱਧਾ ਨੂੰ ਦੱਸੀ ਸੀ ਸਤਿਗੁਰਾਂ ਨੇ। ਹਾਂਜੀ, ਵੀ ਤੁਸੀਂ ਕਿਹੜੇ ਚੱਕਰ 'ਚ ਪਏ ਹੋਏ ਜੇ, ਤੇ ਤੁਸੀਂ ਆਹ ਵੇਖੋ ਅਸਲੀ ਜਿਹੜਾ ਅੰਮ੍ਰਿਤ ਆ ਉਹ ਤੁਹਾਡੇ ਅੰਦਰ ਆ। ਤੇ ਤੁਸੀਂ ਕਹਿੰਦੇ ਜੇ ਵੀ ਅਸੀਂ ਸਮਾਧੀ ਜਿਹੜੀ ਆ ਇਹ ਭੰਗ ਪੀ ਕੇ ਮਾਰਦੇ ਹਾਂ, ਬਿਲਕੁਲ ਤੁਹਾਡੀ ਮੂਰਤਾ ਹੀ ਆ। ਇਸੇ ਕਰਕੇ ਜਿਹੜਾ ਭਰਤਰੀ ਸੀ ਉਹ ਫਿਰ ਸਤਿਗੁਰਾਂ ਦਾ ਨਾ ਸ਼ਗਿਰਦ ਬਣ ਗਿਆ ਸੀਗਾ। ਭਰਤਰੀ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਆਪਣੇ ਗੁਰੂ ਮੰਨ ਲਿਆ ਸੀਗਾ ਤੇ ਸਿੱਧਾਂ ਦਾ ਉਧਾਰ ਹੋਇਆ ਇਸ ਢੰਗ ਦੇ ਨਾਲ। ਸੋ ਸੈਰ ਸੰਧੂ ਸਾਹਿਬ, ਇੰਨੀਆਂ ਕੁ ਨਿਆਮਤਾਂ ਸੈਰ ਦੇ ਵਿੱਚ ਨੇ ਭਈ ਇਹ ਇਕੱਲੀ ਸੈਰ ਹੀ ਕੋਈ ਕਰੀ ਚੱਲੇ ਤੇ ਜੇ ਇਸ ਤੋਂ ਅਗਲੀ ਗੱਲ ਨਾਮ ਨਾਲ ਵੀ ਜੁੜ ਜਾਵੇ ਤੇ ਫਿਰ ਤੇ ਜਾਰੀ ਰਹੂਗੀ। ਇੱਕ ਕਾਲ, ਹਾਂਜੀ ਆਈ। ਹਾਂਜੀ, ਤੁਹਾਡਾ ਸਵਾਗਤ ਹੈ ਜੀ। ਹੈਲੋ ਹੈਲੋ, ਹਾਂਜੀ ਤੁਹਾਡਾ ਸਵਾਗਤ ਹੈ ਜੀ। ਹੈਲੋ ਹੈਲੋ, ਹਾਂਜੀ ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਮੈਂ ਕਹਿਣਾ ਸੀਗਾ ਕਿ ਮੈਨੂੰ ਰੈਸਟਲੈਸ ਲੈਗ ਬਹੁਤ ਹੁੰਦੀ ਹੈ। ਰੈਸਟ ਲੈਗ ਲੈਗਸ? ਹਾਂਜੀ, ਰੈਸਟਲੈਸ। ਠੀਕ ਹੈ ਜੀ। ਹਾਂਜੀ, ਪੁੱਛ ਲੈਣੇ ਜੀ, ਕੋਈ ਹੋ ਸਕਦਾ ਡਾਕਟਰ ਸਾਹਿਬ ਕੋਲ ਪੁੱਛ ਸਕਦੇ ਤਾਂ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਡਾਕਟਰ ਸਾਹਿਬ, ਹਾਂਜੀ ਕੁਛ ਇਹ ਇਹਨਾਂ ਦੇ ਘਰ ਬੀਬਾ ਦੇ ਘਰ 'ਚ ਮੇਰੀ ਗੱਲ ਸੁਣ ਰਹੇ ਨੇ? ਹਾਂ, ਆਫ ਦੀ ਏਅਰ ਸੁਣ ਰਹੇ ਜੀ ਹੁਣ। ਹਾਂਜੀ, ਸੋਰੀ ਮੈਂ ਲਾਈਨ ਕੱਟ ਦਿੱਤੀ ਜਾਂ। ਹਾਂਜੀ ਭੈਣ ਜੀ, ਦੁਬਾਰਾ ਕਾਲ ਕਰ ਲਓ ਜੀ। ਹਾਂਜੀ, ਤੁਸੀਂ ਆਉਂਦੀ ਹੈ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ, ਪਲੀਜ਼ ਦੁਬਾਰਾ ਡਾਇਲ ਨੰਬਰ ਕਰ ਲਓ। ਹਾਂਜੀ ਹਾਂਜੀ ਡਾਕਟਰ ਸਾਹਿਬ, ਜਾਨੂੰ ਦੱਸ ਦਿਓ ਕਿਉਂਕਿ 50 ਸੈਕਿੰਡ ਦੀ ਡਿਲੇ ਹੋਣੀ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਹਾਂਜੀ, ਤੇ ਓਕੇ, ਕਿਉਂਕਿ ਇਹਨਾਂ ਨੂੰ ਸਿੱਧੀ ਗੱਲ ਕਰਨੀ ਬੜੀ ਜ਼ਰੂਰੀ ਹੈ। ਕਾਰਨ ਲੱਭਣਾ ਪੈਣਾ ਰੈਸਟਲੈਸਨੈਸ ਦਾ, ਵੀ ਕਾਰਨ ਕੀ ਹੈ, ਸਰੀਰਕ ਆ ਕਿ ਮਾਨਸਿਕ ਆ, ਤੇ ਉਹਦੇ ਮੁਤਾਬਕ ਫਿਰ ਸੁਜੈਸ਼ਨ ਜਿਹੜੀ ਦਿੱਤੀ ਜਾ ਸਕਦੀ। ਭੈਣ ਜੀ ਸੁਣ ਰਹੇ ਜੇ? ਹਾਂਜੀ ਭੈਣ ਜੀ, ਦੁਬਾਰਾ ਕਾਲ ਕਰ ਲਓ ਜੀ ਸਾਨੂੰ ਪਲੀਜ਼ ਤੁਸੀਂ। ਹਾਂਜੀ ਸੋਰੀ, ਮੇਰੇ ਕੋਲੋਂ ਤੁਹਾਡੀ ਲਾਈਨ ਡਰੌਪ ਹੋ ਗਈ, ਡਾਕਟਰ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ। ਹਾਂਜੀ ਡਾਕਟਰ ਸਾਹਿਬ, ਕਹਿ ਹਾਂਜੀ ਤੁਸੀਂ ਉਹਦਾ ਜਨਰਲ, ਹਾਂਜੀ ਉਨੀ ਦੇਰ ਦੱਸ ਦਿਓ। ਹਾਂਜੀ, ਜੇ ਦੋਨੋਂ ਹੀ ਤਰ੍ਹਾਂ ਦੇ ਨਾਲ ਪੈਂਦੀਆਂ ਹਨ। ਇਸ ਤਰ੍ਹਾਂ ਜੀ, ਕੋਈ ਰੈਸਟਲੈਸਨੈਸ ਦੇ ਕਈ ਕਾਰਨ ਨੇ। ਠੀਕ ਹੈ ਜੀ। ਘਰ ਵਿੱਚ ਕੋਈ ਪਰੇਸ਼ਾਨੀ ਹੋਵੇ, ਪਰਿਵਾਰਕ ਮੈਂਬਰ ਨੂੰ ਕਿਸੇ ਨੂੰ ਪਰੇਸ਼ਾਨੀ ਹੋਵੇ, ਜਾਂ ਕੋਈ ਸਾਡੀਆਂ ਜਿਹੜੀਆਂ ਸਮਾਜਿਕ ਜ਼ਿੰਮੇਵਾਰੀਆਂ ਪੂਰੀਆਂ ਨਾ ਹੋ ਰਹੀਆਂ ਹੋਣ, ਤੇ ਉਹਦਾ ਕਾਰਨ ਹੁੰਦਾ, ਪਰ ਅਸੀਂ ਉਹ ਕਾਰਨ ਤੇ ਦੱਸਦੇ ਨਹੀਂ, ਤੇ ਉੱਪਰਲੀ ਗੱਲ ਅਸੀਂ ਦੱਸੀ ਜਾਂਦੇ ਆ। ਠੀਕ ਹੈ, ਠੀਕ ਹੈ। ਤੇ ਜਿੰਨਾ ਚਿਰ ਅਸੀਂ ਰੂਟ ਕਾਜ਼ ਨੂੰ ਨਹੀਂ ਪਕੜਦੇ, ਆਪਾਂ ਡਾਕਟਰ ਉਹਨਾਂ ਨੂੰ ਗੱਲ ਕਰ ਲਾਂਗੇ, ਕੱਲ ਫੋਨ ਕਰਕੇ ਕਰ ਲਾਂਗੇ, ਫੋਨ ਕਰ ਲਾਂਗੇ, ਗੱਲ ਕਰਾ ਦਾਂਗੇ। ਕੋਈ ਨਹੀਂ, ਹਾਂਜੀ ਜਨਰਲ ਜਵਾਬ ਦੇ ਲੈਣ ਤੋਂ। ਹਾਂਜੀ ਹਾਂਜੀ, ਇਸ ਕਰਕੇ ਪਹਿਲਾਂ ਉਸ ਦਾ ਕਾਰਨ ਲੱਭਣਾ ਪੈਂਦਾ,
मानसिक आ फिजिकल आ किसी बिमारी करके आ फिर ओ मुताबिक जरा है ना वह ट्रीटमेंट किया जाता है। आप जिम्मे संधु साहब ने कहा यह ले लेंगे मैसेज से फिर आप बीबा नाल गल कर लेंगे मॉर्निंग वाक दी हांजी इवनिंग वाक दी गल करदे सी भी उहदे बहुत सारे फायदे हैगे आ और खास तौर ते धर्मपाल सिंह हुणी जिहड़ा इह मिशन बिढ़िया हैगा वी तां जो थोड़ा जिहा जिहड़े धर्मपाल सिंह उहनां दा मेन एजेंडा ਜਿਹੜੇ ਸਾਡੇ ਵੀਰ ਭੈਣ ਅੱਜਕੱਲ ਸ਼ਾਮ ਨੂੰ ਬੈਠ ਕੇ ਆ ਜਿਵੇਂ ਤੁਸੀਂ ਦੱਸਿਆ ਵੀ ਅਲਕੋਹਲ ਦੀ ਹਿਊਮਨ ਬੋਡੀ ਦੇ ਵਿੱਚ ਕੋਈ ਥਾਂ ਨਹੀਂ ਜਿਵੇਂ ਤੁਸੀਂ ਬਕਾਇਦਾ ਉਹਦੀ ਕਨਫਿਗਰੇਸ਼ਨ ਹਾਂਜੀ ਜ਼ੀਰੋ ਟੋਲਰੈਂਸ ਦਿੱਤੀ ਔਰ ਇੱਥੇ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਹੈ ਕਿ ਆਪਾਂ ਬੰਦਿਆਂ ਦੀ ਗਲਤ ਕਰੀ ਜਾ ਰਹੇ ਹਾਂ ਕਿ ਅਲਕੋਹਲ ਦੀ ਕਿ ਬੰਦੇ ਮਰਦ ਪੀਂਦੇ ਆ ਨਹੀਂ ਜੀ ਮੈਂ ਤਾਂ ਭੈਣਾ ਵੀ ਹੁਣ ਵਰਲਡ ਡਿਕਸ਼ਨਰੀ ਚ ਲੈ ਆਂਦਾ ਜੀ ਇਸ ਚੀਜ਼ ਲਈ ਹਾਂਜੀ ਕਿਉਂਕਿ ਜਦੋਂ ਦੇਖੀਦਾ ਜੀ ਪਾਰਟੀਆਂ ਦੇ ਉੱਤੇ ਡਾਕਟਰ ਸਾਹਿਬ ਕਾਲ ਆਈ ਆ ਹਾਂਜੀ ਸ਼ਾਇਦ ਉਹੀ ਹਾਂਜੀ ਭੈਣ ਜੀ ਨਾਲ ਹੁਣ ਹਾਂਜੀ ਦੇਖਦੇ ਹਾਂ ਹਾਂਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਕੌਣ ਸਾਹਿਬ ਬੋਲਦੇ ਮੈਂ ਕਮਲਜੀਤ ਬੋਲ ਰਿਹਾ ਜੀ ਹਾਂਜੀ ਭਾਜੀ ਹਾਂਜੀ ਕੈਰੀ ਔਨ ਹਾਂਜੀ ਕੀ ਤੁਹਾਡਾ ਸਵਾਲ ਮੈਂ ਸਰ ਡਾਕਟਰ ਸਾਹਿਬ ਨੂੰ ਪੁੱਛਣਾ ਸੀ ਮੈਨੂੰ ਨਾ ਮੇਰੀ ਏਜ ਹੈਗੀ ਹੈ 68 ਸਾਲ ਠੀਕ ਹੈ ਜੀ ਮੈਂ ਰੈਗੂਲਰ ਆ ਵੈਸੇ ਐਕਸਰਸਾਈਜ਼ ਵਗੈਰਾ ਸਭ ਚ ਮੇਰੇ ਨਾਲ ਬਵਾਸੀਰ ਹੋ ਗਈ ਮਹੀਨੇ ਤੋਂ ਠੀਕ ਹੈ ਜੀ ਉਹਦੇ ਬਾਰੇ ਮੈਂ ਕਾਫੀ ਪਰੇਸ਼ਾਨ ਆ ਉਹ ਡਾਕਟਰ ਨੇ ਟਿਊਬ ਜੀ ਵੀ ਦਿੱਤੀ ਸੀ ਉਹ ਪਹਿਲੇ ਇੱਕ ਦਾਣਾ ਜਿਹਾ ਸੀ ਦੋ ਤਿੰਨ ਹੋ ਗਏ ਤੇ ਮੈਂ ਖਾਸਾ ਪਰੇਸ਼ਾਨ ਆ ਕੋਈ ਗੱਲ ਨੀ ਬਵਾਸੀਰ ਜੇ ਹੋ ਗਈ ਆ ਤੇ ਠੀਕ ਵੀ ਹੋ ਸਕਦੀ ਆ ਇਹਦਾ ਤੁਸੀਂ ਜੋ ਦਵਾਈ ਦਿੱਤੀ ਚਲੋ ਲਾਈ ਚਲੋ ਠੰਡੇ ਪਾਣੀ ਨਾਲ ਬਾਊਲ ਨੀ ਕਲੀਅਰ ਕਰਨਾ ਆਪਣਾ ਹੱਥ ਧੋਣੇ ਆ ਨਾ ਜਿਹੜੇ ਟੋਇਲਟ ਕਰਕੇ ਗਰਮ ਪਾਣੀ ਨਾਲ ਨਿੱਘੇ ਪਾਣੀ ਦੇ ਨਾਲ ਧੋਣੇ ਆ ਨੰਬਰ 1 ਓਕੇ ਨੰਬਰ 2 ਜਿਸਲੇ ਤੁਸੀਂ ਇਸ਼ਨਾਨ ਕਰਨ ਜਾਣਾ ਹੈ ਉਸ ਵੇਲੇ ਕੋਈ ਟੱਬ ਰੱਖੋ ਉੱਥੇ ਤੇ ਉਹਦੇ ਚ ਗਰਮ ਪਾਣੀ ਪਾਓ ਠੀਕ ਹੈ ਗਰਮ ਪਾਣੀ ਪਾ ਕੇ ਉਹਦੇ ਚ 1 ਘੰਟਾ ਤੁਸੀਂ ਆਪਣਾ ਜਿਹੜਾ ਨਾ ਹਿਪਸ ਜਿਹੜੇ ਉਹਦੇ ਵਿੱਚ ਡੋਬ ਦਿਓ ਅੱਛਾ ਲੱਤਾਂ ਛੋਟਾ ਟੱਬ ਹੁੰਦਾ ਨਾ ਪਲਾਸਟਿਕ ਦਾ ਮੈਂ ਸਮਝ ਗਿਆ ਹਾਂਜੀ ਲੱਤਾਂ ਬਾਹਰ ਹੋਣ ਤੁਹਾਡੇ ਪੈਰ ਬਾਹਰ ਹੋਣ ਤੇ ਤੁਹਾਡਾ ਇਹ ਹਿੱਸਾ ਜਿਹੜਾ ਇਹ ਲਿੰਗ ਤੇ ਗੁਦਾ ਇਹ ਸਾਰੇ ਉੱਚ ਡੁੱਬੇ ਹੋਣ ਠੀਕ ਹੈ ਤੇ ਲਾਗੇ ਗਰਮ ਪਾਣੀ ਦੀ ਬਾਲਟੀ ਰੱਖੋ ਤਾਂ ਕਿ ਜਦੋਂ ਇਹ ਪਾਣੀ ਥੋੜਾ ਜਿਹਾ ਠੰਡਾ ਹੋਵੇ ਤੇ ਥੋੜਾ ਜਿਹਾ ਵਿੱਚ ਹੋਰ ਪਾ ਲਿਆ ਗਰਮ ਪਾਣੀ ਠੀਕ ਹੈ ਚੰਗੇ ਖਲ ਬਣਾਉਂਦੇ ਪਾਣੀ ਦੇ ਵਿੱਚ ਮਤਲਬ ਜਿੰਨਾ ਕੁ ਤੁਸੀਂ ਟੋਇਲਟ ਕਰ ਸਕੋ ਤੁਸੀਂ 1 ਘੰਟਾ ਬੈਠਣਾ ਹੈ ਠੀਕ ਹੈ ਇਹਨੂੰ ਕਹਿੰਦੇ ਆ ਸਿੱਟ ਜ਼ਬਾਤ ਠੀਕ ਹੈ ਇਹ ਮੈਡੀਕਲੀ ਰਿਕਮੈਂਡਡ ਨੇ ਔਰ ਇਹਦੇ ਨਾਲ ਤੁਹਾਨੂੰ ਬਹੁਤ ਰਿਲੀਫ ਮਿਲੇਗਾ ਔਰ ਹੋਰ ਨਮਕ ਨਮਕ ਤਾਂ ਨਹੀਂ ਪਾਉਣ ਦੀ ਲੋੜ ਵਿੱਚ ਮੈਂ ਕੁਛ ਨਹੀਂ ਪਾਉਣਾ ਸਿੰਪਲ ਵਾਟਰ ਅੱਛਾ ਇੱਕ ਵਾਰ ਰਿਕੁਐਸਟ ਕਰ ਸਕਦਾ ਮੈਂ ਥੋੜੀ ਜਿਹੀ ਗੱਲ ਕਹਿਣ ਲੱਗਿਆ ਕਿ ਮੈਂ ਗਰਮ ਪਾਣੀ ਜਿਹੜਾ ਆਪਣੇ ਆਉਂਦਾ ਨਾ ਸ਼ਾਵਰ 'ਚ ਹਾਂਜੀ ਉਹਦੇ ਨਾਲ ਮੈਂ 15-20 ਮਿੰਟ ਰੋਜ਼ ਟਕੋਰ ਕਰਦਾ ਰਿਹਾ ਵਾਂ ਹਾਂਜੀ ਤੇ ਮੈਨੂੰ ਤਾਂ ਲੱਗਦਾ ਸੀ ਘੱਟ ਗਿਆ ਕੱਲ ਪਰਸੋਂ 2-3 ਦਾਣੇ ਹੋਰ ਵੱਧ ਗਏ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਗੈਸ ਬੜੀ ਰਹਿੰਦੀ ਹੈ ਪਤਾ ਨਹੀਂ ਉਹਦੇ ਕਰਕੇ ਜਿਹੜੀ ਗੈਸ ਗੰਦੀ ਜੀ ਨਿਕਲਦੀ ਹੈ ਉਹਦੇ ਕਰਕੇ ਜ਼ਿਆਦਾ ਖਰਾਬ ਹੋ ਜਾਂਦਾ ਜਾਂ ਕੀ ਹੋ ਜਾਂਦਾ ਤੁਸੀਂ ਵੇਖੋ ਉਹ ਪਾਣੀ ਤੇ ਪੈਂਦਾ ਤੇ ਨਿਕਲ ਜਾਂਦਾ ਹੈ ਸ਼ਾਵਰ ਦਾ ਠੀਕ ਹੈ ਹਾਂਜੀ ਇਹ ਪਾਣੀ ਸਟੇਬਲ ਰਹੇਗਾ ਇਹ ਤੁਹਾਡੀ ਟਕੋਰ ਕਰੀ ਜਾਏਗਾ ਲਗਾਤਾਰ ਠੀਕ ਹੈ ਜੀ ਇਹਦੇ ਨਾਲ ਕੀ ਹੋਏਗਾ ਕਿ ਤੁਹਾਡਾ ਲੋਕਲ ਸਰਕੂਲੇਸ਼ਨ ਤੇਜ਼ ਹੋਏਗਾ ਤੇ ਬਾਡੀ ਆਪਣੇ ਆਪ ਨੂੰ ਆਪਣੇ ਆਪ ਟ੍ਰੀਟ ਕਰੇਗੀ ਠੀਕ ਹੈ ਖੂਨ ਦੇ ਰਾਹੀਂ ਤੁਹਾਡੇ ਅੰਦਰ ਟ੍ਰੀਟਮੈਂਟ ਹੋਏਗਾ ਔਰ ਦੂਸਰੀ ਚੀਜ਼ ਇਹ ਕਿ ਇਹ ਜਿਹੜੇ ਹੈਗੇ ਆ ਨਾ ਤੁਹਾਡੇ ਆਪਣੇ ਇਹ ਮੈਨੂੰ ਦੱਸੋ ਵੀ ਬਲੀਡ ਤੇ ਨਹੀਂ ਕਰਦੇ ਨਹੀਂ ਬਲੀਡ ਨਹੀਂ ਕਰਦੇ ਕੋਈ ਗੱਲ ਨਹੀਂ ਫਿਰ ਜਲਦੀ ਠੀਕ ਹੋ ਜਾਣਗੇ ਪਰ ਇੱਕੋ ਹੀ ਸੀਗਾ ਹੁਣ ਅੱਜ 2-3 ਹੋ ਗਏ ਕੋਈ ਨਹੀਂ ਉਹ ਮਤਲਬ ਗਰਮੀ ਸ਼ੁਰੂ ਹੋਈ ਹੈ ਨਾ ਹਾਂਜੀ ਤੁਸੀਂ ਗਰਮ ਪਾਣੀ ਦਾ ਸੇਵਨ ਕਰਨਾ ਹੈ ਵਾਚ ਕਰਨ ਲੱਗਿਆ ਵੀ ਇਹਨਾਂ ਨੂੰ ਔਰ ਚੀਜ਼ ਹੈ ਵੀ ਇਹਦੇ ਵਿੱਚ ਬੈਠਣਾ ਹੈ ਸਵੇਰੇ ਸ਼ਾਮ 2 ਵੇਲੇ ਪਰ ਘੱਟੋ ਘੱਟ ਅੱਧਾ ਘੰਟੇ ਤੋਂ ਜ਼ਿਆਦਾ ਘੰਟਾ ਮੈਂ ਕਿਹਾ ਜੀ ਤੁਹਾਨੂੰ ਘੰਟਾ ਇੱਕ ਵਾਰ ਓਕੇ ਤੁਸੀਂ ਕੋਈ ਡਿਊਟੀ ਤੇ ਨਹੀਂ ਜਾਣਾ ਹੁੰਦਾ ਮੈਂ ਫਿਰ ਤੁਸੀਂ ਘੰਟੇ ਦੇ ਉੱਤੇ ਤੇ ਕਿਉਂ ਆ ਗਏ ਜੀ ਡਾਕਟਰ ਸਾਹਿਬ ਨੇ ਵੀ ਨੁਕਤਾ ਫੜੇ ਹੀ ਲਿਆ ਹਾਂਜੀ
धर्मपाल ठीक है सर। थैंक यू जी, थैंक यू जी, थैंक यू, थैंक यू। नेक्स्ट कॉल जी, ਤੁਹਾਡਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਕੌਣ? ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਨੂੰ ਜੀ, ਬਹੁਤ-ਬਹੁਤ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ। ਤੇ ਸਰ, ਮੈਂ ਨਿਊਯਾਰਕ ਤੋਂ ਬੋਲ ਰਿਹਾ। ਮੈਂ ਨਾ ਆਪਣੇ ਮੇਰੇ ਨਾ ਪੈਰ ਦੀਆਂ, ਦੋਵਾਂ ਪੈਰਾਂ ਦੀਆਂ ਛੋਟੀਆਂ ਉਂਗਲੀਆਂ ਤਿੰਨੋਂ ਸੌ ਜਾਂਦੀਆਂ ਰਾਤ ਨੂੰ ਸੌਣ ਲੱਗੇ। ਪੈਰ ਕਈ ਵਾਰੀ ਹੱਥ ਵੀ ਸੌ ਜਾਂਦੇ ਆ। ਅੱਛਾ ਜੀ। ਤੇ ਇਹਦੇ ਬਾਰੇ ਮੈਂ ਡਾਕਟਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਕੋਈ ਪਲੀਜ਼ ਇਹਦੇ ਬਾਰੇ ਦੱਸੋ ਕੁਛ, ਦੇਸੀ ਇਲਾਜ ਜਾਂ ਦੋ ਚਾਹ। दूसरा ये है कि पैरां दी एक एक्सरसाइज है कि पैर बैठ के अपना अपने आप नू जमीन दे उत्ते बैठ के थले ला के लत्तां सिद्धियां करके ते पैर नू अड्डी दे दुआले घुमाउणा है, कदी सजे ते कदी खब्बे, पूरा घुमाउणा पैर नू। ठीक है, उत्तों सुन रहे ना इसलिए? हाँ जी हाँ जी हाँ जी हाँ जी, बिल्कुल। और दूसरा फिर की करना है भाई, जिहड़ियां उंगलां है उन्हां नू कदी मीटना है, कदी खोलना है, कदी मीटना है, कदी खोलना है। पैरां दी उंगलां? हाँ जी हाँ जी, पैरां दी उंगलां नू। हाँ जी, ਇਹਦੇ ਕਰਨ ਨਾਲ ਬੜਾ ਫਰਕ ਪਏਗਾ। ਤੀਸਰੀ ਚੀਜ਼ ਇਹ ਹੈ ਕਿ ਪੈਰਾਂ ਨੂੰ ਅੱਧਾ ਘੰਟਾ ਗਰਮ ਪਾਣੀ ਦੇ ਵਿੱਚ ਡੋਬਣਾ ਹੈ। ਠੀਕ ਹੈ ਡਾਕਟਰ ਸਾਹਿਬ। ਹਾਂਜੀ, ਇਹ ਚੀਜ਼ਾਂ ਕਰੋਗੇ ਤੇ ਬਹੁਤ ਫਰਕ ਪਏਗਾ। ਬਾਕੀ ਆਪਣੇ ਫੈਮਿਲੀ ਡਾਕਟਰ ਨੂੰ ਜ਼ਰੂਰ ਜੀ ਦੱਸਣਾ। ਨੇ ਨਾ ਮੈਨੂੰ ਗੈਬਾਪੈਂਟਨ ਲਿਖ ਦਿੱਤੀ ਹੈਗੀ, ਪਰ ਆਈ ਡੋਨਟ ਵਾਂਟ ਟੂ ਈਟ ਦੈਟ ਐਕਚੁਅਲੀ ਸਰ, ਡਰਾਜ਼ੀ ਮੈਡੀਸਨ। ਹਾਂਜੀ ਠੀਕ ਹੈ, ਡਰਾਜ਼ੀਨੈਸ ਕਰਦੀ ਹੈ ਉਹ। ਹਾਂਜੀ, ਉਹ ਗੈਬਾਪੈਂਟਨ 100 mg ਲਿਖੀ ਸੀਗੀ, ਪਰ ਆਈ ਡੋਨਟ ਵਾਂਟ ਟੂ ਈਟ ਦੈਟ। फीडबैक देगा ब्रेन नू, ते ब्रेन नू रेक्टिफाई करेगा। और अड्डी दे दुआले घुमाउणा है अपने पैर, हौली हौली वधाउंदे जायो, इहनू वधाउंदे जायो, वधाउंदे जायो। ਬਾਕੀ ਸਾਰੀ ਬਾਡੀ ਦੀ ਅੰਗਾਂ ਦੀ ਐਕਸਰਸਾਈਜ਼ ਕਰਿਆ ਕਰੋ, ਜ਼ਰੂਰੀ ਹੈ। ਆਈ ਡੂ ਐਕਚੁਅਲੀ ਐਵਰੀ ਡੇ ਫਾਰ 1 hour, ਪਰ ਮੈਂ ਤੁਹਾਨੂੰ ਪਰਸਨਲੀ ਕਾਲ ਵੀ ਕਰ ਸਕਦਾ। ਆਪਣਾ ਨੰਬਰ ਤੁਸੀਂ ਡਿਸਪਲੇ ਕਰੋਗੇ? ਮੈਂ ਨਿਊਯਾਰਕ ਤੋਂ ਬੋਲ ਰਿਹਾ ਹਾਂ ਡਾਕਟਰ ਸਾਹਿਬ। ਹਾਂਜੀ, ਉਹ ਨੰਬਰ ਜੀ ਇਹਨਾਂ ਨੇ ਦੱਸਿਆ ਜੀ ਪਿਛਲੀ ਵਾਰੀ। ਹਾਂਜੀ, ਥੋੜਾ ਜਿਹਾ ਤੁਸੀਂ ਧਰਮਪਾਲ ਹੋਣਾ ਤੋਂ ਲੈ ਲਿਓ ਜੀ, ਇਹਨਾਂ ਦਾ ਨੰਬਰ ਅਨਾਊਂਸ ਕਰ ਦਿੱਤਾ ਜਾਂ ਨੰਬਰ। ਹਾਂਜੀ, ਉਹ ਧਰਮਪਾਲ ਹੋਣਾ ਦਾ ਅਸੀਂ ਡਿਸਪਲੇ ਕਰ ਦਿੰਦੇ ਹਾਂ, ਕਿਉਂਕਿ ਡਾਕਟਰ ਸਾਹਿਬ ਹੁਣੀ ਜੀ ਬਿਜ਼ੀ ਹੁੰਦੇ ਆ। ਇਹਨਾਂ ਨੂੰ 555 ਕਾਲਾਂ ਜੀ ਨਹੀਂ, ਇੱਕ ਵੀਕ ਦੇ ਦਿੱਤਾ ਤੇ 555 ਕਾਲਾਂ ਇਹ ਕਹਿੰਦੇ ਜੀ ਮੈਂ ਅਟੈਂਡ ਕੀਤੀਆਂ। ਹਾਂਜੀ, ਵਿਚ ਇਜ਼ ਹਾਂਜੀ ਨੋਟ ਰੀਜ਼ਨੇਬਲ। ਤੁਸੀਂ ਧਰਮਪਾਲ ਉਹਨਾਂ ਨੂੰ ਕਰ ਲਿਓ, ਇਹ ਤੁਹਾਨੂੰ ਕਨੈਕਟ ਕਰ ਦੇਣਗੇ। ਠੀਕ ਹੈ ਜੀ? ਠੀਕ ਹੈ ਜੀ, ਥੈਂਕ ਯੂ। ਆਪਣਾ ਨੰਬਰ ਦੇ ਦੇਣਾ? ਹਾਂਜੀ ਹਾਂਜੀ, ਨੰਬਰ ਜੀ ਕਹਿ ਦਿੰਦੇ। ਹਾਂਜੀ, ਨੰਬਰ ਧਰਮਪਾਲ ਹੋਣਾ ਦਾ ਜਾਂ ਮੇਰਾ, ਹਾਂਜੀ ਸਕਰੀਨ ਦੇ ਉੱਤੇ ਜ਼ਰੂਰ ਆਜੂਗਾ, ਜਾਂ ਹਾਂਜੀ ਤੁਸੀਂ ਮੈਨੂੰ ਕਰ ਲਿਓ, ਜਿਹਨੂੰ ਵੀ ਕਰਨਾ ਹਾਂਜੀ ਤੁਸੀਂ ਕਰ ਲਿਓ। ਹਾਂਜੀ ਹਾਂਜੀ, ਨੈਕਸਟ ਕਾਲ ਜੀ, ਸਵਾਗਤ ਹੈ ਜੀ। ਹੈਲੋ ਹੈਲੋ ਹਾਂਜੀ ਹੈਲੋ ਹੈਲੋ ਹਾਂਜੀ, ਕੌਣ ਸਾਹਿਬ ਭੈਣ ਜੀ ਬੋਲਦੇ? ਹਾਂਜੀ ਹਾਂਜੀ, ਮੇਰਾ ਨਾਮ ਪਰਮਜੀਤ ਹੈ। ਹਾਂਜੀ ਪਰਮਜੀਤ ਜੀ, ਹਾਂਜੀ ਹਾਂਜੀ। ਐਕਚੁਅਲੀ ਮੈਂ 49 ਇਅਰਸ ਓਲਡ ਹੈਗੀ ਆ, ਮੇਰੀ ਪ੍ਰੀ ਮੈਨੋਪੌਜ਼ ਦੀ ਸਟੇਜ ਚੱਲ ਰਹੀ ਹੈ ਇਸ ਟਾਈਮ। ਤੇ ਰਾਈਟ ਨਾਓ ਮੈਨੂੰ 3-4 ਮਹੀਨੇ ਤੋਂ ਕਾਫੀ ਲੋ ਬੈਕ ਪੇਨ ਦੀ ਪ੍ਰੋਬਲਮ ਹੈਗੀ ਆ। ਠੀਕ ਹੈ ਜੀ। ਤੇ ਡਾਕਟਰ ਸਾਹਿਬ ਨੇ, ਮੈਂ ਫੈਮਿਲੀ ਡਾਕਟਰ ਨੂੰ ਵੀ ਗੱਲ ਕੀਤੀ ਸੀ, ਉਹਨਾਂ ਨੇ ਮੈਨੂੰ ਪੇਨ ਕਿਲਰ ਤੇ ਮਸਲ ਲੈਕਸੈਂਟ ਵਗੈਰਾ ਲਿਖੇ, ਤੇ ਉਹ ਮੈਨੂੰ ਨਹੀਂ ਸੂਟ ਕਰ ਰਹੇ। ਬਸ ਜਦੋਂ ਲੈ ਲੈਂਦੀ ਆ ਟੈਂਪਰੇਰੀ ਰਿਲੀਫ ਮਿਲਦਾ, ਫਿਰ ਪ੍ਰੋਬਲਮ ਹੋ ਜਾਂਦੀ ਹੈ। ਬ੍ਰੀਥਿੰਗ ਐਕਸਰਸਾਈਜ਼ ਮੈਂ ਐਵਰੀ ਡੇ ਕਰ ਰਹੀ ਹਾਂ ਪਿਛਲੇ 7-8 ਸਾਲ ਤੋਂ, ਜੋ ਵੀ ਯੋਗਾ ਦੀਆਂ ਹੁੰਦੀਆਂ ਹੈਗੀਆਂ। ਤੇ ਪਹਿਲਾਂ ਮੇਰੀ ਬੈਕ ਪੇਨ ਵੀ ਸਟੇਬਲ ਚੱਲ ਰਹੀ ਸੀ। ਆਈ ਡੋਂਟ ਨੋ ਵੀ ਅੱਜ ਕੱਲ੍ਹ ਲਾਈਫ ਸਟਾਈਲ ਐਸਾ ਹੋ ਗਿਆ ਕਿ ਸੈਡੇਟਿਵ ਹੋ ਗਿਆ, ਤੇ ਉਹ ਮੈਨੂੰ ਇਫੈਕਟ ਕਰ ਰਿਹਾ। ਹੁਣ ਮੇਰੇ ਲੋਅ ਬੈਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਵੀ ਹੈ, ਤੇ ਫਿਜ਼ੀਓਥੈਰੇਪੀ ਰੈਕਮੈਂਡ ਕਰ ਰਿਹਾ, ਬਟ ਰਾਈਟ ਨਾਓ ਮੈਨੂੰ ਸੇਫ ਨਹੀਂ ਲੱਗ ਰਿਹਾ ਜਾਣਾ। ਸੋ ਕੋਈ ਐਨੀ ਆਲਟਰਨੇਟ ਹੈਗਾ ਵੀ ਜਿਸ ਤਰ੍ਹਾਂ
ਗੱਲ ਇਸ ਤਰ੍ਹਾਂ ਹੈ ਬੀਟੋ ਜੀ ਕਿ ਜਿਹੜੀ ਪ੍ਰੀ ਮੀਨੋਪੌਜ਼ਲ ਸਟੇਜ ਹੈ ਨਾ, ਹਾਂਜੀ, ਇਹ ਤਕਰੀਬਨ ਦੁਖੀ ਕਰਦੀ ਹੈ ਬੰਦੇ ਨੂੰ, ਮੈਂਟਲੀ ਪਰੇਸ਼ਾਨ ਰੱਖਦੀ ਹੈ, ਠੀਕ ਹੈ, ਕਿਉਂਕਿ ਡਰਾਸਟਿਕ ਹਾਰਮੋਨਲ ਚੇਂਜਸ ਜਿਹੜੀਆਂ ਉਹ ਆਉਂਦੀਆਂ, ਜਿਹੜੀਆਂ ਕਿ ਈਸਟ੍ਰੋਜਨ ਪ੍ਰੋਜੈਸਟਰੋਨ ਲੈਵਲ ਜਿਹੜੇ ਆ ਆਪਸੈਟ ਹੁੰਦੇ ਆ, ਤੇ ਇਸ ਕਰਕੇ ਇਹਨਾਂ ਨੂੰ ਮਤਲਬ ਜਿਹੜਾ ਇਹਨਾਂ ਚੋਂ ਪਾਸ ਆਨ ਹੋਣ ਲਈ, ਇਹਨਾਂ ਚੋਂ ਇਹਨਾਂ ਨੂੰ ਕ੍ਰੋਸ ਕਰਨ ਲਈ ਸਾਡੇ ਪਾਸ ਸਭ ਤੋਂ ਵਧੀਆ ਫੰਡਾਮੈਂਟਲ ਮੰਤਰ ਹੈਗਾ ਹੈ ਮੈਡੀਟੇਸ਼ਨ ਦਾ, ਠੀਕ ਹੈ। ਅੱਛਾ ਜੀ, ਜੇ ਤੁਸੀਂ ਮੈਡੀਟੇਸ਼ਨ ਕਰੋ ਤੇ ਤੁਹਾਨੂੰ ਇਹ ਮੁਸੀਬਤਾਂ ਜਿਹੜੀਆਂ ਨਾ ਇਹਦੇ ਤੋਂ ਤੁਸੀਂ ਸਹਿਲੀ ਪਾਰ ਹੋ ਜਾਓਗੇ। ਜੇ ਤੁਹਾਡਾ ਕੋਈ ਇਸ ਤਰ੍ਹਾਂ ਦਾ ਹੋਵੇ ਵੀ ਤੁਸੀਂ ਜੋ ਵੀ ਜਿਸ ਵੀ ਕਿਸਮ ਦਾ ਧਰਮ ਹੈ ਤੁਹਾਡਾ, ਤੁਸੀਂ ਉਸੇ ਆਪਣੇ ਧਰਮ ਦੇ ਵਿੱਚ ਮੈਡੀਟੇਸ਼ਨ ਕਰੋ ਔਰ ਤੁਹਾਨੂੰ ਬੜਾ ਰਿਲੀਫ ਹੋਏਗਾ, ਤੁਹਾਡਾ ਧਿਆਨ ਉਸ ਪਾਸੇ ਜਾਏਗਾ ਔਰ ਪ੍ਰਮਾਤਮਾ ਹੈਲਪ ਕਰੇਗਾ। ਇਹ ਹਰ ਇੱਕ ਨੂੰ ਹੁੰਦਾ ਹੈ, ਐਵਰੀ ਲੇਡੀ ਪਾਸਿਸ ਟੂ ਪ੍ਰੀ ਮੋਨੋਪੌਜ਼ਲ ਸਟੇਜ ਔਰ ਤਕਰੀਬਨ 2-2.5 ਸਾਲ ਇਸ ਤਰ੍ਹਾਂ ਦਾ ਸਿਚੁਏਸ਼ਨ ਰਹਿੰਦੀ, ਕਿਸੇ ਨੂੰ 6 ਮਹੀਨੇ ਰਹਿੰਦੀ, ਕਿਸੇ ਨੂੰ ਸਾਲ ਰਹਿੰਦੀ, ਕਿਸੇ ਨੂੰ 2-2.5 ਸਾਲ ਹੋ ਚੁੱਕੇ ਹਨ। ਫਿਰ ਤੁਹਾਡਾ ਹੁਣ ਖਤਮ ਹੋਣ ਵਾਲਾ ਹੈ, ਤੇ ਤਗੜੇ ਹੋਵੋ ਤੁਸੀਂ, ਠੀਕ ਹੈ। ਬਹੁਤ ਜ਼ਿਆਦਾ ਹੁਣ ਵੱਧ ਗਈ ਹੈ ਅੱਜ ਕੱਲ ਮੇਰੀ, ਤੁਸੀਂ ਮੰਨੋ ਨਾ ਗੱਲ, ਫਿਰ ਤੁਸੀਂ ਵੇਖੋ ਨੈਕਸਟ ਟਾਈਮ ਤੁਸੀਂ ਆਪੇ ਦੱਸਣਾ। ਅੱਛਾ ਜੀ, ਆਪਣੇ ਉਂਗਲਾਂ ਦੇ ਐਂਡ ਤੇ ਬੋਟਿਆਂ ਤੇ ਮੋਕੇ ਹੋ ਰਹੇ ਆ, ਤੇ ਪਹਿਲਾਂ ਇੱਕ ਤੇ ਸੀ, ਫੇਰ ਹੁਣ 3 ਤੇ ਆ, ਹੁਣ ਦੂਜੇ ਹੱਥ ਤੇ ਵੀ 2-3 ਉਂਗਲਾਂ ਤੇ ਹੋ ਗਏ ਆ। ਅੱਛਾ ਜੀ, ਤੇ ਮੈਨੂੰ ਉਹਨਾਂ ਨੇ ਆਪਣੇ ਫੈਮਿਲੀ ਡਾਕਟਰ ਨੇ ਡਰਮੇਟੋਲੋਜਿਸਟ ਕੋ ਘੱਲਿਆ ਸੀ, ਉਹਨੇ ਮੈਨੂੰ ਕਿਹਾ ਟੇਪ ਲਾਈ ਜਾ ਆ ਪੱਥਰ ਮਲ, ਪਰ ਹਟੇ ਨਹੀਂ, ਉਹਦੇ ਕਰਕੇ 1-2 ਹੋਰ ਹੋ ਗਏ। ਅੱਛਾ ਜੀ, ਹਾਂਜੀ, ਠੀਕ ਹੈ ਜੀ, ਪੁੱਛ ਲੈਣੇ ਜੀ ਡਾਕਟਰ ਸਾਹਿਬ ਨੂੰ। ਹਾਂਜੀ, ਨੈਕਸਟ ਕਾਲ ਜੀ, ਤੁਹਾਡਾ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ ਜੀ, ਮੈਂ ਵੈਨਕੂਵਰ ਤੋਂ ਬੋਲਦਾ ਸੀ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੀ ਵਾਈਫ ਤੇ ਨਾ ਚੈਸਟ ਦੇ ਵਿੱਚ ਬਹੁਤ ਪੇਨ ਆ, ਤੇ ਉਹਨਾਂ ਨੂੰ ਸੁੱਕੀ ਖਾਂਸੀ ਆ 2-3 ਦਿਨਾਂ ਤੋਂ ਬਹੁਤ ਜ਼ਿਆਦਾ। ਅੱਛਾ ਜੀ, ਤੇ ਸੌ ਵੀ ਨਹੀਂ ਸਕਦੇ, ਪਤਾ ਨਹੀਂ ਕੀ ਗੱਲ ਹੈ, ਸਮਝ ਨਹੀਂ ਆਉਂਦੀ। ਠੀਕ ਹੈ ਜੀ, ਪੇਨ ਕਿੱਥੇ ਆ? ਚੈਸਟ ਦੇ ਵਿੱਚ, ਛਾਤੀ। ਅੱਛਾ, ਚੈਸਟ ਪੇਨ ਆ, ਠੀਕ ਹੈ ਜੀ। ਗਲੇ ਦੇ ਪੇਨ ਆ, ਠੀਕ ਹੈ ਜੀ। ਤੇ ਟੈਸਟ ਕਰਾਉਣ ਆਪਣਾ ਹੈ। ਇਹ ਟੈਸਟ ਕਰਾਉਣ ਜੀ ਕਹਿੰਦੇ। ਹਾਂਜੀ, ਇਹ ਵੀ ਕੋਵਿਡ ਵਾਲਾ ਟੈਸਟ ਕਰਾਇਆ ਜੀ? ਨਹੀਂ ਕਰਾਉਣਾ ਚਾਹੀਦਾ ਜੀ, ਕਰਾਓ ਕਰਾਓ। ਓਕੇ, ਹਾਂਜੀ, ਉਹ ਜ਼ਰੂਰੀ ਆ ਜੀ, ਕਿਉਂਕਿ ਹਾਂਜੀ ਉਹ ਜੇ ਮਾੜਾ ਮੋਟਾ ਪਹਿਲੀ ਸਟੇਜ 'ਤੇ ਪਤਾ ਲੱਗ ਜਾਂਦਾ, ਫਿਰ ਉਹਦੇ ਪ੍ਰਕੋਸ਼ਨਸ ਜਿਹੜੇ ਆ ਉਹ ਚੱਲ ਪੈਂਦੇ, ਫਿਰ ਤੁਹਾਡੇ ਬਾਕੀ ਟੱਬਰ ਦੇ ਵਿੱਚ ਸਪਰੈਡ ਨਾ ਆਊਗਾ। ਇਹ ਬਹੁਤ ਜ਼ਰੂਰੀ ਆ ਵੇ ਇਹਨਾਂ ਨੂੰ, ਡਾਕਟਰ ਸਾਹਿਬ। ਹਾਂਜੀ ਡਾਕਟਰ ਸਾਹਿਬ, ਤੁਸੀਂ ਹਾਂਜੀ ਦੱਸ ਦਿਓ ਜੀ। ਸਟੀਮ ਤਾਂ ਸ਼ੁਰੂ ਕਰ ਹੀ ਦੇਣ ਨਾ, ਸਟੀਮ ਤਾਂ ਜ਼ਰੂਰ ਲੈਣ, ਖਾਂਸੀ ਤੋਂ ਥੋੜ੍ਹਾ ਜਿਹਾ ਫਰਕ ਪਏਗਾ। ਠੀਕ ਹੈ, ਆਪਣੀ ਭਾਪ ਲੈਣੀ ਸ਼ੁਰੂ ਕਰਨ ਔਰ ਗਰਮ ਪਾਣੀ ਦਾ ਸੇਵਨ ਸ਼ੁਰੂ ਕਰਨ, ਉਹਦੇ ਨਾਲ ਗਲਾ ਥੋੜ੍ਹਾ ਜਿਹਾ ਰਿਲੀਫ ਆਏਗਾ। ਔਰ ਭਾਪ ਬੇਸ਼ੱਕ ਦਿਹਾੜੀ 'ਚ 3 ਵਾਰੀ ਕਰਨ, ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ। ਉਹਦੇ ਨਾਲ ਜਿਹੜੀ ਕਫ ਹੈ ਨਾ ਅੰਦਰ ਜੰਮੀ ਹੋਈ ਬਲਗਮ ਹੈ, ਉਹ ਆਉਣੀ ਬਾਹਰ ਨੂੰ ਸ਼ੁਰੂ ਹੋ ਜਾਂਦੀ ਹੈ। ਠੀਕ ਹੈ, ਠੀਕ ਹੈ। ਦੂਸਰਾ ਤੁਸੀਂ ਇਸ ਤਰ੍ਹਾਂ ਕਰੋ, ਇੱਕ ਕਫ ਸਿਰਪ ਮਿਲਦਾ ਵਾ ਇੰਡੀਅਨ ਸਟੋਰਾਂ ਤੋਂ, ਉਹਦਾ ਨਾਂ ਹੈ ਜੋਸ਼ੀਨਾ। ਜੋਸ਼ੀਨਾ, ਜੋਸ਼ੀਨਾ, ਠੀਕ ਹੈ। ਜੇ ਉਹ SHINA ਜੋਸ਼ੀਨਾ, ਉਹ ਇੱਕ ਚਮਚਾ ਸਵੇਰੇ, ਇੱਕ ਦੁਪਹਿਰੇ, ਇੱਕ ਸ਼ਾਮ ਨੂੰ, ਅੱਧੇ ਕੱਪ ਗਰਮ ਪਾਣੀ ਦੇ ਵਿੱਚ ਪਾ ਕੇ, ਇਹ ਸ਼ਹਿਦ ਵਰਗਾ ਹੁੰਦਾ ਥਿੱਕ, ਠੀਕ ਹੈ ਜੀ, ਉਹ ਪੀਣਾ ਹੈ। ਇਹਦੇ ਨਾਲ ਖਾਂਸੀ ਦਾ ਬੜਾ ਫਰਕ ਪਏਗਾ, 90% ਖਾਂਸੀ ਜਿਹੜੀ ਘੱਟ ਜਾਏਗੀ, ਪਰ ਟੈਸਟ ਜ਼ਰੂਰ ਕਰਾਓ। ਓਕੇ ਜੀ, ਥੈਂਕ ਯੂ ਜੀ, ਥੈਂਕ ਯੂ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਡਾਕਟਰ ਸਾਹਿਬ, ਕੋਈ ਉਹ ਤੁਸੀਂ ਮੌਕਿਆਂ ਬਾਰੇ, ਹਾਂਜੀ ਕੁਛ ਹੈ ਕੋਈ ਮਾੜੇ ਨੌਲੇਜ ਤੁਹਾਡੀ? ਮੌਕਿਆਂ ਦੇ ਬਾਰੇ ਮੇਰੇ ਨਹੀਂ ਜੀ ਕੋਈ ਵੀ, ਉਹ ਇੱਥੇ ਵੈਸੇ ਵੈਸੇ ਇੱਕ ਨਾ ਸੈਲਿਸਿਲਿਕ ਐਸਿਡ ਹੁੰਦਾ ਹੈ। ਅੱਛਾ ਜੀ, ਉਹ ਬੜਾ ਕਾਰਗਰ ਆ, ਤੇ ਇੰਡੀਅਨ ਪ੍ਰੈਪਰੇਸ਼ਨ ਦਾ ਤੇ ਮੈਨੂੰ ਪਤਾ ਹੈ, ਉਹਦਾ ਸੈਲਿਸਾਈਲੇਟ 0.1% ਯੂਜ਼ ਕਰਦੇ ਨੇ ਉੱਥੇ, ਠੀਕ ਹੈ ਜੀ, ਤੇ ਜੇ ਲੱਭ ਸਕਦੇ ਨੇ ਕਿਤੇ 0.1। ਕੀ ਜੀ ਨਾਂ ਕੀ ਦੱਸਿਆ ਤੁਸੀਂ? ਸੈਲਿਸਾਈਲੇਟ, ਸੈਲਿਸਾਈਲੇਟ, ਹਾਂਜੀ, CELISAILATE, ਨਾ ਨਾ CY, ਨਹੀਂ ਸੋਰੀ, SALICYLATE, ਸੈਲੀ, SALI, ਸੈਲੀ, CYLATE, ਸੈਲਿਸਾਈਲੇਟ, ਠੀਕ ਹੈ ਜੀ, ਸੈਲਿਸਾਈਲੇਟ, ਹਾਂਜੀ, 0.01% ਪੁਆਇੰਟ 0, ਹਾਂਜੀ, 0.01%,
0.01%, ठीक है जी। हाँ जी, सैली साइलेट जी 0.01%, वो कहंदे वी रिकमेंडेशन मिली है, दैन डॉक्टर समटाइम्स कैन मे बी प्रिस्क्राइब जे उन्हां नूं लगूगा बई ये चीज इत्थे अकॉर्डिंग टू कनेडा, क्योंकि हरेक दीआं डॉक्टर साहब कंट्री दीआं प्रैक्टिस अलग होणगीआं, अलग हो सकदा। हाँ जी, सॉल्ट यूज सिपला कंपनी बनाउंदी है। हाँ जी, सिपला इत्थे भी शायद बीटा सेल्क नाम दे नाल इंडिया च बेचती है, इत्थे पता नहीं की नाम होवे, ठीक लभना पैणा फार्मा तो। हाँ जी, फार्मेसी च पुछ सकदे आ, फार्मासिस्ट तो, जे डॉक्टर अपने ना फिजिकल, हाँ जी, जेड़े अपने सॉरी फैमिली फिजिशियन आ उन्हां दे नाल कर सक गल कर सकदे, इवन जेड़े वार्ड्स वाले है ना। हाँ जी, जिन्हां ने मौकियां दी गल कीती सी उन्हां वास्ते भी ये बड़ी कारआमद चीज है, सेलिसिलिकेसिड 0.1% अगर वो कोशिश करते हैं टीम दे, तुसी अहम मेंबर आ और तुसी अवेयरनेस दी कंपेन दा हिस्सा बनते हैं, खास तौर जुद्धवीर हुणा दा मैसेज आया तुहानू सल्यूट कर रहे हैं, बहुत सच ग्रेट इनफॉर्मेटिव शो, ਉਹ ਕਹਿੰਦੇ ਜੀ ਗੋਡ ਬਲੈਸ ਯੂ। ਹਾਂਜੀ, ਉਹਨਾਂ ਦਾ ਟੈਕਸਟ ਮੈਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਔਰ ਸਾਨੂੰ ਇਹਦੇ ਉੱਤੇ ਪੇਸ਼ ਕਰਦੇ ਆ ਤੇ ਸਾਡੀ ਕੋਈ ਬੁੱਕ ਤਿਆਰ ਨਹੀਂ ਤੇ ਅਸੀਂ ਕਰੇ ਜੋਗੇ ਨਹੀਂ। ਚਲੋ ਇਟਸ ਨਹੀਂ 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 ਡਾਕਟਰ ਜੀ, ਦੇਖੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਕੋਲ ਜਿੰਨੀ ਇਨਫੋਰਮੇਸ਼ਨ ਹੈਗੀ ਹੈ, ਹਾਂਜੀ, ਉਹ ਜਾਈ ਨਾ ਜਾਵੇ, ਉਹ ਲੋਕਾਂ ਤੱਕ ਪਹੁੰਚ ਕੇ ਲੋਕਾਂ ਦਾ ਭਲਾ ਹੋ ਸਕੇ। ਅੱਛਾ, ਕਈ ਅਸੀਂ ਤਾਂ ਸਿਰਫ ਚੌਕੀਦਾਰ ਹਾਂ, ਕੰਮ ਕਰਦੇ ਹਾਂ। ਸੰਧੂ ਸਾਹਿਬ ਕਈ ਕੰਪਲੇਂਟ ਕਰਦੇ ਜੀ, ਮੈਂ ਜਦੋਂ ਸੈਰ ਤੇ ਜਾਣਾ ਮੇਰੀਆਂ ਅੱਖਾਂ ਚੋਂ ਪਾਣੀ ਨਿਕਲਦਾ, ਹਾਂਜੀ, ਤੋਂ ਪਾਣੀ ਨਿਕਲਦਾ, ਉਹ ਆਪਾਂ ਦੱਸ ਦਈਏ ਤੇ ਉਹਦੇ ਤੋਂ ਘਬਰਾਉਣ ਦੀ ਲੋੜ ਨਹੀਂ, ਉਹ ਇੱਕ ਟੈਂਪਰੇਰੀ ਸਿਚੁਏਸ਼ਨ ਆ, ਉਹਨੂੰ ਕੋਲਡ ਲੱਗੀ ਜਾਂਦੀ ਆ, ਟੈਂਪਰੇਰੀ ਹੁੰਦੀ ਆ, ਉਸੇ ਵੇਲੇ ਹੁੰਦੀ ਤੇ ਉਸੇ ਵੇਲੇ ਹਟ ਜਾਂਦੀ ਆ। ਉਹਦਾ ਇਲਾਜ ਇਹ ਹੈ ਵੀ ਮਫਲਰ ਦੇ ਨਾਲ ਮੂੰਹ ਢੱਕ ਲਿਆ ਜਾਵੇ, ਤੇ ਤਾਂ ਵੈਸੇ ਅਸੀਂ ਅੱਕੀ ਕਹਿ ਰਹੇ ਸੀ ਤੁਸੀਂ ਮਤਲਬ ਮਾਸਕ ਪਾ ਕੇ ਹੀ ਸੈਰ ਕਰਨੀ, ਸਾਡੀ ਰਿਕਮੈਂਡੇਸ਼ਨ ਹੈ ਜੋ ਵੀ ਹੈ ਗੱਲ, ਉਹਦੇ ਨਾਲ ਨਿੱਘ ਰਹੇਗਾ ਉੱਥੇ, ਤੇ ਨਾ ਸਾਨੂੰ ਮਤਲਬ ਜਿਹੜਾ ਅੱਖਾਂ ਚੋਂ ਪਾਣੀ ਆਏਗਾ, ਤੇ ਨਾ ਹੀ ਸਾਨੂੰ ਮਤਲਬ ਜਿਹੜਾ ਹੈਗਾ ਹੋਰ ਕੋਈ ਮੁਸ਼ਕਲ ਆਏਗੀ। ਯੂਟਿਊਬ ਦੇ ਉੱਤੇ ਵੀ ਨਵੀਂ ਡਿਵੈਲਪਮੈਂਟ ਆ ਇਹ ਵਾਈ ਮੀਡੀਆ ਦੀ, ਵਾਈ ਮੀਡੀਆ ਆਪਣਾ ਟਾਈਮ ਨੂੰ ਵੇਖ ਕੇ ਉਹ ਦੁਬਾਰਾ ਉੱਥੇ ਜਾ ਕੇ ਸੁਣ ਸਕਦੇ ਆ ਗੱਲ ਜਿਹੜੀ ਤੁਹਾਨੂੰ। ਅੱਜ ਦੀ ਡੇਟ ਨੋਟ ਕਰ ਲੈਣ, ਬਿਲਕੁਲ ਬਾਰੇ ਤੁਸੀਂ ਕੁਛ ਕਿਹਾ ਸੀ, ਕਾਹੜੇ ਬਾਰੇ ਆਪਾਂ ਥੋੜਾ ਜਿਹਾ ਰਿਪੀਟ ਕਰ ਦਈਏ ਵੀ ਹੁਣ ਗਰਮੀ। ਹਾਂਜੀ ਹਾਂਜੀ ਹਾਂਜੀ, ਕਾਹੜੇ ਬਾਰੇ ਮੈਨੂੰ ਅੱਜ ਕੁਐਸਚਨ ਆਇਆ ਸੀ ਕਿਸੇ ਦਾ, ਜਿਆਦਾ ਕਿਸੇ ਨੇ ਪੀ ਲਿਆ ਸੀ ਤੇ ਉਹਨਾਂ ਨੂੰ ਗਰਮੀ ਹੋ ਗਈ, ਤੇ ਉਹ ਇਸ ਤਰ੍ਹਾਂ ਹੈ ਕਿ ਕਾੜਾ ਜਿਹੜਾ ਨਾ ਉਦੋਂ ਆਪਾਂ ਗੱਲ ਤੇ ਬੜੀ ਖੁੱਲ ਕੇ ਕੀਤੀ ਸੀ ਵੀ ਹੁਣ ਸਰਦੀ ਹੈ ਜਦੋਂ, ਕਿਉਂਕਿ ਆਪਾਂ ਜਦੋਂ ਪ੍ਰੋਗਰਾਮ ਕੀਤਾ ਉਦੋਂ ਕਾਫੀ ਮਾਈਨਸ ਤੱਕ ਟੈਂਪਰੇਚਰ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ, ਤੇ ਉਦੋਂ ਆਪਾਂ ਆਲਟਰਨੇਟ ਡੇਸ ਤੇ ਦੱਸਿਆ ਸੀ ਤੇ ਨਾਲ ਹੀ ਇਹ ਕਿਹਾ ਸੀ ਵੀ ਜਦੋਂ ਗਰਮੀ ਸ਼ੁਰੂ ਹੋਵੇ ਤੇ ਤੁਸੀਂ ਹਫਤੇ 'ਚ ਇੱਕ ਵਾਰੀ ਕਰ ਦੇਣਾ। ਹਾਂਜੀ ਬਿਲਕੁਲ ਸਹੀ, ਹਾਂਜੀ, ਤੋ ਅੱਜ ਕੱਲ ਉਹ ਕਾੜਾ ਇੱਕ ਵਾਰੀ ਕੀਤਾ ਜਾ ਸਕਦਾ ਹੈ, ਔਰ ਉਹਦੇ ਨਾਲ ਤੁਹਾਡੀ ਕਫ ਦੂਸਰਾ ਤੀਸਰਾ ਇਹ ਜਿਹੜੇ ਸਿੰਪਟਮਸ ਆ ਗਲੇ ਦੇ ਉਹ ਬੜੇ ਫਿੱਟ ਰਹਿੰਦੇ ਆ। ਦੋ ਕੱਪਾਂ ਵਾਸਤੇ ਆਪਾਂ ਦੱਸਿਆ ਸੀ ਹਸਬੈਂਡ ਵਾਈਫ ਦੇ ਵਾਸਤੇ, ਜਿੱਦੀ ਇੱਕ ਅਚਾਰ ਦੀ ਫਾੜੀ ਆਪਾਂ ਅਦਰਕ ਦੇ ਅਚਾਰ ਦੀ ਫਾੜੀ ਖਾਂਦੇ ਆ, ਉਹ 6 ਫਾੜੀਆਂ ਦੇ ਬਰਾਬਰ ਅਸੀਂ ਅਦਰਕ ਛਿੱਲ ਲੈਣਾ ਜੀ, ਤੇ ਉਹਨੂੰ ਗ੍ਰੇਟ ਕਰਕੇ ਪਾਣੀ ਦੇ ਵਿੱਚ ਸੁੱਟ ਦੇਣਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਕ ਜਿਹੜਾ ਹੈਗਾ ਕੁੰਡਾ ਜਾਂ ਖਰਲ ਲੈਣਾ ਹੈ। ਹਾਂਜੀ। ਉਹਦੇ ਵਿੱਚ 4 ਕਾਲੀਆਂ ਮਿਰਚਾਂ ਪਾ ਲੈਣੀਆਂ। ਹਾਂਜੀ। ਅੱਧਾ ਚਮਚ ਜਵੈਣ ਪਾ ਲੈਣੀ ਆ। ਹਾਂਜੀ। ਇਹ ਪੂਰਾ ਵੱਡਾ ਚਮਚ ਸੌਂਫ ਪਾ ਲੈਣੀ ਆ। ਠੀਕ ਹੈ ਜੀ। ਠੀਕ ਹੈ ਜੀ। ਫਿਰ ਉਹਦੇ ਵਿੱਚ ਕੋਈ ਅੱਧੀ ਇੰਚ ਦੇ ਕਰੀਬ ਜਿਹੜਾ ਸੱਕ ਜਿਹਾ ਹੈ ਉਹਦਾ ਪਾ ਲੈਣਾ ਆਪਣੀ ਦਾ ਦਾਲਚੀਨੀ ਦਾ ਜੀ। 4-5 ਪਾ ਲੈਣੀਆਂ ਆਪਣੀਆਂ ਛੋਟੀਆਂ ਇਲਾਚੀਆਂ ਜੀ।
ਤੁਲਸੀ ਜਿਹੜੀ ਆ ਉਹਦੇ 7-8 ਪੱਤੇ ਪਾ ਲੈਣੇ, ਜੇ ਨਹੀਂ ਤੇ ਪਾਊਡਰ ਥੋੜਾ ਜਿਹਾ ਪਾ ਲੈਣਾ ਵਾ, ਠੀਕ ਹੈ ਜੀ, ਹਾਂਜੀ, ਫਰੈਸ਼ ਪੂਦਨਾ ਪਾ ਲੈਣਾ ਵਿੱਚ ਜੀ, ਉਹਨੂੰ ਤੇ ਵੈਸੇ ਸਿੱਧਾ ਹੀ ਉਹ ਸੁੱਟ ਦੇਣਾ ਅਦਰਕ ਦੇ ਨਾਲ ਹੀ, ਤੇ ਇਹਨਾਂ ਚੀਜ਼ਾਂ ਨੂੰ ਦਰੜ ਫਰੜ ਕਰਕੇ ਤੇ ਵਿੱਚ ਸੁੱਟ ਦੇਣਾ ਉਹਦੇ। ਵੈਰੀ ਨਾਈਸ, ਠੀਕ ਹੈ ਜੀ। ਇਹਨੂੰ ਮਤਲਬ 5 ਮਿੰਟ ਬੋਇਲ ਕਰਨ ਦਿਓ, ਹਾਂਜੀ, ਅੱਗ ਬੰਦ ਕਰ ਦਿਓ, ਤੇ ਉਸ ਤੋਂ ਬਾਅਦ ਇਹਦੇ ਵਿੱਚ ਜੇ ਦਾਰਜੀਲਿੰਗ ਟੀ ਮਿਲੇ ਤੇ ਦਾਰਜੀਲਿੰਗ ਟੀ ਬੈਸਟ ਆ, ਉਹ ਵਿੱਚ ਅੱਧਾ ਚਮਚ ਉਹ ਪਾ ਦਈਦੀ ਆ, ਠੀਕ ਹੈ ਜੀ, ਪਰ ਜਦੋਂ ਅੱਗ ਬੰਦ ਕਰਕੇ ਫੇਰ ਪਾਉਣੀ ਉਹ, ਹਾਂ, ਕਿਉਂਕਿ ਉਹਨੂੰ ਬੋਇਲ ਨਹੀਂ ਕਰਨਾ, ਠੀਕ ਹੈ, ਮੈਂ ਤਾਂ ਹੀ ਇਹ ਚੀਜ਼ ਮੇਕ ਸ਼ੋਰ ਹਾਂਜੀ ਕਰਨੀ ਚਾਹੁੰਦਾ ਸੀ। ਹਾਂਜੀ, ਉਹ ਮੈਡੀਸਨਲ ਟੀ ਹੈ ਜੀ ਦਾਰਜੀਲਿੰਗ ਟੀ, ਪਰ ਅੱਜ ਕੱਲ ਮੈਂ ਵੇਖਿਆ ਆ ਨਹੀਂ ਰਹੀ ਕਿਉਂਕਿ ਮੈਂ ਵੀ ਉਹਦਾ ਬੜਾ ਸੇਵਨ ਕਰਦਾ ਹੈ, ਠੀਕ ਹੈ ਜੀ, ਤੇ ਹੁਣ ਫੇਰ ਮੈਂ ਇੰਡੀਆ ਤੋਂ ਜਿੱਦਣ ਫਲਾਈਟਾਂ ਖੁੱਲਣੀਆਂ ਕਿਸੇ ਨੂੰ ਕਿਹਾ ਵੀ ਲੈ ਕੇ ਆਇਓ, ਹਾਂਜੀ ਹਾਂਜੀ, ਤੇ ਜੇ ਕਿਸੇ ਪਾਸ ਹੋਵੇ ਦਾਰਜੀਲਿੰਗ ਟੀ ਦੇ ਵਿੱਚ, ਨਹੀਂ ਤੇ ਕੋਈ ਗੱਲ ਨਹੀਂ, ਕੁਛ ਨਹੀਂ ਲੋੜ, ਠੀਕ ਹੈ ਜੀ, ਠੀਕ ਹੈ, ਹਾਂਜੀ, ਤੇ ਉਸ ਤੋਂ ਬਾਅਦ ਇਹਨੂੰ ਛਾਣ ਕੇ ਪੁਣ ਕੇ ਤੇ ਜਿਹੜਾ ਪੋਣੀ ਦੇ ਵਿੱਚ ਫੋਕਟ ਬਚੇ ਉਹਨੂੰ ਚਮਚੇ ਦੇ ਨਾਲ ਪ੍ਰੈਸ ਕਰਕੇ ਉਹਦੇ ਵਿੱਚੋਂ ਫਿਰ ਕੱਢ ਲੈਣਾ, ਬਿਲਕੁਲ ਸਹੀ, ਹਾਂਜੀ, ਔਰ ਇਹਦੇ ਵਿੱਚ ਫਿਰ ਇੱਕ ਚਮਚ ਪਰ ਕੱਪ ਸ਼ਹਿਦ ਪਾ ਕੇ ਤੇ ਇਹਨੂੰ ਪੀ ਲੈਣਾ, ਠੀਕ ਹੈ ਜੀ, ਹਾਂਜੀ। ਸੋ ਇਹ ਅੱਜ ਕੱਲ ਹਫਤੇ ਚ ਇੱਕ ਵਾਰੀ ਮਤਲਬ ਆਪਾਂ ਸੰਡੇ ਦੇ ਸੰਡੇ ਸੇਵਨ ਕਰੀਏ, ਤੇ ਜਿਹੜੀ ਸਟੀਮ ਆ ਉਹ ਅਜੇ ਵੀ ਦੋ ਵਾਰੀ ਲਈ ਜਾ ਸਕਦੀ ਆ ਜਾਂ ਵਨਸ ਏ ਡੇ ਹੁਣ ਕਰ ਦੇਣੀ ਚਾਹੀਦੀ ਆ ਉਹਦੇ ਬਾਰੇ? ਹਾਂਜੀ, ਸਟੀਮ ਦੇ ਬਾਰੇ ਦੇਖੋ ਜੀ, ਜਿਹੜਾ ਬੰਦਾ ਰੂਟੀਨ ਚ ਲੈ ਰਿਹਾ ਨਾ ਆਪਣੀ ਸਟੀਮ, ਹਾਂਜੀ, ਉਹ ਸਵੇਰੇ ਸਵੇਰ ਜਦੋਂ ਮੌਸਮ ਠੀਕ ਹੁੰਦਾ ਹੈ ਨਾ, ਬਾਥਰੂਮ ਦੇ ਵਿੱਚ ਉਹਨੂੰ ਰੱਖੇ ਆਪਣੀ ਕੈਟਲ ਨੂੰ, ਹਾਂਜੀ, ਤੇ 3-5 ਮਿੰਟ ਉਹ ਸਟੀਮ ਕਰ ਲਵੇ। ਪਰ ਜਿਹੜਾ ਫਰਜ਼ ਕਰੋ ਅੱਜ ਹੀ ਸੁਣ ਰਿਹਾ ਹੈ ਜਾਂ ਜਿਹਨੇ ਸੁਣਿਆ ਅੱਗੇ ਤੇ ਕੀਤਾ ਨੀ, ਉਹ ਦੋ ਵੇਲੇ ਕਰੇ ਕੁਛ ਦਿਨ ਤੇ ਮੁੜ ਕੇ ਇੱਕ ਵੇਲੇ ਕਰ, ਕਿਉਂਕਿ ਉਹਦਾ ਕੋਈ ਨੁਕਸਾਨ ਨਹੀਂ, ਗਰਮੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਠੀਕ ਹੈ ਜੀ, ਠੀਕ ਕਿਸਮ ਦਾ। ਉਹਨੇ ਤਾਂ ਕੀ ਉਹਨੇ ਤਾਂ ਕੀ ਕਰਨਾ ਹੈ ਕਿ ਉਹ ਜਿਹੜੀ ਤੁਹਾਨੂੰ ਦੱਸਿਆ ਨਾ, ਉਹਨੇ ਇਮਿਊਨ ਸਿਸਟਮ ਨੂੰ ਚਾਲੂ ਕਰਨਾ, ਠੀਕ ਹੈ ਜੀ, ਠੀਕ ਹੈ, ਤੇ ਪਲੱਸ ਜਿਹਨਾਂ ਨੂੰ ਕੋਈ ਫਰਜ਼ ਕਰੋ ਅੰਦਰ ਕਫ ਜਮਾ ਹੋਈ ਆ, ਹਾਂਜੀ, ਤੁਸੀਂ ਨੋਟ ਕੀਤਾ ਹੋਏਗਾ ਕਿ ਜਿਸਲੇ ਆਪਾਂ ਸਟੀਮ ਕਰਕੇ ਹਟੀਏ ਆਪਣਾ ਦਿਲ ਕਰਦਾ ਵੀ ਬਲੋ ਆਊਟ ਕਰੀਏ ਨੋਜ਼ ਨੂੰ, ਹਾਂਜੀ ਹਾਂਜੀ, ਬਿਲਕੁਲ ਸਹੀ, ਤੇ ਸਾਡਾ ਨੋਜ਼ ਕਲੀਅਰ ਹੋ ਜਾਂਦਾ। ਇਸੇ ਤਰ੍ਹਾਂ ਜੇ ਕਿਸੇ ਦੀ ਛਾਤੀ 'ਚ ਕੁਛ ਹੋਏਗਾ ਤਾਂ ਉਹ ਆਪਣੇ ਆਪ ਗਲੇ 'ਚ ਆ ਜਾਏਗਾ, ਅੱਛਾ ਜੀ, ਤੇ ਉਹ ਬਾਹਰ ਨਿਕਲ ਜਾਏਗਾ, ਠੀਕ ਹੈ ਜੀ, ਪਲੱਸ ਸਾਇੰਸ ਸਾਡੇ ਜਿਹੜੇ ਖੁੱਲ ਜਾਣਗੇ, ਵੈਰੀ ਨਾਈਸ, ਵੈਰੀ ਨਾਈਸ, ਹਾਂਜੀ। ਉਹ ਜਿਹੜੇ ਬੀਬਾ ਕਹਿ ਰਹੇ ਸੀ ਬੱਚੇ ਨੂੰ, ਉਹ ਜੇ ਬੱਚਾ ਵੱਡਾ ਹੈ ਤੇ ਉਹਨੂੰ ਆਪਣਾ ਸਾਇਨੋਸਾਈਟਸ ਜਿਸ ਬੱਚੇ ਨੂੰ ਆ ਉਹਨੂੰ ਸਟੀਮ ਵੀ ਕਰਾਉਣ, ਉਹਦੇ ਨਾਲ ਬਹੁਤ ਹੈਲਪ ਹੋਏਗੀ। ਵੈਰੀ ਨਾਈਸ, ਠੀਕ ਹੈ ਜੀ, ਡਾਕਟਰ ਸਾਹਿਬ ਇੱਕ ਕਾਲ ਆਈ ਆ, ਹਾਂਜੀ ਕਾਲ ਲੈ ਲਈ, ਹਾਂਜੀ, ਹਾਂਜੀ, ਨੈਕਸਟ ਕਾਲ ਜੀ, ਤੁਹਾਡਾ ਸਵਾਗਤ ਹੈ ਜੀ। ਹੈਲੋ, ਹੈਲੋ, ਹਾਂਜੀ, ਮੈਂ ਉਹ ਪਹਿਲਾਂ ਮੋਕਿਆਂ ਬਾਰੇ ਵਾਚ ਬਾਰੇ ਹੀ ਗੱਲ ਕਰਨੀ ਸੀ ਕਿ ਉਹ ਜਿਹੜਾ ਐਲੀਸਾਈਲਡਸ ਆ ਉਹ ਆਪਣਾ ਖਾਣਾ ਆ ਕਿ ਮੋਕਿਆਂ ਤੇ ਲਾਉਣਾ ਆ? ਨਹੀਂ, ਉਹ ਆਪਣਾ ਕ੍ਰੀਮ ਹੈ ਜੀ ਉੱਪਰ ਲਾਉਣ ਵਾਲੀ, ਟੋਪੀਕਲ ਟ੍ਰੀਟਮੈਂਟ ਉਹਨੂੰ ਕਹਿੰਦੇ ਆ, ਟੋਪੀਕਲ ਮੈਨੇ ਜਿਹੜਾ ਉੱਪਰ ਲਾਈ ਜਾਂਦੀ ਆ। ਹਾਂਜੀ, ਇਹਦਾ ਨਾਂ ਜਿਹੜਾ ਉਹ ਆਪਣੇ ਫੈਮਿਲੀ ਡਾਕਟਰ ਨਾਲ ਡਿਸਕਸ ਕਰਿਓ, ਮੋਸਟ ਪ੍ਰੋਬੇਬਲੀ ਤੁਹਾਡੇ ਫੈਮਿਲੀ ਡਾਕਟਰ ਆਪਣੇ ਸ਼ਾਇਦ ਇੰਡੀਅਨ ਹੋਣ, ਉਹਨਾਂ ਨੂੰ ਪਤਾ ਹੋਊਗਾ ਵੀ ਉਹਦਾ ਰਿਪਲੇਸਮੈਂਟ ਇੱਥੇ ਕੀ ਆ। ਹਾਂਜੀ, ਸਹੀ ਸੁਣਿਆ, ਨਹੀਂ ਉਹ ਡੈਲੀ ਨਹੀਂ ਹੈ, ਸੈਲੀ ਹੈ, ਐਸ ਏ ਐਲ, ਨੋਟ ਕਰ ਲਓ। ਹਾਂਜੀ ਹਾਂਜੀ, SALI, ਹਾਂਜੀ, SALICYLIC, LIC, ਲਾਈਕ ਟੋਮ, ਠੀਕ ਹੈ ਜੀ। ਇਹਨੂੰ ਰੋਜ਼ ਇੱਕ ਵਾਰੀ ਲਾਉਣਾ, ਦੋ ਵਾਰੀ ਲਾਉਣਾ ਜੀ ਕਿਤਾ? ਇਹਨੂੰ ਸਵੇਰੇ ਸ਼ਾਮ ਜੀ। ਓਕੇ, ਮੇਰੀ ਬੇਟੀ ਹੈ ਜੀ 4 ਸਾਲ ਦੀ, ਉਹਦੇ ਵੀ 2 ਉਂਗਲਾਂ ਤੇ ਹੋਣ ਲੱਗ ਪਏ ਆ, ਉਹਦੇ ਵੀ ਫਿਰ ਇਹ ਸੇਮ ਲਾ ਸਕਦੇ ਆ? ਹਾਂਜੀ, ਲਾ ਸਕਦੇ, ਲਾ ਸਕਦੇ, ਇਹਦਾ ਐਕਸਟਰਨਲ ਯੂਜ਼ ਆ, ਇਹ ਐਕਸਟਰਨਲ ਯੂਜ਼ ਲਈ ਆ। ਹਾਂਜੀ ਹਾਂਜੀ, ਐਕਸਟਰਨਲ ਯੂਜ਼ ਲਈ, ਹਾਂਜੀ, ਐਕਸਟਰਨਲ ਯੂਜ਼, ਥੈਂਕ ਯੂ ਤੁਹਾਡਾ ਜੀ, ਠੀਕ ਹੈ ਜੀ, ਓਕੇ, ਥੈਂਕ ਯੂ, ਥੈਂਕ ਯੂ, ਹਾਂਜੀ ਹਾਂਜੀ, ਡਾਕਟਰ ਸਾਹਿਬ ਕੈਰੀ ਆਨ, ਹਾਂਜੀ ਗੱਲ ਚੱਲ ਰਹੀ ਸੀ ਆਪਣੀ, ਹਾਂਜੀ ਜਿਹੜੀ, ਹਾਂਜੀ, ਸੋ ਇਹ ਹੈ ਜੀ ਜਿਹੜੀ ਆਪਣੀਆਂ ਇਹਦੇ ਬਾਰੇ ਲਿਖਿਆ ਕੁਛ ਨੀ ਕਿਲ ਹੁੰਦਾ, ਮੈਂ ਕਿਹਾ ਵੀ ਦੇਖ ਭਾਈ ਤੈਨੂੰ ਆਪਾਂ ਸਪਸ਼ਟ ਗੱਲ ਦੱਸੀ ਆ ਵੀ ਜਿਹੜਾ ਕੁਦਰਤੀ ਸਿਸਟਮ ਆ, ਹਾਂਜੀ, ਠੀਕ ਹੈ, ਸਟੀਮ ਦੇ ਨਾਲ ਸਿੱਧਾ ਕਿਲ ਹੋਵੇ ਤੇ ਨਾ ਹੋਵੇ ਇਟਸ ਡਿਬੇਟੇਬਲ ਪੁਆਇੰਟ, ਠੀਕ ਹੈ, ਹਾਂਜੀ, ਪਰ ਜਿਹੜਾ ਇਹ ਕੰਮ ਵਾਇਆ ਇਮਿਊਨ ਸਿਸਟਮ ਕਰ ਰਹੀ ਹੈ ਉਹ ਤੇ ਸਮਝ ਚ ਆਉਂਦਾ ਕਿ ਨਹੀਂ? ਹਾਂਜੀ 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 ਹਾਂਜੀ, ਇਸ ਕਰਕੇ ਉਹ ਕਈ ਬੰਦੇ ਹੁੰਦੇ ਨਾ
ਬਾਲ ਕੀ ਖਾਲ ਉਤਾਰਨੀ ਹਾਂਜੀ ਹਾਂਜੀ ਗੂਗਲ ਮਾੜਾ ਜਿਹਾ ਗੂਗਲ ਪੜ੍ਹ ਕੇ ਤੇ ਉਹ ਆਪਣੇ ਆਪ ਨੂੰ ਐਕਸਪਰਟ ਸਮਝਣ ਲੱਗ ਪੈਂਦੇ ਨੇ ਇਹ ਬੜਾ ਵੱਡਾ ਮੈਂ ਨਹੀਂ ਦੱਸਦਾ ਕਿ ਉਹ ਹੱਲਾ ਸ਼ੇਰੀ ਦੇਖ ਕੇ ਫੌਜ ਤੋਂ ਬੰਦਾ ਮਰਵਾਉਂਦਾ ਤੇ ਇਮਿਊਨ ਸਿਸਟਮ ਸਟਰੋਂਗ ਕਰਕੇ ਤੇ ਉਹ ਦੂਜੇ ਨੂੰ ਕਿਲ ਕਰਾਉਂਦਾ ਜੇ ਡਾਇਰੈਕਟਲੀ ਨਹੀਂ ਕਰਦਾ ਹਾਂ ਹੁਣ ਵੇਖੋ ਨਾ ਸੈਰ ਦਾ ਕੋਈ ਕਵੇ ਹੁਣ ਸੈਰ ਦੇ ਪਿੱਛੇ ਦੇਰ ਇਜ਼ ਏ ਹੋਲ ਸਾਇੰਸ ਅੱਛਾ ਜੀ ਵੇਖੋ ਨਾ ਸਾਇੰਸ ਹੀ ਹੈ ਨਾ ਉਹਦੇ ਮਗਰ ਹੁਣੇ ਆਪਾਂ ਗੱਲ ਕੀਤੀ ਲਿੰਫੋਸਾਈਟ ਟ੍ਰੈਫਿਕ ਦੀ ਗੱਲ ਕੀਤੀ ਆ ਹਾਂਜੀ ਆਪਾਂ ਆਪਾਂ ਉਹਦੀ ਸਰਵੇਲੈਂਸ ਦੀ ਗੱਲ ਕੀਤੀ ਆ ਜੀ ਹੈ ਨਾ ਉਹ ਜਿਹੜੀਆਂ ਅੰਦਰ ਕੁਦਰਤੀ ਸ਼ਕਤੀਆਂ ਏ ਉਹਨਾਂ ਦੀ ਵਰਤੋਂ ਹੁੰਦੀ ਆ ਤੇ ਫੇਰ ਫਾਇਦੇ ਹੁੰਦੇ ਆ ਬਿਲਕੁਲ ਤੇ ਫਿਰ ਮੈਂ ਅਲਟੀਮੇਟਲੀ ਕਹਾਂਗਾ ਕਿ ਇਹਨਾਂ ਸਾਰੀਆਂ ਸ਼ਕਤੀਆਂ ਦਾ ਪੂਰਨ ਰੂਪ ਵਿੱਚ ਪੈਦਾ ਲੈਣ ਲਈ ਪਰਮਾਤਮਾ ਦੇ ਨਾਮ ਨਾਲ ਜੁੜਨਾ ਹੀ ਬੰਦੇ ਦੇ ਵਾਸਤੇ ਅਲਟੀਮੇਟਲੀ ਜਿਹੜਾ ਹੈਗਾ ਹੈ ਉਹ ਲਾਹੇਵੰਦ ਆ ਖਿਆਲ ਕਰਦੇ ਹਾਂ ਬਸ ਦੋਵੇਂ ਕੰਮ ਹੋ ਸਕਦੇ ਆ ਤੁਸੀਂ ਇਕੱਲੇ ਜਾਓ ਮਤਲਬ ਵਾਕ ਕਰਦੇ ਤੇ ਤੁਸੀਂ ਨਾਲ ਕਿਮਰਨ ਵੀ ਕਰ ਸਕਦੇ ਹੋ ਪਾਠ ਵੀ ਕਰ ਸਕਦੇ ਹੋ ਉਹ ਤੇ ਕਰਨੇ ਕਰਨੇ ਆ ਨਾ ਜੀ ਦੁਨੀਆਂ ਬਾਹਰੀ ਜਿਹੜੀ ਸੈਰ ਸੂਰ ਤਾਂ ਕਰਨੀ ਕਰਨੀ ਆ ਤੇ ਜੇ ਉਹ ਤੇ ਤਾਂ ਹੀ ਕਰਨਗੇ ਨਾ ਸੰਤੂ ਸਾਹਿਬ ਜੇ ਬਾਣੀ ਕੰਠ ਹੋਊਗੀ ਤੇ ਸੈਰ ਕਰਨੀ ਆ ਜਿਦਾਂ ਅੱਜ ਕੱਲ ਫੇਸਟਾਈਮ ਨੂੰ ਥੋੜੀ ਜਿਆਦਾ ਐਕਸਰਸਾਈਜ਼ ਦੀ ਲੋੜ ਹੈ ਕਿ ਐਂਡ ਤੇ ਥੋੜਾ 10-15 ਮਿੰਟ ਥੋੜਾ ਤੇਜ਼ ਤੁਰਿਆ ਜਾਵੇ ਜਾਂ ਜੇ ਕੋਈ ਥੋੜਾ ਨੱਠ ਸਕਦਾ ਜਿਹਦੇ ਨਾਲ ਸਾਹ ਚੜ੍ਹਨਾ ਜ਼ਰੂਰੀ ਹੈ ਕਿਉਂਕਿ ਮੈਨੂੰ ਇੱਕ ਦੋ ਵਾਰੀ ਕਈਆਂ ਕਿਹਾ ਕਿ ਤੁਸੀਂ ਬੰਦਿਆਂ ਨੂੰ ਵੇਖਿਆ ਹੋਣਾ ਉਹਨਾਂ ਦੀ ਕੂਹਣੀ ਪਿਛਾਂ ਨੂੰ ਨਿਕਲਦੀ ਤੁਰੇ ਜਾਂਦੇ ਆ ਬਿਲਕੁਲ ਉਹ ਤਕਰੀਬਨ ਤੁਹਾਡਾ ਜਿਹੜਾ ਇਹ ਹਾਰਟ ਰੇਟ 150 ਤੇ ਲੈ ਜਾਂਦੀ ਆ ਅੱਛਾ ਜੀ 120-150 ਜੇ ਕੋਈ ਕਰ ਸਕਦਾ ਹੋਵੇ ਤੇ ਬਹੁਤ ਹੀ ਜਰੂਰੀ ਹੈ ਪਰ ਇਹ ਨਾ ਹੋਵੇ ਕਿ ਉਹ ਬੰਦਾ ਇਹ ਕਰ ਨਾ ਸਕਦਾ ਹੋਵੇ ਤੇ ਆ ਕੇ ਛੱਡੋ ਪਰੇ ਮੈਂ ਸੈਰ ਹੀ ਕਾਹਦੇ ਲਈ ਕਰਨੀ ਹੈ ਡਰੋਪ ਕਰ ਗਏ ਸੋਰੀ ਜੀ ਕੈਰੀ ਓਨ ਹਾਂਜੀ ਸੰਧੂ ਸਾਹਿਬ ਕੈਰੀ ਓਨ ਹਾਂਜੀ ਤੁਸੀਂ ਜੇ ਕੋਈ ਲੜਾਈ ਕਰਨ ਵਾਸਤੇ ਫੇਫੜਿਆਂ ਨੂੰ ਜ਼ਿਆਦਾ ਸਟਰੋਂਗ ਕਰਨ ਦੀ ਲੋੜ ਕਿਉਂਕਿ ਕਈ ਬਿਮਾਰੀਆਂ ਹੁੰਦੀਆਂ ਜਿਹੜੀਆਂ ਡਿਫਰੈਂਟ ਜਗ੍ਹਾ ਤੇ ਹੁੰਦੀਆਂ ਜਾਂ ਕੈਂਸਰ ਹੁੰਦੀ ਹੈ ਹੋਰ ਜੋ ਲੱਤ ਤੇ ਹੋਗੀ ਲੱਕ ਚ ਹੋਗੀ ਸਿਰ ਚ ਹੋਗੀ ਇਹ ਜਿਹੜਾ ਕਰੋਨਾ ਵਾਇਰਸ ਸਿੱਧਾ ਫੇਫੜਿਆਂ ਤੇ ਕਰਦਾ ਤੇ ਸਾਹ ਨਹੀਂ ਆਇਆ ਤੇ ਗਿਆ ਬੰਦਾ ਇਸ ਕਰਕੇ ਫੇਫੜੇ ਜਿਹੜੇ ਸਾਡੇ ਆ ਜ਼ਿਆਦਾ ਸਟਰੋਂਗ ਕਰਨ ਵਾਸਤੇ ਸਾਨੂੰ ਜ਼ਿਆਦਾ ਫੇਫੜਿਆਂ ਦੀ ਐਕਸਰਸਾਈਜ਼ ਦੀ ਲੋੜ ਹੈ ਉਹਦੇ ਲਈ ਜ਼ਿਆਦਾ ਥੋੜੀ ਜਿਹੀ ਤੇਜ਼ ਤੁਰਨ ਵਾਸਤੇ ਉਹਦੇ ਨਾਲ ਸਾਡੇ ਫੇਫੜੇ ਖੁੱਲਦੇ ਆ ਜਦੋਂ ਜ਼ਿਆਦਾ ਖੁੱਲਣਗੇ ਉਹ ਜਦੋਂ ਕਿਤੇ ਸਾਨੂੰ ਬਾਈ ਚਾਂਸ ਹੋ ਜਾਂਦਾ ਤੇ ਉਹਦੇ ਨਾਲ ਫਾਈਟ ਜ਼ਿਆਦਾ ਕਰ ਸਕਦੇ ਇਹ ਤੁਸੀਂ ਥੋੜਾ ਜਿਹਾ ਲੰਗ ਇਹਨੂੰ ਕਹਿੰਦੇ ਜੀ ਲੰਗ ਕਪੈਸਿਟੀ ਹਾਂਜੀ ਸਰ ਤੇ ਲੰਗ ਦੀ ਬਣਤਰ ਸੰਧੂ ਸਾਹਿਬ ਇਸ ਤਰ੍ਹਾਂ ਦੀ ਆ ਕਿ ਇਹਦੇ ਵਿੱਚ ਨਾ ਯੂਨਿਟ ਲੱਗੇ ਹੋਏ ਨੇ ਉਹ ਹਰ ਇੱਕ ਯੂਨਿਟ ਨੂੰ ਜਿਹੜਾ ਇਹ ਕਹਿੰਦੇ ਨੇ ਅਲਵਿਓਲਸ ਠੀਕ ਹੈ ਜੀ ਤੇ ਅਲਵਿਓਲਸ ਇੱਕ ਪਕਾਨੇ ਦੀ ਤਰ੍ਹਾਂ ਹੈ ਉਹ ਵਿੱਚੋਂ ਖਾਲੀ ਆ ਤੇ ਆਲੇ ਦੁਆਲੇ ਉਹਦੇ ਸੈਲਸ ਨੇ ਲਾਈਨਿੰਗ ਹੈ ਸੈਲ ਦੀ ਤੇ ਉੱਥੇ ਸੈੱਲਾਂ ਦੇ ਵਿੱਚ ਐਕਸਚੇਂਜ ਹੁੰਦਾ ਠੀਕ ਹੈ ਜਿਸ ਵੇਲੇ ਕਰੋਨਾ ਆ ਜਾਂਦਾ ਹੈ ਤੇ ਕਰੋਨਾ ਕੀ ਕਰਦਾ ਹੈ ਤੇ ਅੰਦਰ ਸੈੱਲਾਂ ਨੂੰ ਪਕੜ ਲੈਂਦਾ ਹੈ ਤੇ ਸੈੱਲਾਂ ਨੂੰ ਛਡਾਉਣ ਲਈ ਸਾਡੇ ਇਮਿਊਨ ਸੈੱਲ ਜਿਹੜੇ ਉੱਥੇ ਅਟੈਕ ਕਰਦੇ ਆ ਜਿਸ ਵੇਲੇ ਅਟੈਕ ਕਰਦੇ ਆ ਤੇ ਉੱਥੇ ਸੋਜਿਸ਼ ਹੋਣੀ ਸ਼ੁਰੂ ਹੋ ਜਾਂਦੀ ਅੱਛਾ ਜੀ ਉਹ ਫਿਰ ਹੋਰ ਜ਼ੋਰ ਲਾਉਂਦੇ ਆ ਤੇ ਉੱਥੇ ਫਲੂਡ ਭਰਨਾ ਸ਼ੁਰੂ ਹੋ ਜਾਂਦਾ ਹੈ ਤੇ ਉਹ ਪਕਾਨਾ ਜਿਹੜਾ ਹੈ ਨਾ ਜਿਸ ਤਰ੍ਹਾਂ ਸਮਝ ਲਓ ਕਿ ਪਕਾਨਾ ਦਾ ਖਾਲੀਪਣ ਜਿਹੜਾ ਨਾ ਉਹ ਪਾਣੀ ਨਾਲ ਭਰਨਾ ਸ਼ੁਰੂ ਹੋ ਜਾਂਦਾ ਅੱਛਾ ਜੀ ਅੱਛਾ ਜਿੱਥੇ ਹਵਾ ਭਰਨੀ ਹੁੰਦੀ ਹੈ ਹਾਂ ਜਿੱਥੇ ਹਵਾ ਭਰਨੀ ਹੁੰਦੀ ਹੈ ਉਹ ਪਾਣੀ ਭਰ ਜਾਂਦਾ ਹੈ ਤੇ ਫਿਰ ਤੇਵੇਂ ਤੇਵੇਂ ਸਾਡੀ ਲੰਗ ਕਪੈਸਿਟੀ ਘਟਦੀ ਜਾਂਦੀ ਹੈ ਤੇ ਬੰਦੇ ਨੂੰ ਨਾ ਸਾਹ ਔਖਾ ਆਉਣਾ ਸ਼ੁਰੂ ਹੋ ਜਾਂਦਾ
क्योंकि एक्सचेंज नहीं ना होंगी गैसेज की, खाली जगह ही नहीं अंदर। हाँ जी हाँ जी हाँ जी। और ये बड़ी लास्ट स्टेज है, इस तो पहला बड़िया स्टेजेस ने, इतने तक से पहुंचने देना नहीं चाहिए। ठीक है जी। हाँ जी डॉक्टर साहब नाल, हाँ जी लाइना फिर सारिया फ्लैश कर लिया लाइना जरूर। हाँ जी क्वेश्चन आंसर जेडे ओ चलदे रहन। हाँ जी हाँ जी धन्यवाद जी तुहाडा। हाँ जी मैं विक्टोरिया तो बोलदा। हाँ जी मैं मेनू याद बहुत भुलदा। ठीक है जी चेता बहुत भुलदा। ठीक है जी पुछ लैने जी डॉक्टर साहब नु। हाँ जी हाँ जी हाँ जी थैंक यू जी। नेक्स्ट कॉल जी, तो नेक्स्ट कॉल जी तुहाडा स्वागत है जी। थले वाला हुंदा 80 होना चाहिए जिहड़ा। हां जी ओ ज्यादा रहिंदा ते पल्स ज्यादा रहिंदी आ स्टीम लैण दे नाल। ड्रॉप कर गया लाइन। हां जी भाई रनी नोज दो चीजा ने, एक तो उठे जे तो इस चीज नूं रनी नोज समझ रहे हैं क्योंकि जिस तरह स्टीम जी ना उ जाके ड्रॉपलेट तो कंडेंस होंगे। हाँ जी हाँ जी हाँ जी हाँ जी वो पानी थले डिगदा वो रनी नोज नहीं है वो बाहरला बाहरला पानी है स्टीम का। ठीक है जी। बाकी जी अंदरले पास्यों वो तो स्टीम करने नक वैसे ही मतलब जोड़ा तो फर्स्ट क्लास तर रहा है। ठीक है जी। किसी किस्म की मतलब जी थानू रनी नोज नहीं होंगी। दूसरा एक जो लोअर ब्लड प्रेशर सिस्टोलिक की होंदा। हां जी ओ जिहड़ा ओ ओ अपने डॉक्टर साहब नाल गल करन। ठीक है जी बिलकुल जी। ਤੇ ਇੱਕ ਜਿਹੜੇ ਪਹਿਲੇ ਕਾਲਰ ਸੀ ਜੀ ਵਿਕਟੋਰੀਆ ਤੋਂ, ਹਾਂਜੀ ਉਹਨਾਂ ਦੇ ਹਾਂਜੀ ਸਵਾਲ ਦਾ ਜਵਾਬ ਤੁਸੀਂ ਦੇਣਾ ਚਾਹੋ। ਉਹ ਕੀ ਸੀ ਜੀ ਉਹਨਾਂ ਦਾ? ਉਹਨਾਂ ਨੂੰ ਚੇਤਾ ਭੁੱਲਦਾ ਸੀ ਜੀ, ਚੇਤਾ ਭੁੱਲਦਾ। ਆ ਮੇਰੇ ਵਾਲੀ ਬਿਮਾਰੀ ਸੀ ਜੀ, ਜਿੱਦਾਂ ਮੈਨੂੰ ਉਹਨਾਂ ਦੇ ਕੁਐਸਚਨ ਦਾ ਚੇਤਾ ਭੁੱਲ ਗਿਆ। ਮੈਂ ਤਾਂ ਜੋਕਿੰਗਲੀ ਕਹਿਣ ਲੱਗਾ ਸੀ ਵੀ ਇਹ ਤਾਂ ਬਹੁਤ ਵਧੀਆ ਗੱਲ, ਜਿਹੜੀ ਚੀਜ਼ ਦਾ ਚੇਤਾ ਹੀ ਭੁੱਲ ਜੇ ਤੇ ਸਗੋਂ ਆਪਣੀ ਬਲਾਕ। ਪਰ ਡਾਕਟਰ ਸਾਹਿਬ ਏਦਾਂ ਹੋ ਜਾਂਦਾ ਜੀ, ਮੇਰੇ ਨਾਲ ਵੀ ਇਹ ਚੀਜ਼ ਹੁੰਦੀ, ਜਿਵੇਂ ਹੁਣ ਮੈਨੂੰ ਉਹਨਾਂ ਦਾ ਕੁਐਸਚਨ ਹੀ ਚੇਤਾ ਭੁੱਲ ਗਿਆ ਸੀ, ਸੰਧੂ ਸਾਹਿਬ ਨੂੰ ਚੇਤਾ ਸੀ, ਮੈਨੂੰ ਵੀ ਇਹ ਚੀਜ਼। ਮੈਂ ਲੇਟ ਹੀ ਗੱਲ ਕੀ ਆ, 2 ਸਾਲ ਤੋਂ ਅਜਲੀ ਗੱਲ ਦੱਸਾਂ। ਹਾਂਜੀ ਇਹ ਜਿੰਨੇ ਵੀਰ ਇਹੋ ਜਿਹੀਆਂ ਗੱਲਾਂ ਕਰਦੇ ਆ ਨਾ, ਇਹਨਾਂ ਦਾ ਕੋਈ ਰੂਟੀਨ ਹੋਣਾ ਚਾਹੀਦਾ ਲਾਈਫ ਦੇ ਵਿੱਚ, ਕੋਈ ਨੇਮ ਹੋਣਾ ਚਾਹੀਦਾ ਏ, ਇਹਨਾਂ ਨੂੰ ਕੋਈ ਨਾ ਕੋਈ ਗੁਣ ਡਿਵੈਲਪ ਕਰਨਾ ਚਾਹੀਦਾ ਆਪਣੇ ਆਪ ਵਿੱਚ ਜਿਹਦੇ ਚ ਬਿਜ਼ੀ ਰਹਿਣ। ਦੇਖੋ ਹੈਰਾਨੀ ਵਾਲੀ ਗੱਲ ਆ, ਮੈਨੂੰ ਵਾਈਫ ਕਈ ਵਾਰੀ ਕਹਿ ਕੇ ਭੇਜਦੀ ਆ ਤੇ ਮੈਂ ਲਿਖ ਕੇ ਲਾਗੇ ਰੱਖਿਆ ਹੁੰਦਾ ਤੇ ਮੈਂ ਘਰ ਆ ਕੇ ਫੇਰ ਹੀ ਪੜ੍ਹਦਾ ਆਣ ਕੇ ਵੀ ਫਲਾਣੀ ਚੀਜ਼ ਤੇ ਰਹੇਗੀ। ਨਹੀਂ ਉਹ ਲਿਖਿਆ ਵੀ ਘਰੇ ਹੀ ਛੱਡ ਆਈਦਾ ਜੀ, ਸਵਾਗਤ ਹੈ। ਹਾਂਜੀ ਅਸੀਂ ਇੱਥੋਂ ਕੈਨੇਡਾ ਤੋਂ ਹੀ ਬੋਲਦੇ ਹਾਂ ਜੀ, ਸਾਡਾ ਬੇਟਾ ਆ ਹਾਂਜੀ 9 ਸਾਲ ਦਾ ਆ, ਉਹਦੀ ਨਕਸੀਰ ਬਹੁਤ ਫੁੱਟਦੀ ਆ ਜੀ, ਜੇ ਕੋਈ ਵੀ ਉਹਨੂੰ ਦਵਾਈ ਦਿੰਨੇ ਆ ਜੇ ਉਹਦਾ ਰੇਸ਼ਾ ਬਹੁਤ ਰਹਿੰਦੀ ਆ, ਵੀਕਨੈਸ ਬਹੁਤ ਆ ਉਹਨੂੰ। ਹਾਂਜੀ ਡਾਕਟਰ ਸਾਹਿਬ ਹਾਂਜੀ ਉਹਦੇ ਬਲੱਡ ਬਹੁਤ ਛੇਤੀ ਜਾਣ ਲੱਗ ਪੈਂਦਾ ਨੱਕ ਵਿੱਚ। ਬੀਬੀ ਜੀ ਧਿਆਨ ਨਾਲ ਸੁਣੋ, ਹਾਂਜੀ ਇੱਕ ਤਾਂ ਆ ਜਿਹੜੀਆਂ ਕਾਟਨ ਬਡਸ ਆ ਨਾ, ਜਿਹੜੀਆਂ ਕੋਕੋਨਟ ਆਇਲ ਉਹ ਬੱਚੇ ਦੇ ਨੋਜ਼ ਦੇ ਵਿੱਚ ਲਾ ਦਿਆ ਕਰੋ ਦੋਵੇਂ ਪਾਸੇ ਅੰਦਰਲੇ ਪਾਸੇ। ਉਹਦਾ ਨਾ ਡਰਾਈ ਹੋ ਜਾਂਦਾ ਨੱਕ ਜ਼ਿਆਦਾ ਇੱਥੇ, ਕਿਉਂਕਿ ਡਰਾਈਨੈਸ ਬਹੁਤ ਜ਼ਿਆਦਾ ਮੌਸਮ ਚ,
ਤੇ ਡਰਾਈਨੈਸ ਹੋਣ ਕਰਕੇ ਜਿਹੜੀ ਅੰਦਰਲੇ ਪਾਸੇ ਮਿਊਕਸ ਹੁੰਦੀ ਆ ਉਹ ਕ੍ਰੈਸ ਬਣ ਜਾਂਦੀ ਆ, ਉਹ ਮਤਲਬ ਨਾ ਸਖਤ ਹੋ ਜਾਂਦੀ ਆ ਤੇ ਬੱਚਾ ਕਿਸ ਵੇਲੇ ਹੱਥ ਮਾਰ ਪੈਂਦਾ ਵਿੱਚ। ਪਰ ਤੁਸੀਂ ਆਪਣੇ ਫੈਮਿਲੀ ਡਾਕਟਰ ਨਾਲ ਗੱਲ ਕੀਤੀ ਜੀ, ਉਹ ਕੀ ਕਹਿੰਦੇ ਆ? ਬਹੁਤ ਕੀਤੀ ਜੀ, ਸਾਨੂੰ ਤਾਂ ਕਾਫੀ ਦੇਰ ਤੋਂ 2-3 ਸਾਲ ਤੋਂ ਇਹ ਪ੍ਰੋਬਲਮ ਹੈ, ਫੈਮਿਲੀ ਡਾਕਟਰ ਕੋਲ ਵੀ ਜਾ ਚੁੱਕੇ, ਕਈ ਜਗ੍ਹਾ ਸਾਨੂੰ ਭੇਜ ਚੁੱਕੇ ਆ, ਪਰ ਆਰਾਮ ਨਹੀਂ ਆਉਂਦਾ। ਤੁਸੀਂ ਇਹ ਦੱਸੋ ਕਿ ਉਹਨੂੰ ਉਹ ਇਹ ਧਿਆਨ ਕਰਿਓ ਕਿਸੇ ਵੇਲੇ ਅਚਾਨਕ ਵੀ ਉਹ ਕਿਤੇ ਆਪਣੇ ਵਿੱਚ ਉਂਗਲ ਤੇ ਨਹੀਂ ਪਾਉਂਦਾ, ਉਂਗਲ ਪਾਉਣੋ ਹਟਾ ਦੋ ਤੇ ਉਸੇ ਵੇਲੇ ਰਾਜੀ ਹੋ ਜਾਏਗਾ। ਨੰਬਰ 2 ਉਹਨੂੰ ਸਟੀਮ ਕਰਾਓ ਦਿਹਾੜੀ ਚ ਇੱਕ ਵਾਰੀ, ਭਾਫ ਦਿਓ ਜੀ ਉਹਨੂੰ, ਭਾਫ ਦਿਓ। ਅੱਛਾ ਜੀ, ਠੀਕ ਹੈ ਜੀ, ਭਾਫ ਦਿਓ ਗਰਮ ਪਾਣੀ ਦੀ। ਹਾਂਜੀ ਹਾਂਜੀ, ਨਰਮ ਹੋਏਗਾ। ਹਾਂਜੀ, ਉਹਦੇ ਨਾਲ ਨਰਮ ਹੋਏਗਾ। ਕੋਕੋਨਟ ਆਇਲ ਲਾਓ ਜੀ ਤੇ ਇੱਕ ਉਂਗਲ ਨਾਲ, ਫਿਰ ਉਹ ਛਿੱਲ ਹੋ ਜਾਂਦਾ ਜੀ, ਜਿਵੇਂ ਡਾਕਟਰ ਸਾਹਿਬ ਹੁਣੀ ਦੱਸਦੇ ਹੋ, ਇੱਕ ਬਹੁਤ ਪਤਲੀ ਜਿਹੀ ਲੇਅਰ ਹੁੰਦੀ, ਪਤਲੀ ਝਿੱਲੀ ਹੁੰਦੀ ਆ। ਹਾਂਜੀ ਠੀਕ ਹੈ ਜੀ। ਹਾਂਜੀ, ਸੋ ਉਹਦੇ ਚੋਂ ਫਿਰ ਉਹ ਜਿਹੜਾ ਬਲੱਡ ਆ ਉਹ ਨਿਕਲਣ ਲੱਗ ਪੈਂਦਾ। ਹਾਂਜੀ ਹਾਂਜੀ ਹਾਂਜੀ, ਜੇ ਕੋਈ ਦਵਾਈ ਦੇ ਰਾਈਟ ਵੇ ਫਿਰ ਨਕਸੀਰ ਫੁੱਟਦੀ ਉਹਦੀ। ਅੱਛਾ ਜੀ, ਨਹੀਂ ਫੇਰ ਨਹੀਂ ਫੁੱਟੇ ਜੀ। ਇੱਕ ਅਸੀਂ ਜੀ ਐਸਿਡ ਦਾ ਪੁੱਛਣਾ ਸੀ, ਸਾਡੇ ਐਸਿਡ ਹਾਂਜੀ ਤੇਜ਼ਾਬ ਬਹੁਤ ਬਣਦਾ। ਹਾਂਜੀ ਹਾਂਜੀ, ਬਹੁਤ ਤੇਜ਼ਾਬ ਬਣਦਾ ਜੀ, ਮੇਰੀ 60-61 ਸਾਲ ਦੀ ਏਜ ਆ ਤੇ ਬੇਟਾ ਸਾਡਾ, ਉਹਦੇ ਵੀ ਬਹੁਤ ਐਸਿਡ ਬਣਦਾ। ਮਸਾਲੇ ਘਟਾਓ ਬੀਬਾ ਜੀ, ਮਸਾਲੇ ਜਿਹੜੇ ਜੀ ਘਰਾਂ ਚ ਯੂਜ ਕਰਦੇ ਆ ਨਾ, ਖਾਸ ਤੌਰ ਤੇ ਜਿਹੜਾ ਗਰਮ ਮਸਾਲਾ ਹੈ ਜੀ, ਇਹ ਜਿਹੜੀ ਜਲਣ ਬਹੁਤ ਪੈਦਾ ਕਰਦਾ ਜੀ। ਹਾਂਜੀ ਬਿਲਕੁਲ, ਸਾਦਾ ਭੋਜਨ ਖਾਓ, ਮਸਾਲੇ ਘਟਾਓ, ਤਾਜ਼ੀ ਚੀਜ਼ ਖਾਓ, ਪੁਰਾਣੀ ਨਾ ਖਾਓ, ਬਾਜ਼ਾਰ ਦੀ ਚੀਜ਼ ਨਾ ਖਾਓ ਤੇ ਆਪਣੇ ਆਪ ਤੁਹਾਡਾ ਠੀਕ ਹੋ ਜਾਏਗਾ ਏਸਿਡ ਬਣਨਾ। ਠੀਕ ਹੈ ਜੀ ਡਾਕਟਰ ਸਾਹਿਬ, ਰੈਪ ਅਪ ਦਾ ਵੀ ਇਸ਼ਾਰਾ, ਤੁਹਾਡਾ ਵੀ ਟਾਈਮ ਅਸੀਂ ਬਹੁਤ ਜ਼ਿਆਦਾ ਲੈ ਲਿਆ, ਮੈਨੂੰ ਤਾਂ ਅਸੀਂ ਵੀ 9:30 ਰੈਪ ਅਪ ਕਰਾਂਗੇ ਪਰ 10:30 ਜਿਹੜੇ ਆ ਉਹ ਤਕਰੀਬਨ ਆਲਮੋਸਟ ਵੱਜ ਚੁੱਕੇ ਆ। ਸੋ ਕਾਫੀ ਤੁਹਾਡਾ ਜੀ ਜਿਹੜਾ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਪ੍ਰੋਗਰਾਮ ਦੇ ਵਿੱਚ ਸਾਥ ਦਿੱਤਾ। ਧਰਮਪਾਲ ਜੀ ਤੁਹਾਡਾ ਤਾਂ ਅਸੀਂ ਧੰਨਵਾਦ ਕਰ ਹੀ ਨਹੀਂ ਸਕਦੇ, ਜਿਹੜੀ ਸਾਰੀ ਟੀਮ ਨੂੰ ਤੁਸੀਂ ਇਕੱਠਾ ਕਰਦੇ ਆ ਵੱਖ ਵੱਖ ਜਿੰਨਾ ਵੀ ਸਾਡੇ ਨਾਲ ਕੰਪਲੇਨ ਕਰ ਸਕਣ ਤੇ ਬੜੀ ਵਧੀਆ ਗੱਲ ਹੈ, ਕਰਨੀ ਉਹਨੇ ਆਪਦੇ ਏਰੀਆ ਵਿੱਚ ਹੀ ਆ, ਪਰ ਸਵੇਰੇ 7 ਤੋਂ 8 ਤੇ ਸ਼ਾਮ ਨੂੰ 7 ਤੋਂ 8 ਤੇ ਡਿਸਟੈਂਸ ਰੱਖਣੀ ਆ, ਮਾਸਕ ਪਾਉਣਾ, ਕਿਸੇ ਨੂੰ ਨੇੜੇ ਆ ਕੇ ਹੱਥ ਨੀ ਮਿਲਾਉਣਾ, ਆਪਣੇ ਮਤਲਬ ਸੱਜੇ ਪਾਸੇ ਤੁਰਨਾ, ਜੇ ਕੋਈ ਗਲਤ ਪਾਸੇ ਤੁਰਿਆ ਆ ਉਸ ਭੈਣ ਭਰਾ ਦੀ ਦੂਰੋਂ ਬੇਨਤੀ ਵੀ ਕਰਨੀ ਆ ਵੀ ਤੁਸੀਂ ਦੂਸਰੇ ਪਾਸੇ ਵਾਲਾ ਜਿਹੜਾ ਸਾਈਡ ਵਾਕ ਆ ਉੱਧਰ ਤੁਰੋ। ਮੇਰੀ ਇਹ ਇੱਕ ਬਹੁਤ ਵੱਡੀ ਕੰਸਰਨ ਆ, ਕਿਉਂਕਿ ਅਸੀਂ ਇਸ ਚੀਜ਼ ਦੇ ਉੱਤੋਂ ਬਹੁਤ ਜ਼ਿਆਦਾ ਕੰਟਰੋਲ ਕਰਨਾ ਕਿ ਕੋਈ ਸਾਨੂੰ ਨਾ ਕਰੋਸ ਕਰੇ, ਅਸੀਂ ਕਿਸੇ ਨੂੰ ਨਾ ਕਰੋਸ ਕਰੀਏ ਬਾਹਰ ਤੇ। ਹਾਂਜੀ, ਕਿਉਂਕਿ ਡਾਕਟਰ ਸਾਹਿਬ ਹਵਾ ਵੀ ਹੁੰਦੀ ਆ ਬਾਹਰ ਕਈ ਵਾਰੀ ਚੱਲਦੀ, ਆਪਾਂ ਜਿਹੜਾ 6-7 ਫੁੱਟ 8 ਫੁੱਟ ਵਾਲਾ ਡਿਸਟੈਂਸ ਆ ਉਹਨੂੰ 10-12 ਫੁੱਟ ਰੱਖ ਕੇ ਚੱਲੀਏ, ਕਿਉਂਕਿ ਹਾਂਜੀ ਜ਼ਿਆਦਾ ਰੱਖੀਏ ਕਿਉਂਕਿ ਉਹਦੇ ਡਰੋਪਲੈਟਸ ਕਈ ਵਾਰੀ ਡਾਕਟਰ ਸਾਹਿਬ ਹਾਈਟ ਦਾ ਫਰਕ ਹੁੰਦਾ। ਹੁਣ ਸਪੋਜ਼ ਕਰੋ ਤੁਹਾਡੀ ਹਾਈਟ 6 ਫੁੱਟ ਆ, ਮੈਂ ਮਗਰ 5 ਫੁੱਟ 6 ਇੰਚ ਵਾਲਾ ਤੁਰਿਆ ਆ, ਉਹ ਜਦ ਤੱਕ ਤਾਂ ਉਹ ਅਜੇ ਉਹ ਡਰੋਪਲੈਟਸ ਨੇ ਸੈਟਲ ਹੋਣਾ, ਜਾਣੂ ਤਾਂ ਮੈਂ ਉਸ ਈਅਰ ਦੇ ਵਿੱਚ ਚਲੇ ਵੀ ਗਿਆ। ਠੀਕ ਹੈ, ਸੋ ਇਹ ਕਾਮਨ ਚੀਜ਼ਾਂ ਆ, ਕਾਮਨ ਚੀਜ਼ਾਂ ਆ ਜਿਨ੍ਹਾਂ ਦਾ ਅਸੀਂ ਖਾਸ ਖਿਆਲ ਰੱਖੀਏ। ਇਹ ਸਾਡਾ ਫਾਇਦਾ ਬਹੁਤ ਹੋ ਸਕਦਾ। ਹਾਂਜੀ ਡੈਫੀਨੇਟਲੀ ਜੀ, ਬਿਨਾਂ ਕੁਛ ਪੈਸਾ ਲੱਗੇ ਤੋਂ ਹਾਂਜੀ, ਸਿਰਫ ਆਪਣੇ ਸੈਂਸ ਯੂਜ਼ ਕਰਕੇ ਵੀ ਅਸੀਂ ਆਪਣਾ ਭਲਾ ਕਰ ਸਕਦੇ। ਬਿਲਕੁਲ, ਜੇ ਤੁਹਾਨੂੰ ਵਾਕਿਆ ਜੀ ਮਾਸਕ ਵਗੈਰਾ ਜੀ ਜੇ ਕੋਈ ਐਮਰਜੈਂਸੀ ਹੈਗੀ ਆ, 1-2 ਮਾਸਕ ਚਾਹੀਦੇ ਆ, ਤੁਸੀਂ ਧਰਮਪਾਲ ਸਿੰਘ ਉਹਨਾਂ ਨੂੰ ਕਹਿੰਦੇ। ਧਰਮਪਾਲ ਸਿੰਘ ਜੀ ਇੱਕ ਵਾਰੀ ਆਪਣਾ ਨੰਬਰ ਜ਼ਰੂਰ ਬੋਲ ਦਿਓ ਤੁਸੀਂ। ਹਾਂਜੀ, 6-4-8-1-2-3-2 ਚਾਹੇ ਤੁਸੀਂ ਇਹਨਾਂ ਦਾ ਫੇਸਬੁੱਕ ਪੇਜ, ਚਾਹੇ ਤੁਸੀਂ ਇਹਨਾਂ ਦੀ ਵੈਬਸਾਈਟ ਦੇ ਉੱਤੇ ਇਹਨਾਂ ਦਾ ਨੰਬਰ ਅਵੇਲੇਬਲ ਆ, ਔਰ ਕੋਈ ਵੀ ਕਿਸੇ ਤਰ੍ਹਾਂ ਦੀ ਤੁਹਾਨੂੰ ਗਾਈਡੈਂਸ ਦੀ ਲੋੜ ਹੋਵੇ, ਕਿਸੇ ਹੈਲਪ ਦੀ ਲੋੜ ਹੋਵੇ, ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਐਡਿਕਸ਼ਨ 'ਚ ਫਸ ਗਏ ਆ, ਤੁਸੀਂ ਉਹਦੇ 'ਚੋਂ ਬਾਹਰ ਨਿਕਲਣਾ ਹੋਵੇ, ਕੋਈ ਤੁਹਾਡੇ ਬੱਚਿਆਂ ਦੇ ਲਈ ਚੈਲੰਜ ਹੈਗੇ ਆ, ਬੱਚਿਆਂ ਲਈ ਸਟ੍ਰੈਸ ਹੈਗਾ, ਐਂਗਜ਼ਾਇਟੀ ਹੈਗੀ ਆ, ਡਿਪਰੈਸ਼ਨ 'ਚ ਜਾ ਰਹੇ ਆ, ਡੈਫੀਨੇਟਲੀ ਜਿੰਨੀ ਕੁ ਇਹ ਆਪ ਪਰਸਨਲੀ ਗੱਲਾਂ ਬਾਤਾਂ ਕਰਕੇ ਮਸਲਾ ਹੱਲ ਕਰ ਸਕਦੇ ਹੋਏ ਉਹ ਕਰਨ ਦੀ ਕੋਸ਼ਿਸ਼ ਕਰਨਗੇ ਇਹਨਾਂ, ਨਹੀਂ ਤਾਂ ਤੁਹਾਨੂੰ ਜਿਹੜੀਆਂ ਇੱਥੇ ਬਕਾਇਦਾ ਜਿਹੜੀਆਂ ਅਪਰੂਵਡ ਗਵਰਨਮੈਂਟ ਅਪਰੂਵਡ ਏਜੰਸੀਜ਼ ਹੈਗੀਆਂ
ਜਾਂ ਜਿੱਥੇ ਐਡਿਕਸ਼ਨ ਸੈਂਟਰ ਹੈਗੇ ਆ ਉਹਨਾਂ ਦੇ ਨਾਲ ਤੁਹਾਡਾ ਰਾਬਤਾ ਜਿਹੜਾ ਉਹ ਕਾਇਮ ਕਰ ਸਕਦੇ ਆ, ਜਾਂ ਡਾਕਟਰ ਸਾਹਿਬ ਹੁਣਾਂ ਵਰਗੇ ਜਿਹੜੇ ਸੁਹਿਰਦ ਪ੍ਰੋਫੈਸ਼ਨਲ ਸੱਜਣ ਆ ਉਹਨਾਂ ਦੇ ਨਾਲ ਤੁਹਾਨੂੰ ਟਾਈ ਅਪ ਕਰ ਸਕਦੇ ਆ ਤਾਂ ਜੋ ਤੁਹਾਡੀ ਕਿਸੇ ਵੀ ਤਰ੍ਹਾਂ ਦੇ ਨਾਲ, ਸਾਡਾ ਐਂਡ ਆਫ ਦਾ ਡੇ ਮਤਲਬ ਇਹੀ ਹੁੰਦਾ ਕਿ ਜਿਵੇਂ ਵਿਰਕ ਸਾਹਿਬ ਹੁਣੀ ਨਾਰਾ ਦੇ ਕੇ ਗਏ ਆ ਵੀ ਯੈਸ ਵੀ ਸਪੋਰਟ, ਵਾਈ ਮੀਡੀਆ ਦਾ ਨਾਰਾ ਯੈਸ ਵੀ ਸਪੋਰਟ, ਇਹ ਉਹੀ ਮੁਹਿੰਮ ਆ ਜੀ ਕਿ ਆਓ ਇੱਕ ਦੂਸਰੇ ਦੀ, ਵੀ ਸਪੋਰਟ ਈਚ ਅਦਰ, ਕਿ ਮਦਦ ਕਿਹਦੀ ਕਰਨੀ, ਕੋਈ ਇੱਕ ਜਣਾ ਸਾਰੀ ਦੁਨੀਆ ਦੀ ਮਦਦ ਨਹੀਂ ਕਰ ਸਕਦਾ, ਆਪਾਂ ਸਾਰੇ ਰਲ ਮਿਲ ਕੇ, ਜਿਵੇਂ ਧਰਮਪਾਲ ਸਿੰਘ ਹੁਣੀ ਇਹ ਕਿਹਾ ਤੁਸੀਂ ਓਸ਼ਵਾ 'ਚ ਰਹਿੰਦੇ, ਬਿਟਵੀ 'ਚ ਰਹਿੰਦੇ, ਓਟਵਾ ਰਹਿੰਦੇ, ਚਾਹੇ ਤੁਸੀਂ ਨਿਊਯਾਰਕ ਰਹਿੰਦੇ, ਨਿਊ ਜਰਸੀ ਰਹਿੰਦੇ, ਕੈਲੀਫੋਰਨੀਆ ਰਹਿੰਦੇ ਆ, ਨਿਊ ਬਰਨਜ਼ਵਿਕ ਰਹਿੰਦੇ ਆ, ਜਿੱਥੇ ਵੀ ਤੁਸੀਂ ਰਹਿੰਦੇ ਆ, ਆਪਣੇ ਆਪਣੇ ਏਰੀਏ ਦੇ ਵਿੱਚ ਆਪਾਂ ਅਵੇਅਰਨੈਸ ਕ੍ਰੀਏਟ ਕਰੀਏ, ਆਪਾਂ ਇਹਨੂੰ ਆਪਣੀ ਜ਼ਿੰਮੇਵਾਰੀ ਸਮਝੀਏ। ਜਿਵੇਂ ਆ ਅਸੀਂ ਦੇਖਿਆ ਕਿ ਸਪਰੈਡ ਵੱਧ ਰਿਹਾ, ਧਰਮਪਾਲ ਉਹਨਾਂ ਦੇ ਨਾਲ ਮੈਂ ਬੈਠ ਕੇ ਇੱਕ ਦੋ ਗੱਲਾਂ ਕੀਤੀਆਂ, ਅਸੀਂ ਦੋਨੇ ਐਗਰੀ ਕੀਤੇ, ਅਸੀਂ ਗਾਹਾਂ ਡਾਕਟਰ ਸਾਹਿਬ ਉਹਨਾਂ ਦੀ ਸਲਾਹ ਲਈਏ, ਕਹਿੰਦੇ ਜੀ ਬਿਲਕੁਲ ਇਹ ਚੀਜ਼ਾਂ ਜਿਹੜੀਆਂ ਇਹਨਾਂ ਬਾਰੇ ਅਵੇਅਰਨੈਸ ਕ੍ਰੀਏਟ ਕਰਨ ਦੀ ਲੋੜ ਆ, ਅਤੇ ਅਸੀਂ ਉਹ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹੋ ਗਏ ਹਾਂ। ਸੋ ਸਾਡਾ ਇਹੀ ਮਕਸਦ ਆ ਕਿ ਅਸੀਂ ਕਿਸੇ ਵੀ ਤਰ੍ਹਾਂ ਦੇ ਨਾਲ ਆਪਣੀ ਜਿਹੜੀ ਇੱਥੇ ਭਾਈਚਾਰਾ ਆ, ਸਾਡੀ ਕੈਨੇਡੀਅਨ ਕਮਿਊਨਿਟੀ ਆ, ਇਹਦੇ ਵਿੱਚ ਜਿੰਨਾ ਜਾਨੀ ਨੁਕਸਾਨ ਘੱਟ ਤੋਂ ਘੱਟ ਹੋਵੇ, ਜੇ ਮੈਂ ਤਾਂ ਕਹਿੰਦਾ ਇੱਕ ਵੀ ਮੌਤ ਜੇ ਅਸੀਂ ਬਚਾ ਲੈਂਦੇ ਹਾਂ ਤਾਂ ਮੇਰਾ ਖਿਆਲ ਸਾਡੇ ਸਾਰਿਆਂ ਦਾ ਮਿਸ਼ਨ ਜਿਹੜਾ ਉਹ ਸਫਲ ਹੋ ਜਾਂਦਾ ਆ। ਇਹੀ ਸਾਡੀ ਮੇਨ ਕੋਸ਼ਿਸ਼ ਆ ਕਿ ਅਸੀਂ ਇਹ ਜਿਹੜਾ ਸਪਰੈਡ ਡੈਡਲੀ ਵਾਇਰਸ ਆ, ਡਾਕਟਰ ਸਾਹਿਬ ਉਹਨਾਂ ਤੋਂ ਜ਼ਰੂਰ ਰੈਪ ਅਪ ਦੇ ਵਿੱਚ ਪੁੱਛਾਂਗੇ ਕਿ ਜੇ ਗੌਰਮੈਂਟ ਸਾਰਾ ਕੁਝ ਖੋਲ੍ਹ ਵੀ ਦਿੰਦੀ ਆ, ਪਾਰਕਸ ਵੀ ਖੋਲ੍ਹ ਦਿੰਦੀ ਆ, ਤੁਹਾਡੇ ਲਈ ਵਾਟਰ ਚੈਨਲ ਵੀ ਖੋਲ੍ਹ ਦਿੰਦੀ ਆ, ਤੁਹਾਡੇ ਲਈ ਲੇਕ ਫਰੰਟ ਵੀ ਖੋਲ੍ਹ ਦਿੰਦੀ ਆ, ਤਾਂ ਵੀ ਤੁਹਾਡੀਆਂ ਕੀ ਜ਼ਿੰਮੇਵਾਰੀਆਂ, ਉਹ ਮੈਂ ਡਾਕਟਰ ਸਾਹਿਬ ਉਹਨਾਂ ਦੇ ਮੂੰਹੋਂ ਜ਼ਰੂਰ ਇੱਕ ਵਾਰੀ ਜਾਣ ਤੋਂ ਪਹਿਲਾਂ ਸੁਣਨੀਆਂ ਚਾਹੂੰਗਾ। ਡਾਕਟਰ ਸਾਹਿਬ ਪਲੀਜ਼ ਤੁਸੀਂ ਜ਼ਰੂਰ ਉਹ ਰਿਪੀਟ ਕਰੋ। ਹਾਂਜੀ ਹਾਂਜੀ, ਉਹਦੇ ਵਿੱਚ ਇਹੀ ਹੈ ਜੀ ਸਾਹਿਬ, ਅਤੇ ਫਰਜ਼ ਕਰੋ ਇਹ ਚੀਜ਼ਾਂ ਸਾਰੀਆਂ ਇਕਾਨਮੀ ਨੂੰ ਮੁੱਖ ਰੱਖ ਕੇ ਸਾਨੂੰ ਕਰਨੀਆਂ ਤੇ ਪੈਣੀਆਂ, ਕਿਉਂਕਿ ਰੋਟੀ ਰੋਜ਼ੀ ਦਾ ਮਸਲਾ ਹੈ। ਹਾਂਜੀ ਹਾਂਜੀ ਹਾਂਜੀ, ਪਰ ਉਹਦੇ ਵਿੱਚ ਅਸੀਂ ਮਤਲਬ ਜਿਹੜਾ ਹੈ ਹਰ ਇੱਕ ਜਗ੍ਹਾ ਦਾ ਰੈਗੂਲੇਸ਼ਨ ਬਣਨੀ ਆ। ਫਰਜ਼ ਕਰੋ ਕੋਈ ਲੈ ਵੀ ਕੋਈ ਇੱਕ ਪਾਰਕ ਆ ਜਾਂ ਕੋਈ ਵੀ ਜਗ੍ਹਾ ਹੈ ਜਾਂ ਕੋਈ ਕਿਸੇ ਕਿਸਮ ਦਾ, ਜਿਸ ਤਰ੍ਹਾਂ ਨਿਆਗਰਾ ਫਾਲ ਹੀ ਹੈ, ਠੀਕ ਹੈ, ਉਹਦੇ ਵਿੱਚ ਉਹਨਾਂ ਨੇ ਨੰਬਰ ਸੀਮਿਤ ਕਰਨਾ ਹੈ ਕਿ ਇੰਨੇ ਤੋਂ ਜ਼ਿਆਦਾ ਬੰਦੇ ਇੱਕ ਦਿਨ ਐਂਟਰੀ ਨਾ ਹੋਵੇ, ਠੀਕ ਹੈ, ਉਹਦਾ ਉਹ ਕੋਈ ਸਿਸਟਮ ਬਣਾਉਣਗੇ। ਸਾਨੂੰ ਉਹ ਸਰਕਾਰ ਦੇ ਸਿਸਟਮ ਨੂੰ, ਸਰਕਾਰ ਦੇ ਰੂਲ ਨੂੰ ਪੂਰਨ ਰੂਪ ਦੇ ਵਿੱਚ ਸਾਨੂੰ ਮੰਨਣਾ ਪਏਗਾ, ਔਰ ਸਾਨੂੰ ਇੰਨੇ ਕੌਨਸ਼ੀਅਸ ਹੋਣਾ ਪਏਗਾ ਵੀ ਇਹ ਗੱਲ ਨਹੀਂ ਵੀ ਮੈਂ ਤੇ ਕਰ ਲਵਾਂ ਤੇ ਬਾਕੀਆਂ ਦੀ ਮੇਰੇ ਵੱਲੋਂ ਬਾਕੀਆਂ ਨੂੰ ਜੋ ਮਰਜ਼ੀ ਹੋਵੇ, ਇਹ ਐਟੀਟਿਊਡ ਬਦਲਣਾ ਪਏਗਾ। ਜਦੋਂ ਅਸੀਂ ਇਹ ਸਾਰੀਆਂ ਹਾਈਜੀਨਿਕ ਕੰਡੀਸ਼ਨ, ਸੋਸ਼ਲ ਡਿਸਟੈਂਸ ਵਗੈਰਾ ਵਗੈਰਾ ਦੀਆਂ ਚੀਜ਼ਾਂ ਅਸੀਂ ਮਤਲਬ ਜਿਹੜੀਆਂ ਆਪਣੇ ਧਿਆਨ 'ਚ ਰੱਖਾਂਗੇ, ਤੇ ਉਹ ਨਾ ਇੱਕ ਜਦੋਂ ਅਸੀਂ ਕਰਦੇ ਹਾਂ ਆਪਣਾ ਪੜ੍ਹਾਈ ਕਰਦੇ ਹਾਂ ਤੇ ਸਾਡੇ ਇੱਕ ਪ੍ਰੈਕਟੀਕਲੀ ਹੁੰਦਾ ਹੈ ਕਿ ਸੈੱਲਾਂ ਨੂੰ ਨਾ ਕਲਚਰ ਕਰਦੇ ਹਾਂ। ਅੱਛਾ ਜੀ, ਜਿਸ ਵੇਲੇ ਸੈੱਲਾਂ ਨੂੰ ਕਲਚਰ ਕਰਦੇ ਹਾਂ ਤੇ ਜਿਹੜੀ ਜਗ੍ਹਾ ਦੇ ਵਿੱਚ ਹੈਂਡਲ ਕਰਦੇ ਹਾਂ ਉਹਨਾਂ ਨੂੰ, ਉਹਦੇ ਵਿੱਚ ਸਟੇਰਾਈਲ ਐਟਮੋਸਫੇਅਰ ਹੁੰਦਾ ਵੀ ਉਹ 'ਚ ਕੋਈ ਬੈਕਟੀਰੀਆ, ਵਾਇਰਸ, ਫੰਗਸ ਕੋਈ ਨਹੀਂ ਐਂਟਰ ਕਰ ਸਕਦਾ। ਅੱਛਾ ਜੀ, ਤੇ ਅਸੀਂ ਆਪਣੇ ਮੂੰਹ ਤੇ ਵੀ ਮਾਸਕ ਪਾਏ ਹੁੰਦੇ ਆ, ਹੱਥਾਂ ਤੇ ਗਲਵਸ ਪਾਏ ਹੁੰਦੇ ਆ। ਹਾਂਜੀ, ਤੇ ਫੇਰ ਵੀ ਇੱਕ ਸੈਂਟਰ 'ਚ ਨਾ ਲੈਂਪ ਜਲਾ ਕੇ ਰੱਖਿਆ ਹੁੰਦਾ ਹੈ, ਸਪਿਰਿਟ ਲੈਂਪ। ਅੱਛਾ ਜੀ, ਤਾਂ ਕਿ ਜਿਹੜੀ ਬੋਤਲ ਨੂੰ ਅਸੀਂ ਖੋਲੀਏ ਉਹਨੂੰ ਖੋਲਦਿਆਂ ਸਾਰ ਹੀ ਉਹਦੇ ਫਲੇਮ ਦੇ ਉੱਤੋਂ ਦੀ ਲੰਘਾਉਂਦੇ ਹਾਂ ਵੀ ਜੇ ਇਹਦੇ ਮੂੰਹ ਨੂੰ ਵੀ ਕੁਛ ਲੱਗਾ ਹੋਵੇ ਤਾਂ ਉਹ ਵੀ ਮਰ ਜੂ। ਮਤਲਬ ਐਕਸਟ੍ਰੀਮ ਗ੍ਰੇਡ 4 ਪ੍ਰੀਕੋਸ਼ਨ ਉਹਨਾਂ ਨੂੰ ਕਹਿੰਦੇ ਆ। ਤੇ ਮੈਨੂੰ ਆ ਰਿਹਾ ਸੀ ਵੀ ਹੁਣ ਜਿਸ ਵੇਲੇ ਕੋਰੋਨਾ ਦੇ ਹਾਲਾਤ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ, ਹਾਂਜੀ, ਤੇ ਉਸ ਕਿਸਮ ਦੀ ਅਵੇਅਰਨੈਸ ਸਾਨੂੰ ਹੌਲੀ ਹੌਲੀ ਆਪਣੀ ਜਨਤਾ ਦੇ ਵਿੱਚ ਜਨਰੇਟ ਕਰਨੀ, ਕਹਿਣ ਤੋਂ ਭਾਵ ਹਰ ਇੱਕ ਬੰਦੇ ਨੂੰ ਸੈਂਟੀਫਿਕ ਲੁੱਕ ਦੇਣੀ ਪਏਗੀ, ਉਹਦੀ ਬਰੀਕੀ ਨੂੰ ਸਮਝਾਉਣਾ ਪਏਗਾ, ਔਰ ਉਹ ਕਿਸੇ ਵੀ ਚੀਜ਼ ਦੇ ਮਗਰ ਜਿਹੜੀ ਇਨਵਿਜੀਬਲ ਸ਼ਕਤੀ ਆ ਉਹਨੂੰ ਕਿਵੇਂ ਪਛਾਣਨਾ ਹੈ ਉਹਦਾ ਗਿਆਨ ਦੇਣਾ ਪਏਗਾ। ਜਿਸ ਵੇਲੇ ਸਾਡੇ ਬੰਦਿਆਂ ਕੋਲ ਓਨੀ ਇਨਫੋਰਮੇਸ਼ਨ ਆ ਗਈ, ਓਨਾ ਗਿਆਨ ਆ ਗਿਆ, ਤੇ ਅਸੀਂ ਆਪਣੇ ਆਪ ਨੂੰ ਬਚਾ ਸਕਾਂਗੇ, ਅਸੀਂ ਜਿੱਤ ਨਹੀਂ ਹੋਵਾਂਗੇ ਔਰ ਕੋਰੋਨਾ ਦੇ ਨਾਲ ਅਸੀਂ ਬਿਮਾਰ ਨਹੀਂ ਹੋਵਾਂਗੇ, ਜੇ ਹੋਵਾਂਗੇ ਵੀ ਤੇ ਅਸੀਂ ਆਰਾਮ ਦੇ ਨਾਲ ਠੀਕ ਹੋ ਸਕਾਂਗੇ। ਵੈਰੀ ਨਾਈਸ ਜੀ, ਬਿਲਕੁਲ ਜਿਹੜੀਆਂ ਇਹ ਗੱਲਾਂ ਹੈਗੀਆਂ ਜੋ ਬਕਾਇਦਾ ਵਰਲਡ ਹੈਲਥ ਔਰਗਨਾਈਜੇਸ਼ਨ ਜਾਂ ਸਾਡੀ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਜਿਹੜੇ ਉਹ ਦੱਸ ਰਹੇ ਆ ਕਿ ਤੁਸੀਂ ਜਿਹੜਾ ਸੇਫ ਡਿਸਟੈਂਸ, ਜੇ ਤੁਸੀਂ ਸੇਫ ਡਿਸਟੈਂਸ ਮੇਨਟੇਨ ਨਹੀਂ ਰੱਖ ਸਕਦੇ ਤਾਂ ਮਾਸਕ ਜਿਹੜਾ ਉਹ ਬਹੁਤ ਜ਼ਰੂਰੀ ਆ। ਜੇ ਤੁਸੀਂ ਸੇਫ ਡਿਸਟੈਂਸ ਬਾਹਰ ਹੈਗਾ ਤੁਹਾਨੂੰ ਮਾਸਕ ਦੀ ਬੇਸਿਕਲੀ ਐਡੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਪਰ ਹਾਂ ਕਿਉਂਕਿ ਕਈ ਵਾਰੀ ਇਹ ਸੇਫ ਡਿਸਟੈਂਸ ਜਦੋਂ ਤੁਸੀਂ ਸਟੋਰ ਦੇ ਵਿੱਚ ਆ ਜਾਂ ਕਈ ਇਹੋ ਜਿਹੀਆਂ ਥਾਵਾਂ ਦੇ ਉੱਤੇ ਆ ਤਾਂ ਨਹੀਂ ਪੋਸੀਬਲ ਹੈਗਾ, ਤਾਂ ਕੋਸ਼ਿਸ਼ ਕਰੋ। ਜਿਵੇਂ ਹੁਣ ਬ੍ਰੈਂਪਟਨ ਟ੍ਰਾਂਜ਼ਿਟ ਜਾਂ ਮੇਰਾ ਖਿਆਲ ਇਹਨਾਂ ਨੇ ਟੋਰਾਂਟੋ TTC ਵਾਲਿਆਂ ਨੇ ਕਰ ਦਿੱਤਾ ਕਿ ਜੇ ਪਬਲਿਕ ਟ੍ਰਾਂਜ਼ਿਟ ਯੂਜ਼ ਕਰਨੀ ਆ ਤਾਂ ਤੁਹਾਨੂੰ ਮਾਸਕ ਜਿਹੜਾ ਉਹ ਯੂਜ਼ ਕਰਨ। ਬਿਲਕੁਲ ਇਹੀ ਚੀਜ਼ ਮੈਂ ਤਾਂ ਇਹ ਕਹਿੰਦਾ, ਸਟੋਰਾਂ ਦੇ ਉੱਤੇ ਵੀ ਮੈਂਡੇਟਰੀ ਹੋਣਾ ਚਾਹੀਦਾ ਵੀ ਤੁਸੀਂ ਹਰ ਇੱਕ ਨੇ, ਜੇ ਤੁਸੀਂ ਲਾਇਆ ਦੂਜਿਆਂ ਨੇ ਨਹੀਂ ਲਾਇਆ ਉਹ ਵੀ ਡੇਂਜਰਸ, ਜੇ ਉਹਨਾਂ ਨੇ ਲਾਇਆ ਤੁਸੀਂ ਨਹੀਂ ਲਾਇਆ ਤੁਹਾਡੇ ਲਈ ਡੇਂਜਰਸ।
ਸੋ ਇਹ ਡੇਂਜਰਸ ਜਿਹੜਾ ਹੈਗਾ ਉਹਦੇ ਵਿੱਚ ਬਿਲਕੁਲ ਜੀ ਮੈਂ ਤਾਂ ਇਹ ਕਹਿੰਦਾ ਬਚਾਓ ਵਿੱਚ ਹੀ ਬਚਾਓ ਹੈ ਸੇਫਟੀ ਸੇਵਸ ਔਰ ਲਾਈਫ ਹਾਂਜੀ ਸਾਡੀ ਜਿਹੜਾ ਡਿਸਟੈਂਸ ਆਪਾਂ ਹੈ ਨਾ ਅਸੀਂ ਮਾਸਕ ਤੋਂ ਅੱਜ ਵੀ ਇਸੇ ਕਰਕੇ ਜ਼ਿਆਦਾ ਬੇਨਤੀ ਕਰ ਰਹੇ ਹਾਂ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ ਗੱਲ ਕਰਦਿਆਂ ਕਰਦਿਆਂ ਜਦੋਂ ਨੇੜੇ ਹੋ ਜਾਂਦਾ ਹਾਂਜੀ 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 ਨਹੀਂ ਇਹ ਕਾਹਦ ਤੇ ਅਸੰਦੂ ਸਾਹਿਬ ਕਿ ਇੱਥੇ ਨਾ ਭਾਵੇਂ ਅਗਲਾ ਜਿਹੜਾ ਹੈ ਨਾ ਉਹ ਵਿਚਾਰਾ ਪਛਾਣ ਹੁੰਦਾ ਜਾਵੇ ਅਸੀਂ ਗਾਹ ਹੁੰਦੇ ਜਾਂਦੇ ਹਾਂ ਮੈਨੂੰ ਸਮਝ ਜਾਂਦੇ ਹਾਂਜੀ ਬਹੁਤ ਦੇਖਿਆ ਮੈਂ ਹੁਣ ਕਹਿਣਾ ਪੈਂਦਾ ਯਾਰ ਪਿੱਛੇ ਲੈ ਦੂਰ ਰਹਿ ਹਾਂਜੀ ਰੁਕ ਜਾ ਦੂਸਰਾ ਅਗਲਾ ਫੀਲ ਕਰਦਾ ਯਾਰ ਮੈਨੂੰ ਕਿਉਂ ਇਹ ਕਹਿ ਰਿਹਾ ਵਾ ਨਾ ਇਹ ਛੱਡਣੀ ਪੈਣੀ ਆਦਤ ਛੱਡਣੀ ਪੈਣੀ ਦੂਜਾ ਇਹ ਸਾਡੀ ਆਦਤ ਹੈ ਵੀ ਹਰ ਇੱਕ ਚੀਜ਼ ਨੂੰ ਹੱਥ ਲਾਈ ਜਾਣਾ ਬਿਲਕੁਲ ਹੱਥ ਲਾਈ ਜਾਣਾ ਇਹ ਵੀ ਬੜੀ ਵੱਡੀ ਸਵਾਲ ਹੈ ਨਾ ਜਦੋਂ ਜਦੋਂ ਮਾਸਕ ਪਾਇਆ ਹੁੰਦਾ ਤੁਸੀਂ ਛੇਤੀ ਕਿਤੇ ਮੂੰਹ ਤੇ ਹੱਥ ਨਹੀਂ ਲਾਉਂਦੇ ਉਹ ਤੋਂ ਵੀ ਵਿਚਾਰ ਰਹਿੰਦਾ ਵਿਚਾਰ ਰਹਿੰਦਾ ਇਸੇ ਤਰ੍ਹਾਂ ਜਦੋਂ ਬੱਸ ਚੜ੍ਹਨਾ ਗਲਵਸ ਪਾਏ ਹੋਣ ਠੀਕ ਹੈ ਬੱਸ ਨੂੰ ਹੈਂਡਲ ਕਰਨਾ ਪੈਂਦਾ ਉਤਰਦੇ ਸਾਰੇ ਉਹਨਾਂ ਨੂੰ ਸੁੱਟੋ ਯਾ ਬਿਲਕੁਲ ਔਰ ਗਲਵਸ ਪਾਉਣ ਲਾਉਣ ਦਾ ਵੀ ਤਰੀਕਾ ਜੀ ਮੇਰੀ ਡਾਟਰ ਡਾਕਟਰ ਸਾਹਿਬ ਤੁਸੀਂ ਮਿਲੇ ਆ ਬੇਟੀ ਨੂੰ ਹਾਂਜੀ ਉਹ ਲੈਬ ਦੇ ਵਿੱਚ ਚਲੋ ਵਲੰਟੀਅਰ ਕਰਦੀ ਆ ਹੁਣ ਮੈਨੂੰ ਸਭ ਤੋਂ ਪਹਿਲੇ ਦਿਨ ਜਿਹੜੇ ਗਲਵਸ ਪਾਉਣ ਦਾ ਤਰੀਕਾ ਹੀ ਸਿਖਾਇਆ ਕਿ ਪਾਪਾ ਪਾਉਣੇ ਕਿੱਦਾਂ ਤੇ ਲਾਉਣੇ ਕਿੱਦਾਂ ਧਰਮਪਾਲ ਸਿੰਘ ਉਹਨਾਂ ਦਾ ਦੇ ਸਕਦੇ ਜੀ 647 ਧਰਮਪਾਲ ਜੀ ਬੋਲਦੇ ਹੋ ਹਾਂਜੀ ਉਹ ਤੁਹਾਨੂੰ ਡਾਕਟਰ ਸਾਹਿਬ ਨਾਲ ਕੰਟੈਕਟ ਕਰ ਦੇਣ 647 248 1232 ਠੀਕ ਹੈ ਜੀ ਧਰਮਪਾਲ ਜੀ ਬੋਲੋ ਨੰਬਰ ਫਿਰ ਜੀ 647 448 1232 647 1242 ਠੀਕ ਹੈ ਜੀ ਓਕੇ ਜੀ ਧਰਮਪਾਲ ਸਿੰਘ ਜੀ ਔਰ ਡਾਕਟਰ ਸਾਹਿਬ ਹਾਂਜੀ ਤੁਹਾਡੇ ਕੋਲੋਂ ਡਾਕਟਰ ਸਾਹਿਬ ਦਾ ਸ਼ੁਕਰੀਆ ਬਹੁਤ ਬਹੁਤ ਜਿਨ੍ਹਾਂ ਨੇ ਇੰਨੀ ਇਨਫੋਰਮੇਸ਼ਨ ਦਿੱਤੀ ਹੈ ਡਾਕਟਰ ਮੇਰੇ ਵੱਲੋਂ ਜੀ ਦੋਨਾਂ ਦਾ ਹੀ ਤੁਹਾਡਿਆਂ ਦਾ ਮੇਰੇ ਦੋਨੋਂ ਹੀ ਤੁਸੀਂ ਪੂਰੇ ਸਨਮਾਨਜਨਕ ਹੋ ਸਨਮਾਨਯੋਗ ਹੋ ਡਾਕਟਰ ਸਾਹਿਬ ਤਾਂ ਮੇਰੇ ਪਿਤਾ ਸਮਾਨ ਨੇ ਔਰ ਬਹੁਤ ਬਹੁਤ ਜੀ ਤੁਹਾਡਾ ਧੰਨਵਾਦ ਬਹੁਤ ਬਹੁਤ ਡਾਕਟਰ ਸਾਹਿਬ ਤੁਹਾਡੇ ਜਿਹੜੀ ਖਾਸ ਤੌਰ 'ਤੇ ਤੁਹਾਡਾ ਸਟੈਮਿਨਾ ਆ ਜਿਹੜੀ ਤੁਹਾਡੀ ਡੈਡੀਕੇਸ਼ਨ ਆ ਜਿਹੜੀ ਤੁਹਾਡੀ ਕਮਿਟਮੈਂਟ ਆ ਆਈ ਸਲਿਊਟ ਯੂ ਠੀਕ ਹੈ ਜੀ ਬਈ ਤੁਸੀਂ ਵਧਾਈ ਦੇ ਪਾਤਰ ਆ ਕਿ ਤੁਸੀਂ ਸਾਡੇ ਸਰੋਤਿਆਂ ਦੇ ਨਾਲ 2-2.5 ਘੰਟੇ ਤੁਸੀਂ ਬਿਨਾਂ ਕਿਸੇ ਬ੍ਰੇਕ ਤੋਂ ਜਿਹੜੀ ਉਹ ਲਗਾਏ ਹੈਗੇ ਆ ਸੋ ਧਰਮਪਾਲ ਸਿੰਘ ਜੀ ਤੁਹਾਡਾ ਤਾਂ ਆਲਵੇਜ਼ ਜੀ ਮੈਂ ਰਿਣੀ ਆ ਕਿ ਤੁਸੀਂ ਇਹੋ ਜਿਹੀਆਂ ਜਿਹੜੀਆਂ ਇਨੀਸ਼ੀਏਟਿਵਸ ਲੈ ਕੇ ਆਉਂਦੇ ਆ ਜਿਹਦੇ ਵਿੱਚ ਕੋਈ ਕਮਿਊਨਿਟੀ ਦਾ ਪੈਸਾ ਨਹੀਂ ਲੱਗਦਾ ਕੋਈ ਤੁਹਾਡਾ ਨਿੱਜੀ ਮਨੋਰਥ ਨਹੀਂ ਹੁੰਦਾ ਅਤੇ ਸਿਰਫ ਤਾਂ ਸਿਰਫ ਇੱਕੋ ਹੀ ਮਨੋਰਥ ਹੁੰਦਾ ਕਿ ਵੱਧ ਤੋਂ ਵੱਧ ਅਵੇਅਰਨੈਸ ਕ੍ਰੀਏਟ ਕੀਤੀ ਜਾਵੇ ਸੋ ਇਸੇ ਹੀ ਗੱਲ ਕਰਕੇ ਜੀ ਜਿਸ ਦਿਨ ਤੋਂ ਡੇ 1 ਤੋਂ ਮੈਨੂੰ ਅੱਜ ਵੀ ਚੇਤਾ ਜਦੋਂ ਮੈਂ ਪਹਿਲੀ ਵਾਰੀ ਤੁਹਾਨੂੰ ਖਾਲਸਾ ਸਕੂਲ ਦੇ ਵਿੱਚ ਤੁਹਾਡੇ ਇਵੈਂਟ ਦੇ ਉੱਤੇ ਮਿਲਿਆ ਸੀ ਉਦੋਂ ਤੋਂ ਲੈ ਕੇ ਅੱਜ ਤੱਕ ਤੁਹਾਡੇ ਨਾਲ ਖੜ੍ਹੇ ਹਾਂ ਇਸੇ ਚੀਜ਼ ਕਰਕੇ ਕਿ ਸਿਰਫ ਤਾਂ ਸਿਰਫ ਜਿਹੜਾ ਤੁਹਾਡਾ ਨਿਸ਼ਕਾਮ ਸੇਵਾ ਆ ਉਹਨੂੰ ਅਸੀਂ ਸਲਿਊਟ ਕਰਦੇ ਹਾਂ ਅਤੇ ਉਹਦੀ ਅਸੀਂ ਡੈਡੀਕੇਸ਼ਨ ਤੁਹਾਡੀ ਡੈਡੀਕੇਸ਼ਨ ਦੀ ਅਸੀਂ ਦਾਤ ਦਿੰਦੇ ਹਾਂ ਸੋ ਦੋਨਾਂ ਹੀ ਮੇਰੇ ਸਤਿਕਾਰਯੋਗ ਵੀਰਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਕੋਈ ਜਾਣ ਲੱਗੇ ਕੁਛ ਹੋਰ ਐਡ ਕਰ ਉਮੀਦ ਕਰਦੇ ਹਾਂ ਕਿ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਸਭ ਤੋਂ ਵੱਡੀ ਚੀਜ਼ ਜੀ ਆਪਣੀ ਕੇਅਰ ਅਤੇ ਆਪਣੇ ਪਰਿਵਾਰ ਦੀ ਕੇਅਰ ਉਹਦੇ ਵਿੱਚ ਇਹੀ ਆ ਸਭ ਤੋਂ ਪਹਿਲਾਂ ਜਿਹੜੇ ਤੁਸੀਂ ਪਰਿਵਾਰਕ ਜੀ ਆਪਸ ਵਿੱਚ ਹੀ ਤਾਂ ਇਕੱਠੇ ਰਹਿ ਰਹੇ ਹਾਂ ਆਪਸ ਵਿੱਚ ਹੀ ਤਾਂ ਇੱਕ ਐਟਮੋਸਫੀਅਰ ਦੇ ਵਿੱਚ ਰਹਿ ਰਹੇ ਹਾਂ ਪਰ ਤੁਹਾਡੇ ਗੁਆਂਢੀ ਉਹ ਕਿੱਥੇ ਜਾ ਰਿਹਾ ਕੀ ਕਰ ਰਿਹਾ ਕਈ ਵਾਰੀ ਅਸੀਂ ਉਹਨਾਂ ਚੀਜ਼ਾਂ ਤੋਂ ਅਣਜਾਣ ਹੁੰਦੇ ਹਾਂ ਕੋਸ਼ਿਸ਼ ਕਰੋ ਜੇ ਡਰਾਈਵੇ ਦੇ ਵਿੱਚ ਵੀ ਬੈਠਣਾ ਆ ਜਾਂ ਤੁਸੀਂ ਕਿਤੇ ਵੀ ਬੈਠਣਾ ਤਾਂ ਘੱਟੋ ਘੱਟ ਤੁਸੀਂ 8 ਜਾਂ 10 ਫੁੱਟ ਦੀ ਦੂਰੀ ਮੈਂ ਤਾਂ 6 ਫੁੱਟ ਨੂੰ ਵੀ ਘੱਟ ਸਮਝਦਾ ਕਿਉਂਕਿ ਕਈ ਵਾਰੀ ਹਵਾ ਦੇ ਨਾਲ ਇਹ ਵੇਰੀ ਕਰ ਜਾਂਦੀ ਆ ਠੀਕ ਹੈ ਸੋ ਉਹਦੇ ਵਿੱਚ ਤੁਸੀਂ 8-10 ਫੁੱਟ ਦੀ ਦੂਰੀ ਆਪਸ ਵਿੱਚ ਹੀ ਕਾਇਮ ਰੱਖੋ ਕਿਉਂਕਿ ਅਜੇ ਤੱਕ ਉਹ ਪਰਮਾਤਮਾ ਆਲਮਾਈਟੀ ਦੇ ਸਹਾਰੇ ਹੀ ਸਭ ਕੁਛ ਚੱਲ ਰਿਹਾ ਉਹਦਿਆ ਹੀ ਇਲਾਜ ਜਿਵੇਂ ਡਾਕਟਰ ਸਾਹਿਬ ਹੁਣੀ ਕਹਿ ਕੇ ਹਟਿਆ ਇਹ ਵਰਡ ਯੂਜ਼ ਕਰਦੇ ਆ ਗੁਰਬਾਣੀ ਦੇ ਵਿੱਚੋਂ ਰਾਮ ਕਾਰ ਉਹ ਕਹਿੰਦੇ ਕਾਰ ਕਹਿੰਦੇ ਲਕੀਰ ਨੂੰ ਰਾਮ ਜਿਹੜੀ ਰਾਮ ਨੇ ਲਾਈ ਹੋਈ ਆ ਜਿਹਦੇ ਅੰਦਰ ਜਿਵੇਂ ਅਸੀਂ ਕਈ ਵਾਰੀ ਕਹਿ ਦਿੰਦੇ ਵੀ ਹਾਂ ਬਈ ਇਹ ਬਿਮਾਰੀ ਤੋਂ ਰਹਿਤ ਕਰਨ ਦੇ ਲਈ ਜਿਹੜੀ ਸਾਡੇ ਅੰਦਰ ਸੈਲਫ ਇਮਿਊਨਿਟੀ ਲਗਾਈ ਹੋਈ ਆ ਉਹੀ ਅਜੇ ਤੱਕ ਹੀਲ ਕਰ ਰਹੀ ਆ ਅਜੇ ਤੱਕ ਸਾਇੰਸ ਜਿਹੜੀ ਆ ਉਹ ਹੀ ਡਾਕਟਰ ਸਾਹਿਬ ਹੁਣੀ ਪਹਿਲਾਂ ਕਿਹਾ ਸੀ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਜਿਹੜੇ ਸਾਇੰਟਿਸਟ ਆ ਉਹ ਰੱਬ ਕੋਲੋਂ ਕੋਹਾਂ ਦੂਰ ਨੇ ਪਰ ਡਾਕਟਰ ਸਾਹਿਬ ਹੁਣੀ ਇਸ ਗੱਲ ਪਿਛਲੇ ਪ੍ਰੋਗਰਾਮ ਦੇ ਵਿੱਚ ਕਹੀ ਸੀ ਕਿ ਸਾਇੰਟਿਸਟ ਜਿਹੜਾ ਅਸਲੀ ਸਾਇੰਟਿਸਟ ਆ ਉਹ ਰੱਬ ਦੇ ਬਿਲਕੁਲ ਲਾਗੇ ਆ ਕਿਉਂਕਿ ਪਹਿਲਾਂ ਜਿਹੜੀ ਮਦਰ ਨੇਚਰ ਆ ਉਹ ਰੋਲ ਪਲੇ ਕਰਦੀ ਆ ਫਿਰ ਜਿਹੜੀ ਮੈਡੀਕਲ ਸਾਇੰਸ ਆ ਉਹਨੂੰ ਰਿਸਰਚ ਕਰਦੀ ਆ ਉਹਨੂੰ ਖੋਜਦੀ ਆ ਇਹੀ ਚੀਜ਼ ਆ ਜੋ ਵਾਇਰਸ ਆਇਆ ਆ ਅਜੇ ਤੱਕ ਉਹ ਮਦਰ ਨੇਚਰ ਸਾਰਾ ਕੰਟਰੋਲ ਕਰ ਰਹੀ ਆ ਅਜੇ ਤੱਕ ਜਿਹੜੀਆਂ ਸਾਡੀਆਂ 80-85% ਜਿਹੜੀਆਂ ਰਿਕਵਰੀਜ਼ ਹੋ ਰਹੀਆਂ
ਉਹਦੇ ਵਿੱਚ ਮਦਰ ਨੇਚਰ ਦੀ ਦਿੱਤੀ ਹੋਈ ਜੋ ਇਮਿਊਨਿਟੀ ਆ, ਜੋ ਉਸ ਪਰਮਾਤਮਾ ਦੀ ਦਿੱਤੀ ਹੋਈ ਸਾਡੇ ਅੰਦਰ ਸੈਲਫ ਹੀਲਿੰਗ ਸਮਰੱਥਾ ਆ, ਉਹਦੇ ਨਾਲ ਹੀ ਹੀਲ ਹੋ ਰਹੀ ਆ। ਅਜੇ ਤੱਕ ਕੋਈ ਮੈਡੀਕਲ ਜਿਹੜੀ ਆ ਉਹ ਜਿਹੜੀ ਸਾਡੀ ਰਿਸਰਚ ਆ ਉਹ ਦਵਾਈ ਨਹੀਂ ਕੱਢ ਸਕੀ। ਜਿਵੇਂ ਡਾਕਟਰ ਸਾਹਿਬ ਨੇ ਕਹਿ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਇੰਸ ਨੇ ਵਾਕਈ ਬਹੁਤ ਤਰੱਕੀ ਕੀਤੀ ਆ, ਬਹੁਤ ਰਿਸਰਚ, ਪਰ ਉਦੋਂ ਕਿਤੇ ਜ਼ਿਆਦਾ ਜੋ ਮਦਰ ਨੇਚਰ ਆ ਉਹ ਆਪਣਾ ਰੋਲ ਆਲਰੇਡੀ ਅਦਾ ਕਰ ਰਹੀ ਆ। ਸੋ ਆਓ ਅਸੀਂ, ਸਾਡਾ ਮੇਨ ਮਕਸਦ ਇਹੀ ਆ ਕਿ ਅਸੀਂ ਇਸ ਸਪਰੈਡ ਨੂੰ ਵਧਣ ਨਾ ਦੇਈਏ, ਇਸ ਸਪਰੈਡ ਨੂੰ ਅਸੀਂ ਜਿੱਥੇ ਵੀ ਰੋਕ ਸਕਦੇ ਹਾਂ ਉੱਥੇ ਰੋਕਣ ਦੀ ਕੋਸ਼ਿਸ਼ ਕਰੀਏ। ਸਰਕਾਰਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਔਰ ਆਓ ਅਸੀਂ ਵੀ ਇਸ ਦੇ ਵਿੱਚ ਬਣਦਾ ਯੋਗਦਾਨ ਪਾਈਏ। ਸੋ ਇਹ ਸੀ ਜੀ ਸਾਡੀ ਛੋਟੀ ਜਿਹੀ ਕੋਸ਼ਿਸ਼, ਔਰ ਇਹ ਜੂਨ ਦਾ ਜਿਹੜਾ ਇਸ ਵੇਲੇ ਪੰਦਰਵਾੜਾ ਚੱਲ ਰਿਹਾ, ਇੱਕ ਵਾਰੀ ਫਿਰ ਅਸੀਂ ਸਾਰੇ ਜਿੰਨੇ ਜੂਨ 84 ਦੇ ਸ਼ਹੀਦ ਹੈਗੇ ਆ ਉਹਨਾਂ ਨੂੰ ਸਿਜਦਾ ਕਰਦੇ ਹਾਂ। ਆਪਣੇ ਵੱਲੋਂ ਅਸੀਂ ਇਸ ਜੋ ਜੂਨ 84 ਦਾ ਜੋ ਬਲੂ ਸਟਾਰ ਆਪਰੇਸ਼ਨ ਸੀ ਉਹਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਇੱਕ ਵਾਰੀ ਫਿਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੀ ਜੂਨ 84 ਜਾਂ ਜੋ ਕੁਛ ਸਾਰੀ 84 ਦੇ ਵਿੱਚ ਅਪ ਟੂ ਨਵੰਬਰ ਦਸੰਬਰ ਤੱਕ ਹੋਇਆ ਇਹ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਕਦੇ ਵੀ ਨਾ ਵਾਪਰੇ। ਸੋ ਉਮੀਦ ਕਰਦੇ ਹਾਂ ਕਿ ਤੁਹਾਡਾ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਬਹੁਤ ਹੀ ਵਧੀਆ ਲੰਘੇਗਾ ਔਰ ਇੱਥੇ ਇਜਾਜ਼ਤ ਦਿਓ, ਤੁਹਾਡਾ ਸਾਡਾ ਸਾਰਿਆਂ ਦਾ ਰੱਬ ਰਾਖਾ ਔਰ ਤੁਸੀਂ ਦੇਖਦੇ ਰਹਿਣਾ ਚੈਨਲ ਵਾਈ। Ranging from 24/7 Channel Y, Radio South Asian Pulse 91.9 FM. We also have weekly English newspaper called Midweek and online presence in the name of South Asian